ਕੀਤੀ ਆਪਾਂ ਕਵਰੇਜ ਕਿ ਜਿਹੜੇ ਇੰਡੀਪੈਂਡੈਂਟ ਕੈਂਡੀਡੇਟਸ ਆ ਉਹਨਾਂ ਦਾ ਅਸਰ ਕਿੰਨਾ ਕੁ ਆ। ਇਸ ਵੇਲੇ ਕੋਈ ਵੀ ਇੰਡੀਪੈਂਡੈਂਟ ਕੈਂਡੀਡੇਟ ਕੋਈ ਜਿੱਤਿਆ ਨਹੀਂ। ਬੜਾ ਔਖਾ ਹੋ ਜਾਂਦਾ ਜੀ ਇੰਡੀਪੈਂਡੈਂਟ ਕੈਂਡੀਡੇਟ ਨੂੰ ਆਪਣਾ ਗੱਲਬਾਤ ਭਾਵੇਂ ਕਿਸੇ ਹੋਰ ਪਾਰਟੀ ਨਾਲ ਜੁੜਿਆ ਹੋਏ ਪਹਿਲਾਂ ਛੱਡ ਕੇ ਆਵੇ, ਪਰ ਲੋਕਾਂ ਦਾ ਸਾਡਾ ਇੱਕ ਨਾ ਸੈਟ ਬੈਂਟ ਆਫ ਮਾਈਂਡ ਹੈਗਾ ਪਾਰਟੀਜ਼ ਨਾਲ ਜੁੜਿਆ ਹੋਇਆ। ਸੋ ਕੈਂਡੀਡੇਟ ਯੈਸ ਥੋੜ੍ਹਾ ਬਹੁਤਾ ਜਿਸ ਤਰ੍ਹਾਂ ਸਭ ਪਹਿਲਾਂ ਵੀ ਡਿਸਕਸ ਕੀਤਾ ਕੁਝ ਇਨਫਲੂਐਂਸ ਪਾ ਸਕਦਾ, ਬਟ ਓਵਰਆਲ ਇਟਸ ਦ ਪਾਰਟੀ ਦੈਟ ਮੈਟਰਸ। ਜਿਹੜੀ ਮਰਜ਼ੀ ਉਹ ਪਾਰਟੀ ਹੋਵੇ ਉੱਤੇ ਉਹ ਫੋਕਸ। ਵਿੱਕੀ ਹੰਟਿੰਗਟਨ ਤੋਂ ਬਾਅਦ ਮੇਰਾ ਖਿਆਲ ਕੋਈ ਆਜ਼ਾਦ ਨਹੀਂ ਕੋਈ ਨਹੀਂ ਜਿੱਤਿਆ। ਬਟ ਆਈ ਥਿੰਕ ਹੁਣ ਜਿਵੇਂ ਆਪਾਂ ਜੇ ਨੰਬਰਸ ਦੇਖਦੇ ਹਾਂ ਸਰੀ ਦੇ, ਜੇ ਆਪਾਂ ਨੰਬਰਸ ਦੇਖੀਏ ਤਾਂ ਸਰੀ ਦੇ ਵਿੱਚ NDP ਇਜ਼ ਬੀਇੰਗ ਕ੍ਰਸ਼ਡ ਰੀਅਲੀ ਬੈਡ। ਸੋ ਦੈਟ ਸੇਜ਼ ਅ ਲੋਟ ਕਿ ਇਹ ਇਜ਼ ਇਟ ਆਲ ਅ ਵੇਵ, ਇਜ਼ ਇਟ ਆਲ ਕਿ ਲੋਕਾਂ ਨੂੰ ਅੰਡਰਸਟੈਂਡਿੰਗ ਨਹੀਂ ਹੈ ਫੈਡਰਲ ਕੰਜ਼ਰਵੇਟਿਵਸ ਅਤੇ ਪ੍ਰੋਵਿੰਸ਼ੀਅਲ ਕੰਜ਼ਰਵੇਟਿਵਸ ਦਾ ਡਿਫਰੈਂਸ, ਕਿ ਐਕਚੁਅਲੀ ਅਨਹੈਪੀ ਵੋਟ ਹੈ। ਇਜ਼ ਇਟ ਰੀਅਲੀ ਦ ਫੈਕਟ ਦੈਟ ਪੀਪਲ ਫੈਲਟ ਕਿ ਪਿਛਲੇ 7 ਸਾਲਾਂ ਦੇ ਵਿੱਚ ਸਰੀ ਨਿਗਲੈਕਟ ਕੀਤਾ ਗਿਆ, ਹੌਸਪੀਟਲ ਕਿੰਨਾ ਵੱਡਾ ਇਸ਼ੂ ਰਿਹਾ, ਕ੍ਰਾਈਮ ਕਿੰਨਾ ਵੱਡਾ ਇਸ਼ੂ ਰਿਹਾ। ਬਿਕਾਜ਼ ਆਈ ਥਿੰਕ ਜਿੰਨੇ ਆਪਾਂ ਰੇਡੀਓ ਸ਼ੋਅ ਸੁਣਦੇ ਰਹੇ ਹਾਂ ਓਵਰ ਦੀ ਰਿਟ ਪੀਰੀਅਡ ਟਾਈਮ, ਅ ਲੋਟ ਆਫ ਟਾਈਮਸ ਲੋਕੀ ਇਸ ਗੱਲ ਤੋਂ ਬਹੁਤ ਅਪਸੈਟ ਸੀਗੇ ਕਿ ਮੁੜ ਕੇ ਅਸੀਂ ਵੀ ਕੈਨੋਟ ਕੀਪ ਬਲੇਮਿੰਗ ਦ ਲਿਬਰਲਸ, ਇਹਨਾਂ ਨੇ ਹੌਸਪੀਟਲ ਦੀ ਜ਼ਮੀਨ ਵੇਚਤੀ। 7 ਸਾਲ ਹੋ ਗਏ ਹਜੇ ਤੱਕ ਹੌਸਪੀਟਲ ਦੀ ਕੋਈ ਪ੍ਰੋਗਰੈਸ ਨਹੀਂ ਹੋਈ। ਬਿਜ਼ਨਸਿਸ ਵਰ ਸਫਰਿੰਗ ਐਜ਼ ਵੈਲ। ਆਈ ਥਿੰਕ ਜਿਹੜਾ ਹਿਊਜ ਚੇਂਜ ਜਿਹੜਾ ਰਿਹਾ ਹੈ ਕਿ ਪਹਿਲਾਂ ਆਪਾਂ ਪਰਸੈਪਸ਼ਨ ਕ੍ਰੀਏਟ ਕਰ ਲੈਂਦੇ ਸੀਗੇ ਕਿ ਬਿਗ ਬਿਜ਼ਨਸਿਸ ਨੂੰ BC ਲਿਬਰਲ ਸਪੋਰਟ ਕਰਦੇ ਨੇ, ਇਸ ਕਰਕੇ NDP ਸਪੋਰਟਿੰਗ। ਬਟ ਹੁਣ ਜਿਹੜੇ ਮੀਡੀਅਮ ਸਾਈਜ਼ ਬਿਜ਼ਨਸਿਸ ਸੀਗੇ ਜਿਹੜੇ ਮਿਡਲ ਕਲਾਸ ਨੂੰ ਫਾਰਮ ਕਰਦੇ, ਜਿਹੜੀ ਕੋਰ ਰਹੀ ਹੈ NDP ਦੀ, ਬਿਕਾਜ਼ ਉਹਨਾਂ ਦੀਆਂ ਫੈਮਲੀਜ਼ ਪੁਰਾਣੀਆਂ ਸੀਗੀਆਂ ਜਿਹੜੀਆਂ ਲੌਂਗ ਸਟਰੋਂਗ NDP ਸਪੋਰਟਰਸ ਰਹੇ ਨੇ, they were seeing they were hurting. They were hurting. I was at a pizza store the other day. मैं pizza pick ਕਰਨ ਗਈ ਤੇ ਉੱਥੇ ਬੈਠੇ ਸੀਗੇ, I wouldn't name him, but ਉਹ hardcore NDP supporter ਰਹੇ ਨੇ। ਉਹਨਾਂ ਦੀਆਂ family generations NDP supporter ਰਹੀਆਂ ਨੇ। And he was telling me, he goes, Puneet, it used to be so easy for me, federally liberals, provincially NDP. He goes, ਐਤਕੀ I cannot get to vote for them. Because ਜਿਹੜੀ ਰੀੜ ਦੀ ਹੱਡੀ ਰਹੀ ਹੈ ਸਾਡੀ ਕਮਿਊਨਿਟੀ ਦੀ, ਜਿਹੜੇ ਮਿਡਲ ਸੈਕਟਰ ਦੇ ਵਿੱਚ ਜਿਹੜੇ ਬਿਜ਼ਨਸ ਕਲਾਸ ਹੈਗੀ ਹੈ, ਵੀ ਉਹਨਾਂ ਨੂੰ NDP ਦੀਆਂ ਪਾਲਿਸੀਜ਼ ਹਰਟ ਕਰ ਰਹੀਆਂ ਨੇ। I cannot see that. So I think, yes, there is a wave. Yes, ਬਹੁਤ ਲੋਕਾਂ ਦੀ ਮਿਸਅੰਡਰਸਟੈਂਡਿੰਗ ਹੈਗੀ ਫੈਡਰਲ ਕੰਜ਼ਰਵੇਟਿਵ, ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਦੀ, ਬਟ ਅਸੀਂ ਇਸ ਚੀਜ਼ 'ਚ ਢਲਾ ਨਹੀਂ ਸਕਦੇ ਕਿ ਐਟ ਦੀ ਐਂਡ ਆਫ ਦ ਡੇ ਜੇ ਵੋਟਰ ਅਨਹੈਪੀ ਹੈ ਸਰਕਾਰ ਤੋਂ, that is a factor as well. ਪਰ NDP ਨੇ ਜਿਹੜੀ ਹੁਣ ਗੇਨ ਕੀਤੀ ਹੈ ਕਾਫੀ, ਪਹਿਲਾਂ ਤਾਂ ਇਹਨਾਂ ਦੇ ਜਿਹੜੇ ਪਹਿਲਾਂ ਪਹਿਲ ਸਰਵੇ ਦੇ ਵਿੱਚ ਪਿੱਛੇ ਵੀ ਰਹੇ ਨੇ, ਪਰ ਉਸ ਤੋਂ ਬਾਅਦ ਮੇਰਾ ਖਿਆਲ ਹੈ ਪ੍ਰੀਮੀਅਰ ਡੇਵਿਡ ਈਬੀ ਨੇ ਕੁਛ ਕੁ ਮੇਜਰ ਪਾਲਿਸੀਜ਼ ਦੇ ਵਿੱਚ ਚੇਂਜ ਕਰ ਦਿੱਤੀ। ਉਹਨਾਂ ਨੇ ਰੀਟਰੈਕਟ ਕਰ ਲਿਆ ਆਪਣਾ ਜਿਹੜਾ ਕਾਰਬਨ ਟੈਕਸ ਸੀ, ਉਹ ਕਹਿੰਦੇ ਮੈਂ ਵੀ ਹਟਾ ਦਿਆਂਗਾ। ਇੱਕ ਦੋ ਹੋਰ ਪਾਲਿਸੀ ਸੀ ਜਿਹੜੀਆਂ ਡੀਕ੍ਰਿਮੀਨਲਾਈਜ਼ਿੰਗ ਵੀ ਉਹਨਾਂ ਨੇ ਤਕਰੀਬਨ ਕਿਹਾ ਕਿ ਅਗਲੀ ਵਾਰੀ ਨਹੀਂ ਹੋਏਗੀ। ਔਰ ਗ੍ਰੀਨ ਪਾਰਟੀ ਵਾਲੇ ਦੋਸ਼ ਲਾਉਂਦੇ ਰਹੇ ਕਿ ਸਾਡਾ ਮੈਨੀਫੈਸਟੋ ਚੋਰੀ ਕਰ ਰਿਹਾ ਹੈ, ਫਲਿਪ ਫਲॉप ਕਰ ਰਿਹਾ ਹੈ। ਫਲਿਪ ਫਲॉप ਕਰ ਰਿਹਾ ਹੈ। ਐਡਰੀਅਨ ਡਿਕਸਨ ਉਹਨਾਂ ਦੀ ਕੈਂਪੇਨ ਵੇਲੇ ਫਲਿਪ ਫਲॉप ਪਿੱਛੇ ਉਹਨਾਂ ਨੂੰ ਬਹੁਤ ਮਾਰ ਪਈ। ਸੋ ਆਈ ਥਿੰਕ ਉਹ ਫਲਿਪ ਫਲॉप ਫੈਕਟਰ ਵੀ ਥੋੜਾ ਹਰਟ ਕੀਤਾ। ਇੱਕ ਸਰੀ ਦੇ ਇਲਾਕੇ ਦੇ ਵਿੱਚੋਂ ਇਹ ਵੀ ਆ ਜਜ਼ਬਾਤ ਲੋਕਾਂ ਦਾ ਕਿ ਜਿੱਥੇ ਤਾਈਂ ਸਾਡੇ ਬ੍ਰਿਜ ਦੀ ਸੀਗੀ ਲੋੜ ਟਨਲ ਨੂੰ ਰਿਪਲੇਸ ਕਰਨੇ ਦੀ, ਜਾਂ ਪਹਿਲਾਂ ਬ੍ਰਿਜ ਬਣਨਾ ਸੀ ਫਿਰ NDP ਆ ਕੇ ਟਨਲ 7 ਸਾਲ ਹੋ ਗਏ ਇਹਨਾਂ ਨੇ ਕੁਛ ਨਹੀਂ ਕੀਤਾ। ਬਹੁਤ ਸਾਰੇ ਬੰਦੇ ਜਿਹੜੇ ਆਪਾਂ ਕਹੀਏ ਸਮਾਲ ਬਿਜ਼ਨਸ ਜਾਂ ਸਰਵਿਸ ਇੰਡਸਟਰੀ ਦੇ ਵਿੱਚ ਵਾ, ਕੰਸਟਰਕਸ਼ਨ ਇੰਡਸਟਰੀ ਦੇ ਵਿੱਚ ਜਿਹੜੇ ਵੈਨਕੂਵਰ ਨੂੰ ਜਾਂਦੇ ਆ, ਬਰੂਜ਼ੀਆ ਨੂੰ ਜਾਂਦੇ ਆ, ਉਹ ਕਹਿੰਦੇ ਇੰਨਾ ਸਾਡਾ ਟਾਈਮ ਲੱਗਦਾ ਆ ਕਿ ਜਿੱਥੇ ਅੱਗੇ ਪਹਿਲਾਂ ਅਸੀਂ 3-4 ਸਰਵਿਸ ਕਾਲਜ ਬਣਾ ਸਕਦੇ ਸੀਗੇ, ਅੱਜ ਮਸੀਂ 2 ਬਣਦੇ ਆ। ਸੋ ਲੋਕੀ ਜਦੋਂ ਅਸੀਂ ਉਹਨੂੰ ਟਰਾਂਸਲੇਟ ਕਰਦੇ ਹਾਂ, ਲੋਕਾਂ ਦੀ ਰੋਜ਼ੀ, ਲੋਕਾਂ ਦੀ ਡੇਲੀ ਲਾਈਫ ਨੂੰ ਇੰਪੈਕਟ ਕਰਦਾ ਹੈ। ਉਹ ਜਿਹੜੇ ਗਵਰਨਿੰਗ ਹੈਗੀ ਉਹਨੂੰ ਕੁਐਸਚਨ ਕਰਦੇ ਨੇ। ਫਿਰ ਸਕੂਲਾਂ ਦਾ ਵੀ ਇਸ਼ੂ ਹੈ ਸਰੀ ਦੇ ਵਿੱਚ। ਚਲੋ ਆਬਾਦੀ ਵੱਧ ਰਹੀ ਆ ਬਹੁਤ ਤੇਜ਼ੀ ਨਾਲ, ਪਰ ਫਿਰ ਵੀ ਸਰਕਾਰ ਇਹ 7 ਸਾਲ NDP ਵਾਲੇ ਰਹੇ ਆ ਜੀ। ਹਜੇ 4 ਕਿਨਾਂ ਨੇ ਸਕੂਲ ਬਿਲਡ ਕੀਤੇ ਆ, ਪਰ ਬਹੁਤ ਸਕੂਲਾਂ ਦੀ ਲੋੜ ਆ। ਇੱਥੋਂ ਵੀ ਲੋਕੀ ਅੱਕੇ ਉਸ NDP ਨੂੰ ਪਤਾ ਲੱਗ ਗਿਆ ਵੈਸੇ ਐਤਕੀ, ਉਹਨਾਂ ਨੂੰ ਪਹਿਲਾਂ ਵੀ ਆਈਡੀਆ ਸੀ, ਹੁਣ ਤਾਂ ਬਹੁਤ ਕਲੀਅਰ ਹੋ ਗਿਆ ਕਿ ਜਿਹੜਾ ਹੌਸਪੀਟਲ ਦਾ ਅਤੇ ਪੁਲ ਦਾ ਮਾਮਲਾ ਨਾ, ਇਹ ਬਹੁਤ ਸੰਗੀਨ ਮਾਮਲੇ ਆ, ਲੋਕਾਂ ਦੇ ਦਿਲ ਦੇ ਬਹੁਤ ਨਜ਼ਦੀਕ ਨੇ, ਜਿਹੜੇ ਉਹਨਾਂ ਨੂੰ ਇੱਥੇ ਲੈ ਆਏ ਆ ਕਿ ਉਹ ਮੈਜੋਰਿਟੀ ਸਰਕਾਰ ਤੋਂ ਹੁਣ ਇਸ ਵੇਲੇ ਹੋ ਸਕਦਾ ਮਿਨੋਰਿਟੀ ਸਰਕਾਰ ਹੀ ਬਣੇ ਜਾਂ ਨਾ ਵੀ ਬਣੇ, ਹਾਲੇ ਤੱਕ ਵੀ ਇਫੀ ਆ। ਸੋ ਪਰ ਇਹਦੇ ਪਿੱਛੇ ਇਹ 2 ਇਸ਼ੂਜ਼ ਜਿਹੜੇ ਨੇ, ਲੋਕ ਬਾਰ ਉੱਚੀ ਬੋਲ ਕੇ ਹਰੇਕ MLA ਨੂੰ, ਹਰੇਕ ਜਿਹੜਾ ਡੋਰ ਨੌਕ ਉਹ ਕਰਨ ਗਿਆ ਉਹਨੂੰ ਉਹਨਾਂ ਨੇ ਕਹੀਆਂ ਨੇ ਇਹ ਗੱਲਾਂ। ਮੇਰਾ ਖਿਆਲ ਮੈਸੇਜ ਤਾਂ ਬਹੁਤ ਸਟਰੋਂਗਲੀ ਕਨਵੇ ਹੋ ਗਿਆ। ਸਾਡੇ ਨਾਲ ਬਲਦੇਵ ਮਾਨ ਸ਼ਾਮਲ ਹੋ ਗਏ ਨੇ। ਹੈਲੋ ਬਲਦੇਵ।
ਜੀ ਭਾਜੀ ਮੈਂ ਇਸ ਵਾਰੀ ਦੁਬਾਰਾ ਫੇਰ ਧਾਰੀਵਾਲ ਬੈਂਕ ਸਾਹਿਬ ਦੇ ਵਿੱਚ ਪਹੁੰਚ ਕਿਸੇ ਕੇ 10 ਜਿਹੜੇ ਐਨਡੀਪੀ ਦੇ ਕੈਂਡੀਡੇਟ ਉਹਨਾਂ ਦੀ ਵਿਕਟਰੀ ਪਾਰਟੀ ਪਰ ਹਾਲੇ ਵੀ ਕਿਸੇ ਦੇ ਮੂੰਹ ਤੇ ਕਹਿੰਦਾ ਉਹ ਖੁਸ਼ੀ ਜਾਂ ਉਹ ਫਾਈਲ ਨਹੀਂ ਦਿਖ ਰਹੀ ਜਿੱਦਾਂ ਸਾਰੇ ਚਿੰਤਾ ਜਨ ਰਹੇ ਹਾਲੇ ਵੀ ਕੁਝ ਪਤਾ ਲੱਗ ਰਿਹਾ ਜੇ ਕਿਸੇ ਨੂੰ ਪੁੱਛਦੇ ਵੀ ਆ ਕਿਸੇ ਗੈਸਟ ਨੂੰ ਵੀ ਅੱਜ ਆਪਾਂ ਮੋਨਿਟਰ ਕਰਦੇ ਆ ਤੇ ਹਾਲੇ ਕਹਿੰਦਾ ਕੋਈ ਉਹ ਇਸ ਮੂਡ ਵਿੱਚ ਨਹੀਂ ਲੱਗ ਰਿਹਾ ਤੇ ਕਾਫੀ ਫਿਕਰਮੰਦ ਲੱਗ ਰਿਹਾ ਮੇਰਾ ਖਿਆਲ ਕਲੀਅਰ ਨਹੀਂ ਹੈ ਆਵਾਜ਼ ਦੁਬਾਰਾ ਫਿਰ ਉਹਨਾਂ ਨੂੰ ਆਪਾਂ ਟਰਾਈ ਕਰਦੇ ਹਾਂ ਸੋ ਟੋਟਲ ਥਿੰਸਾ ਇਸ ਸਮੇਂ 88.91% ਜਿਹੜੇ ਟੋਟਲ ਬੈਲਟਸ ਹੈਗੇ ਨੇ ਉਹ ਇਸ ਸਮੇਂ ਖੁੱਲ ਚੁੱਕੇ ਨੇ ਯਾਨੀ ਕਿ ਉਹਨਾਂ 'ਚੋਂ ਰਿਜ਼ਲਟਸ ਆ ਚੁੱਕੇ ਨੇ ਉਹਦੇ ਵਿੱਚ ਅਗੇਨ ਲੀਡ ਕਰ ਰਹੇ ਨੇ BC ਗ੍ਰੀਨ ਪਾਰਟੀ ਇਸ ਸਮੇਂ 2 ਸੀਟਾਂ ਦੇ ਉੱਤੇ BC NDP 45 ਸੀਟਾਂ ਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ 46 ਸੀਟਾਂ ਤੇ ਇਸ ਸਮੇਂ ਲੀਡ ਕਰ ਰਹੀ ਹੈ ਸੋ ਬੜੀ ਫਸਵੀਂ ਟੱਕਰ ਹੈਗੀ ਜੀ ਦੋਨਾਂ ਦੇ ਵਿਚਕਾਰ ਤੇ ਟੋਟਲ ਜਿਹੜੀਆਂ ਵੋਟਸ ਨੇ ਇਸ ਸਮੇਂ ਜਿਹੜੀ ਪ੍ਰੀਲਿਮਿਨਰੀ ਵੋਟਰ ਟਰਨਆਊਟ ਹੈ 52.44% ਹੋ ਚੁੱਕਿਆ ਹੈਗਾ including advance 52 ਜੀ 52.44% ਹੋ ਚੁੱਕਿਆ ਹੈ ਤੇ 8,61,776 ਵੋਟਾਂ ਪੈ ਚੁੱਕੀਆਂ ਨੇ 3.5 ਮਿਲੀਅਨ ਵਿੱਚ ਤੇ ਮੇਰਾ ਖਿਆਲ ਹੈ ਵੀ ਹੋਰ 1 ਘੰਟੇ ਪੌਣੇ ਘੰਟੇ ਜੀ ਜਿਹੜੀ ਸਥਿਤੀ ਹੈ ਕਾਫੀ ਕਲੀਅਰ ਹੋ ਜਾਣੀ ਹੈ ਔਰ ਪਤਾ ਲੱਗ ਜਾਏਗਾ ਕਿ ਕਿਹੜੀ ਪਾਰਟੀ ਇਸ ਪੋਜੀਸ਼ਨ 'ਚ ਹੈ ਕਿਉਂਕਿ ਹਾਲੇ ਤੱਕ ਇੰਡੀਪੈਂਡੈਂਟ ਕੋਈ ਨਹੀਂ ਜਿੱਤਿਆ ਨਹੀਂ ਕੋਈ ਨਹੀਂ ਜਿੱਤਿਆ ਜੀ ਨਾ ਹੀ ਕਿੱਥੇ ਲੀਡ ਕਰ ਰਹੇ ਹੈਗੇ ਕਿਸੇ ਵੀ ਥਾਂ ਦੇ ਉੱਤੇ ਨਾ ਲੀਡ ਕਰ ਰਹੇ ਨੇ ਨਾ ਕਿੱਥੇ ਜਿੱਤੇ ਹੈਗੇ ਨੇ ਸੋ ਜੇ ਇੱਕ ਸੀਟ ਦਾ ਵੀ ਫਰਕ ਪੈ ਜਾਂਦਾ ਤਾਂ ਮੇਰਾ ਖਿਆਲ ਹੈ ਕਿ ਇਸ ਵੇਲੇ 46 ਤੇ 45 ਤੇ ਲੀਡ ਕਰ ਰਹੇ ਨੇ ਐਂਡ ਗ੍ਰੀਨਸ ਦਾ ਵੀ ਅਜੇ ਕੁਝ ਨਹੀਂ ਕਹਿ ਸਕਦੇ ਸਿਰਫ ਵੈਸਟ ਵੈਂਕੂਵਰ ਦੀ ਜਿਹੜੀ ਸੀਟ ਹੈ ਉੱਥੇ ਉਹ ਥੋੜ੍ਹਾ ਜਿਹਾ ਫਰਕ ਹੈਗਾ ਲੀਡ ਦਾ ਬਾਕੀ ਦੂਸਰੀ ਸੀਟ ਤੇ ਕੋਈ ਇੰਨਾ ਫਰਕ ਨਹੀਂ ਹੈਗਾ ਕਿਉਂਕਿ ਵੱਡੀਆਂ ਉਮੀਦਾਂ ਵਿਕਟੋਰੀਆ ਬੇਕਨ ਹਿੱਲ ਤੇ ਲੱਗੀਆਂ ਹੋਈਆਂ ਸੀ ਉਹ ਹੁਣ ਮੇਰਾ ਖਿਆਲ ਹੈ ਜਾਂਦੀ ਰਹੀ ਜੀ ਸੈਨੇਟ ਆਈਲੈਂਡਸ ਦੀ ਆ ਇੱਥੇ NDP ਕਾਨੂੰ ਗ੍ਰੀਨ ਵਾਲੇ 1200 ਵੋਟਾਂ ਦੇ ਲੀਡ ਕਰਦੇ ਆ ਤੇ ਐਲਨੋਰ ਸਟਰਕੋ ਹੁਣੀ ਵੀ ਹੁਣ ਲੀਡ ਕਰਨ ਲੱਗ ਪਏ ਨੇ ਅੱਛਾ ਜੀ ਸਰੀ ਕਲੋਵਰਡੇਲ ਦੇ ਵਿੱਚ ਐਲਨੋਰ ਸਟਰਕੋ ਹੁਣਾਂ ਦੀ 6,348 ਵੋਟਾਂ ਤੇ ਮਾਈਕ ਸਟਾਰਚਕ ਹੁਣਾਂ ਦੀ 5,829 ਵੋਟ ਸੋ ਫਾਰ ਤੇ ਉਹਨਾਂ ਦੀ ਆਈ ਥਿੰਕ ਆਪਾਂ ਪਿਛਲੀ ਬ੍ਰੇਕ ਤੇ ਗੱਲ ਕਰ ਰਹੇ ਸੀ ਕਿ 2 ਪੋਲਸ ਦੇ ਹਜੇ ਰਿਜ਼ਲਟਸ ਆਏ ਸੀਗੇ ਬਾਕੀ ਹਜੇ ਖੁੱਲ੍ਹਣੀਆਂ ਸੀ ਸੋ ਜਿਵੇਂ ਨੈਕਸਟ ਪੋਲਸ ਦੇ ਰਿਜ਼ਲਟਸ ਆ ਰਹੇ ਨੇ ਇਟ ਅਪੀਅਰਸ ਕਿ ਐਲਨੋਰ ਸਟਰਕੋ ਹੁਣੀ ਪਿਕਅਪ ਕਰ ਰਹੇ ਨੇ ਐਂਡ ਸਟਾਰਚਕ ਹੁਣੀ ਟ੍ਰੇਲ ਕਰਨ ਲੱਗ ਪਏ ਨੇ 650 ਵੋਟਾਂ ਨਾਲ ਲੀਡ ਕਰ ਰਹੇ ਨੇ ਜੀ BC ਗ੍ਰੀਨ ਪਾਰਟੀ ਦੇ ਜਰਮੀ ਜਿਹੜੇ ਹੈਗੇ ਨੇ ਉਹ ਕੰਜ਼ਰਵੇਟਿਵ ਪਾਰਟੀ ਦੇ ਯੂਰੀ ਫਾਲਮਰ ਤੋਂ ਇਸ ਇੰਨਾ ਹੀ ਫਰਕ ਹੈਗਾ 600 ਕੁ ਵੋਟਾਂ ਦਾ ਤੇ ਅਜੇ ਇੱਥੇ ਇੱਕ ਐਡਵਾਂਸ ਵੋਟਿੰਗ ਬੈਲਟਸ ਦੇ ਨਾਲ ਫਾਈਨਲ ਅੱਜ ਦੇ ਬੈਲਟਸ ਨੂੰ ਖੋਲ੍ਹਣਾ ਉਹਨਾਂ ਨੇ ਸੋ ਇਟਸ ਗੋਇੰ ਟੂ ਬੀ ਲੱਗ ਰਿਹਾ ਇਸ ਸਮੇਂ ਜੋ ਇਹਨਾਂ ਦੀ ਹੈਗੀ ਕਿ BC ਗ੍ਰੀਨ ਪਾਰਟੀ ਇੱਥੋਂ ਇਹ ਸੀਟ ਐਤਕੀ ਲੈ ਜਾਏਗੀ ਵੈਸਟ ਵੈਨਕੂਵਰ ਸੀ ਟੂ ਸਕਾਈ ਦੀ ਵੈਸਟ ਵੈਨਕੂਵਰ ਸੀ ਟੂ ਸਕਾਈ ਇੱਦਾਂ ਲੱਗਦੀ ਸੈਨੇਟ ਨਾਰਥ ਆਈਲੈਂਡਸ ਵਾਲੀ ਸੋ 2 ਸੀਟਾਂ ਜਿਹੜੀਆਂ ਅਸੀਂ ਕਰ ਰਹੇ ਸੀ ਗ੍ਰੀਨ ਪਾਰਟੀ ਲੈ ਕੇ ਜਾਏਗੀ ਸੋ ਜੇ ਗ੍ਰੀਨ ਪਾਰਟੀ ਕੋਈ ਵੀ ਸੀਟ ਨਹੀਂ ਜਿੱਤਦੀ ਕੀ ਸਿਨੈਰੀਓ ਬਣ ਸਕਦਾ ਜੇ ਗ੍ਰੀਨ ਨਹੀਂ ਜਿੱਤਦੀ ਫਿਰ ਤਾਂ then one of the parties has to be in majority one will have a majority by 1 or 2 seats right ਇਹਨਾਂ ਜੋ ਕੰਜ਼ਰਵੇਟਿਵ ਵੀ ਜਿੱਤ ਸਕਦੇ ਆ 1-2 ਸੀਟਾਂ ਤੇ ਇੱਕ ਸੀਟ ਨੈਕ ਦਾ ਟੂ ਨੈਕ ਚੱਲ ਰਿਹਾ ਹੁਣ 46 ਸੀਟਾਂ ਤੇ ਕੰਜ਼ਰਵੇਟਿਵ ਪਾਰਟੀ ਲੀਡ ਕਰ ਰਹੀ ਹੈ ਤੇ 45 ਸੀਟਾਂ ਤੇ ਕਰ ਰਹੀ ਹੈ NDP ਸੋ ਗ੍ਰੀਨ ਪਾਰਟੀ ਦੀ ਕੋਈ ਸੀਟ ਹਜੇ ਨਹੀਂ ਹਜੇ ਜਿਹੜੀ ਵੈਨਕੂਵਰ ਲੰਕੇਰਾ ਦੀ ਰਾਈਡਿੰਗ ਆ ਉਹਦੇ ਵਿੱਚ ਭਾਵੇਂ ਉਹਦੇ ਸੁਨੀਤਾ ਧੀਰ ਜੀ ਲੀਡ ਕਰ ਰਹੇ ਨੇ ਇਸ ਸਮੇਂ 300 ਤੇ 40 ਵੋਟਾਂ ਨਾਲ ਲੀਡ ਕਰ ਰਹੇ ਨੇ ਤੇ ਇੱਕ ਬੈਲਟ ਅਜੇ ਖੁੱਲਣ ਵਾਲਾ ਹੈ ਬਹੁਤ ਦੈਟਸ ਰਾਈਟ ਪਰ ਸੁਨੀਤਾ ਜੀ ਤਾਂ NDP ਦੇ ਕੈਂਡੀਡੇਟ NDP ਦੇ ਉਹ ਹੋ ਸਕਦਾ ਕੰਜ਼ਰਵੇਟਿਵ ਨੂੰ ਫਿਰ ਚਲੇ ਜਾਵੇ ਤੇ ਜੇ ਉਹ ਚਲੇ ਗਏ ਫਿਰ ਲੱਗਦਾ ਕੰਜ਼ਰਵੇਟਿਵ ਦੀ ਮੈਜੋਰਿਟੀ but I think ਜੇ majority ਹੋਈ ਵੀ it's going to be marginal majority for either party I think that's a very good message awam da message कि whichever party you are whatever your agenda was your platform was people really want to see results now right I think that's a very good message ਕਿ ਸਾਡਾ ਜਿਹੜਾ ਸੂਬਾ ਆ ਸਾਡੀ ਜਿਹੜੀ ਵੋਟਰਸ ਆ ਅਸੀਂ 2 ਹਿੱਸਿਆਂ ਦੇ ਵਿੱਚ ਇੱਕ ਹੈਗੇ ਆ ਸੈਂਟਰ ਟੂ ਰਾਈਟ ਦੂਜੇ ਪਾਸੇ ਸੈਂਟਰ ਟੂ ਲੈਫਟ ਇਹ ਜਿਹੜਾ ਡਿਵਾਈਡ ਆ ਸਾਡੇ ਸੂਬੇ ਦੇ ਵਿੱਚ ਇਹ ਬਹੁਤ ਚਿਰਾਂ ਦਾ ਇੱਦਾਂ ਚੱਲਦਾ ਰਿਹਾ ਇਹ ਸਾਡੇ ਸੂਬੇ ਦੀ ਹਿਸਟਰੀ ਆ ਇੱਥੇ ਜਿਹੜੀ ਲੈਫਟ ਲੀਨਿੰਗ ਪਾਰਟੀਜ਼ ਆ ਜਿੱਦਾਂ NDP ਵਾਲੇ ਜਾਂ CCF ਪਹਿਲਾਂ ਸੀਗੇ ਉਹਨਾਂ ਨੂੰ ਜ਼ਰੂਰ 35-36% ਸਦਾ ਹੀ ਵੋਟ ਪੈਂਦੀ ਆ ਰਾਈਟ ਸੋ ਅੱਜ ਦੀ ਇਲੈਕਸ਼ਨ ਇਹ ਸ਼ੋਅ ਕਰਦੀ ਆ ਕਿ ਸਾਡੀ ਪਾਪੂਲੇਸ਼ਨ ਡਿਵਾਈਡਡ ਆ And given the scenario ਕਿ ਹੁਣ ਜਿਵੇਂ clearly ਆਪਾਂ ਪਹਿਲਾਂ ਗੱਲ ਕਰ ਰਹੇ ਸੀ BC liberals were center right ਤੇ conservatives are
considered to be far right. So the fact that in wave the bavjood, if it's going to be a marginal majority, I think that may be a good message to the BC Conservatives as well, कि उन्हां नूं थोड़ा जिहा centre च आउणा जरूरी है. They cannot be far right. They have to also change their policies, change their ideology a little bit. क्योंकि जे ਇੰਨੀ ਦੁਖੀ ਹੋਣ ਦੇ ਬਾਵਜੂਦ ਵੀ ਆਵਾਮ clear majority ਨਹੀਂ ਦੇ ਪਾਈ, that's a good message to Conservatives as well. BC United ਦੀ ਗੈਰ ਹਾਜ਼ਰੀ ਕਿਵੇਂ ਇੰਪੈਕਟ ਕਰ ਰਹੀ ਹੈ ਇਹਨੂੰ? ਕੁਛ ਨਹੀਂ ਕਹਿ ਸਕਦੇ। ਮੈਂ ਇੱਕ ਗੱਲ ਮੈਨੂੰ ਤਾਂ ਕਹੂੰਗਾ, ਲੱਗਦਾ ਕੋਈ ਬਹੁਤਾ ਫਰਕ ਨਹੀਂ ਪਿਆ। ਨਹੀਂ ਫਰਕ ਨਹੀਂ ਪਿਆ। ਇੱਕ ਗੱਲ ਹੈ ਜਿਹੜੀ ਪਨੀਤ ਹੋਣਾ ਨੇ ਗੱਲ ਕੀਤੀ ਹੈ ਕੰਜ਼ਰਵੇਟਿਵਸ ਦੀ ਗੱਲ, ਕਿ ਇਹਨਾਂ ਨੇ ਜਿਹੜਾ ਪਲੇਟਫਾਰਮ ਆਪਣਾ ਰਿਲੀਜ਼ ਕੀਤਾ ਥੋੜ੍ਹੇ ਦਿਨ ਹੋਏ ਆ, ਰਾਈਟ, ਇਹਦੀ ਇਹਨਾਂ ਨੇ ਕਾਸਟਿੰਗ ਨਹੀਂ ਦਿੱਤੀ। ਆਮ ਤੌਰ 'ਤੇ ਜਿਹੜਾ ਕੰਜ਼ਰਵੇਟਿਵ ਵੋਟਰ ਆ ਉਹ ਇਹ ਚਾਹੁੰਦਾ ਹੈ ਕਿ ਤੁਸੀਂ ਬਜਟ ਬਾਰੇ ਸਾਨੂੰ ਦੱਸੋ, ਕਾਸਟ ਦੱਸੋ। ਇਹਨਾਂ ਨੇ ਕਾਸਟ, ਜੇ ਹੋ ਸਕਦਾ ਇਹ ਕਾਸਟਿੰਗ ਕਰ ਦਿੰਦੇ ਪਹਿਲਾਂ, ਹੋ ਸਕਦਾ could have been a landslide. Plus But the other, there's no doubt credit ਜਾਂਦਾ ਹੈ ਜੌਨ ਰਸਟਨ ਨੂੰ, no man who has come to such a level within a year, ਜਿਹੜੇ ਬਿਲਕੁਲ ਪਹਿਲਾਂ ਪਤਾ ਹੀ ਨਹੀਂ ਸੀ BC ਦੇ ਵਿੱਚ ਕੰਜ਼ਰਵੇਟਿਵ ਪਾਰਟੀ ਸੁਣੀ ਨਹੀਂ ਸੀ ਕਿਸੇ ਨੇ, ਐਗਜ਼ਿਸਟ ਕਰਦੀ ਸੀ ਤੇ ਲੋਕਾਂ ਨੂੰ ਇਹ ਸੀ ਕਿ ਜੀ ਇਹ ਤਾਂ ਪਾਰਟੀ ਜਸਟ ਲਾਈਕ ਗ੍ਰੀਨ ਪਾਰਟੀ ਹੈਗੀ ਹੈ। even Kevin Falcon honi, he wasn't ready to come on the table thinking koi nahi, he's just riding on Pierre Poilievre's wave. ਬਿਲਕੁਲ, ਪਰ ਇਹੀ ਜੇ ਹੱਥ ਮਿਲਾ ਲੈਂਦੇ ਕਿਤੇ ਪਹਿਲਾਂ ਤਾਂ ਫਿਰ ਇਸ ਸਮੇਂ ਰਿਜ਼ਲਟਸ ਬਿਲਕੁਲ ਹੀ ਡਿਫਰੈਂਟ ਹੋਣੇ ਸੀ। NDP ਕਿਤੇ ਸ਼ਾਇਦ ਨਜ਼ਰ ਵੀ ਨਾ ਆਉਂਦੀ, ਇਹ ਰਿਜ਼ਲਟ ਵੀ ਆ ਸਕਦੇ ਹੈਗੇ ਸੀ। ਨਾਲ ਹੀ ਅਸੀਂ ਦੱਸ ਦਈਏ ਜੀ ਕਿ ਇਹ ਸਾਰਾ ਪ੍ਰੋਗਰਾਮ ਜੋ ਹੈ ਤੁਸੀਂ youtube.com/Red FM Canada ਤੇ ਵੀ ਦੇਖ ਸਕਦੇ ਹੈਗੇ ਹੋ। ਇਹ ਲਾਈਵ ਪ੍ਰਸਾਰਨ ਜਿਹੜਾ ਹੋ ਰਿਹਾ ਤੇ ਇਸ ਦੇ ਵਿੱਚ ਜ਼ਰੂਰ ਤੁਸੀਂ ਸੋਸ਼ਲ ਮੀਡੀਆ ਦੇ ਹੋਰ ਹੈਂਡਲਸ ਤੇ ਵੀ ਇਸ ਸਮੇਂ ਰੈਡ FM ਤੁਹਾਨੂੰ ਸਾਰੀ ਜਾਣਕਾਰੀ ਦੇ ਰਿਹਾ ਹੈਗਾ। ਤੇ ਸਾਡੇ ਨਾਲ ਗਗਨਦੀਪ ਸਿੰਘ ਹੁਣ ਗੱਲਬਾਤ ਕਰਨਗੇ, NDP ਦੇ ਕੈਂਪ ਵਿੱਚ ਹਨ। ਹੈਲੋ ਗਗਨਦੀਪ। ਜੀ ਸਿੰਘ ਸਾਹਿਬ, ਹੈਲੋ, ਦੱਸੋ। ਬਿਲਕੁਲ ਸਿੰਘ ਸਾਹਿਬ, ਜਿਹੜਾ ਪਹਿਲਾਂ ਸ਼ੋਰ ਸ਼ਰਾਬਾ NDP ਦੇ ਵਾਚ ਪਾਰਟੀ ਦੇ ਵਿੱਚ ਨਜ਼ਰ ਆ ਰਿਹਾ ਸੀ ਉਹ ਹੁਣ ਠੰਡਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਦਿਲਾਂ ਦੀਆਂ ਧੜਕਣਾਂ ਜ਼ਰੂਰ ਇਹਨਾਂ ਤਮਾਮ ਲੋਕਾਂ ਦੀਆਂ ਵੀ ਵਧੀਆਂ ਹੋਈਆਂ ਨੇ ਔਰ ਲੀਡਰਸ ਦੀਆਂ ਵੀ ਵਧੀਆਂ ਹੋਈਆਂ ਨੇ। ਐਲਾਨ ਸਟੇਜ ਤੋਂ ਕੀਤਾ ਗਿਆ ਕਿ ਡੇਵਿਡ ਈਬੀ ਨੇ ਆਪਣੀ ਜੋ ਵੈਂਕੂਵਰ ਗ੍ਰੇ ਪੁਆਇੰਟ ਵਾਲੀ ਸੀਟ ਹੈ ਉਹ ਕੱਢ ਲਈ ਹੈ, ਰੀਲੈਕਟ ਹੋ ਚੁੱਕੇ ਨੇ ਉਹ, ਪਰ ਹੁਣ ਬਹੁਤੀਆਂ ਸੀਟਾਂ ਦੇ ਉੱਤੇ ਮੁਕਾਬਲਾ ਜੋ ਹੈ ਉਹ ਫਸਿਆ ਹੋਇਆ ਨਜ਼ਰ ਅਜੇ ਵੀ ਆ ਰਿਹਾ ਹੈ। ਤਾਂ ਅਜੇ ਹੁਣ ਜੋ ਪਹਿਲਾਂ ਸ਼ੋਰ ਸ਼ਰਾਬਾ ਸੀ, ਜੋ ਹੂਟਿੰਗ ਚੱਲ ਰਹੀ ਸੀ, ਉਹ ਹੁਣ ਬਿਲਕੁਲ ਇੱਕਦਮ ਸ਼ਾਂਤ ਹੋ ਚੁੱਕੀ ਹੈ। ਹਰ ਕੋਈ ਸਕਰੀਨ ਦੇ ਉੱਤੇ ਉਹ ਨੰਬਰ ਹੀ ਉਡੀਕ ਰਿਹਾ ਹੈ ਕਿ ਕਦੋਂ ਉਹ ਨੰਬਰ ਮੈਜੋਰਿਟੀ ਵਾਲਾ ਬਣਦਾ ਹੈ ਔਰ ਕਦੋਂ ਐਲਾਨ ਜੋ ਹੈ ਉਹ ਸਟੇਜ ਤੋਂ ਫਿਰ ਕੀਤਾ ਜਾਵੇਗਾ। ਤਾਂ ਇਸ ਵੇਲੇ ਮਾਹੌਲ ਇਸ ਵੇਲੇ ਸ਼ਾਂਤ ਹੋ ਚੁੱਕਿਆ ਹੈ। ਹਾਲਾਂਕਿ ਜਿਵੇਂ ਜਿਵੇਂ ਰਿਜ਼ਲਟਸ ਜਿਹੜੇ ਨੇ ਉਹ ਆ ਰਹੇ ਨੇ, ਉਹ ਤਸਵੀਰਾਂ ਬਹੁਤੀਆਂ ਸਾਫ਼ ਵੀ ਕਰਦੀਆਂ ਹੋਈਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ, ਬਟ ਬਹੁਤ ਹੀ ਟਫ ਫਾਈਟ, ਬਹੁਤ ਹੀ ਫਸਵਾਂ ਮੁਕਾਬਲਾ ਇਸ ਵਾਰ ਦੀਆਂ BC ਇਲੈਕਸ਼ਨ ਚੋਣਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਔਰ BC ਦੇ NDP ਦੇ ਜਿਹੜੇ ਕੈਂਡੀਡੇਟਸ ਨੇ ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਵੀ ਇਹੀ ਉਮੀਦ ਸੀ, ਸਾਨੂੰ ਵੀ ਇਹੀ ਸਾਡੀ ਜਿਹੜੀ ਸੀਗੀ ਐਜ਼ੰਪਸ਼ਨ ਸੀਗੀ ਕਿ ਮੁਕਾਬਲਾ ਜ਼ਰੂਰ ਫਸਵਾਂ ਹੋਊਗਾ, ਪਰ ਇੰਨੇ ਕੌਨਫੀਡੈਂਟ ਜਿਹੜੇ ਨੇ ਉਹ ਹੁਣ ਉਹ ਨਜ਼ਰ ਨਹੀਂ ਆ ਰਹੇ ਜਿੰਨੇ ਕੌਨਫੀਡੈਂਟ ਪਹਿਲਾਂ ਜਿਹੜੇ ਰੁਝਾਨ ਆਉਣੇ ਸ਼ੁਰੂ ਹੋਏ ਸੀ। ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਪਹਿਲਾਂ ਸਟਾਰਟਿੰਗ ਦੇ ਵਿੱਚ ਰੁਝਾਨ ਆਏ ਉਹ ਸਾਰੇ ਇਸ ਵਾਰ ਜਿਹੜੀ ਅੱਜ VOTING ਹੋਈ ਹੈ, ਜਿਹੜੀ ਇਲੈਕਟ੍ਰੋਨਿਕ VOTING ਹੋਈ ਹੈ, ਉਸਦੇ ਸੀਗੇ। ਤਾਂ ਜਿਹੜੀ ਐਡਵਾਂਸ VOTING ਦੀ ਕਹਿੰਦੇ ਕਿ ਜਿਵੇਂ ਜਿਵੇਂ ਨਤੀਜੇ ਨਿਕਲਦੇ ਹੋਏ ਨਜ਼ਰ ਆਉਣਗੇ ਉਹ ਤਸਵੀਰ ਸਾਫ਼ ਕਰਦੇ ਹੋਏ ਚੀਜ਼ਾਂ ਨੂੰ ਕਰਦੇ ਹੋਏ ਨਜ਼ਰ ਆਉਣਗੇ, ਪਰ ਉਹ ਐਡਵਾਂਸ VOTING ਵਾਲੀ ਵੀ ਜਿਹੜੀ ਪੋਲ ਹੈ ਉਹ BC NDP ਦੇ ਹੱਕ ਦੇ ਵਿੱਚ ਕਿਤੇ ਜਾਂਦੀ ਹੋਈ ਨਜ਼ਰ ਨਹੀਂ ਆ ਰਹੀ। ਬਹੁਤ ਫਸਵਾਂ ਮੁਕਾਬਲਾ ਹੋ ਰਿਹਾ। ਕਿਤੇ ਐਵੇਂ ਨਾ ਹੋ ਜਾਏ ਕਿ ਜੋ BC ਗ੍ਰੀਨਸ ਹੈ ਉਹ ਕਿੰਗ ਮੇਕਰ ਦਾ ਰੋਲ ਜਿਹੜਾ ਹੈ ਉਹ ਅਦਾ ਕਰਨ ਦੇ ਕੁਝ ਅਜਿਹੀ ਤਸਵੀਰ ਜਿਹੜੀ ਹੈਗੀ ਆ ਉਹ ਬਣਦੀ ਹੋਈ ਨਜ਼ਰ ਆਵੇ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪਿੱਛੇ ਬਿਲਕੁਲ ਇੱਕ ਚੁੱਪੀ ਜਿਹੜੀ ਹੈ ਉਹ ਸਮਰਥਾ ਦੇ ਵਿੱਚ ਜ਼ਰੂਰ ਬਣੀ ਹੋਈ ਹੈ। ਸਿੰਘ ਸਾਹਿਬ, ਥੈਂਕ ਯੂ। ਦੱਸ ਰਹੇ ਨੇ ਹੋ ਕਿ NDP ਦੇ ਕੈਂਪ ਦੇ ਵਿੱਚ ਸ਼ਾਂਤੀ ਹੋ ਗਈ ਹੈ ਜ਼ਿਆਦਾ। ਉਹ ਕਹਿੰਦੇ ਪਹਿਲਾਂ ਬਹੁਤ ਜੋਸ਼ੀਲੀਆਂ ਆਵਾਜ਼ਾਂ ਆ ਰਹੀਆਂ ਸਨ, ਹੁਣ ਲੋਕ ਕਾਮ ਡਾਊਨ ਹੋ ਗਏ ਨੇ ਔਰ ਘਟ ਗਏ ਨੇ, ਉਹਨਾਂ ਦੀ ਗਿਣਤੀ ਵੀ ਘਟ ਗਈ ਹੈ। ਇਹ ਤਾਂ ਪਤਾ ਨਹੀਂ ਕਿਸ ਚੀਜ਼ ਦਾ ਇੰਡੀਕੇਟਰ ਹੈ, ਸ਼ਾਇਦ ਮੇਰਾ ਖਿਆਲ ਹੈ ਵੀ ਟਾਈਮ ਹੋ ਗਿਆ, 9:30 ਹੋ ਗਿਆ। ਲੋਕ ਵੈਸੇ ਵੀ ਜੀ ਅਸੀਂ 90% ਤੇ ਪਹੁੰਚ ਚੁੱਕੇ ਹਾਂ ਜੀ, ਜਿਹੜੀ ਟੋਟਲ ਬੈਲਟਸ ਕਾਊਂਟ ਹੋ ਚੁੱਕੇ ਨੇ। ਸੋ 10% ਹੋਰ ਰਹਿੰਦੇ ਨੇ। ਸੋ ਬਸ ਜੋ ਕੁਝ ਹੈ ਅਸੀਂ ਦੇਖ ਰਹੇ ਹਾਂ, ਇਹਦੇ ਆਸ-ਪਾਸ ਹੁਣ 1-2 ਸੀਟਾਂ ਦਾ ਹੀ ਜਿਹੜਾ ਹੈਗਾ ਅਪ ਡਾਊਨ ਹੋ ਸਕਦਾ ਹੈ, ਕਿਸੇ ਵੀ ਪਾਰਟੀ ਨੂੰ ਜਾ ਸਕਦੀ ਹੈ। ਅੱਛਾ ਬਾਰਚਾਹਾਂ ਜੀ, ਤੁਹਾਡਾ ਕੀ ਖਿਆਲ ਰਿਹਾ? ਪੋਲਸ ਜਿਹੜੀਆਂ ਸੀ ਉਹ ਤਕਰੀਬਨ ਸੱਚ ਹੀ ਬੋਲਦੀਆਂ ਰਹੀਆਂ, ਜਾਂ ਪੋਲਸ ਦੇ ਵਿੱਚ ਕਈ ਦਫਾ ਹੁੰਦਾ ਕਿ ਪੋਲਸ ਕੁਛ ਹੋਰ ਕਹਿੰਦੀਆਂ ਨੇ, ਅਸਲੀ ਜ਼ਮੀਨੀ ਹਕੀਕਤ ਕੁਛ ਹੋਰ ਹੋਇਆ ਕਰਦੀ ਹੈ? ਇਸ ਕੇਸ ਦੇ ਵਿੱਚ ਤਾਂ ਮੇਰਾ ਖਿਆਲ ਪੋਲਸ ਪਹਿਲਾਂ ਤੋਂ ਹੀ ਵੱਖ-ਵੱਖ ਪੋਲਸ ਨੇ, ਵੱਖ-ਵੱਖ ਕੰਪਨੀਆਂ ਦੀਆਂ ਪੋਲਸ ਨੇ ਤਕਰੀਬਨ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸਨ। ਇਸ ਤਰ੍ਹਾਂ ਇੱਦਾਂ ਸੀਗਾ ਹੋ ਰਿਹਾ। ਪੋਲ ਬੇਸਿਕਲੀ ਕੋਈ ਕਹਿੰਦਾ ਸੀਗਾ ਕਿ ਬਰਾਬਰ ਆ ਦੋਏ ਮੇਨ ਪਾਰਟੀਆਂ,
ਕਦੇ ਕੰਜ਼ਰਵੇਟਿਵ ਮਾੜੇ ਮੋਟਾ ਲੀਡ ਕਰਦੇ ਸੀ, ਕਦੇ ਐਨਡੀਪੀ। ਜਿਹੜਾ ਅਖੀਰਲਾ ਪੋਲ ਆਇਆ ਉਹਦੇ ਵਿੱਚ NDP lead ਪੋਲ ਕਹਿੰਦਾ ਰਿਹਾ ਕਿ ਐਨਡੀਪੀ 4% ਲੀਡ ਕਰਦੀ ਆ। ਉਹਦੇ ਵਿੱਚ ਜਿਹੜਾ ਮਾਰਜਨ ਆਫ 에ਰਰ ਆ ਉਹ ਵੀ ਹੁੰਦਾ, ਉਹ 3% ਦੇ ਨੇੜੇ ਸੀ। ਉਹ ਵੀ ਸੀਗਾ। ਪਰ ਅੱਜ ਜੋ ਕੁਛ ਲੱਗਦਾ ਹੁਣ ਕਿ ਜਿਹੜੀ ਬੈਲੈਂਸ ਆਫ ਪਾਵਰ ਉਹ ਗ੍ਰੀਨਸ ਦੇ ਕੋਲ ਆ ਜੀ। ਇਹ ਮਿਨੋਰਿਟੀ ਗਵਰਨਮੈਂਟ ਹੋਣੀ ਆ। Yeah, our Greens, I cannot see them siding with the Conservatives, Yeah. right? They'll support the BC they will NDP. support the ਪਰ BC ਗ੍ਰੀਨ ਪਾਰਟੀ NDP. ਦਾ ਹਲੇ ਇੱਕ ਵੀ ਕੈਂਡੀਡੇਟ ਨਹੀਂ ਜਿੱਤਿਆ। ਪਰ ਉਹ ਲੀਡ ਕਰ ਦੋ ਰਹੇ lead ਆ ਕਰ ਦੋਵਾਂ ਰਹੇ ਆ। ਰਾਈਡਿੰਗ ਦੇ ਵਿੱਚ। ਹਾਂਜੀ, ਫਰਕ ਹੈਗਾ ਜੀ, ਜਿੰਨੀ- 700-800 ਵੋਟਾਂ ਦਾ ਫਰਕ ਹੈਗਾ। ਜਿੰਨੀ ਲੀਡ ਹੈਗੀ most ਆ, likely ਲੈ ਜਾਣਗੇ ਦੋਵੇਂ। ਜਿੰਨੀ ਲੀਡ ਆ ਉਹ ਲੱਗਦਾ ਕਿ ਉਹ ਲੈ ਜਾਣੀ ਉਹਨਾਂ ਨੇ। ਅੱਛਾ ਸੋ 91% ਦੇ ਕਰੀਬ ਟੋਟਲ ਜਿਹੜੀ ਬੈਲਟ ਗਿਣੇ ਜਾ ਚੁੱਕੇ ਨੇ ਸੀ। ਸੋ 9% ਰਹਿੰਦੇ ਨੇ। ਸੋ ਅਨਦਰ 15-20 ਮਿੰਟਸ ਆਈ ਥਿੰਕ ਸੋ ਇਹ ਹੋ ਜਾਏਗਾ। ਸੋ ਇਹੀ 46 ਤੇ ਇਸ ਸਮੇਂ BC NDP ਹੈ, 45 ਤੇ ਕੰਜ਼ਰਵੇਟਿਵ ਪਾਰਟੀ ਹੈਗੀ ਹੈ, ਤੇ 2 ਦੇ ਉੱਤੇ ਗ੍ਰੀਨ ਪਾਰਟੀ ਇਸ ਸਮੇਂ ਲੀਡ ਕਰ ਰਹੀ ਹੈ। ਟੋਟਲ ਇਸ ਸਮੇਂ ਜੋ ਹੁਣ ਤੱਕ ਵੋਟਰ ਟਰਨਆਊਟ 54% ਤੇ ਪਹੁੰਚ ਚੁੱਕਿਆ ਹੈ। ਜੀ। ਸੋ ਜੇ 9% ਹੋਰ ਰਹਿੰਦਾ ਹੈ ਸੋ ਉਹੀ 56 ਦੇ ਕਰੀਬ ਜਿਹੜਾ ਹੈਗਾ ਜੀ ਇਹ Voting voter ਹੋਏਗੀ। percentage ਰਹੇਗੀ। ਅੱਛਾ, ਗ੍ਰੀਨ ਪਾਰਟੀ ਦਾ ਕੀ ਇਤਿਹਾਸ ਰਿਹਾ ਇਸ ਚੱਕਰ ਦੇ ਵਿੱਚ? ਇੱਕ ਵਾਰੀ ਤਾਂ ਉਹਨਾਂ ਨੇ ਰਲ ਕੇ ਐਨਡੀਪੀ ਨੂੰ ਸਰਕਾਰ ਬਣਾਉਣ ਦਾ ਮੌਕਾ ਦੇ ਦਿੱਤਾ ਸੀ, ਔਰ ਉਹ ਵੀ ਜੌਨ ਹੌਰਗਨ ਤੇ ਐਨਡੀਪੀ ਦੇ ਲੀਡਰ ਦੇ ਵਿਚਕਾਰ ਆਇਰਿਸ਼ ਹੋਣਾ ਤੇ ਦੋਸਤੀ ਹੋਣੀ ਤੇ ਉਹਨਾਂ ਦਾ ਇਕੱਠਾ ਇੰਟਰਸਟ ਸਨ, ਕਈ ਕਿਸਮ ਦੇ ਸਪੋਰਟਸ ਇੰਟਰਸਟ ਇਕੱਠੇ ਸੀ। ਹੁਣ ਐਨਡੀਪੀ ਦੇ ਨਾਲ ਗ੍ਰੀਨ ਪਾਰਟੀ ਦੀ ਮੈਨੂੰ ਲੱਗਦਾ ਨਹੀਂ ਕਿ ਉਹ ਗੱਲ ਰਹੀ ਹੈ ਜਿਹੜੀ ਪਹਿਲਾਂ ਸੀ। ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ ਕਿ ਗ੍ਰੀਨ ਪਾਰਟੀ ਕਿੱਧਰ ਜਾਏਗੀ? ਵੈਲ, ਗ੍ਰੀਨ ਪਾਰਟੀ ਦੀ ਤੁਹਾਡੀ ਗੱਲ ਠੀਕ ਹੈ ਵੀ ਉਸ ਵੇਲੇ ਲੀਡਰ ਵੀ ਖੈਰ ਡਿਫਰੈਂਟ ਸੀ। ਐਂਡਰੀ ਹੋਣੀ ਸੀਗੇ, ਸੋਨੀਆ ਫਰਸਨੋ ਹੋਣੀ ਨਹੀਂ ਸੀਗੇ 2017 ਦੇ ਵਿੱਚ। ਬਟ ਇਰਰਿਸਪੈਕਟਿਵ ਆਫ ਦ ਫੈਕਟ ਕਿ ਉਹਨਾਂ ਦਾ ਡੇਵਿਡ ਈਬੀ ਹੁਣਾਂ ਦੇ ਨਾਲ ਉਨਾ ਪਿਆਰ ਹੁਣ ਹੈ ਜਾਂ ਐਨਡੀਪੀ ਦੇ ਨਾਲ ਉਨਾ ਪਿਆਰ ਹੈ ਜਾਂ ਨਹੀਂ, ਆਈ ਡਾਊਟ ਕਿ ਉਹ ਕੰਜ਼ਰਵੇਟਿਵਸ ਦੇ ਨਾਲ ਰਲ ਕੇ ਬਣਾਉਣਗੇ। ਬਿਕਾਜ਼ obviously climate is change and environment is a big is their platform. ਕਲਾਈਮੇਟ ਦੀ ਪਾਲਿਸੀ ਤੇ ਇਹਨਾਂ ਨੇ ਵੀ ਚੇਂਜ ਕਰ ਲਈ ਹੈ। ਹਾਂ, but John Rusted ਹੁਣੀ ਤਾਂ ਕਹਿ ਰਹੇ ਵੀ climate change, I don't believe in climate change, right? So I doubt ਕਿ green party ਉਹਨਾਂ ਦੇ ਨਾਲ, ਉਹਨਾਂ ਦੀ ideology I think ਉਹਨਾਂ ਦੇ ਨਾਲ ਕਦੀ ਵੀ ਨਹੀਂ ਰਲ ਪਾਏਗੀ। ਇਨ ਸਭ ਜਿਹੜੇ ਯੰਗ ਵੋਟਰਸ ਹਨ ਜੀ, ਉਹ BC ਕੰਜ਼ਰਵੇਟਿਵਸ ਇਸ ਪੱਖ ਦੇ ਉੱਤੇ ਨਹੀਂ ਖਿੱਚ ਸਕੇ ਕਿਉਂਕਿ ਕਲਾਈਮੇਟ ਇਜ਼ ਅ ਮੇਜਰ ਇਸ਼ੂ ਰਾਈਟ ਨਾਓ, ਸਪੈਸ਼ਲੀ ਯੰਗਸਟਰਸ ਦੇ ਵਿੱਚ। Environmental responsibility is very important for that. ਦਾ ਜਿਹੜਾ ਡਿਨਾਈ ਕਰਨਾ ਸੀ ਉਹ ਉਹਨਾਂ ਨੂੰ ਹਰਟ ਕਰਿਆ ਜੀ। ਨੋ, ਈਵਨ ਜਿਹੜੀਆਂ ਜੌਨ ਉਹਨਾਂ ਨੇ ਇੱਕ ਦੋ ਗੱਲਾਂ ਹੋਰ ਵੀ ਕਹੀਆਂ, ਪਲਾਸਟਿਕ Straws ਸਟਰਾਜ਼ ਦੀ ਲੈ ਗੱਲ ਆਵਾਂਗੇ, exactly. ਇਹ ਫਜ਼ੂਲ ਜਿਹੀ ਗੱਲ ਕੀਤੀ ਆ। ਇਹਦੇ ਨਾਲ ਜਿਹੜੇ ਬਹੁਤ ਸਾਰੇ ਯੰਗ ਵੋਟਰ ਆ ਪਹਿਲੀ ਵਾਰੀ ਵੋਟ ਪਾ ਰਹੇ ਆ, ਉਹ ਆਲਰੇਡੀ ਇਹਦੇ ਨੂੰ ਸ਼ਿਫਟ ਹੋਇਓ ਆ, ਰਾਈਟ? ਯੰਗ ਵੋਟਰ ਵੀ ਈਵਨ ਮਿਡਲ ਏਜਡ ਵੋਟਰ ਜਿਹੜੇ ਇਨਵਾਇਰਮੈਂਟਲੀ ਕੌਨਸ਼ੀਅਸ ਹੈਗੇ ਨੇ ਔਰ ਕੌਨਸ਼ੀਅਸ ਰਹਿਣਾ ਚਾਹੁੰਦੇ ਨੇ। ਆਈ ਐਕਚੁਅਲੀ ਵਾਸ ਸਰਪ੍ਰਾਈਜ਼, ਮੈਨੂੰ ਸਮਝ ਨਹੀਂ ਆਈ ਵੀ ਉਹ ਅਨਾਊਂਸਮੈਂਟ ਕਰਕੇ ਉਹਨਾਂ ਨੇ ਕੀ ਗੇਨ ਕਰ ਲਿਆ, ਕਿਉਂਕਿ ਫਾਰ ਰਾਈਟ ਵੋਟ ਤੇ ਉਹਨਾਂ ਨੂੰ ਆਲਰੇਡੀ ਮਿਲੀ ਹੋਈ ਸੀ। ਹੀ ਰਾਦਰ ਹਰਟ ਹਿਮਸੈਲਫ ਵਿਦ ਦੈਟ ਅਨਾਊਂਸਮੈਂਟ। ਜੌਨ ਰਸਟਡ ਦੇ ਜਿੱਥੇ ਅਸੀਂ ਇਹ ਗੱਲ ਕਰ ਰਹੇ ਹਾਂ, ਇੱਕ ਥਾਂ ਦੇ ਉੱਤੇ ਕਿਸੇ ਥਾਂ ਤੇ ਗਏ ਸੀ ਸਰੀ ਦੇ ਵਿੱਚ, ਤੇ ਉੱਥੇ ਯੰਗਸਟਰਸ ਨੇ ਇਹਨਾਂ ਨੂੰ ਘੇਰ ਲਿਆ ਤੇ ਉਹਨਾਂ ਨੇ ਕਿਹਾ ਜੀ ਆਈ ਵਾਂਟ ਯੋਰ ਵੋਟਸ। ਤੇ ਉਹਨਾਂ ਨੇ ਸਿੱਧਾ ਪੁੱਛਿਆ, ਹੋਰ ਕੋਈ ਸਵਾਲ ਨਹੀਂ ਪੁੱਛਿਆ। ਉਹਨਾਂ ਨੇ ਜੀ ਵਾਟ ਇਜ਼ ਯੋਰ ਥਾਟ ਔਨ ਦ ਕਲਾਈਮੇਟ ਕ੍ਰਾਈਸਿਸ ਦੈਟ ਵੀ ਆਰ ਫੇਸਿੰਗ। ਐਂਡ ਉਸ ਦੇ ਵਿੱਚ ਉਹਨਾਂ ਨੇ ਬੜੇ ਤੱਥ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਯੰਗਸਟਰਸ ਜਿਹੜੇ ਦਿਲ ਨਹੀਂ ਲੱਗੀ ਉਹਨਾਂ ਦੀ ਗੱਲ। ਨਹੀਂ, ਕਹਿੰਦੇ ਨੇ ਨਹੀਂ ਸੀ। ਤਾਂ ਜਿੱਥੇ ਦੇ ਕਾਰਬਨ ਟੈਕਸ ਦੀ ਗੱਲ ਕਰਦੇ ਆ, ਭਾਵੇਂ ਈਬੀ ਉਹਨਾਂ ਨੇ ਵੀ ਆਪਣੀ ਪੋਜੀਸ਼ਨ ਬਦਲੀ ਆ, ਪਰ ਉਹਨਾਂ ਨੇ ਇੱਕ ਕੰਡੀਸ਼ਨ ਲਾਈ ਆ ਕਿ ਉਹ ਤਦ ਹਟਾਓਗੇ ਇਹ ਕਾਰਬਨ ਟੈਕਸ ਨੂੰ ਜੇ ਫੈਡਰਲ ਲਿਬਰਲਸ ਵਾਲੇ ਹਟਾਉਂਦੇ ਆ। ਉਹ ਤਾਂ ਮੇਰਾ ਖਿਆਲ ਹੈ ਜੌਨ ਰਸਟਡ ਦੇ ਵੀ ਲੱਗਦੀ ਹੈ ਜੀ। ਪਰ ਜੌਨ ਉਹਨਾਂ ਨੇ ਤਾਂ ਕਲੀਅਰਲੀ ਕਹਿ ਦਿੱਤਾ ਸੀਗਾ ਕਿ ਮੈਂ ਹਟਾ ਦੇਣੀ ਆ। ਐਨਡੀਪੀ ਨੇ ਇਹ ਕਿਹਾ ਸੀ ਤਦ ਹਟਾਵਾਂਗੇ ਜੇ ਫੈਡਰਲ ਲਿਬਰਲ। ਮੇਰਾ ਖਿਆਲ ਫੈਡਰਲ ਮਨਜ਼ੂਰੀ ਤੋਂ ਬਿਨਾਂ ਉਹ ਵੀ ਨਹੀਂ ਹਟਾ ਸਕਦਾ। ਹਟਾ ਨਹੀਂ ਸਕਦੇ। ਨਹੀਂ ਹਟਾ ਸਕਦੇ। ਇਹੋ ਜਿਹੀਆਂ ਕਈ ਗੱਲਾਂ ਹੋਈਆਂ। ਪਰ ਬਨੀਤ ਜਿਹੜੀ ਫੀਮੇਲ ਵੋਟਰ ਸੀ ਉਹਨਾਂ ਦਾ ਝੁਕਾਅ ਜ਼ਿਆਦਾ ਐਨਡੀਪੀ ਵੱਲ ਰਿਹਾ। ਆਈ ਡੋਂਟ ਥਿੰਕ ਕੋਈ ਐਸਾ ਸਪੈਸੀਫਿਕ ਮੁੱਦਾ ਸੀਗਾ ਜਿਹੜਾ ਫੀਮੇਲ ਵੋਟਰ ਨੂੰ ਇੱਕ ਵਨ ਵੇ ਔਰ ਦੀ ਅਦਰ ਕਰ ਸਕੇ। ਜਿਵੇਂ ਆਪਣੇ ਅਮਰੀਕਾ ਦੀ ਇਲੈਕਸ਼ਨਸ ਦੇ ਵਿੱਚ ਅਬੋਰਸ਼ਨ ਇਜ਼ ਅ ਬਿਗ ਇਸ਼ੂ ਐਂਡ ਫੀਮੇਲ ਵੋਟਰ ਇਜ਼ ਗੋਇੰਗ ਟੂ ਪਲੇ ਇੰਪੋਰਟੈਂਟ ਰੋਲ। ਆਈ ਥਿੰਕ ਜਿਵੇਂ ਆਪਾਂ ਕਰ ਰਹੇ ਸੀ ਕਿ ਮੁੱਦੇ ਜਿੰਨੇ ਵੀ ਐਤਕੀ ਰਹੇ ਇਲੈਕਸ਼ਨ ਦੇ ਵਿੱਚ, ਉਹ ਮੁੱਦੇ ਹਰੇਕ ਜੈਂਡਰ ਨੂੰ ਇਕੁਅਲੀ ਇੰਪੈਕਟ ਕਰਦੇ ਰਹੇ ਆ। ਇਨ ਐਡੀਸ਼ਨ ਟੂ ਦੈਟ, ਫੀਮੇਲ ਵੋਟਰ ਨਾਲੋਂ ਜਿਹੜੀ ਯੰਗ ਵੋਟਰ, ਜਿਵੇਂ ਹਰਪ੍ਰੀਤ ਹੁਣੀ ਗੱਲ ਕੀਤੀ ਹੈ, ਯੰਗ ਵੋਟਰ ਹੈਡ ਪਲੇਡ ਅ ਰੋਲ। ਦੇ ਵਰ ਪ੍ਰੋਬਬਲੀ ਨਾਟ ਹੈਪੀ ਵਿਦ ਜੌਨ ਰਸਟਡ ਸਟੈਂਡ ਔਨ ਵੀ ਇਨਵਾਇਰਮੈਂਟ ਇਸ਼ੂ ਜਾਂ ਕਲਾਈਮੇਟ ਚੇਂਜ ਕੋਈ ਇਸ਼ੂ ਨਹੀਂ ਹੈਗਾ। But I think female voter ਹੋਵੇ ਜਾਂ ਮੇਲ ਵੋਟਰ ਹੋਵੇ, it brings us back to the same thing. I think ਜਿਹੜੇ ਰੀਅਲ ਇਸ਼ੂਜ਼ ਨੇ ਆਪਾਂ ਸਾਰੇ ਸੁਣਦੇ ਰਹੇ ਹਾਂ, ਸਾਨੂੰ ਆਪਾਂ ਸਾਰੇ ਇੰਪੈਕਟ ਉਹਦੇ ਨਾਲ ਹੁੰਦੇ ਰਹੇ ਹਾਂ। ਕ੍ਰਾਈਮ, ਸੇਫਟੀ, ਡੀਕ੍ਰਿਮੀਨਲਾਈਜੇਸ਼ਨ, ਡਰੱਗ ਯੂਜ਼, ਹੈਲਥ ਕੇਅਰ ਐਂਡ ਉੱਦਾਂ ਵੀ ਅਫੋਰਡੇਬਿਲਿਟੀ, ਅ ਲੋਟ ਆਫ ਜਿਹੜੇ ਉਹਨਾਂ ਦੇ
people probably felt ਕਿ even if the solutions that the NDP was suggesting ਉਹ ਕੋਈ ਫਰਕ ਨਹੀਂ ਸੀ ਪਾ ਰਹੀ ਪ੍ਰੋਬਲਮਸ ਨੂੰ ਸੋ ਆਈ ਥਿੰਕ ਉਹ ਇਸ਼ੂਜ਼ ਜਿਹੜੇ ਨੇ ਉਹ ਜ਼ਿਆਦਾ ਹਰੇਕ ਵੋਟਰ ਨੂੰ ਇੰਪੈਕਟ ਕਰਦੇ ਰਹੇ ਔਰ ਵੋਟ ਉਹਦੇ ਬੇਸ ਤੇ ਜ਼ਿਆਦਾ ਹੋਈ ਹੈ। ਦੂਜੇ ਪਾਸੇ ਜੇ ਆਪਾਂ ਦੇਖੀਏ ਪਬਲਿਕ ਸੇਫਟੀ ਜ਼ਰੂਰ ਇਸ਼ੂ ਸੀਗਾ ਇਸ ਇਲੈਕਸ਼ਨ ਦੇ ਵਿੱਚ, ਕ੍ਰਾਈਮ ਬਹੁਤ ਵੱਡਾ ਇਸ਼ੂ ਰਿਹਾ ਹੈ, ਹੋਮਲੈਸਨੈਸ ਸੀਗੀ, ਪਰ ਜਿਹੜੀਆਂ 2 ਰਾਈਡਿੰਗਸ ਜਿੱਥੇ ਜ਼ਿਆਦਾ ਇਹ ਇਸ਼ੂ ਸਟੈਂਡ ਆਊਟ ਕਰਦਾ ਸੀਗਾ ਉਹ 2 ਹੀ ਰਾਈਡਿੰਗਸ ਇਸ ਵੇਲੇ NDP ਨੂੰ ਲੱਗਦਾ ਚਲੀ ਗਈਆਂ। ਰਾਈਟ ਬਟ ਆਈ ਥਿੰਕ ਵੀ ਆਲਸੋ ਹੈਵ ਟੂ ਅੰਡਰਸਟੈਂਡ ਕਿ ਉਹ 2 ਰਾਈਡਿੰਗਸ ਨੂੰ ਬਿਲਕੁਲ ਇੰਪੈਕਟ ਕਰਦਾ ਸੀ, ਬਟ ਹੁਣ ਜਿਵੇਂ ਜਨਰਲੀ ਵੈਂਕੂਵਰ ਦੇ ਵਿੱਚ ਜਾਂ ਈਵਨ ਸਰੀ ਦੇ ਵਿੱਚ ਬਾਕੀ ਜਿਹੜੇ ਸਮਾਲ ਬਿਜ਼ਨੈਸਿਸ ਨੇ ਨਾ ਉਹਨਾਂ ਨੂੰ ਬਹੁਤ ਇੰਪੈਕਟ ਕਰਨ ਲੱਗ ਪਿਆ ਸੀਗਾ, ਬ੍ਰੇਕ ਇਨਸ ਐਂਡ ਪੀਪਲ ਨਾਟ ਫੀਲਿੰਗ ਸੇਫ। ਆਈ ਥਿੰਕ ਉਹ ਕਿਤੇ ਨਾ ਕਿਤੇ ਫਿਲਟਰ ਡਾਊਨ ਹੁੰਦਾ ਹੈ ਕਿ ਜਦੋਂ ਤੁਹਾਡੀ ਰੋਜ਼ੀ ਇੰਪੈਕਟ ਹੁੰਦੀ ਹੈ ਇਟ ਫਿਲਟਰਸ ਡਾਊਨ ਟੂ ਡਿਸਲਾਈਕ। ਰਿਜ਼ਲਟਸ ਡੋਨਟ ਪੁਆਇੰਟ ਆਊਟ ਟੂ ਦੈਟ। ਆਈ ਐਗਰੀ ਵਿਦ ਹਿਮ ਕਿ ਉਹ ਰਿਜ਼ਲਟਸ ਨਹੀਂ ਪੁਆਇੰਟ ਆਊਟ ਕਰ ਰਹੇ ਕਿ ਉਹ ਫॉर ਦੋਜ਼ ਰਾਈਡਿੰਗਸ ਯੈਸ ਫॉर ਦੋਜ਼ ਪਾਰਟਿਕੂਲਰ ਰਾਈਡਿੰਗਸ ਜਿੱਥੇ ਆਵਾਜ਼ ਬੁਲੰਦ ਹੋ ਰਹੀ ਸੀ ਉੱਥੇ NDP ਜਿੱਤੀ ਜੀ ਜਾਂ ਜਿੱਤ ਰਹੀ ਹੈ। ਤੇ ਸਰੀ ਸਿਟੀ ਸੈਂਟਰ ਜੀ ਹੁਣ 15 ਵੋਟਾਂ ਦਾ ਫਰਕ ਪੈ ਗਿਆ, ਬੜੀ ਫਸਵੀ ਟੱਕਰ ਚੱਲ ਰਹੀ ਹੈ ਜੀ। ਆਮਨਾ ਸ਼ਾਹ ਹੁਣ ਲੀਡ ਕਰ ਰਹੇ ਨੇ, ਪਹਿਲਾਂ ਜੀਸ਼ਨ ਵਾਲਾ ਕਰ ਰਹੇ ਸਨ, ਸੋ ਹੁਣ ਬਸ ਇੱਕ ਬੈਲਟ ਖੋਲ੍ਹਣ ਵਾਲਾ ਹੈਗਾ, ਸੋ ਛੇਤੀ ਇਸ ਰਾਈਡਿੰਗ ਦਾ ਵੀ ਪਤਾ ਲੱਗ ਇਹ 2-3 ਸੀਟਾਂ ਜਿਹੜੀਆਂ ਨੇ ਇਹ ਕਾਫੀ ਇੱਥੇ ਸਟਿਫ ਮੁਕਾਬਲਾ, ਇਹ ਸਭ ਤੋਂ ਜ਼ਿਆਦਾ ਜੀ ਇੱਥੇ ਫਰਕ ਹੈਗਾ। ਐਂਡ ਇੱਥੇ ਤਾਂ ਰੀਕਾਊਂਟ ਹੋਏਗਾ ਹੀ ਕਿਉਂਕਿ 1500 ਤੋਂ ਘੱਟ ਵੋਟਾਂ ਜਿੱਥੇ ਹੋਣਗੀਆਂ ਉਹ ਰੀਕਾਊਂਟ ਹੋਏਗਾ ਹੀ ਹੋਏਗਾ। ਸੋ ਇਹ 15 ਵੋਟਾਂ ਨਾਲ ਹੁਣ ਜਿਹੜਾ ਲੀਡ ਕਰ ਰਹੇ ਨੇ, ਦੇਖਦੇ ਹਾਂ ਜੀ ਕੀ ਅੱਗੇ ਹੁਣ ਵੀਰ ਸਿੰਘ ਦਾ ਵੀ ਮੇਰਾ ਖਿਆਲ ਹੈ ਬਹੁਤ ਨੇੜੇ ਦਾ। ਹੋਣਵੀਰ ਸਿੰਘ ਦਾ ਜੀ ਹੈਗਾ ਪਹਿਲਾਂ ਜਗਰੂਪ ਬਰਾੜ ਦਾ ਮੈਂ ਦੱਸਦਾ ਜੀ ਕਿ ਉਹ 9519 ਨਾਲ ਵੋਟਾਂ ਨਾਲ ਲੀਡ ਕਰ ਰਹੇ ਨੇ ਤੇ ਅਵਤਾਰ ਸਿੰਘ ਗਿੱਲ ਹੁਣ ਪਿਛੜ ਗਏ ਨੇ 8900 ਤੇ 25 ਵੋਟਾਂ ਤੇ ਆ ਗਏ ਨੇ। ਸੋ ਅਗੇਨ ਅਬਾਊਟ 600 ਵੋਟਾਂ ਦਾ ਫਰਕ ਪੈ ਗਿਆ ਤੇ ਹੋਣਵੀਰ ਸਿੰਘ ਰੰਧਾਵਾ 8573 ਵੋਟਾਂ ਲੈ ਕੇ ਇਸ ਸਮੇਂ ਲੀਡ ਕਰ ਰਹੇ ਨੇ ਤੇ ਗੈਰੀ ਬੈਗ 8460 ਵੋਟਾਂ ਨਾਲ ਤੇ ਇੱਕ ਪੋਲ ਜਿਹੜਾ ਅੱਜ ਦਾ ਜਿਹੜਾ ਪਈਆਂ ਵੋਟਾਂ ਉਹ ਖੁੱਲਣ ਵਾਲਾ ਹੁਣ ਇਸ ਸਮੇਂ 113 ਵੋਟਾਂ ਦਾ ਫਰਕ ਹੈ ਜੀ। 113 ਦਾ ਇੱਥੇ ਫਰਕ ਹੈ। ਸੋ ਰੀਕਾਊਂਟ ਹੁੰਦੀ ਹੈ 100 ਵੋਟਾਂ ਦਾ 100 ਵੋਟਾਂ ਜੀ, ਦਾ 100 ਦਾ ਜਿਹੜਾ ਹੈਗਾ ਉੱਥੇ ਰੀਕਾਊਂਟ ਹੋਣੀ ਹੈ ਇਰਰਿਸਪੈਕਟ। ਹਾਂ ਤੁਸੀਂ ਡਿਮਾਂਡ ਕਰ ਸਕਦੇ ਹੋ ਬਟ ਜਨਰਲੀ ਇਲੈਕਸ਼ਨਸ BC ਜਿਹੜਾ ਉਹ ਕਹਿੰਦਾ ਜੀ 100 ਤੱਕ ਜਿਹੜਾ ਅਸੀਂ ਮੰਨ ਲਾਂਗੇ, ਇਸ ਤੋਂ ਉੱਤੇ ਨਹੀਂ ਮੰਨਦੇ ਹੈਗੇ। ਐਂਡ ਸਰੀ ਨਿਊਟਨ ਦੇ ਵਿੱਚ ਵੀ ਜੀ ਇਸ ਸਮੇਂ ਪਕੜ ਜਿਹੜੀ ਹੈਗੀ ਹੈ ਜੈਸੀ ਸਨਰ ਦੀ ਉਹ ਵੱਧਦੀ ਜਾ ਰਹੀ ਹੈ। 7557 ਵੋਟਾਂ ਉਹ ਲਿਜਾ ਚੁੱਕੇ ਨੇ ਤੇ ਤੇਗਜੋਤ ਬਲ 6423 ਵੋਟ ਜਿਹੜੇ ਹੈਗੇ ਨੇ ਉੱਥੇ। ਅੱਛਾ ਇੱਕ ਹੋਰ ਚੀਜ਼ ਜਿਹੜੀ ਇਸ ਵਾਰ ਆਈ, ਜਿਸ ਤਰ੍ਹਾਂ ਇਨੀਸ਼ੀਅਲੀ ਜਦੋਂ ਕੈਂਡੀਡੇਟਸ ਲਾ ਦਿੱਤੇ ਗਏ ਪਾਰਟੀ ਵੱਲੋਂ, ਕਈ ਥਾਵਾਂ ਦੇ ਉੱਤੇ ਇਹ ਕੈਂਡੀਡੇਟਸ ਕਈ ਡਿਬੇਟਸ ਵਿੱਚ ਨਹੀਂ ਆਏ, ਕਈ ਇਹ ਮੀਡੀਆ ਕੋਲ ਨਹੀਂ ਗਏ। ਇਹਦਾ ਵੀ ਬੜਾ ਪ੍ਰਭਾਵ ਪਿਆ। ਲੋਕਾਂ ਨੇ ਕਿਹਾ ਕਿ ਜੇ ਹੁਣੀ ਇਹ ਭੱਜ ਰਹੇ ਹੈਗੇ ਨੇ ਤੇ ਬਾਅਦ 'ਚ ਕਿੱਥੋਂ ਨਜ਼ਰ ਆਉਣਗੇ। ਮੈਂ ਸਰੀ ਦੀ ਗੱਲ ਕਰ ਰਿਹਾ ਜ਼ਿਆਦਾਤਰ। Yeah, I think that was a huge impact. ਕਿ ਤੁਸੀਂ ਜੇ ਕੈਂਡੀਡੇਟ ਹੋ, if you're putting your name forward for a public office, ਤੁਹਾਡੀ job is going to be answering Absolutely. public's questions. ਜੇ ਤੁਸੀਂ ਕੈਂਪੇਨ ਦੇ ਵਿੱਚ in where you have to be on your A game, ਜੇ ਤੁਸੀਂ ਉਹਦੇ 'ਚ ਨਹੀਂ public questioning ਨੂੰ ਫੇਸ ਕਰ ਸਕਦੇ, debates ਨੂੰ ਫੇਸ ਕਰ ਸਕਦੇ, then what is the credibility on your capability of holding those positions? ਇੱਕ ਸੋਸ਼ਲ ਮੀਡੀਆ ਦੀ ਸਾਈਟ ਸੀਗੀ ਵੈਨਕੂਵਰ ਦੇ ਵਿੱਚ, ਉਹਨਾਂ ਨੇ ਕੁਐਸਚਨਰ ਭੇਜਿਆ ਸੀਗਾ ਜਿਹੜੇ ਵੈਨਕੂਵਰ ਫਰੇਜ਼ਰ ਵਿਊ ਦੇ ਵਿੱਚ ਕੈਂਡੀਡੇਟਸ ਆ। ਜੋਰਜ ਚਾਓ ਉਹਨਾਂ ਨੇ ਤਾਂ ਜਵਾਬ ਦੇ ਦਿੱਤਾ, ਜਗਦੀਪ ਸੰਘੇਰਾ ਉਹਨਾਂ ਨੇ ਨਹੀਂ ਜਵਾਬ ਦਿੱਤਾ। ਸੋ ਇਹ ਜਿਹੜੀ ਐਲੀਗੇਸ਼ਨ ਲੱਗ ਰਹੀ ਸੀਗੀ ਕੰਜ਼ਰਵੇਟਿਵਸ ਦੇ ਕਿ ਕਈ ਇਹਨਾਂ ਦੇ ਕੈਂਡੀਡੇਟਸ ਇੱਦਾਂ ਦੇ ਆ ਜਿਹੜੇ ਰੀਅਲੀ ਉਸ ਲੈਵਲ ਦੇ ਨਹੀਂ ਹੈ ਜਿਹੜੇ ਹੋਣੇ ਚਾਹੀਦੇ ਆ। ਹੋ ਸਕਦਾ ਜੇ ਇੰਨੀ ਕਾਹਲੀ ਦੇ ਵਿੱਚ ਇੱਦਾਂ ਦੇ ਕੈਂਡੀਡੇਟਸ ਨੂੰ ਨਾ ਅਪੋਇੰਟ ਕਰਦੇ ਪਹਿਲਾਂ, ਹੋ ਸਕਦਾ ਕੰਜ਼ਰਵੇਟਿਵ ਵਾਲੇ ਮੈਜੋਰਟੀ ਲੈ ਜਾਣ। ਪਰ ਇਹਦੇ ਚ ਤਾਂ ਸਾਹਿਬ ਉਸ ਸਮੇਂ ਤਾਂ ਕੈਂਡੀਡੇਟ ਲੱਭਦਾ ਨਹੀਂ ਸੀ ਜਦੋਂ ਇਹ ਗੱਲ ਸ਼ੁਰੂ ਹੋਈ ਸੀ। ਜਿਹੜਾ ਵੀ ਆਇਆ ਉਸ ਨੂੰ ਕਿਹਾ ਲੈ ਵੀ ਲੈ ਜਾ ਤੂੰ। ਐਂਡ ਅ ਲੋਟ ਆਫ ਟਾਈਮਸ ਜਿਹੜੇ ਕੈਂਡੀਡੇਟਸ ਦੋਨਾਂ ਪਾਰਟੀਆਂ ਤੋਂ ਰਿਜੈਕਟ ਹੋ ਜਾਂਦੇ ਸੀ, ਦੇ ਵੁੱਡ ਗੈਟ ਅ ਸੀਟ देयर, ਰਾਈਟ? ਸੋ ਆਈ ਥਿੰਕ ਇਹ ਕੁਐਸਚਨਸ ਆਪਾਂ ਬਹੁਤ ਆਉਂਦੇ ਰਹੇ ਆ ਵੀ ਵਟਐਵਰ ਦ ਵੇਵ ਇਜ਼ ਕੁਆਲਿਟੀ ਆਫ ਕੈਂਡੀਡੇਟਸ ਦਾ ਕੁਐਸਚਨ ਆਉਂਦਾ ਰਿਹਾ। ਉੱਠਦਾ ਦੇਖੋ, ਅਸੀਂ ਵੀ ਇੱਕ ਡਿਬੇਟ ਰੱਖੀ ਹੋਈ ਸੀ, ਉਹ ਕੈਂਡੀਡੇਟ ਨਹੀਂ ਆਏ, ਕੰਜ਼ਰਵੇਟਿਵ ਪਾਰਟੀ ਦੇ ਕੈਂਡੀਡੇਟ ਨਹੀਂ ਆਏ। ਜਿਸ ਤਰੀਕੇ ਨਾਲ ਸਾਊਥ ਸਰੀ ਦੇ ਵਿੱਚੋਂ ਚੈਪਮੈਨ ਦਾ ਲੀਡ ਕਰਨਾ ਜਾਂ ਉਹਨਾਂ ਦਾ ਜਿੱਤ ਜਾਣਾ, ਇਹ ਇੱਕ ਦੂਸਰੇ ਜਿਹੜੇ ਥਾਟਸ ਨੇ ਉਹਨਾਂ ਨੂੰ ਸਨੱਬ ਕਰਨ ਵਾਲੀ ਗੱਲ ਆ। ਜੇ ਇਹਨਾਂ ਦਾ ਡਿਬੇਟ ਦੇ ਵਿੱਚ ਸ਼ਾਮਲ ਨਾ ਹੋਣਾ ਤੇ ਜਿੱਤ ਜਾਣਾ, ਫਿਰ ਇਹ ਇੱਕ ਨਵਾਂ ਪ੍ਰੈਸੀਡੈਂਟ ਸੈੱਟ ਕਰ ਦੇਗਾ ਕਿ ਇਹ ਡਿਬੇਟਾਂ ਡਬੂਟਾਂ ਕੋਈ ਮਾਨੇ ਨਹੀਂ ਰੱਖਦੀਆਂ। maybe not ਹਰਜਿੰਦਰ ਜੀ, ਬਿਕਾਜ਼ ਕੋਈ ਏਡੀ ਵਾਸਟ ਮੈਜੋਰਿਟੀ ਵੀ ਨਹੀਂ ਉਹਨਾਂ ਨੂੰ ਮਿਲੀ, ਰਾਈਟ? ਬਿਕਾਜ਼ ਆਈ ਥਿੰਕ ਪਰ ਜਿਹੜੇ ਕੈਂਡੀਡੇਟ ਨਹੀਂ ਆਏ, ਹਾਂਜੀ, ਉਹ ਬਚ ਗਏ। ਨਹੀਂ ਜਿਹੜੇ ਕੈਂਡੀਡੇਟ ਨਹੀਂ ਆਏ, ਜੇ ਉਹ ਜਿੱਤ ਜਾਂਦੇ ਨੇ, ਜੀ ਜਿਨ੍ਹਾਂ ਨੇ ਕਿਸੇ ਵੀ ਡਿਬੇਟ 'ਚ ਪਾਰਟਿਸਿਪੇਟ ਨਹੀਂ ਕੀਤਾ, ਬਟ ਥੋੜਾ ਜਿਹਾ ਇਸ ਵੇਲੇ ਸਿਨੈਰੀਓ ਥੋੜਾ ਜਿਹਾ ਯੂਨੀਕ ਵੀ ਰਿਹਾ ਨਾ, ਥੋੜਾ ਜਿਹਾ ਵੇਵ ਫੈਕਟਰ ਵੀ ਹੈਗਾ ਹਰ ਇਲੈਕਸ਼ਨ ਦੇ ਵਿੱਚ। ਦੇ ਕੈਨੋਟ ਜਸਟ, ਆਈ ਥਿੰਕ ਦ ਰੀਜ਼ਨ ਕੰਜ਼ਰਵੇਟਿਵ
ਆਮ ਅਸਿਊਮਿੰਗ ਵੀ ਕੈਂਪੇਨ ਨੇ ਸਾਰਿਆਂ ਨੂੰ ਇਨਸਟਰਕਸ਼ਨਸ ਦਿੱਤੀਆਂ ਹੁਣ ਵੀ ਤੁਸੀਂ ਕਿਤੇ ਨਹੀਂ ਜਾਣਾ ਕਿਸ ਦੇ ਥਾਟ ਓਕੇ ਵੀ ਆਰ ਰਾਈਡਿੰਗ ਔਨ ਅ ਵੇਵ ਲੈਟਸ ਨਾਟ ਰੌਕ ਦ ਬੋਟ ਕੁਝ ਕਵਾਂਗੇ ਤੇ ਆਪਣੀ ਬੋਟ ਰੌਕ ਹੋਈ ਨਹੀਂ ਵੀ ਆਰ ਨਾਟ ਗੋਇੰ ਟੂ ਗੇਨ ਐਨੀਥਿੰਗ ਵੀ ਡੈਫੀਨਿਟਲੀ ਗੋਇੰ ਟੂ ਲੂਜ਼ ਇਫ ਯੂ ਗੋ ਐਂਡ ਦ ਕੈਪੇਬਿਲਿਟੀ ਆਫ ਸਮ ਕੈਂਡੀਡੇਟਸ ਆਲਸੋ ਵਾਸ was going to come to light but I think ਹਰੇਕ ਇਲੈਕਸ਼ਨ 'ਚ ਵੇਵ ਫੈਕਟਰ ਰਹਿਣਾ ਨਹੀਂ at some point it will come back to how you answer public questions ਐਲਨੋਰ ਸਟਰਕੋ ਲੀਡ ਕਰ ਰਹੇ ਨੇ ਜੀ ਹੁਣ ਫਿਰ ਹਾਲੇ ਲੀਡ ਕਰੀ ਜਾ ਰਹੇ ਨੇ ਨੰਬਰ 2 ਤੇ ਨੇ ਇਸ ਵੇਲੇ ਸਟਾਰ ਚੱਕ ਸੋ ਦੇਖਦੇ ਹਾਂ ਕਿ ਕਿੰਨੀ ਦੇਰ ਸਰੀ ਪੈਨੋਰਾਮਾ ਤੋਂ ਜੀ ਜਿਨੀ ਸਿਮਸ ਹੁਣ ਥੋੜਾ ਜਿਹਾ ਖਿੱਚ ਕੇ ਗਏ ਨੇ 8104 ਵੋਟਾਂ ਤੇ ਉਹ ਪਹੁੰਚ ਚੁੱਕੇ ਨੇ ਤੇ ਬ੍ਰਾਇਨ ਜਿਹੜੇ ਨੇ ਉਹ 8460 ਤੇ ਸੋ ਅਰਾਊਂਡ 350 ਵੋਟਾਂ ਦਾ ਫਰਕ ਹੈ ਤੇ ਅਜੇ ਇੱਕ ਹੋਰ ਅੱਜ ਦਾ ਜਿਹੜਾ ਬੈਲਟ ਬਾਕਸ ਖੁੱਲ੍ਹਣ ਵਾਲਾ ਹੈ ਸੋ ਦੇਖਦੇ ਹਾਂ ਜੀ ਉਸੋਂ ਕੀ ਪਟਾਰੇ ਚੋਂ ਨਿਕਲਦਾ ਹੈ ਤੇ ਕਿਸ ਦੀ ਜਿੱਤ ਜਿਹੜੀ ਹੈ ਉਹ ਹੁੰਦੀ ਹੈਗੀ ਇਹ ਵੀ ਬੜੀ ਅਮੇਜ਼ਿੰਗ ਗੱਲ ਹੈ ਬਿਕਾਜ਼ ਬ੍ਰਾਇਨ ਟੈਪਰ ਹੁਣੀ ਵਾਸ ਨਾਟ ਦ ਕੈਂਡੀਡੇਟ ਇਨ ਦੈਟ ਰਾਈਡਿੰਗ ਉਹ ਬੜੀ ਰੀਸੈਂਟਲੀ ਮੂਵ ਹੋਏ ਨੇ ਸਾਊਥ ਤੋਂ ਇਸ ਰਾਈਡਿੰਗ ਦੇ ਵਿੱਚ ਖਾਸ ਤੌਰ ਦੇ ਉੱਤੇ ਦੁਪਿੰਦਰ ਕੌਰ ਸਰਾਂ ਜਿਹੜੇ ਪਹਿਲਾਂ ਕੰਜ਼ਰਵੇਟਿਵ ਨਾਲ ਸੀ ਫਿਰ ਇੰਡੀਪੈਂਡੈਂਟ ਹੋ ਗਏ ਫਿਰ ਬਾਅਦ ਵਿੱਚ ਉਹਨਾਂ ਨੇ ਇੰਡੋਰਸ ਕਰਤਾ ਜਿਨੀ ਸਿਮਸ ਨੂੰ ਜੀ ਸੋ ਇਹ ਰਾਈਡਿੰਗ ਦੇ ਵਿੱਚ ਵੀ ਕਿਉਂਕਿ ਇਹਨਾਂ ਦੀ ਵੀ ਤਬਦੀਲੀਆਂ ਹੋਈਆਂ ਨੇ ਕਾਫੀ ਇਲਾਕਾ ਜਿਹੜਾ ਪਹਿਲਾਂ ਹੀ ਪ੍ਰੋ ਲਿਬਰਲ ਹੁੰਦਾ ਸੀ ਉਹ ਵੋਟਾਂ ਫਿਰ ਸਾਰੀਆਂ ਇੱਥੇ ਪਈਆਂ ਐਂਡ ਜਿਨੀ ਸਿਮਸ ਹੁਣੀ she has a name recognition and Brian Tepper was new so irrespective of all of that for Brian Tepper to get that is a wave since ਅਬ ਸਰੀ ਸਰਪੈਂਟਾਈਨ ਤੋਂ ਬਲਤੇਜ ਸਿੰਘ ਢਿੱਲੋਂ ਹੁਣ ਕਾਫੀ ਥੋੜਾ ਜਿਹਾ ਪਿਛੜ ਗਏ ਨੇ 600 ਵੋਟਾਂ ਦਾ ਫਰਕ ਪੈ ਗਿਆ ਤੇ ਲਿੰਡਾ ਹੈਪਨਰ ਇਸ ਸਮੇਂ ਉਹਨਾਂ ਤੋਂ ਕਾਫੀ ਲੀਡ ਕਰ ਰਹੇ ਨੇ ਯਾਨੀ ਕਿ 600 ਵੋਟਾਂ ਤੋਂ ਇਸ ਸਮੇਂ ਲੀਡ ਕਰ ਰਹੇ ਨੇ ਤੇ ਇੱਕ ਪੋਲ ਉੱਥੇ ਵੀ ਖੁੱਲਣ ਵਾਲਾ ਰਹਿੰਦਾ ਹੈ ਆਪਾਂ ਇੱਕ ਬ੍ਰੇਕ ਲੈ ਲਈਏ CKYE 93.1 FM ਪਾਰਟੀ ਦੇ ਤੇਗਜੋਤ ਬੱਲ ਤੇ ਜੀਸ਼ਾਨ ਵਾਲਾ ਤੇ ਮਨਦੀਪ ਢਾਲੀਵਾਲ ਦੀ ਵਿਕਟਰੀ ਪਾਰਟੀ ਰੱਖੀ ਗਈ ਸੀ ਤੇ ਮੇਰੇ ਨਾਲ ਹੁਣ ਤੇਗਜੋਤ ਬੱਲ ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਇਸ ਨਿਊਟਨ ਤੋਂ ਆਪਣੇ ਐਮਐਲਏ ਦੇ ਜਿਹੜੇ ਕੈਂਡੀਡੇਟ ਸਨ ਤੇ ਆਪਾਂ ਨੂੰ ਦੱਸਣਾ ਚਾਹੁੰਦੇ ਕਿ ਪੁੱਛਣਾ ਚਾਹੁੰਦੇ ਆ ਕਿ ਤੇਗਜੋਤ ਤੁਹਾਡਾ ਕੀ ਕਹਿਣਾ ਜਿਹੜੀ ਅੱਜ ਦੀ ਜਿਹੜੀ ਇਹ ਫੈਸਲਾ ਆਇਆ ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਆ ਤੇ ਤੁਸੀਂ ਆਪਣੇ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਆਪਣੇ ਚਾਹਣ ਵਾਲੋਂ ਕੀ ਕਹਿਣਾ ਚਾਹੁੰਦੇ ਹੋ थैंक यू मान साहब और मैं बहुत शुक्र करता जी उस दादे दा रब दा आई एम वेरी हैप्पी विद द रिजल्ट्स बहुत वधिया फाइट ਦਿੱਤੀ ਗਈ ਹੈ ਜੀ ਔਰ ਨਿਊਟਨ ਵਿੱਚ ਸ਼ਾਇਦ ਇਹੋ ਜੀ ਪਹਿਲੀ ਵਾਰੀ VOTING ਸ਼ੇਅਰ ਤੁਸੀਂ ਦੇਖਿਆ ਹੋਵੇਗਾ ਔਰ ਇਹੋ ਜਿਹੇ ਮੌਸਮ ਖਰਾਬ ਵਿੱਚ ਵੀ ਜੋ ਆਪਾਂ ਗੱਲ ਕਰਦੇ ਹਾਂ ਇੱਕ ਬਹੁਤ ਵਧੀਆ ਇੱਕ ਫਾਈਟ ਜਿਹੜੀ ਦਿੱਤੀ ਗਈ ਹੈ ਔਰ ਮੈਂ ਆਪਣੇ ਜਿੰਨੇ ਵੀ ਵੋਟਰਸ ਨੇ ਮੇਰੇ ਜਿੰਨੇ ਸਪੋਰਟਰਸ ਨੇ ਸਾਰਿਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਥੈਂਕ ਯੂ ਕਰਦਾ ਜੀ ਇਹ ਔਰ ਮੈਂ ਖੁਸ਼ ਹਾਂ ਜੀ ਬਹੁਤ ਵਧੀਆ ਜੀ ਤੇ ਅੱਗੇ ਤੋਂ ਵੀ ਅਸੀਂ ਜਿਹੜਾ ਇਸ ਤਰ੍ਹਾਂ ਜਿਹੜਾ ਤੁਸੀਂ ਸਿਆਸਤ ਦੇ ਵਿੱਚ ਡਟੇ ਰਹੋਗੇ ਜੀ ਬਿਲਕੁਲ ਜੀ ਸਿਆਸਤ ਇੱਕ ਗੇਮ ਹੀ ਇਦਾਂ ਦੀ ਹੈ ਜੀ ਸੋ ਇਟਸ ਅ ਗੇਮ ਸੋ ਵੀ ਸ਼ੁਡ ਆਲ ਪਲੇ ਵਿਦ ਆਵਰ ਪੂਰੇ ਦਿਲ ਤੋਂ ਖੇਡਣੀ ਚਾਹੀਦੀ ਹੈ ਕਿਉਂਕਿ ਮੇਰੀ ਜਿਹੜੀ ਇੱਛਾ ਜਦੋਂ ਮੈਂ ਪਹਿਲਾਂ ਵੀ ਗੱਲ ਕਰਦਾ ਸੀ ਹਮੇਸ਼ਾ ਸਰੀ ਨਿਊਟਨ ਦੇ ਵਾਸਤੇ ਨੰਬਰ 1 ਰੱਖਣ ਦੀ ਹੈ ਉਹ ਅੱਜ ਵੀ ਮੇਰੀ ਜਿਹੜੀ ਇੱਛਾ ਮੇਰਾ ਜਿਹੜਾ ਮਨੋਰਥ ਹੈ ਇਹੋ ਹੀ ਹੈ ਕਿ ਮੈਂ ਸਰੀ ਨਿਊਟਨ ਨੂੰ ਨੰਬਰ 1 ਲੈ ਕੇ ਜਾਵਾਂ with or within the government or without the government I will still be talking ਮੇਰੀ ਹਮੇਸ਼ਾ ਤੋਂ ਇਹੋ ਗੱਲ ਰਹੇਗੀ ਕਿਉਂਕਿ ਸਰੀ ਨੂੰ ਅਸੀਂ ਨਸ਼ਾ ਮੁਕਤ ਕਰਨਾ ਹੈ ਸਰੀ ਨੂੰ ਅਸੀਂ ਕ੍ਰਾਈਮ ਫ੍ਰੀ ਕਰਨਾ ਹੈ ਸਰੀ ਨੂੰ ਬੈਟਰ ਕਰਨਾ ਹੈ ਔਰ ਜਿਹੜੀ ਮੇਰੀ ਜਿੱਦੋਂ ਕੋਸ਼ਿਸ਼ ਹੈ ਜੀ ਹਮੇਸ਼ਾ ਇਦਾਂ ਹੀ ਜਾਰੀ ਰਹੇਗੀ ਜੀ ਤੁਹਾਨੂੰ ਲੱਗਦਾ ਕਿ ਜਿੱਦਾਂ ਕਿਉਂਕਿ ਥੋੜੀਆਂ ਵੋਟਾਂ ਦਾ ਫਰਕ ਸੀਗਾ ਵੀ ਕਿੱਥੇ ਕਮੀ ਕਿੱਥੇ ਰਹਿ ਗਈ ਕੋਈ ਲੱਗਦਾ ਵੀ ਇਹ ਜਗ੍ਹਾ ਤੇ ਜਿਹੜੀ ਕਮੀ ਸੀ ਸਾਨੂੰ ਜਾਂ ਲੀਡਰ ਨੂੰ ਜਿਹੜਾ ਥੋੜਾ ਜ਼ਿਆਦਾ ਕੰਮ ਕਰਨਾ ਚਾਹੀਦਾ ਸੀ ਤੁਸੀਂ ਕਮੀ ਤੇ ਦੇਖੋ ਐਟ ਦ ਐਂਡ ਆਫ ਦ ਡੇ ਇੱਕ ਜਦੋਂ ਤੁਸੀਂ ਫਾਈਟ ਕਰਦੇ ਹੋ ਇੱਕ ਜਿੱਤ ਔਰ ਇੱਕ ਹਾਰ ਆ ਸੋ ਇੱਕ ਦੋਵੇਂ ਪਹਿਲੂ ਨੇ ਇੱਕ ਕੋਇਨ ਦੇ ਉੱਤੇ ਸੋ ਇਟਸ ਵੈਰੀ ਗੁੱਡ ਪਹਿਲਾਂ ਤਾਂ ਮੈਂ ਕੰਗ੍ਰੈਚੁਲੇਟ ਕਰਦਾ ਜੀ ਜੈਸੀ ਸਨ ਨੂੰ ਇਟਸ ਵੈਰੀ ਸ਼ੀ ਇਜ਼ ਵੈਰੀ ਲੱਕੀ ਐਂਡ ਉਹਨਾਂ ਨੂੰ ਇਹ ਵੀ ਕਹੂੰਗਾ ਕਿ ਡੈਫੀਨਿਟਲੀ ਹੁਣ ਸਰੀ ਨਿਊਟਨ ਦਾ ਮੌਕਾ ਤੁਹਾਨੂੰ ਮਿਲਿਆ ਸੇਵਾ ਕਰਨ ਦਾ ਪਲੀਜ਼ ਮੇਕ ਸ਼ੋਰ ਕਰਿਓ ਕਿਉਂਕਿ ਸਰੀ ਨਿਊਟਨ ਦੀਆਂ ਬਹੁਤ ਜ਼ਿਆਦੀਆਂ ਪ੍ਰੋਬਲਮਸ ਨੇ ਸਰੀ ਨਿਊਟਨ ਵਿੱਚ ਵਾਕਈ ਹੀ ਇੱਕ ਜੇ ਤੁਸੀਂ ਬਾਕੀ ਦੀ ਗੱਲ ਕਰਦੇ ਬੈਂਕ BC ਦੇ ਵਿੱਚ ਗੱਲ ਕਰਦੇ ਬਹੁਤ ਪਿੱਛੇ ਰਹਿ ਚੁੱਕੇ ਆ ਕੰਮ ਬਹੁਤ ਕਰਨ ਵਾਲੇ ਨੇ ਸ਼ਾਇਦ ਦਿਨ ਰਾਤ ਇੱਕ ਕਰਨੀ ਪਵੇ ਸੋ ਗੈਟ ਰੈਡੀ ਫॉर ਇਟ ਐਂਡ ਪਲੀਜ਼ ਬੀ available for people because if they chose you that you were the right person please be there for them because ਉਹਨਾਂ ਨਾਲ ਕਦੀ ਦੁਬਾਰਾ ਧੋਖਾ ਨਾ ਹੋਵੇ ਸੋ ਮੇਰੀ ਤੇ ਇਹੋ ਹੀ ਉਹਨਾਂ ਨੂੰ ਇੱਕ ਬੈਸਟ ਵਿਸ਼ੇਸ ਵੀ ਹੈ ਔਰ ਗੁੱਡ ਲੱਕ ਵੀ ਕਹਿਣਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਥੈਂਕ ਯੂ ਜੀ ਮੈਂ ਬੰਬੇ ਬੈਂਕਟ ਹਾਲ ਤੋਂ ਜਿਸ ਤਰ੍ਹਾਂ ਕਿ ਤੇਗਜੋਤ ਬੱਲ ਨੇ ਦੱਸਿਆ ਹੁਣੇ ਕਿ ਮੈਂ ਇਸੇ ਤਰ੍ਹਾਂ ਜਿਹੜਾ ਡਟਿਆ ਰਹੂੰਗਾ ਸੋ ਇਹ ਕਾਫੀ ਚਿਰ ਤੋਂ ਜਿਹੜੀ NDP ਦੀ ਸੀਟ ਸੀਗੀ ਸੋ ਇੱਕ ਵਾਰ ਫੇਰ ਜਿਹੜੀ ਆ ਉਹ ਨਿਊਟਨ ਵਾਲੀ NDP ਨੂੰ ਹੀ ਇਹ ਸੀਟ ਚਲ ਗਈ ਬਲਦੇਵ ਮਾਨ
MP ਫਿਨਲੇ ਜੀ। ਸੋ ਉਹਦਾ ਵੀ ਬੜਾ ਇਨਫਲੂਐਂਸ ਜਿਹੜਾ ਹੈਗਾ ਕਾਫੀ ਪਿਆ, ਕਿਉਂਕਿ ਕਾਫੀ ਜਿਹੜੇ ਸਪੋਰਟਰਸ ਸਨ ਉਹ ਇਸ ਕੈਂਪੇਨ ਦੇ ਵਿੱਚ ਜੁੜੇ ਹੋਏ ਸਨ। ਜਾਂ ਮੈਰੀਲਨ ਫਿਨਲੇ, ਕੈਰੀਲਿਨ ਫਿਨਲੇ, ਹਾਂ ਕੈਰੀਲਿਨ ਫਿਨਲੇ ਜਿਹੜੇ ਨੇ ਉਹ ਮੈਂਬਰ ਪਾਰਲੀਮੈਂਟ ਰਹੇ ਨੇ, ਮਿਨਿਸਟਰ ਵੀ ਰਹੇ ਨੇ। ਜੀ ਮਿਨਿਸਟਰ ਆਫ ਔਰ ਡਿਫੈਂਸ ਉਹਨਾਂ ਦਾ ਕਾਫੀ ਪ੍ਰਭਾਵ ਆ ਉਸ ਰੈਵਨਿਊ ਰਹੇ ਹੈਗੇ ਨੇ, ਬਿਲਕੁਲ। ਐਂਡ ਇਸ ਸਮੇਂ ਵਿਪ ਹੈਗੇ ਨੇ ਜੀ ਇੱਥੇ, ਕੰਜ਼ਰਵੇਟਿਵ ਪਾਰਟੀ ਦੇ ਵਿਪ ਵੀ ਹੈਗੇ ਨੇ, ਫੈਡਰਲ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਵਿਪ ਹੈਗੇ ਨੇ। ਅੱਛਾ ਜੀ। ਸੋ ਸਰੀ ਪੈਨੋਰਮਾ ਦੀ ਗੱਲ ਕਰ ਲਈਏ ਜੀ, 8124 ਵੋਟਾਂ ਇਸ ਸਮੇਂ ਪਈਆਂ ਨੇ ਜੀ, ਜਿਨੀ ਸਿਮਸ ਦੀਆਂ ਕਾਊਂਟ ਹੋ ਚੁੱਕੀਆਂ ਨੇ, ਜਦਕਿ ਬ੍ਰਾਇਨ ਦੀਆਂ 8469 ਵੋਟਾਂ ਨੇ। ਸੋ ਅਰਾਊਂਡ 350 ਵੋਟਾਂ ਦਾ ਇੱਥੇ ਫਰਕ ਇਸ ਸਮੇਂ ਚੱਲ ਰਿਹਾ ਹੈ। ਅਤੇ ਬੇਸਿਕਲੀ ਹੁਣ ਰਿਜ਼ਲਟ ਸਮਝੋ ਤੁਸੀਂ ਇਹੀ ਰਹਿਣੇ ਨੇ, ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਹੁਣ ਉਹ ਫਾਈਨਲ ਜਿਹੜਾ ਹੈ ਉਹ ਇਲੈਕਸ਼ਨਸ ਕੈਨੇਡਾ ਦੀ ਵੈਬਸਾਈਟ 'ਤੇ ਆ ਜਾਏਗਾ। ਸਰੀ ਸਰਪੰਟਾਈਨ ਤੋਂ ਬਲਤੇਜ ਸਿੰਘ ਢਿੱਲੋਂ 8921 ਵੋਟਾਂ ਅਤੇ ਲਿੰਡਾ ਹੈਬਨਰ 9338 ਵੋਟਾਂ ਇਹਨਾਂ ਕੋਲ ਹੈਗੀਆਂ ਨੇ। ਸਰੀ ਸਾਊਥ ਤੋਂ ਬ੍ਰੈਂਟ ਚੈਪਮਨ ਜਿਹੜੇ ਨੇ 12018 ਵੋਟ ਨਾਲ ਜੇਤੂ ਹੋ ਚੁੱਕੇ ਨੇ ਜੀ, ਅਤੇ ਹरून ਗਫਾਰ 8385 ਵੋਟਾਂ ਲੈ ਚੁੱਕੇ ਨੇ। ਸਰੀ ਵਾਈਟ ਰੌਕ ਦੀ ਗੱਲ ਕਰੀਏ ਤਾਂ ਇੱਥੇ ਟ੍ਰੈਵਰ ਹੈਲਫਰਡ ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਦੇ 9862 ਵੋਟਾਂ ਲੈ ਚੁੱਕੇ ਨੇ, ਜਦਕਿ ਡੈਰਲ ਵਾਕਰ NDP ਦੇ ਜਿਹੜੇ ਹੈਗੇ ਨੇ ਉਹ 7972 ਵੋਟਾਂ ਲੈ ਚੁੱਕੇ ਨੇ। ਜਦੋਂ ਅਸੀਂ ਗੱਲ ਕਰਦੇ ਹਾਂ ਜੀ ਫਾਈਨਲ ਜਿਹੜੇ ਇਸ ਸਮੇਂ ਕਿੰਨੇ ਪਰਸੈਂਟੇਜ ਆਫ ਵੋਟਸ ਕਾਊਂਟ ਹੋ ਚੁੱਕੀਆਂ ਨੇ, ਉਹਦੇ ਵਿੱਚ ਹੁਣ ਇਸ ਸਮੇਂ ਜਿਹੜਾ ਰਿਜ਼ਲਟ ਹੈਗਾ ਜੀ ਉਹ ਹੈਗਾ ਕਿ 93.8% ਜਿਹੜੇ ਵੋਟਾਂ ਨੇ ਉਹ ਕਾਊਂਟ ਹੋ ਚੁੱਕੀਆਂ ਨੇ, ਅਤੇ 7% ਹੋਰ ਰਹਿੰਦੀਆਂ ਨੇ। ਅਤੇ ਰਿਜ਼ਲਟਸ ਜਿਹੜੇ ਨੇ ਜੀ ਹੁਣ ਇੱਕੋ ਸੀਟ ਜਿਹੜੀ ਹੈਗੀ ਸਰੀ ਨਾਰਥ ਦੀ, ਉਹ ਹੁਣ ਟਿਲਟ ਕਰੇਗੀ ਕਿ ਕਿੰਨਾ ਫਰਕ ਪੈ ਕਿ ਕੌਣ ਜਿੱਤਦਾ ਹੈ, NDP ਜਿੱਤਦੀ ਹੈ, ਕੀ ਇਹ ਲੈ ਜਾਂਦੇ ਨੇ 47 ਸੀਟਾਂ ਜਾਂ ਕੰਜ਼ਰਵੇਟਿਵ ਮਨਦੀਪ ਸਿੰਘ ਧਾਲੀਵਾਲ ਤੇ ਜਿੱਥੇ ਆਮਨਾ ਸ਼ਾਹ ਤੇ ਜ਼ੀਸ਼ਨ ਉੱਥੇ ਇਸ ਸਮੇਂ 14 ਵੋਟਾਂ ਦਾ ਫਰਕ ਰਹਿ ਗਿਆ ਜੀ। ਉਹ ਸੀਟ ਵੀ ਫਸੀ ਹੋਈ ਹੈ ਜਿਹੜੀ ਧਾਲੀਵਾਲ ਐਂਡ ਰਚਨਾ ਸਿੰਘ। ਨਹੀਂ, ਉਹਦੇ 'ਚ ਮਨਦੀਪ ਧਾਲੀਵਾਲ ਕਾਫੀ ਫਰਕ ਨਾਲ ਲੀਡ ਕਰ ਗਏ। ਕਿੰਨਾ ਫਰਕ ਹੈ ਜੀ? ਉਹਨਾਂ ਦਾ ਫਰਕ ਹੈਗਾ ਜੀ ਤਕਰੀਬਨ ਦੱਸਣਾ ਜੀ ਰਚਨਾ ਸਿੰਘ ਹੈਗੇ ਜੀ 6391 ਵੋਟ ਤੇ ਮਨਦੀਪ ਧਾਲੀਵਾਲ ਆਲਮੋਸਟ 7600 ਵੋਟ। ਇੱਕ ਹੋਰ ਰਾਈਡਿੰਗ ਜਿਹੜੀ ਆਪਾਂ ਨੇ ਗੱਲ ਕੀਤੀ, ਉਹ ਦੋ ਜਿਹੜੀਆਂ ਰਾਈਡਿੰਗਸ ਮੇਪਲ ਰਿਜ ਦੇ ਵਿੱਚ ਆ, ਮੇਪਲ ਰਿਜ ਈਸਟ, ਇਹ ਵੀ ਰਾਈਡਿੰਗ ਪਲੇ ਦੇ ਵਿੱਚ ਸੀਗੀ, ਕਿਉਂਕਿ ਇੱਥੇ ਸਿਟਿੰਗ MLA NDP ਦਾ ਬੌਬ ਡੀਦਸ ਸੀਗਾ, ਤਾਂ ਇਸ ਵੇਲੇ ਲਾਰੈਂਸ ਮੌਕ ਹੁਣੀ ਲੀਡ ਕਰ ਰਹੇ ਆ ਕੋਈ 300 ਵੋਟਾਂ 'ਤੇ, ਤਾਂ ਇੱਕ ਬੈਲਟ ਬਾਕਸ ਅੱਜ ਦਾ ਰਹਿ ਗਿਆ। ਸੋ ਇਹ ਲੱਗਦਾ ਹੈਗਾ ਕਿ ਇਸਨੇ ਕੰਜ਼ਰਵੇਟਿਵ ਚਲੇ ਜਾਣਾ, ਪਰ ਡਿਪੈਂਡਿੰਗ ਔਨ ਉਹ ਜਿਹੜਾ ਅਖੀਰਲਾ ਬੈਲਟ ਬਾਕਸ ਉਹ ਜਿਵੇਂ ਫੈਡਰਲ ਇਲੈਕਸ਼ਨਸ ਦੇ ਵਿੱਚ BC ਦੇ ਲੋਕਾਂ ਦਾ ਇਹ ਗਿਲਾ ਰਿਹਾ ਕਿ ਜਦੋਂ ਅੰਟੈਰੀਓ ਤੇ ਕਿਊਬੈਕ 'ਚੋਂ ਉਹ ਜਿੱਤ ਜਾਂਦੇ ਸਨ ਅਤੇ ਉਹ ਜਸ਼ਨ ਮਨਾਉਣ ਲੱਗ ਪੈਂਦੇ ਸੀ, ਬੋਤਲਾਂ ਦੇ ਡੱਟ ਖੁੱਲ੍ਹ ਜਾਂਦੇ ਸੀ, ਅਸੀਂ ਹਾਲੇ ਵੋਟਾਂ ਪਾਉਂਦੇ ਹੁੰਦੇ ਸੀ। ਬਿਲਕੁਲ ਇਸੇ ਤਰ੍ਹਾਂ ਹੀ ਮੈਂ ਇੰਟੀਰੀਅਰ 'ਚ ਬਹੁਤ ਲੰਬਾ ਸਮਾਂ ਕੂਟਨੀਜ਼ ਦੇ ਵਿੱਚ ਰਿਹਾ। ਜਿਹੜੇ ਇੰਟੀਰੀਅਰ ਦੇ ਲੋਕ ਨੇ, ਨਾਰਥ BC 'ਚ ਬੈਠੇ ਆ ਜਾਂ ਕੂਟਨੀਜ਼ ਦੇ ਵਿੱਚ ਬੈਠੇ ਆ, ਉਹਨਾਂ ਦਾ ਇਹ ਗਿਲਾ ਰਿਹਾ ਕਿ ਦੇਖੋ ਹੁਣ ਸਾਰਾ ਜਿਹੜਾ ਫੋਕਸ ਆ ਉਹ ਕੇਂਦਰ ਬਿੰਦੂ ਲੋਅਰ ਮੇਨਲੈਂਡ ਬਣਿਆ ਹੋਇਆ। ਆਪਾਂ ਵੀ ਸਾਰਾ ਹੁਣ ਜਿੰਨਾ ਚਿਰ ਗੱਲਾਂ ਕੀਤੀਆਂ ਲੋਅਰ ਮੇਨਲੈਂਡ ਦੀਆਂ ਕੀਤੀਆਂ ਨੇ। ਇੰਟੀਰੀਅਰ ਦੇ ਵਿੱਚ ਕਾਫੀ ਵੱਡੀ ਗਿਣਤੀ ਲੋਕਾਂ ਦੀ ਜਿਹੜੀ ਰਹਿੰਦੇ ਨੇ, ਔਰ ਉਹਨਾਂ ਦੇ ਵਿੱਚ NDP ਦੇ ਵੀ ਸਪੋਰਟਰ ਆ ਅਤੇ ਕੰਜ਼ਰਵੇਟਿਵ ਪਾਰਟੀ ਦੇ ਵੀ ਬਹੁਤ ਸਟਰੋਂਗ ਸਪੋਰਟਰ ਰਹੇ ਆ। ਸੋ ਉਹਨਾਂ ਦੀ ਗੱਲ ਮੇਰੇ ਖਿਆਲ ਜਮਾਂ ਹੀ ਨਹੀਂ ਤੁਸੀਂ ਕਰਦੇ ਆ ਜੀ, ਹੁਣੀ ਕਰ ਲੈਂਦੇ ਆ। ਉਹਦੇ ਬਾਰੇ ਦੱਸੋ ਜੀ। ਮੈਂ ਪਹਿਲਾਂ ਸਰੀ ਸੈਂਟਰ 'ਤੇ ਆ ਜਾਵਾਂ ਦੁਬਾਰਾ, ਕਿਉਂਕਿ ਇਹ ਸੀਟ ਮੈਂ ਸਮਝਦਾ ਹੁਣ ਬੈਲੈਂਸ ਆਫ ਪਾਵਰ ਹੋਲਡ ਕਰਦੀ ਹੈ। ਹੁਣ ਮੁੜ ਤੋਂ ਆਮਨਾ ਸ਼ਾਹ ਜਿਹੜੇ ਹੈਗੇ ਨੇ ਉਹ ਲੀਡ ਕਰ ਰਹੇ ਨੇ, 6275 ਵੋਟਾਂ ਉਹ ਲੈ ਗਏ ਨੇ, ਜਦਕਿ ਜ਼ੀਸ਼ਨ ਵਾਲਾ ਜਿਹੜੇ ਨੇ 6242 ਵੋਟਾਂ 'ਤੇ ਨੇ। ਅਗੇਨ ਹੁਣ 33 ਵੋਟਾਂ ਦਾ ਫਰਕ ਪੈ ਗਿਆ, ਜਿਹਦੇ 'ਚ ਕਿ NDP ਹੁਣ ਦੁਬਾਰਾ ਲੀਡ ਕਰ ਰਹੀ ਹੈ। ਸੋ ਹੁਣ ਮੈਂ ਚੱਲਣਾ ਜੀ ਇੰਟੀਰੀਅਰ ਜਿਹੜੀ ਤੁਸੀਂ ਗੱਲ ਕਰੋ, ਇੰਟੀਰੀਅਰ ਦੇ ਵਿੱਚ ਤੇ ਜ਼ਿਆਦਾਤਰ ਨਾਰਦਰਨ BC 'ਚ ਕੀ ਹੋ ਰਿਹਾ, ਕੂਟਨੀਜ਼ 'ਚ ਕੀ ਹੋ ਰਿਹਾ, ਕ੍ਰੈਨਬੁੱਕ ਕੌਣ ਖੜਾ, ਕੈਸਲਗਾਰ ਦਾ ਕੀ ਹਾਲ ਹੈ, ਤੁਸੀਂ ਮੇਰਾ ਖਿਆਲ ਆਪਾਂ ਨੂੰ ਜ਼ਰੂਰ ਟਰੋਲਣਾ ਚਾਹੀਦਾ, ਕਿਉਂਕਿ ਉੱਥੇ ਬਹੁਤ ਵੱਡੀ ਗਿਣਤੀ ਹੈ ਲੋਕਾਂ ਦੀ ਹਲੇ ਜਿਹੜੇ ਰਹਿ ਰਹੇ ਨੇ। ਪਰ ਕਿਉਂਕਿ ਇੱਥੇ ਸੰਘਣੀ ਵਸੋਂ ਆ, ਇਸ ਕਰਕੇ ਮੇਰਾ ਖਿਆਲ ਹੈ ਵੀ ਜ਼ਿਆਦਾ ਸੀਟਾਂ ਨੇ, ਔਰ ਉਹਨਾਂ ਸੀਟਾਂ ਦੇ ਜਿੱਤ ਹਾਰ ਨਾਲ ਹੀ ਇੰਟੀਰੀਅਰ ਦੀ ਕੋਈ ਪਰਵਾਹ ਨਹੀਂ। ਪਲੱਸ ਇੱਥੇ ਥੋੜ੍ਹੀਆਂ ਸਵਿੰਗ ਸੀਟਾਂ ਨੇ ਨਾ, ਸੋ ਇੱਥੇ ਸਵਿੰਗ ਸੀਟਸ ਦਾ ਰਿਜ਼ਲਟ ਜੋ ਆਉਂਦਾ ਉਹਦੇ 'ਤੇ ਆਪਾਂ ਬੇਸ ਕਰ ਲੈਂਦੇ ਹਾਂ ਵੀ ਪੂਰਾ BC ਦਾ ਰਿਜ਼ਲਟ ਕੀ ਹੋਏਗਾ। ਇੱਕ ਰਾਈਡਿੰਗ ਭਾਵੇਂ ਅਸੀਂ ਇੰਟੀਰੀਅਰ ਦੀ ਗੱਲ ਕਰਦੇ ਹਾਂ, ਮੈਂ ਥੋੜ੍ਹਾ ਜਿਹਾ ਰਿਚਮੰਡ ਦੀ ਗੱਲ ਕਰਨਾ ਚਾਹੁੰਦਾ, ਰਿਚਮੰਡ ਸੈਂਟਰ ਦੀ। ਉੱਥੇ ਆਪਾਂ ਪਹਿਲਾਂ ਕਹਿੰਦੇ ਸੀਗੇ ਕਿ ਵੈਂਡੀ ਯੂਨ ਜਿਹੜੀ ਇੰਡੀਪੈਂਡੈਂਟ ਖੜੀ ਆ, ਜੀ ਉਹਦਾ ਰੋਲ ਕੀ, ਉਹਦਾ ਅਸਰ ਕੀ ਪਊਗਾ, ਉਹਦਾ ਕੋਈ ਚੰਗਾ ਅਸਰ ਨਹੀਂ ਪਿਆ। ਉਹਨੂੰ ਕੋਲ 5.5% ਵੋਟ ਪਈ, 812 ਵੋਟਾਂ। ਹੌਨ ਚੈਨ ਜਾਂ ਵਿਨਰ ਆ, ਉਹਨਾਂ ਨੂੰ 52% ਵੋਟ ਪੈ ਗਈ ਆ, 7480। ਸੈਕਿੰਡ ਹੈਗੀ NDP ਹੈਨਰੀ ਯੈਪ ਨੂੰ, ਉਹ 5300 ਵੋਟ ਆ। ਸੋ 2000% ਦਾ ਕਿੰਨਾ ਫਰਕ ਹੈ ਫਸਟ ਤੇ ਸੈਕਿੰਡ ਦਾ? ਪਰਸੈਂਟ ਦਾ ਹੈਗਾ ਜੀ 15%।
ਕਿਉਂਕਿ ਪ੍ਰਿੰਸ ਜਾਰਜ ਦੇ ਵਿੱਚ ਕਾਫੀ ਆਬਾਦੀ ਹੈ ਔਰ ਉਹ ਆਬਾਦੀ ਜਿਹੜੀ ਆ ਉਹ ਇੱਕ ਜ਼ਮਾਨਾ ਸੀ ਕਿ ਉਹ ਤਾਂ ਕਹਿੰਦੇ ਸੀ ਕਿ ਅਸੀਂ ਨੌਰਦਰਨ ਜਿਹੜਾ ਰਾਜਧਾਨੀ ਬਣਾਉਣਾ ਉਸ ਨੂੰ ਨੌਰਦਰਨ BC ਦੀ ਜੀ ਸੋ ਉੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਰਹਿੰਦੇ ਆ। ਮੇਰਾ ਖਿਆਲ ਹੈ ਜੌਨ ਰਸਟੈਡ ਆਪ ਵੀ ਉਸ ਇਲਾਕੇ ਦੇ ਵਿੱਚੋਂ ਹੀ ਜਿੱਤੇ ਨੇ। ਜੀ ਅੱਛਾ ਕੈਰੀਬੂ ਤੋਂ ਜੀ ਜਿੱਤੇ ਨੇ ਜੀ ਕੰਜ਼ਰਵੇਟਿਵ ਪਾਰਟੀ ਦੇ ਲੌਨ ਡਾਰਕਸਨ ਜਿਹੜੇ ਕਿ 12,723 ਵੋਟ ਲੈ ਚੁੱਕੇ ਨੇ ਤੇ NDP ਸਿਰਫ 5,480 ਵੋਟਾਂ ਨਾਲ ਮਾਈਕਲ ਮੂਜ਼ ਜਿਹੜੇ ਨੇ ਉਹ ਹਾਰੇ ਨੇ। ਸੋ ਕਾਫੀ ਫਰਕ ਹੈ ਇਹਨਾਂ ਦਾ। ਜਦੋਂ ਅਸੀਂ ਪ੍ਰਿੰਸ ਜੋਰਜ ਦੀ ਗੱਲ ਕਰਦੇ ਹਾਂ, ਪ੍ਰਿੰਸ ਜੋਰਜ ਮੈਕੈਂਜ਼ੀ ਦੀ ਰਾਈਡਿੰਗ, ਇੱਥੇ ਜਿਹੜਾ ਕੰਜ਼ਰਵੇਟਿਵ ਕੈਂਡੀਡੇਟ ਕੀਲ ਗਿਡਨਸ, ਇਹਨਾਂ ਨੂੰ 62% ਵੋਟ ਪਈ ਆ। ਸੋ ਬਹੁਤ ਉਹਨਾਂ ਦਾ ਤਾਂ ਅੰਡਰਸਟੂਡ ਸੀਗਾ ਵੀ ਉਹ ਜਿੱਤ ਜਾਣਗੇ। ਪ੍ਰਿੰਸ ਜੋਰਜ ਨਾਰਥ ਕੈਰਾਬੂ ਜਿਹੜਾ ਅਸੀਂ ਕਹਿੰਦੇ ਸੀਗੇ ਇਹਦੇ ਇੱਥੇ ਦੂਜਾ ਕੋਰਾਲੀ ਓਕਸ ਆ, ਇੱਥੇ ਵੀ ਕੰਜ਼ਰਵੇਟਿਵ ਸ਼ੈਲਡਨ ਕਲੇਅਰ ਨੂੰ ਆਲਮੋਸਟ 57% ਵੋਟ ਪਈ ਆ। ਤਾਂ ਪ੍ਰਿੰਸ ਜੋਰਜ ਜਿਹੜਾ ਵੇਲਮਾਉਂਟ ਵਾ ਉੱਥੇ ਵੀ ਕੰਜ਼ਰਵੇਟਿਵਸ ਨੂੰ 54% ਵੋਟ ਪਈ ਆ। ਤਾਂ NDP ਦਾ ਜਿਹੜਾ ਕਲੇ ਫਾਊਂਟਨ ਸੀਗਾ ਉਹਨਾਂ ਨੂੰ 36% ਵੋਟ ਪਈ ਆ। ਸੋ ਇਹ ਤਿੰਨੇ ਰਾਈਡਿੰਗਸ ਸਟਰੋਂਗਲੀ ਕੰਜ਼ਰਵੇਟਿਵ ਰਾਈਡਿੰਗਸ ਗਈਆਂ। ਕੋਲੰਬੀਆ ਰਿਵਰ ਰੈਵਲ ਸਟ੍ਰੋਕ ਜੋ ਜੀ ਉੱਥੇ ਵੀ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ 8,444 ਵੋਟਾਂ ਲੈ ਗਏ ਨੇ। ਸਕਾਟ ਮੈਕਲੀਨ ਅਤੇ ਐਂਡਰਿਊ ਡਨਲਪ BC NDP ਦੇ 7,802 ਵੋਟਾਂ ਲੈ ਗਏ ਨੇ। ਸੋ ਉੱਥੋਂ ਵੀ ਕੰਜ਼ਰਵੇਟਿਵ ਪਾਰਟੀ ਹੀ ਜਿੱਤੀ ਹੈਗੀ। ਕਿਉਂਕਿ ਟ੍ਰੈਡੀਸ਼ਨਲੀ ਜਿੱਥੇ ਜਿੱਥੇ ਵੀ ਸਾਹ ਮਿਲਾਂ ਰਹੀਆਂ ਇੰਟੀਰੀਅਰ ਦੇ ਵਿੱਚ BC ਦੇ ਵਿੱਚ, ਉੱਥੇ IW ਅਤੇ ਹੋਰ ਯੂਨੀਅਨਸ ਜ਼ੋਰ ਰਿਹਾ, ਉੱਥੇ ਪਹਿਲ NDP ਜਿੱਤਦੀ ਰਹੀ ਹੈ। ਹੁਣ ਮੈਂ ਦੇਖ ਰਿਹਾ ਕਿ ਉੱਥੇ ਵੀ ਜਿਹੜੀ ਹੈ ਨਾ ਤਬਦੀਲੀ ਹੋ ਗਈ ਵੋਟਰਸ ਦੇ ਵਿੱਚ ਵੀ। ਕੂਟਨੀ ਕੋਮਕਸ ਤੋਂ ਜੀ ਸਥਿੰਦ ਸਾਹਿਬ ਕੰਜ਼ਰਵੇਟਿਵ ਪਾਰਟੀ ਦੇ ਬ੍ਰੈਨਨ ਡੇ ਜਿਹੜੇ ਹੈਗੇ ਨੇ ਉਹ ਜਿੱਤ ਗਏ ਨੇ। 12,540 ਵੋਟਾਂ ਉਹ ਲੈ ਗਏ ਨੇ ਤੇ BC ਗ੍ਰੀਨ ਪਾਰਟੀ ਨੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਜੀ ਉਹ ਕਾਫੀ ਸੋਹਣਾ ਉਹਨਾਂ ਨੇ ਰੋਲ ਨਿਭਾਇਆ। 8,000 ਵੋਟਾਂ ਉਹ ਲੈ ਗਏ ਤੇ NDP ਵੀ ਬੜਾ ਸੋਹਣਾ ਇੱਥੇ ਖੇਡੀ ਹੈ ਜੀ ਗੇਮ, ਜਿਹਦੇ ਵਿੱਚ ਕਿ ਰੋਨਾ ਰੂ ਨੂੰ 12,328 ਵੋਟਾਂ ਪਈਆਂ ਗਈਆਂ। ਸੋ ਸਿਰਫ ਤਕਰੀਬਨ 180 ਵੋਟਾਂ ਦੇ ਫਰਕ ਨਾਲ ਕੂਟਨੀ ਕੋਮਕਸ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਜਿੱਤ ਗਏ। ਕਿਉਂਕਿ ਨੈਲਸਨ ਦੇ ਵਿੱਚ ਹਿੱਪੀ ਮੂਵਮੈਂਟ ਤੇ ਐਨਵਾਇਰਮੈਂਟਲਿਸਟ ਬਹੁਤ ਰਹਿੰਦੇ ਵੱਡੀ ਗਿਣਤੀ ਦੇ ਵਿੱਚ। ਉੱਥੇ ਆਮ ਤੌਰ ਤੇ ਗ੍ਰੀਨ ਪਾਰਟੀ ਜਿਹੜੀ ਆ ਉਹ ਬਹੁਤ ਸਟਰੋਂਗ ਪਾਰਟੀ ਸਮਝੀ ਜਾਂਦੀ ਰਹੀ। ਪਰ ਐਤਕੀ ਦੇਖਦੇ ਹਾਂ ਕਿ ਕੌਣ ਜਿੱਤਦਾ ਉੱਥੋਂ। ਜੇ ਆਪਾਂ ਸੈਨੇਟ ਨਾਰਥ ਐਂਡ ਆਈਲੈਂਡਸ ਦੀ ਗੱਲ ਕਰੀਏ ਜਿੱਥੇ ਗ੍ਰੀਨ ਲੀਡ ਕਰ ਰਹੇ ਆ, ਉਹਨਾਂ ਦਾ ਲੀਡ 1200 ਵੋਟਾਂ ਤੇ ਆ। ਸੋ ਉਹ ਲੱਗਦਾ ਆ ਹਜੇ ਇੱਕ ਅੱਜ ਦਾ ਬੈਲਟ ਬਾਕਸ ਰਹਿੰਦਾ ਖੋਲ੍ਹਣੇ ਤੋਂ, 2 ਰਹਿੰਦੇ ਹੈਗੇ ਆ ਐਡਵਾਂਸ ਵੋਟਿੰਗ ਬੈਲਟ ਬਾਕਸਿਸ। ਪਰ ਇਸ ਵੇਲੇ ਜਿੱਦਾਂ ਇਹ ਸਪਰੈਡ ਹੈਗਾ 1200 ਵੋਟਾਂ ਦਾ, ਇਹ ਕਾਫੀ ਲੱਗਦਾ। ਇੱਕ ਹੋਰ ਚੀਜ਼ ਜਿਹੜੀ ਮੇਰੇ ਦਿਮਾਗ 'ਚ ਆ ਰਹੀ ਹੈ ਹੁਣੀ ਕਿ BC ਕੰਜ਼ਰਵੇਟਿਵਸ ਦੀ ਜਿਹੜੀ ਮੇਬੀ ਅ ਮਿਸਟੇਕ, ਜੇ ਉਹ ਥੋੜ੍ਹਾ ਜਿਹਾ ਹੋਰ ਕੇਅਰਫੁਲੀ BC ਯੂਨਾਈਟਿਡ ਦੇ ਕੈਂਡੀਡੇਟਸ ਨੂੰ ਲੈ ਲੈਂਦੇ ਤੇ there were a few ridings ਜਿਹੜੀਆਂ ਉਹ ਜਿੱਤ ਸਕਦੇ ਸੀ and they would have had a clear majority. I was just looking at for example ਵਰਨਨ ਦੀ ਰਾਈਡਿੰਗ, ਹਰਵਿੰਦਰ ਸੰਧੂ ਹੁਣੀ 11,513 ਵੋਟਾਂ ਤੇ ਨੇ ਤੇ ਡੈਨਿਸ ਜਿਹੜੇ ਉਹਨਾਂ ਦੀ ਕੰਜ਼ਰਵੇਟਿਵ ਪਾਰਟੀ ਦੇ 11,122 ਤੇ ਕੈਵਿਨ ਐਕਟਨ ਜਿਹੜੇ ਨੇ ਉਹ ਆਲਮੋਸਟ 4200 ਵੋਟ ਖਿੱਚ ਗਏ ਨੇ। ਸੋ ਜੇ ਉੱਥੇ ਇੱਕ ਕੈਂਡੀਡੇਟ ਹੁੰਦਾ, ਜੇ ਉਹੀ ਉਹਨਾਂ ਦੇ ਯੂਨਾਈਟਿਡ ਦਾ ਕੈਂਡੀਡੇਟ ਉਹ ਲੈ ਲੈਂਦੇ, they would have got this seat. Similarly with Mike Bernier, ਜੇ ਮਾਈਕ ਬਰਨੀਏ ਉਹਨਾਂ ਦੀ ਰਾਈਡਿੰਗ ਦੇ ਵਿੱਚ he was such a reputed candidate, if they took Mike Bernier they would have got that riding as well. ਬਟ ਇੱਥੇ ਪ੍ਰਨੀਤ ਜੀ ਜੌਨ ਰਸਟਡ ਦੇ ਨਾਲ ਜਿਹੜੀ ਗੱਲਬਾਤ ਹੋਈ ਕੈਵਿਨ ਫੈਲਕਨ ਦੀ, ਬਿਲਕੁਲ ਹੀ ਜਿਸ ਤਰੀਕੇ ਨਾਲ ਉਹ ਗਵਾਚ ਹੀ ਗਏ ਪੋਲੀਟੀਕਲ ਸਪੈਕਟਰਮ ਤੋਂ, ਐਟਲੀਸਟ ਕੋਈ ਲੈਣ ਦੇਣ ਹੋ ਜਾਂਦਾ ਜਿਹਦੇ ਨਾਲ ਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਕਿ ਡੈਫੀਨੇਟਲੀ ਉਹਦੇ ਨਾਲ ਤੇ ਕੰਜ਼ਰਵੇਟਿਵ ਸਰਕਾਰ ਦੀ ਮੈਜੋਰਿਟੀ ਬਣ ਜਾਣੀ ਸੀ। ਬਾਕੀ ਪੁਨੀਤ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਉਹ ਤਾਂ ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਕੈਵਨ ਫਾਲਕਨ ਸੀ ਇਹਦੇ ਸਪੁਰਦ ਕਰਕੇ ਚਲੇ ਗਏ ਜੌਨ ਰਸਟਡ ਦੇ, ਪਰ ਜਿਹੜੇ ਉਹ ਉਮੀਦਵਾਰ ਸੀ ਉਹਨਾਂ ਦੇ ਵਿੱਚੋਂ ਕਾਫੀ ਸੀ ਜਿਹੜੇ ਰੈਜ਼ਿਸਟ ਕਰਨ ਲੱਗ ਪਏ। ਉਹ ਕਹਿੰਦੇ ਅਸੀਂ ਨਹੀਂ ਜਾਣਾ ਚਾਹੁੰਦੇ ਜੌਨ ਰਸਟਡ ਦੀ ਲੀਡਰਸ਼ਿਪ ਦੇ ਅਧੀਨ ਇਸ ਕੰਜ਼ਰਵੇਟਿਵ ਪਾਰਟੀ 'ਚ, ਰਾਦਰ ਵਿਲ ਗੋ ਇੰਡੀਪੈਂਡੈਂਟ। ਆਈ ਥਿੰਕ ਜਿਹੜੇ ਕੁਛ ਇੱਕ ਇੰਡੀਪੈਂਡੈਂਟ ਗਏ ਨੇ ਉਹ ਇਸ ਕਰਕੇ ਗਏ ਨੇ ਕਿ ਕੰਜ਼ਰਵੇਟਿਵਸ ਨੇ ਉਹਨਾਂ ਨੂੰ ਲਿਆ ਨਹੀਂ। ਜੇ ਕੰਜ਼ਰਵੇਟਿਵਸ ਨੇ ਲਿਆ ਹੁੰਦਾ they wouldn't have run independent. So yes, you're right ਕਿ it all happened very quickly. ਜੇ ਜੌਨ ਰਸਟਨ ਹੋਣਾ ਕੋ ਟਾਈਮ ਹੁੰਦਾ ਜਾਂ ਮੇਬੀ if he had the opportunity, ਜੇ ਕੁਛ ਇੱਕ ਜਿਹੜੇ ਸਾਰੇ ਨਹੀਂ ਕੁਛ ਇੱਕ ਵਧੀਆ ਕੈਂਡੀਡੇਟ ਸੀਗੇ ਜਿਹੜੇ ਉਹਨਾਂ ਨੂੰ ਕੰਪੀਟੀਸ਼ਨ ਦੇ ਰਹੇ ਸੀ ਉਹਨਾਂ ਰਾਈਡਿੰਗਸ ਦੇ ਵਿੱਚ, ਜੇ ਉਹ ਚੱਕ ਲੈਂਦੇ ਤੇ they could have picked up 2-3 seats extra easily. And that's what is making the difference. That's what's making the difference. ਜਿਹੜੀ ਸਰੀ ਨਾਰਥ ਦੀ ਰਾਈਡਿੰਗ ਆ, ਇੱਥੇ ਰਚਨਾ ਸਿੰਘ ਮਿਨਿਸਟਰ ਸੀਗੇ। ਇਹ ਮਿਨਿਸਟਰ ਮਤਲਬ ਹੋ ਗਏ ਪੂਰੇ ਨੂੰ ਹਜੇ ਰਹਿੰਦੇ ਆ। ਇੱਕ ਬੈਲਟ ਬਾਕਸ
ਐਡਵਾਂਸ ਦਾ ਰਹਿੰਦਾ ਤਾਂ ਇੱਕ ਰਹਿੰਦਾ ਹੈਗਾ ਜਿਹੜੀ ਅੱਜ ਦੀ ਵੋਟ ਆ, ਪਰ ਗੈਪ ਕਾਫੀ ਆ ਇੱਥੇ 1400-1300 ਵੋਟਾਂ ਦਾ ਫਰਕ ਵਾ। ਨਹੀਂ ਪੂਰਾ ਹੋਣਾ ਜੀ, ਇਹ ਪੂਰਾ ਨਹੀਂ ਹੋਣਾ ਲੱਗਦਾ। ਸੋ ਇਹ ਐਨਡੀਪੀ ਲਈ ਬਿਗ ਲਾਸ ਆ ਰਚਨਾ ਸਿੰਘ ਹੋਣਾ। Yeah, I mean ਆਪਾਂ ਜਿਵੇਂ ਅਰਲੀਅਰ ਗੱਲ ਕਰ ਰਹੇ ਸੀ ਕਿ ਸਰੀ ਦੇ ਵਿੱਚ ਐਨਡੀਪੀ ਇਜ਼ ਗੈਟਿੰਗ ਕ੍ਰਸ਼ਡ ਰੀਲੀ ਬੈਡ, ਸੋ ਉਹ ਬਹੁਤ ਵੱਡਾ ਸਿਗਨਲ ਹੈਗਾ। ਜਿਨੀ ਸਿਮਸ ਦਾ ਵੀ ਪਿੱਛੇ ਜਿਹੜਾ ਹਾਰਨਾ ਹੈਗਾ ਉਹ ਵੀ ਇੱਕ ਬੜੀ ਵੱਡੀ ਸੱਟ ਹੈਗੀ ਇਸ ਪਾਰਟੀ ਨੂੰ। ਹਾਲੇ ਤਾਂ ਨਹੀਂ, ਹਾਲੇ ਮੇਰੇ ਖਿਆਲ ਪਿੱਛੇ ਨੇ, ਕਾਫੀ ਪਿੱਛੇ ਹੋ ਗਏ ਜੀ, ਹੁਣ ਅਰਾਊਂਡ 400 ਕੁ ਵੋਟਾਂ ਦਾ ਫਰਕ ਪੈ ਗਿਆ ਤੇ ਸਿਰਫ ਇੱਕੋ ਹੀ ਬੈਲਟ ਬਾਕਸ ਖੋਲ੍ਹਣ ਵਾਲਾ ਹੈਗਾ। ਇੱਕ ਬੈਲਟ ਬਾਕਸ ਚੋਂ ਇੱਕ ਪੋਲ ਚੋਂ 400 ਕੁ ਵੋਟਾਂ ਕਰਨੀਆਂ ਮੁਸ਼ਕਿਲ ਹੋ ਜਾਂਦੀ। ਇਟਸ ਵੈਰੀ ਹਾਰਡ। ਗੱਲ ਕਰਦੇ ਹੋਇਆ ਰਚਨਾ ਸਿੰਘ ਹੋਰਾਂ ਦੀ ਕੰਸਟੀਚੁਐਂਸੀ ਦੀ, ਉਹਦੇ ਵਿੱਚ ਜਿਹੜਾ ਇਹ ਨੌਜਵਾਨ ਮੁੰਡਾ ਮੋਹਨਵੀਰ ਰੰਧਾਵਾ, ਨਹੀਂ ਮਨਦੀਪ ਸਿੰਘ ਧਾਲੀਵਾਲ ਜਿਹੜਾ ਮੋਟਰਸਾਈਕਲ ਰਾਈਡਰ ਆ, ਉਸਨੇ ਕੈਂਪੇਨ ਬਹੁਤ ਤੇਜ਼ੀ ਨਾਲ ਰਨ ਕੀਤੀ ਆ, ਸਾਇੰਸ ਤੋਂ ਲੈ ਕੇ ਡੋਰ ਟੂ ਡੋਰ ਜਾਣ ਤੱਕ। ਮੇਰਾ ਖਿਆਲ ਆ ਵੀ ਬੇਸ਼ੱਕ ਕਿਸੇ ਡਿਬੇਟ 'ਚ ਨਹੀਂ ਗਿਆ ਜੀ, ਲੇਕਿਨ ਡੋਰ ਟੂ ਡੋਰ 'ਤੇ ਲੋਕਾਂ ਨੂੰ ਅਪਰੋਚ ਕਰਨ ਦੇ ਵਿੱਚ ਕਾਫੀ ਉਹਨੇ ਫੁਰਤੀ ਦਿਖਾਈ ਤੇ ਦਿਨ ਰਾਤ ਉਹਨੇ ਇੱਕ ਕਰ ਦਿੱਤਾ। ਉਹਦੇ ਸਪੋਰਟਰ ਕਾਫੀ ਸੀ। ਐਕਚੁਅਲੀ ਮੇਰੀ ਵੀ ਆਬਜ਼ਰਵੇਸ਼ਨ ਰਹੀ ਹੈ ਐਂਡ ਆਈ would like to hear what others have to say as well ਕਿ ਕੁਛ ਇੱਕ ਰਾਈਡਿੰਗਸ ਦੇ ਵਿੱਚ ਕੰਜ਼ਰਵੇਟਿਵਸ ਕੈਂਡੀਡੇਟ ਜੇ ਆਪਾਂ ਸਿਰਫ ਸਾਈਨੇਜ ਹੀ ਦੇਖੀਏ ਔਰ ਉਹਨਾਂ ਦੀ ਰੀਚ ਟੂ ਦ ਡੋਰਸ ਦੇਖੀਏ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਐਂਡ ਦੇ ਹੈਡ ਗਿਵਨ। ਹੁਣ ਜਿਵੇਂ ਈਵਨ ਆਪਾਂ ਹਾਲਾਂਕਿ ਜਗਰੂਪ ਬਰਾੜ ਹੁਣੀ ਜਿੱਤ ਗਏ ਨੇ, ਬਟ ਅਵਤਾਰ ਗਿੱਲ ਹੋਣਾ ਦੀ ਜਿਹੜੀ ਰਾਈਟਿੰਗ ਉਹਨਾਂ ਦੀ ਸੀਗੀ, ਉਹਨਾਂ ਦੇ ਸਾਈਨਸ, ਉਹਨਾਂ ਦੇ ਪੋਸਟਰਸ, ਉਹਨਾਂ ਦੀ ਕੈਂਪੇਨ ਜਿਹਨੂੰ ਵੀ ਮਿਲਦੇ ਸੀਗੇ ਦੇ ਵਰ ਸੇਇੰਗ ਵੀ ਡੋਰ ਨੌਕ ਅਸੀਂ ਕੀਤਾ, ਉਹ ਸਾਡੀ ਡੋਰ ਤੇ ਆਏ ਨੇ। ਕਾਫੀ ਕੈਂਡੀਡੇਟਸ ਨੇ ਵਧੀਆ ਪਰਫਾਰਮ ਕੀਤਾ ਇਨ ਟਰਮਸ ਆਫ ਪੁਟਿੰਗ ਅ ਪ੍ਰੋਪਰ ਕੈਂਪੇਨ, which is how it should be. And otherwise too, I think irrespective of ਜੋ ਆਪਾਂ ਕਹਿ ਰਹੇ good candidates or bad candidates, I think the one thing ਕੈਂਡੀਡੇਟਸ ਨੇ ਪਾਰਟੀ ਦੇ ਫੰਡਸ ਦੇ ਉੱਤੇ ਵੀ ਨਿਰਭਰ ਨਹੀਂ ਕੀਤਾ, ਇਹਨਾਂ ਨੇ ਖੁਦ ਆਪਣੀ ਪਰਸਨਲ ਇਨਵੈਸਟਮੈਂਟ ਵੀ ਇਹਦੇ ਵਿੱਚ ਕੀਤੀ ਆ। ਪਾਰਟੀ ਕੋਲ ਤਾਂ ਜੀ ਫੰਡਸ ਹੈ ਹੀ ਨਹੀਂ ਸੀ, ਸਾਰੇ ਜਿਹੜੇ ਫੰਡਸ ਨੇ ਜ਼ਿਆਦਾਤਰ ਇੱਥੋਂ ਹੀ ਚੱਲੇ ਹੈਗੇ ਨੇ। ਰਿਚਮੰਡ ਕੁਈਨਸਬਰੋ ਤੋਂ ਜਿਹੜਾ ਅਮਨ ਸਿੰਘ ਹਾਰੇ ਨੇ ਜੀ, ਉਹ ਵੀ ਸਟੀਵ ਕੂਨਰ ਦਾ ਜਿੱਤਣਾ ਉੱਥੇ, ਸਟੀਵ ਕੂਨਰ ਬੜੇ ਇਛੁਕ ਸਨ ਪਹਿਲਾਂ ਫੈਡਰਲ ਪੋਲਿਟਿਕਸ ਵਿੱਚ, ਉਸ ਤੋਂ ਬਾਅਦ ਇੱਥੇ ਆ ਗਏ ਐਂਡ ਅਗੇਨ ਉਹੀ ਗੱਲ ਆ ਗਈ ਕਿ ਜਦੋਂ ਸੀਟਾਂ ਵੰਡੀਆਂ ਜਾ ਰਹੀਆਂ ਸੀ ਤੇ ਕੈਂਡੀਡੇਟਸ ਭਰੇ ਨਹੀਂ ਜਾ ਰਹੇ ਸੀ, ਤੇ ਮੈਨੂੰ ਯਾਦ ਹੈ ਉਸ ਸਮੇਂ ਗੱਲਬਾਤ ਜਦੋਂ ਹੋਈ ਸੀ ਤਾਂ ਬਹੁਤ ਸਾਰੇ ਐਸੇ ਉਮੀਦਵਾਰ ਸਨ ਜਿਨ੍ਹਾਂ ਨੂੰ ਕਿ ਕਿਹਾ ਚਲੋ ਜਿਹੜੀ ਸੀਟ ਮਰਜ਼ੀ ਤੁਸੀਂ ਲੈ ਲਓ, ਐਂਡ ਸਟੀਵ ਕੂਨਰ ਹੈਜ਼ ਬੀਨ ਲੱਕੀ ਤੇ ਉਹ ਜਿੱਤ ਗਏ ਨੇ ਜੀ, ਬਲਕਿ 9581 ਵੋਟਾਂ ਉਹਨਾਂ ਨੂੰ ਪਈਆਂ ਨੇ ਤੇ ਅਮਨ ਸਿੰਘ ਨੂੰ 8300 ਤੇ 49 ਵੋਟਾਂ ਪਈਆਂ ਨੇ। ਐਂਡ ਆਈ ਨੋ ਕੈਵਨ ਫਾਲਕਨ ਹੋਣਾ ਦੇ ਨਾਲ ਕਾਫੀ ਦੇਰ ਉਮੀਦ 'ਚ ਰਹੇ ਵੀ ਉਹਨਾਂ ਨੂੰ BC ਯੂਨਾਈਟਿਡ ਦੇ ਅੰਡਰ ਸੀਟ ਮਿਲ ਜਾਏ। ਸੋ ਇਟ ਬ੍ਰਿੰਗਸ ਅਸ ਬੈਕ ਟੂ ਆਰ ਪ੍ਰੀਵੀਅਸ ਡਿਸਕਸ਼ਨ ਕਿ ਬਹੁਤ ਕੈਂਡੀਡੇਟਸ ਜਿਹੜੇ ਕਿਸੇ ਪਾਸੇ ਨਹੀਂ ਗਏ, ਦੇ ਵਰ ਲੱਕੀ, ਦੇ ਐਂਡਡ ਅਪ ਬੀਇੰਗ ਇਨ ਕੰਜ਼ਰਵੇਟਿਵਸ ਐਂਡ ਦੇ ਗਾਟ ਇਟ। ਦੂਸਰੇ ਪਾਸੇ ਸਟੀਵ ਕੂਨਰ ਹੋਰਾਂ ਦੇ ਜਿਹੜੇ ਪਿਤਾ ਜੀ ਦੀ ਗੁੱਡਵਿਲ ਸੀ, ਉਹਦੇ ਪਿਤਾ ਜੀ ਇੱਥੇ ਲੋਕਲ ਸਿੰਗਰ ਸਨ ਜੀ, ਔਰ ਉਹਨਾਂ ਨੇ ਸਾਮਿਲ ਦੇ ਵਿੱਚ ਕੰਮ ਕੀਤਾ ਲੰਬਾ ਸਮਾਂ, ਔਰ ਉਹਨਾਂ ਦੇ ਸਾਮਿਲ ਦੇ ਵਰਕਰ ਜਿਹੜੇ ਨੇ ਸਾਥੀ, ਉਹਨਾਂ ਦੇ ਗਾਹਾਂ ਬੱਚੇ ਤੇ ਹੋਰ ਪਰਿਵਾਰ ਇੱਥੇ ਕਾਫੀ ਨੇ। ਸਟੀਵ ਕੂਨਰ ਨੂੰ ਉਹਨਾਂ ਦੇ ਪਿਤਾ ਜੀ ਦੀ ਜਿਹੜੀ ਲੈਗੇਸੀ ਸੀ ਉਹ ਕਾਫੀ ਸਪੋਰਟ ਕਰਦੀ ਹੈ। ਮੈਂ ਇੱਕ ਰਾਈਡਿੰਗ ਇੱਥੇ ਦੇਖਦਾ ਵੈਨਕੂਵਰ ਕਲਚਰ ਨਾਲ, ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ, ਉਸ ਰਾਈਡਿੰਗ ਦੇ ਵਿੱਚ ਸੋਲਿਡ ਅੱਗੇ ਲਿਬਰਲ ਹੁੰਦੀ ਸੀਗੀ, ਡੈਲਸ ਬਰੋਡੀ ਉਹਨਾਂ ਨੂੰ 52% ਵੋਟ ਪਈ ਜੀ। ਤਾਂ ਜੇ ਅਸੀਂ NDP ਦੇ ਕੈਂਡੀਡੇਟ ਤਾਂ ਗ੍ਰੀਨ ਦੇ ਕੈਂਡੀਡੇਟ ਨੂੰ ਕਰ ਲਈਏ, ਉਹਨਾਂ ਨੂੰ 46% ਵੋਟ ਪਈ ਆ। ਸੋ ਇੱਥੇ ਇਸ ਰਾਈਡਿੰਗ ਦੇ ਵਿੱਚ ਇਹ ਬੜੀ ਇੰਟਰਸਟਿੰਗ ਗੱਲ ਆ ਕਿ ਗ੍ਰੀਨਸ ਤਾਂ NDP ਨੂੰ ਐਕਤੀ ਲੱਗਦਾ ਜ਼ਿਆਦਾ ਵੋਟ ਪਈ ਆ ਇਸ ਰਾਈਡਿੰਗ ਦੇ ਵਿੱਚ। ਅੱਛਾ ਜੀ। ਸੋ ਇਹ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੀਆਂ ਪਾਸੇ ਇਹ ਕੰਜ਼ਰਵੇਟਿਵ ਦਾ ਵੇਵ ਆਇਆ ਰਾਈਟ। ਜੇ ਇਸ ਰਾਈਡਿੰਗ ਦੇ ਵਿੱਚ ਅਸੀਂ ਐਕਸਪੈਕਟ ਕਰਦੇ ਸੀ ਕਿ ਕੰਜ਼ਰਵੇਟਿਵ ਨੇ ਬੜੀ ਬਿਗ ਮਾਰਜਨ ਦੇ ਨਾਲ ਜਿੱਤਣਾ, ਉੱਥੇ ਨਹੀਂ ਜਿੱਤੇ। ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਜਿਹੜਾ ਇਹ ਇਨਵਾਇਰਮੈਂਟ ਦਾ ਇਸ਼ੂ ਹੈਗਾ ਜੀ, ਇਹ ਇਨਕੋਰਪੋਰੇਟ ਕਰਨਾ ਪੈਣਾ ਜੇਕਰ ਯੰਗ ਵੋਟਰਸ ਨੂੰ ਇਹਨਾਂ ਨੇ ਅਟਰੈਕਟ ਕਰਨਾ ਹੈ। ਜਿਹੜੀ ਵੀ ਪਾਰਟੀ ਇਹ ਸਮਝਦੀ ਹੈ ਕਿ ਅਸੀਂ ਇਸ ਮੁੱਦੇ ਨੂੰ ਸਾਈਡਲਾਈਨ ਕਰ ਦਾਂਗੇ, ਉਹ ਫਿਰ ਉਹਨਾਂ ਨੂੰ ਆਪਣੀ ਪਰਸਪੈਕਟਿਵ ਚੇਂਜ ਕਰਨਾ ਪਏਗਾ, ਕਿਉਂਕਿ ਯੰਗਸਟਰਸ ਵਾਸਤੇ ਮੁੱਦਾ ਹੀ ਇਹ ਹੈਗਾ, ਈਵਨ ਇਕੋਨਮੀ ਵੀ ਨਹੀਂ ਹੈਗੀ ਉਹਨਾਂ ਵਾਸਤੇ, ਇਨਵਾਇਰਮੈਂਟ ਇਜ਼ ਦਾ ਨੰਬਰ 1 ਫੈਕਟਰ, ਫਿਰ ਕਿਤੇ ਜਾ ਕੇ ਇਕੋਨਮੀ। ਬਿਲਕੁਲ ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਪਿਛਲੀਆਂ ਪੀੜ੍ਹੀਆਂ ਨੇ they were not responsible enough and ਉਹ ਖਮਿਆਜ਼ਾ ਸਾਡੀ ਪੀੜ੍ਹੀ ਪੇ ਕਰ ਰਹੀ ਹੈ। ਵੈਨਕੂਵਰ ਦੀਆਂ ਕਈ ਰਾਈਡਿੰਗਸ ਆ ਜਿੱਥੇ NDP ਦੀ ਜਿਹੜੀ ਮਾਰਜਨ ਆ ਜਾਂ ਪਰਸੈਂਟੇਜ ਵੋਟ ਉਹ ਬਹੁਤ ਹਾਈ ਆ। ਵੈਨਕੂਵਰ ਸਟ੍ਰੈਥਕ ਉਹਨਾਂ ਦੇ ਵਿੱਚ 69% ਵੋਟ ਪਈ ਆ NDP ਕੈਂਡੀਡੇਟ ਵੌਨ ਫਿਲਿਪ ਨੂੰ। ਵੈਨਕੂਵਰ ਵੈਸਟ ਐਂਡ ਦੇ ਵਿੱਚ ਉਹਦਾ ਸਪੈਂਸਰ ਚੰਦਰਾ ਹਰਬਰਟ ਉਹਨਾਂ ਨੇ ਜਿੱਤਣਾ ਸੀ, ਉਹਨਾਂ ਨੂੰ 63% ਪਈ ਆ। ਸੋ ਜਿਵੇਂ ਅਸੀਂ ਇੰਟੀਰੀਅਰ ਦੀਆਂ ਗੱਲਾਂ ਕੀਤੀਆਂ,
ਇੰਟੀਰੀਅਰ ਦੇ ਵਿੱਚ ਕੰਜ਼ਰਵੇਟਿਵ ਨੂੰ ਵੋਟ ਕਾਫੀ ਪਈ ਆ, ਜੀ। 60% ਤੋਂ ਵੀ ਉੱਤੇ। ਜੀ। ਇੱਦਾਂ ਵੈਨਕੂਵਰ ਰਾਈਡਿੰਗਸ ਦੇ ਵਿੱਚ ਜਿੱਥੇ NDP ਜਿੱਤੇ ਆ, ਉਹਨਾਂ ਨੂੰ ਵੀ 60% ਤੋਂ ਉੱਤੇ ਵੋਟ ਪਈ। ਵੋਟ ਪਈ ਹੈ ਮੁੜ ਤੋਂ ਜੀ ਸਰੀ ਸਿਟੀ ਸੈਂਟਰ ਦੇ ਵਿੱਚ 6290 ਨਾਲ ਲੀਡ ਕਰਨੇ ਆਮਨਾ ਸ਼ਾਹ ਤੇ ਜੀਸ਼ਨ ਵਾਲਾ ਜਿਹੜੇ ਹੈਗੇ ਨੇ ਉਹ ਕੰਜ਼ਰਵੇਟਿਵ ਪਾਰਟੀ ਦੇ 6251 ਵੋਟਾਂ ਦੇ ਨਾਲ ਇਸ ਸਮੇਂ ਪਿਛੜੇ ਹੋਏ ਨੇ। ਸੋ ਤਕਰੀਬਨ 39 ਵੋਟਸ ਦਾ ਫਰਕ ਹੈਗਾ ਐਂਡ ਇੱਕ ਬੈਲਟ ਉਹਨਾਂ ਦਾ ਰਹਿੰਦਾ ਹੈ। ਇਹੀ ਸੀਟ ਥਿੰਨ ਸਾਹਿਬ ਜਿਹੜੀ ਨੇ ਜੀ ਇਹ ਹੁਣ ਚੇਂਜ ਕਰੇਗੀ ਕਿ ਕਿਹੜੀ ਪਾਰਟੀ ਸਰਕਾਰ ਬਣਾਉਂਦੀ ਹੈ ਜਾਂ ਮਿਨੋਰਿਟੀ ਸਰਕਾਰ ਬਣਦੀ ਹੈ, ਕਿਉਂਕਿ 46-45 ਦਾ ਜਿਹੜਾ ਨੰਬਰ ਹੈ, ਜੇ ਇਹ ਕੰਜ਼ਰਵੇਟਿਵ ਜਿੱਤ ਜਾਂਦੇ ਨੇ 46-46 ਹੋ ਜਾਣਗੀਆਂ ਤੇ ਜੇ ਜਿੱਤ ਜਾਂਦੇ ਨੇ NDP ਤਾਂ ਫਿਰ ਉਹ ਸਰਕਾਰ ਬਣਾ ਜਾਣਗੇ। ਸੋ ਇਹ ਇੱਕ ਸੀਟ ਇਸ ਸਮੇਂ ਬਹੁਤ ਇੰਪੋਰਟੈਂਟ ਹੈਗੀ ਹੈ, ਜਿਹੜੀ ਕਿ ਸਭ ਤੋਂ ਜਿੰਨੇ ਵੀ ਅਸੀਂ ਸੀਟਾਂ ਨੂੰ ਦੇਖਿਆ ਉਹਦੇ 'ਚ ਸਭ ਤੋਂ ਜ਼ਿਆਦਾ ਫਸਵਾਂ ਟੱਕਰ ਇੱਥੇ ਹੈਗੀ ਜੀ। ਹਰਮਨ ਭੰਗੂ ਵੀ ਜਿੱਤ ਗਏ। ਹਾਂਜੀ। I'm just trying to visualize it ਇਸ ਵੇਲੇ ਡੇਵਿਡ ਈਬੀ ਤੇ ਜੌਨ ਰਸਟਡ ਹੋਣੀ ਹੈ, ਪੂਰੀ ਨੇਲ ਬਾਈਟਿੰਗ ਚੱਲ ਰਹੀ ਹੋਣੀ ਹੈ। ਇੰਨੀ ਟਾਈਟ ਰੇਸ ਨਹੀਂ ਸੀ ਐਕਸਪੈਕਟਡ, ਬਟ ਡੈਫੀਨੇਟਲੀ ਇਹ ਲੋਕਾਂ ਨੇ ਫਤਵਾ ਆਪਣਾ ਦਿੱਤਾ ਹੈ। ਹਰ ਇੱਕ ਰਾਈਡਿੰਗ ਦੇ ਵਿੱਚ ਵੱਖਰੇ ਵੱਖਰੇ ਰਿਜ਼ਲਟਸ ਆਏ ਨੇ। ਕੋਈ ਵੇਵ ਨਹੀਂ ਜਿਸ ਤਰ੍ਹਾਂ ਅਸੀਂ ਸਮਝ ਰਹੇ ਸੀ ਕਿ ਜੀ ਕੋਈ ਇੱਕ ਬੜੀ ਵੱਡੀ ਵੇਵ ਹੈ, ਉਹ ਨਹੀਂ ਸਾਨੂੰ ਨਜ਼ਰ ਆਈ। ਬਟ ਹਰ ਇੱਕ ਸੀਟ, ਹਰ ਇੱਕ ਰਾਈਡਿੰਗ ਦੇ ਵਿੱਚ ਵੱਖਰੇ ਮੁੱਦੇ, ਵੱਖਰੇ ਕੈਂਡੀਡੇਟ। ਇਹ ਵੀ ਬੜਾ ਫਰਕ ਪਿਆ ਜੀ, ਕਈ ਥਾਵਾਂ ਦੇ ਉੱਤੇ ਜਿਹੜੇ ਕੈਂਡੀਡੇਟ ਵੱਖਰੀ ਰਾਈਡਿੰਗ ਤੋਂ ਆਏ ਸੀ, ਨਹੀਂ ਰਹਿੰਦੇ ਸੀ, ਉਹਦਾ ਵੀ ਅਸਰ ਪਿਆ। ਲੋਕਾਂ ਨੇ ਕਿਹਾ ਕਿ ਜੀ ਇਹ ਬੰਦਾ ਕੀ ਰਿਪਰੈਜ਼ੈਂਟ ਕਰੇਗਾ, ਜਿਹੜੇ ਹਾਰ ਗਏ ਨੇ। ਇਹ ਵੀ ਫਰਕ ਪੈਂਦਾ ਜੀ। I think clear overarching message ਸ਼ਾਇਦ ਇਹੀ ਹੈ ਕਿ people did want change. People did want change. They wanted to go with another party, but the fact ਕਿ conservatives ਨੂੰ clear majority ਨਹੀਂ ਮਿਲੀ, ਆਪਾਂ ਜਿਵੇਂ factors ਪਹਿਲਾਂ discuss ਕੀਤੇ ਆ, one is definitely ਕਿ ਜਿਹੜੇ center vote ਹੈ, they couldn't appeal that, so they do have to come a little bit to the center. Second is choice of candidates, and third is ਜਿਹੜੀਆਂ ਚੀਜ਼ਾਂ ਜਿਵੇਂ ਤੁਸੀਂ you're refusing to come for a debate, and maybe ਜਿਵੇਂ ਤੁਸੀਂ ਹਰਪ੍ਰੀਤ ਜੀ ਗੱਲ ਕਰ ਰਹੇ ਸੀਗੇ ਕਿ ਬ੍ਰੈਂਟ ਚੈਪਮਨ ਹੋਣਾ ਦੀ ਉਹਨਾਂ ਦੀ ਰਾਈਡਿੰਗ ਤੇ ਚਲੋ ਜਿੱਤ ਗਏ ਨੇ, but it did impact a lot of other ridings as well, because that speaks a lot about the kind of candidates the leader is bringing in. That's right. And where he stands. But definitely ਜੀ ਵੈਟਿੰਗ ਹੁਣ ਕਿਉਂਕਿ ਪਾਰਟੀ ਸਟੈਬਲਿਸ਼ ਹੋ ਗਈ, ਅੱਗੇ ਜਾ ਕੇ ਤਾਂ ਵੈਟਿੰਗ ਹੋਏਗੀ। ਆਉਣ ਵਾਲੇ ਸਮੇਂ ਵਿੱਚ ਕੀ BC ਯੂਨਾਈਟਿਡ ਮੁੜ ਤੋਂ, ਜਿਸ ਤਰ੍ਹਾਂ ਹਰ ਧਾਲੀਵਾਲ ਸਾਹਿਬ ਨੇ ਗੱਲ ਕੀਤੀ ਸੀ, ਕੁਝ ਰਿਵਾਈਵਲ ਹੁੰਦੀ ਹੈ BC ਯੂਨਾਈਟਿਡ ਦੀ ਕਿ ਨਹੀਂ ਹੁੰਦੀ, ਇਹ ਸਾਰੇ ਫੈਕਟਰਸ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਇੱਕ ਇੰਪੋਰਟੈਂਟ ਰੋਲ ਪਲੇ ਕਰਨਗੇ। ਐਂਡ ਮੇਬੀ ਡੈਫੀਨੇਟਲੀ ਆਈ ਥਿੰਕ ਜੌਨ ਰਸਟਡ ਆਲਸੋ ਦੁਬਾਰਾ ਸਵੈ ਪੜਚੋਲ ਕਰਨਗੇ ਕਿ ਕਿੱਥੇ ਕੁਝ ਕਮੀਆਂ ਰਹਿ ਗਈਆਂ। ਬਟ ਡਿਸਪਾਈਟ ਦੈਟ ਸੇਇੰਗ ਐਨੀਥਿੰਗ, ਇਸ ਪਾਰਟੀ ਦਾ ਰਾਈਜ਼ ਕਰਨਾ ਇੰਨੀ ਛੇਤੀ ਇੱਕ ਬੜਾ ਮੈਟਾਮੋਰਫਿਕ ਰਾਈਜ਼ ਹੈਗਾ, ਐਂਡ credit goes to John Rustard. That absolutely goes to him, especially being a candidate who was checked out from a party. Oh yeah, ਤੁਸੀਂ ਦੂਜੀ ਤਰ੍ਹਾਂ ਵੀ ਕਹਿ ਸਕਦੇ ਆ, ਕ੍ਰੈਡਿਟ ਤੁਸੀਂ ਦਿਓ ਕੈਵਨ ਫਾਲਕਨ ਨੂੰ। ਉਹਨੇ ਪਹਿਲਾਂ ਨਹੀਂ ਸੋਚਿਆ ਕਿ ਥੋੜਾ ਜਿਹਾ ਫੈਸਲਾ ਕਰ ਲਈਏ, ਅਖੀਰਲੇ ਦਮ ਤੱਕ ਉਹ ਡਟਿਆ ਰਿਹਾ ਆਪਣੀ ਪੋਜੀਸ਼ਨ ਤੇ। ਤਾਂ ਜਿਵੇਂ ਪਨੀਤ ਹੋਣਾ ਨੇ ਗੱਲ ਕੀਤੀ ਆ, ਜੇ ਇਹ BC ਯੂਨਾਈਟਿਡ ਦੇ ਥੋੜੇ ਜਿਹੇ ਕੈਂਡੀਡੇਟ ਕੰਜ਼ਰਵੇਟਿਵ ਲੈ ਲੈਂਦੇ, ਹੋ ਸਕਦਾ ਸਟੋਰੀ ਡਿਫਰੈਂਟ ਹੁੰਦੀ ਅੱਜ। ਬਟ ਆਈ ਥਿੰਕ ਪਰਚੋਲ, ਯੂ ਰਾਈਟ ਹਰਪ੍ਰੀਤ ਜੀ, ਪਰਚੋਲ ਦਾ ਟਾਈਮ ਹੈਗਾ। ਆਈ ਥਿੰਕ ਦਿਸ ਇਜ਼ ਅ ਹੈਗੀ ਨੇ ਜੀ ਕਿ ਇੱਕ ਲੀਡਰਸ਼ਿਪ ਦੇ ਵਿੱਚ ਉਹੀ ਇਸ਼ੂ ਆ ਜਾਂਦਾ, ਜਦੋਂ ਲੀਡਰਸ ਕਿਸੇ ਲੈਵਲ ਤੇ ਪਹੁੰਚ ਜਾਣ, ਉਹ ਫਿਰ ਆਸ-ਪਾਸ ਦਾ ਕੁਆਟਰ ਜਿਹੜਾ ਹੁੰਦਾ ਨਾ ਜੀ, ਸਿਰਫ ਸ਼ਾਇਦ ਉਹਨਾਂ ਦੀ ਹੀ ਸੁਣਨ ਨੂੰ ਤਿਆਰ ਹੁੰਦੇ ਨੇ, ਜਿਹੜੇ ਵੌਇਸਿਸ ਆ ਰਹੀਆਂ ਹੁੰਦੀਆਂ ਨੇ। ਹੁਣ ਮਿਸਾਲ ਦੇ ਤੌਰ ਤੇ ਜੇਕਰ ਕੈਵਨ ਫੈਲਕਨ ਨੇ ਡਿਸੀਜਨ ਲੈਣਾ ਸੀ, ਜਿਹੜੇ ਪੁਰਾਣੇ ਕੈਂਡੀਡੇਟ ਸਨ, ਜਿਹੜੇ ਪੁਰਾਣੇ ਪਾਰਟੀ ਨਾਲ ਜੁੜੇ ਹੋਏ ਲੋਕ ਸਨ, ਇਹ ਤਾਂ ਹੈਰਾਨੀ ਹੋਈ ਕਿ ਜਿਹੜੇ ਲੋਕ ਖਲੋਤੇ ਹੋਏ ਸਨ ਉਹਨਾਂ ਨੂੰ ਨਹੀਂ ਪਤਾ ਸੀ ਜਦੋਂ ਕਿ ਅਨਾਉਂਸਮੈਂਟ ਹੋ ਗਈ। I think it was a very selfish decision. Not the decision, but the way the decision was taken. Absolutely, and ਰੰਜਿਸ਼ ਵੀ ਹੁੰਦੀ। ਫਿਰ ਬੰਦਾ ਕਹਿੰਦਾ ਕਿ ਯਾਰ ਮੈਂ ਹੁਣ ਇਸ ਪਾਰਟੀ ਦੇ ਨਹੀਂ ਕਰਾਂਗਾ, ਇਹਦੇ ਖਿਲਾਫ ਹੀ ਜਾਵਾਂਗਾ। ਇਹ ਆਮ ਤੌਰ ਤੇ ਨੋਮੀਨੇਸ਼ਨਸ ਵੀ ਅਸੀਂ ਦੇਖਦੇ ਹਾਂ, ਜਿਹੜਾ ਬੰਦਾ ਹਾਰ ਜਾਂਦਾ ਉਹ ਕਹਿੰਦਾ ਯਾਰ ਮੇਰੀ ਭਾਵੇਂ ਪਾਰਟੀ ਹੈ ਪਰ ਮੈਂ ਹੁਣ ਨਹੀਂ, ਮੈਂ ਦੂਸਰੇ ਪਾਸੇ ਜਾਊਂਗਾ। ਦੇਖੋ ਜੀ, ਇਹ ਜਿਹੜੀ ਆਪਾਂ BC ਯੂਨਾਈਟਿਡ ਦਾ ਪੁਰਾਣੀ BC ਲਿਬਰਲ ਦੀ ਗੱਲ ਕਰਦੇ ਹਾਂ, ਇਹ ਜਦੋਂ ਕ੍ਰਿਸਟੀ ਕਲਾਰਕ ਲੀਡਰ ਚੁਣੀ ਗਈ ਆ, ਇਹ ਜਿਹੜਾ ਇਹਨਾਂ ਦੇ ਵਿਚਾਲੇ ਥੋੜ੍ਹੀ ਜਿਹੀ ਕੌਨਫਲਿਕਟ ਹੋਣੀ ਸ਼ੁਰੂ ਹੋ ਗਈ, ਉਸ ਵੇਲੇ ਹੋ ਗਈ ਸੀਗੀ। ਜਿਹੜੀ ਕੰਜ਼ਰਵੇਟਿਵ ਸਾਈਡ ਵਾਲੇ ਸੀਗੇ BC ਲਿਬਰਲ ਦੇ, ਉਹ ਖੁਸ਼ ਨਹੀਂ ਸੀ, ਉਹ ਕੈਵਨ ਨੂੰ ਸਪੋਰਟ ਕਰਦੇ ਸੀ। ਇਹ ਜਿਹੜੀ ਡਿਵੀਜ਼ਨ ਉੱਤੋਂ ਸ਼ੁਰੂ ਹੋਈ ਉਹ ਆ, ਸੋ ਇੱਕੋਦਮ ਨਹੀਂ ਹੋਈ। ਜੈਸੀ ਸੁਨਰ ਨਿਊਟਨ ਤੋਂ ਸਰਿੰਡਰ ਜਿੱਤ ਗਏ ਨੇ ਜੀ। ਕਿੰਨੀਆਂ ਵੋਟਾਂ 'ਚ ਪਈਆਂ ਉਹਨਾਂ ਨੂੰ ਤੇ ਉਹਨਾਂ ਦੇ ਆਪੋਜ਼ਿਟ ਕਿੰਨੀਆਂ ਪਈਆਂ ਨੇ? ਸਰੀ ਦੇ ਵਿੱਚ ਸਰੀ ਨਿਊਟਨ ਤੋਂ ਜੀ ਜੈਸੀ ਸੁਨਰ ਜਿਹੜੇ ਨੇ ਉਹ ਜਿੱਤ ਗਏ ਨੇ। ਤਕਰੀਬਨ 1200 ਕੋ ਵੋਟਾਂ ਦਾ ਇਹਨਾਂ ਦਾ ਫਰਕ ਪਿਆ। ਐਂਡ ਇਹਦੇ ਵਿੱਚ ਸਰੀ ਸਿਟੀ ਸੈਂਟਰ ਦੇ ਵਿੱਚ ਮੁੜ ਤੋਂ ਜਿਹੜਾ ਹੈਗਾ ਜੀ 293 ਵੋਟਾਂ ਹੁਣ ਪੈ ਚੁੱਕੀਆਂ ਨੇ ਜੀ। 6293 ਆਮਨਾ ਸ਼ਾਹ ਨੂੰ, ਤੇ ਜੀਸ਼ਨ ਵਾਲਾ ਜਿਹੜੇ ਹੈਗੇ ਨੇ ਜੀ ਉਹ ਕੰਜ਼ਰਵੇਟਿਵ ਪਾਰਟੀ ਦੇ ਜਿੱਤ ਉਹ ਹਾਰ ਰਹੇ ਨੇ ਹੁਣ ਤਕਰੀਬਨ 28 ਵੋਟਾਂ ਤੋਂ।
ਸੋ ਅਗੇਨ ਇਹ ਫਸਵੀਂ ਟੱਕਰ ਹੈਗੀ ਹੈ। ਜਿਹੜੀ ਵੀ ਇਹ ਸੀਟ ਲੈ ਕੇ ਜਾਂਦਾ ਜੀ ਉਹ ਸਰਕਾਰ ਬਣਾਏਗਾ, ਜਾਂ ਫਿਰ ਜੇ ਕੰਜ਼ਰਵੇਟਿਵ ਲੈ ਜਾਂਦੀ ਤਾਂ ਫਿਰ ਮਿਨੋਰਿਟੀ ਸਰਕਾਰ ਬਣੇਗੀ ਤੇ ਗ੍ਰੀਨ ਪਾਰਟੀ ਬੈਲੈਂਸ ਜਿਹੜੀ ਹੋਲਡ ਕਰੇਗੀ। ਤੇ ਥਿੰਦ ਸਾਹਿਬ ਸਰੀ ਨਿਊਟਨ ਤੋਂ ਜਿਹੜਾ ਹੈਗਾ ਜੀ ਉਹਦੇ ਵਿੱਚ ਮੈਂ ਦੱਸਣਾ ਤੁਹਾਨੂੰ, ਸਰੀ ਨਿਊਟਨ ਦੇ ਵਿੱਚ ਤੇਗਜੋਤ ਸਿੰਘ ਬਲ ਕੰਜ਼ਰਵੇਟਿਵ ਪਾਰਟੀ ਦੇ 6486 ਵੋਟਾਂ ਲੈ ਗਏ ਨੇ ਤੇ ਜੈਸੀ ਸੁਨਰ BC NDP ਦੇ 7607। ਬਹੁਤ ਸੋ ਵੱਡਾ ਫਰਕ। 1200 ਤੋਂ ਵੱਧ ਵੋਟਾਂ ਦਾ ਫਰਕ, ਇਹ ਨਹੀਂ ਪੂਰਾ ਹੋਣਾ। ਸੋ ਹੁਣ ਸਾਡੇ ਨਾਲ ਗਗਨਦੀਪ ਸਿੰਘ ਸ਼ਾਮਲ ਹੋ ਰਹੇ ਹਨ। ਗਗਨਦੀਪ ਜੀ। ਜੀ ਸਿੰਘ ਸਾਹਿਬ, ਇਸ ਵੇਲੇ ਮੈਂ ਕੰਜ਼ਰਵੇਟਿਵ ਦੇ ਕੈਂਪ ਆਫਿਸ ਦੇ ਵਿੱਚ ਮੌਜੂਦ ਹਾਂ। ਉਹਨਾਂ ਦੇ ਪਾਰਟੀ ਬਹੁਤ ਜਿੱਥੇ ਉਹਨਾਂ ਨੇ ਰੱਖਿਆ ਹੋਇਆ ਰੌਕੀ ਮੈਂਟੇਨੀਅਰ, ਉੱਥੇ ਪਹੁੰਚਿਆ ਹੋਇਆ ਔਰ ਜਿਹੋ ਜਿਹੀ ਤਸਵੀਰ NDP ਦੇ ਵਾਚ ਪਾਰਟੀ ਦੇ ਵਿੱਚ ਨਜ਼ਰ ਆ ਰਹੀ ਸੀ, ਉਹੋ ਜਿਹੀ ਤਸਵੀਰ ਇੱਥੇ ਵੀ ਬਣੀ ਹੋਈ ਹੈ। ਸਨਾਟਾ ਇੱਥੇ ਵੀ ਛਾਇਆ ਹੋਇਆ ਹੈ। ਹਰ ਕਿਸੇ ਦੀ ਨਜ਼ਰਾਂ ਆਪਣੇ ਗੈਜਟਸ ਦੇ ਉੱਤੇ ਨੇ, TV ਸਕਰੀਨ ਦੇ ਉੱਤੇ ਨੇ ਔਰ ਹਰ ਕੋਈ ਇਹੀ ਉਡੀਕ ਕਰ ਰਿਹਾ ਹੈ ਕਿ ਕਦੋਂ ਇਹ ਨੰਬਰ ਵਿਨਿੰਗ ਵਾਲੇ ਜਿਹੜੇ ਨੰਬਰ ਨੇ ਉਹਦੇ ਵਿੱਚ ਤਬਦੀਲ ਹੁੰਦੇ ਹੋਏ ਨਜ਼ਰ ਆਉਣਗੇ। ਪਾਸਾ ਇੱਕ ਪਾਸਾ ਹੁੰਦਾ ਹੋਇਆ ਕਦੋਂ ਨਜ਼ਰ ਆਊਗਾ। ਹਾਲਾਂਕਿ ਪਹਿਲਾਂ ਜਦੋਂ ਇੱਥੇ ਦੱਸ ਰਹੇ ਆ ਕੇ ਗੱਲਬਾਤ ਕੀਤੀ ਤਾਂ ਇੱਥੇ ਜਿਹੜੇ ਲੋਕ ਮੌਜੂਦ ਨੇ ਉਹ ਕਹਿ ਰਹੇ ਨੇ ਕਿ ਪਹਿਲਾਂ ਇੱਥੋਂ ਕੁਝ ਘੰਟੇ ਪਹਿਲਾਂ ਮਾਹੌਲ ਟੋਟਲੀ ਡਿਫਰੈਂਟ ਸੀ, ਕਿਉਂਕਿ ਜਿਸ ਤੱਕ ਨਾ ਆਪਾਂ ਵੀ ਉਹ ਰੁਝਾਨ ਦਿਖਾਏ ਜਿਹੜੀਆਂ ਸੀਟਾਂ ਦੇ ਉੱਤੇ ਸ਼ਾਇਦ ਉਮੀਦ ਵੀ ਨਹੀਂ ਸੀਗੀ, ਉਹਨਾਂ ਸੀਟਾਂ ਦੇ ਉੱਤੇ ਜਦੋਂ ਕੰਜ਼ਰਵੇਟਿਵ ਨੇ ਜਿੱਤ ਹਾਸਲ ਕੀਤੀ ਤਾਂ ਉਹਨਾਂ ਸੀਟਾਂ ਦੇ ਉੱਤੇ ਜਦੋਂ ਇੱਥੇ ਜਿੱਤ ਹਾਸਲ ਉਹਨਾਂ ਉਮੀਦਵਾਰਾਂ ਨੂੰ ਹੋਈ, ਉਹਨਾਂ ਕੈਂਡੀਡੇਟਸ ਨੂੰ ਹੋਈ ਤਾਂ ਇੱਕ ਜਸ਼ਨ ਦਾ ਮਾਹੌਲ ਇੱਥੇ ਬਣਿਆ ਹੋਇਆ ਸੀਗਾ ਤੇ ਬਹੁਤ ਸਾਰੇ ਲੋਕ ਇੱਥੇ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਸੀ। ਪਰ ਹੁਣ ਸੇਮ ਸਿਨੈਰੀਓ ਜੋ NDP ਦੇ ਆਫਿਸ ਦੇ ਵਿੱਚ ਬਣਿਆ ਹੋਇਆ ਸੀਗਾ, ਉਹਨਾਂ ਦੀ ਸੌਰੀ ਵਾਚ ਪਾਰਟੀ ਦੇ ਵਿੱਚ ਬਣਿਆ ਹੋਇਆ ਸੀ, ਉਹੀ ਸਿਨੈਰੀਓ ਸੇਮ ਉਹੀ ਹਾਲਾਤ ਜਿਹੜੇ ਨੇ ਉਹ ਇੱਥੇ ਵੀ ਇਹਨਾਂ ਦੀ ਵਾਚ ਪਾਰਟੀ ਦੇ ਵਿੱਚ ਬਣੇ ਹੋਏ ਨੇ। ਇੱਕ ਵਾਰ ਤਸਵੀਰ ਜਿਹੜੀ ਹੈ ਤੁਸੀਂ ਉਹ ਦੇਖੋ ਕਿ ਇਸ ਵੇਲੇ ਲੋਕ ਜਿਹੜੇ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਨੰਬਰ ਜਿਹੜੇ ਨੇ ਉਹ ਬਦਲਦੇ ਹੋਏ ਨਜ਼ਰ ਆਉਣਗੇ, ਕਦੋਂ ਤਸਵੀਰਾਂ ਜਿਹੜੀਆਂ ਨੇ ਉਹ ਬਦਲਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ NDP 46 ਦੇ ਉੱਤੇ ਹੈ, ਕੰਜ਼ਰਵੇਟਿਵ 45 ਦੇ ਉੱਤੇ ਹੈ, ਗ੍ਰੀਨ 2 ਦੇ ਉੱਤੇ ਨੇ। ਤਾਂ ਕਿਵੇਂ ਦੀ ਤਸਵੀਰ ਹੌਲੀ ਹੌਲੀ ਸਾਫ਼ ਹੁੰਦੀ ਹੈ, ਉਸਦਾ ਇੰਤਜ਼ਾਰ ਹਰ ਕੋਈ ਕਰ ਰਿਹਾ ਹੈ। ਸਾਹਿਬ ਜੀ। ਤਿੰਨ ਸਾਹਿਬ ਵੈਂਕੂਵਰ ਲੰਗਾਰਾ ਤੋਂ ਸੁਨੀਤਾ ਧੀਰ ਜਿੱਤ ਗਏ ਨੇ ਜੀ। ਉੱਥੇ 8084 ਵੋਟਾਂ ਉਹ ਲੈ ਗਏ ਨੇ। ਇਹ ਬੜੀ ਵੱਡੀ ਇੱਕ ਵਿਕਟਰੀ ਹੋਈ। ਮਾਈਕਲ ਲੀ ਦਾ ਸਟਰੋਂਗ ਹੋਲਡ ਜਿਹੜਾ ਕਿ BC ਯੂਨਾਈਟਿਡ ਦਾ ਬੜਾ ਵੱਡਾ ਇੱਕ ਸਟਰੋਂਗ ਹੋਲਡ ਹੈਗਾ ਸੀ, ਉੱਥੇ ਇਹ ਜਿੱਤ ਜਿਹੜੀ ਹੈ ਉਹ ਹੋ ਗਈ ਹੈ। ਸੋ ਹੁਣ ਇਹੀ ਸੀਟ ਜਿਹੜੀ ਜੀ ਸਾਡੀ ਸਰੀ ਨਾਰਥ ਦੀ ਇਹੀ ਡਿਸਾਈਡ ਕਰੇਗੀ ਕਿ ਸਰਕਾਰ ਕੌਣ ਬਣਾਉਂਦਾ ਹੈ, ਮਿਨੋਰਿਟੀ ਸਰਕਾਰ ਬਣਾਉਂਦੀ ਹੈ ਜਾਂ ਬਣਦੀ ਹੈ ਲੰਗੜੀ ਸਰਕਾਰ। ਇਹਨਾਂ ਦੇ ਜਿੱਤਣ ਨਾਲ ਇਹ ਤਾਂ ਪਹਿਲਾਂ ਹੀ ਲੀਡ ਕਰ ਰਹੇ ਸੀ ਜੀ। NDP ਦੀ ਇਹ ਸੀਟ ਸੀ। ਨਹੀਂ, ਇਹ ਲਿਬਰਲ ਦੀ ਸੀਟ ਸੀ ਪਹਿਲਾਂ, ਹੁਣ NDP ਲੈ ਗਈ। ਹੁਣ NDP ਸਟਰੋਂਗ ਹੋਲਡ ਲਿਬਰਲ ਸੀਟ ਸਦਾ ਰਹੀ ਹੈ ਇਹ ਮਾਈਕਲ ਲੀ ਹੁਣਾਂ ਦੀ ਐਕਟੀ। ਜੇ ਆਪਾਂ ਥੋੜ੍ਹਾ ਜਿਹਾ ਸਰੀ ਦੀਆਂ 2 ਰਾਈਡਿੰਗ ਦੇ ਵਿੱਚ ਵਾਪਸ ਆਈਏ, ਸਰੀ ਪੈਨੋਰਾਮਾ ਤਾਂ ਸਰੀ ਸਰਪੈਂਟਾਈਨ ਰਿਵਰ, ਇਹ ਉਧਰੋਂ ਲਿੰਡਾ ਹੈਪਨਰ ਹੁਣੀ ਕੋਈ 500 ਵੋਟ 'ਤੇ ਲੀਡ ਕਰਦੇ ਆ। ਤਾਂ ਜਿਹੜੀ ਹੈਗੀ ਆ ਸਰੀ ਪੈਨੋਰਾਮਾ, ਇਹ ਕੰਜ਼ਰਵੇਟਿਵ ਬ੍ਰਾਇਨ ਥੈਪਰ, ਇਹ ਕੋਈ 350 ਵੋਟਾਂ 'ਤੇ ਲੀਡ ਕਰਦੇ ਆ। ਸੋ ਇੱਦਾਂ ਲੱਗਦਾ ਕਿ ਸਰੀ ਦੇ ਵਿੱਚ ਜਿਹੜੀਆਂ ਕੰਜ਼ਰਵੇਟਿਵ ਨੂੰ ਜਾ ਰਹੀਆਂ ਇਸ ਰਾਈਡਿੰਗ 'ਚ ਇਹ 300-500 ਵੋਟਾਂ ਦੇ ਆਸ-ਪਾਸ ਜੀ। ਸੋ ਕਾਫੀ ਕਲੋਜ਼ ਫਾਈਟ ਹੈਗੀ। ਭਾਵੇਂ ਇੱਕ ਸੀਟ ਦਾ ਫਰਕ ਹੈ ਇਸ ਵੇਲੇ ਲੀਡ ਦੇ ਵਿੱਚ, ਪਰ ਜੇ ਅਸੀਂ ਵੋਟਾਂ 'ਚ ਦੇਖਦੇ ਹਾਂ ਤਾਂ 2% ਉਹਨਾਂ ਨੂੰ NDP ਨੂੰ 45% ਵੋਟਾਂ ਪਈਆਂ ਨੇ ਅਤੇ ਕੰਜ਼ਰਵੇਟਿਵ ਨੂੰ 43% ਵੋਟਾਂ ਪਈਆਂ ਨੇ ਜੀ। ਹਾਂ, ਆਲਮੋਸਟ ਜੋ ਕੁਝ ਪੋਲ ਕਹਿੰਦੇ ਸੀਗੇ ਉਹੀ ਗੱਲ ਹੋਈ। ਤੇ ਐਬਟਸਫੋਰਡ ਦਾ ਵੀ ਦੱਸ ਦਈਏ ਜੀ। ਐਬਟਸਫੋਰਡ ਮਿਸ਼ਨ ਤੋਂ ਜਿਹੜਾ ਹੈਗਾ ਜੀ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਜਿੱਤ ਗਏ ਨੇ ਰੀਮ ਗੈਸਪਰ, ਜਿਹੜੇ ਕਿ 13,239 ਵੋਟਾਂ ਲੈ ਕੇ ਜਿੱਤੇ ਨੇ ਤੇ ਪੈਮ ਅਲੈਕਸਿਸ BC NDP ਦੇ 10,543 ਵੋਟਾਂ ਇਹਨਾਂ ਨੂੰ ਮਿਲੀਆਂ ਨੇ। ਕਾਫੀ ਫਰਕ ਹੈਗਾ। ਐਂਡ ਟੋਟਲ ਪਰਸੈਂਟੇਜ ਆਫ ਵੋਟ ਜਿਹੜੀ ਹੁਣ ਕਾਊਂਟ ਹੋ ਚੁੱਕੀ ਹੈ 94.83% ਹੋ ਚੁੱਕੀ ਹੈ। ਸੋ 5% ਹੋਰ ਬੈਲਟਸ ਰਹਿੰਦੇ ਨੇ। ਐਬਟਸਫੋਰਡ ਸਾਊਥ ਦੀ ਗੱਲ ਕਰ ਲਈਏ ਤਾਂ ਉੱਥੇ ਬਰੂਸ ਬੈਨਮਨ ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਪਹਿਲਾਂ BC ਯੂਨਾਈਟਿਡ ਨਾਲ ਸਨ, ਉਹ ਜਦੋਂ ਜੌਨ ਰਸਟਡ ਤੋਂ ਬਾਅਦ ਇਹ ਸਨ ਜਿਨ੍ਹਾਂ ਨੇ ਕਿ ਜੁਆਇਨ ਕੀਤੀ ਸੀ ਕੰਜ਼ਰਵੇਟਿਵ ਪਾਰਟੀ ਤੇ 12,848 ਵੋਟਾਂ ਲੈ ਗਏ ਨੇ। ਤੇ ਸੈਰਾ ਕੂਨਰ BC NDP ਦੇ 7,220 ਵੋਟਾਂ ਲੈ ਕੇ ਗਏ ਨੇ। ਐਬਟਸਫੋਰਡ ਵੈਸਟ ਦੀ ਗੱਲ ਕਰ ਲਈਏ ਤਾਂ ਉੱਥੇ ਕੰਜ਼ਰਵੇਟਿਵ ਪਾਰਟੀ ਦੇ ਕਰਕੀ ਨਿਊਫੀਲਡ ਜਿਹੜੇ ਹੈਗੇ ਨੇ ਉਹ 11,214 ਵੋਟਾਂ ਲੈ ਗਏ ਨੇ, ਜਦਕਿ ਗ੍ਰੈਮ ਹਟਕਿਨਸਨ ਜਿਹੜੇ ਨੇ BC NDP ਦੇ 6,940 ਵੋਟਾਂ ਲੈ ਕੇ ਗਏ ਨੇ। ਸੋ ਇਹ ਐਬਟਸਫੋਰਡ ਦੇ ਰਿਜ਼ਲਟਸ ਹੈਗੇ ਨੇ ਜੀ। ਤਾਂ ਜੇ ਆਪਾਂ ਫਿਰ ਗ੍ਰੀਨਸ ਦੇ ਆਈਏ, ਜਿਹੜੀ ਵੈਸਟ ਵੈਨਕੂਵਰ ਸੀਟ ਵਿੱਚ ਸਕਾਈ ਰਾਈਡਿੰਗ ਆ, ਉਹਦੇ ਵਿੱਚ ਕੋਲ ਇੱਕੋ ਬੈਲਟ ਬਾਕਸ ਅੱਜ ਦਾ ਰਹਿ ਗਿਆ, ਪਰ ਗ੍ਰੀਨ ਕੈਂਡੀਡੇਟ ਇਹ ਲੀਡ ਕਰਦੇ ਹੈਗੇ ਆ ਆਲਮੋਸਟ
ਤੋਂ ਵੱਧ ਵੋਟਾਂ ਤੇ। ਸੋ ਲੱਗਦਾ ਇਹ ਗ੍ਰੀਨ ਨੂੰ ਮਿਲ ਜਾਣੀ ਆ, ਜਿਹੜੀ ਆਈਲੈਂਡ ਵਾਲੀ ਆ ਉਹ ਵੀ ਇਦਾਂ ਲੱਗਦਾ ਕਿ ਗ੍ਰੀਨ ਨੂੰ ਮਿਲ ਜਾਣੀ ਆ। So I think Greens are going to be really important party right now. ਹਾਂ, ਬੈਲੈਂਸ ਆਫ ਪਾਵਰ ਫਿਰ ਉਹਨਾਂ ਕੋਲ ਫਿਰ ਆ ਜਾਣੇ ਜੇ 2 ਸੀਟਾਂ ਲੈ ਜਾਂਦੇ ਨੇ ਜੀ। ਬਟ ਜੇ ਸੀਟ ਸਰੀ ਨਾਰਥ ਲੈ ਗਈ ਫਿਰ ਸਰਕਾਰ ਮੈਜੋਰਿਟੀ ਬਣਾ ਜਾਏਗੀ, ਐਨਡੀਪੀ ਬਣਾ ਜਾਏਗੀ। ਸੋ ਸਰੀ ਨਾਰਥ ਇਸ ਸਮੇਂ ਸਭ ਦੀਆਂ ਨਜ਼ਰਾਂ ਉੱਥੇ ਟਿਕੀਆਂ ਨੇ ਕਿ ਕੌਣ ਸਰਕਾਰ ਬਣਾਉਂਦਾ, ਨਹੀਂ ਤਾਂ ਗ੍ਰੀਨ ਪਾਰਟੀ ਜਿਸ ਤਰ੍ਹਾਂ ਤੁਸੀਂ ਕਿਹਾ ਬੈਲੈਂਸ ਆਫ ਪਾਵਰ ਸਰੀ ਨਾਰਥ ਨਹੀਂ, ਸਰੀ ਨਾਰਥ ਤੇ ਰਚਨਾ ਸਿੰਘ ਹੋਣਾ ਦੀ ਹੈ ਨਾ। ਆਰ ਯੂ ਟਾਕਿੰਗ ਅਬਾਊਟ ਜ਼ੀਸ਼ਾਨ ਵਾਲਾ ਹੋਣਾ ਵਾਲੀ ਰਾਈਡਿੰਗ? ਹਾਂਜੀ, ਉਹਨਾਂ ਦੀ ਆਈ ਥਿੰਕ ਰਾਈਡਿੰਗ ਦਾ ਨਾਮ ਕੁਝ ਹੋਰ ਹੈ। ਸੌਰੀ ਉਹਦੀ ਜੀ ਆਪਣੇ ਹੈਗੀ ਹੈ ਸਰੀ ਸਾਊਥ ਨਹੀਂ ਇੱਕ ਸੈਕਿੰਡ ਜੀ, ਸਰੀ ਸਿਟੀ ਸੈਂਟਰ ਸਿਟੀ ਸੈਂਟਰ ਹੈ ਜੀ। ਸੋ ਹੁਣ ਜਿਹੜੇ ਰਿਜ਼ਲਟਸ ਨੇ ਜੀ ਉਹ 6299 ਵੋਟਾਂ ਤੇ ਪਹੁੰਚ ਗਏ ਨੇ ਆਮਨਾ ਸ਼ਾਹ, ਤੇ ਜ਼ੀਸ਼ਨ ਵਾਲਾ ਜਿਹੜੇ ਨੇ ਜੀ ਉਹ 6261 ਵੋਟਾਂ ਤੇ ਹੈਗੇ ਨੇ। ਸੋ ਅਗੇਨ 39 ਵੋਟਸ ਦਾ ਹੁਣ ਫਰਕ ਪੈ ਗਿਆ ਹੈਗਾ, ਤੇ ਬਸ ਹੁਣ ਕਿਸੇ ਸਮੇਂ ਵੀ ਇੱਕ ਕਾਊਂਟਿੰਗ ਚੱਲ ਰਹੀ, ਜਿਹੜਾ ਲਾਸਟ ਬੈਲਟ ਬਾਕਸ ਹੈਗਾ ਕਿੰਨੀਆਂ ਕੁ ਵੋਟਾਂ ਉਹਦੇ 'ਚ ਕਿਹਦੇ ਹੱਕ 'ਚ ਜਾਂਦੀਆਂ ਨੇ, ਬਟ ਡੈਫੀਨਿਟਲੀ ਰੀਕਾਊਂਟ ਹੋਣਗੇ ਜੀ। ਐਡਵਾਂਸ ਵੋਟਿੰਗ ਬੈਲਟ ਬਾਕਸ ਵੀ ਇੱਕ ਰਹਿੰਦਾ ਜੀ ਇਸ ਰਾਈਡਿੰਗ ਦੇ ਵਿੱਚ, ਸੋ ਇਟ ਕੁਡ ਗੋ ਈਦਰ ਵੇ। ਐਂਡ ਆਈ ਥਿੰਕ ਜਦ ਤੱਕ ਦੁਬਾਰਾ ਰਿਪੀਟ ਕਾਊਂਟ ਨਹੀਂ ਹੁੰਦਾ ਤਦ ਤੱਕ ਫॉर ਸਰਟਨ ਸਾਨੂੰ ਵੀ ਨਹੀਂ ਪਤਾ ਰਹੇਗਾ। ਨਹੀਂ, ਤਦ ਤੱਕ ਤੁਸੀਂ ਘੋਸ਼ਿਤ ਵੀ ਨਹੀਂ ਕਰ ਸਕਦੇ, ਕਿਉਂਕਿ 100 ਤੋਂ ਅੰਡਰ ਜਿਹੜਾ ਉਹ ਆਟੋਮੈਟਿਕਲੀ ਰੀਕਾਊਂਟ ਹੋਏਗਾ, ਤੇ ਉਸ ਤੋਂ ਬਾਅਦ ਹੀ ਫਿਰ ਕੌਣ ਜਿੱਤਦਾ ਹੈ ਪਤਾ ਲੱਗੇਗਾ, ਤੇ ਕੌਣ ਸਰਕਾਰ ਬਣਾਉਂਦਾ ਹੈ, ਕੀ ਮੈਜੋਰਿਟੀ ਬਣਦੀ ਹੈ ਜਾਂ ਫਿਰ ਇਹ ਲੰਗੜੀ ਸਰਕਾਰ ਗ੍ਰੀਨਸ ਦੇ ਸਿਰ ਦੇ ਉੱਤੇ ਜੋ ਹੈ ਉਹ ਟਿਕੇਗੀ। ਇਹ ਹੁਣ ਸਮਾਂ ਹੀ ਦੱਸੇਗਾ ਜੀ। ਆਈ ਥਿੰਕ ਜਿੰਨੀ ਕੁ ਵੋਟ ਪੈ ਗਏ ਆ ਗ੍ਰੀਨਸ ਨੂੰ, ਆਈ ਥਿੰਕ ਆਪਾਂ ਸੇਫਲੀ ਕਹਿ ਸਕਦੇ ਹਾਂ ਕਿ ਇਹਨਾਂ ਨੇ ਹੋਲਡ ਕਰ ਲੈਣੀਆਂ ਇਹ 2 ਸੀਟਾਂ। I'm surprised Sonia Furstenau ਹੁਣੀ ਨਹੀਂ ਜਿੱਤ ਪਾਈ, because I think her performance, her campaign, her debates were all excellent. ਪਰਫਾਰਮੈਂਸ ਉਹਨਾਂ ਦੀ ਬਹੁਤ ਵਧੀਆ ਸੀ। ਰਾਈਡਿੰਗ ਇਹਨਾਂ ਲਈ ਰਿਸਕੀ ਸੀਗੀ, ਇਹਨਾਂ ਨੇ ਰਿਸਕ ਲਈ ਆ ਕਿ ਇਸ ਰਾਈਡਿੰਗ ਦੇ ਵਿੱਚ ਮੂਵ ਹੋਏ ਆ। ਸੋ ਉਹ ਰਿਸਕ ਅੱਜ ਰਿਜ਼ਲਟ ਦੱਸਦੀ ਆ ਕਿ ਨਹੀਂ ਸਫਲ ਹੋਏ ਇੱਥੇ। ਟੋਟਲ ਪਰਸੈਂਟੇਜ ਆਫ ਵੋਟਸ ਵਿੱਚ 8.29% ਵੋਟਾਂ BC ਗ੍ਰੀਨ ਪਾਰਟੀ ਨੂੰ ਪਈਆਂ ਨੇ, BC NDP ਨੂੰ 44.57% ਤੇ ਕੰਜ਼ਰਵੇਟਿਵ ਪਾਰਟੀ ਨੂੰ 43.48% ਵੋਟਾਂ ਪਈਆਂ ਹੈਗੀਆਂ। ਸੋ ਵੈਰੀ ਨੀਅਰ, ਬਹੁਤ ਘੱਟ ਇਹ ਜਿਹੜਾ ਹੈਗਾ ਪਰਸੈਂਟੇਜ ਪੁਆਇੰਟ ਵੀ ਨਹੀਂ ਹੈਗਾ ਜਿਹੜਾ ਫਰਕ ਹੈਗਾ BC NDP ਤੇ ਕੰਜ਼ਰਵੇਟਿਵ ਪਾਰਟੀ ਵਿੱਚ, ਜਿਹੜਾ ਪੋਪੂਲਰ ਵੋਟਸ ਜਿਹੜੀਆਂ ਉਹਨਾਂ ਨੂੰ ਪਈਆਂ ਹੈਗੀਆਂ ਨੇ। ਸੋ 95.15% ਬੈਲਟਸ ਕਾਊਂਟ ਹੋ ਚੁੱਕੇ ਨੇ ਜੀ, ਹੁਣ ਸਿਰਫ ਕੁਝ ਹੀ ਸਮਾਂ ਹੋਰ ਬਾਕੀ ਹੈਗਾ। 56.48% ਟੋਟਲ ਵੋਟ ਕਾਊਂਟ ਹੋ ਗਿਆ, ਤੇ ਮੇਰੇ ਖਿਆਲ 5% ਹੋ ਹੀ ਅਰਾਊਂਡ 57 to 58% ਤੱਕ ਵੋਟ ਜਾਏਗੀ। 2,04,884 ਵੋਟਾਂ ਹੁਣ ਤੱਕ ਕਾਊਂਟ ਹੋ ਚੁੱਕੀਆਂ ਨੇ। 3.5 ਮਿਲੀਅਨ ਦੇ ਵਿੱਚੋਂ ਇਹ ਹੁਣ ਵੋਟਾਂ ਕਾਊਂਟ ਹੋ ਚੁੱਕੀਆਂ ਨੇ। ਇਹ ਜੀ ਇੱਕ ਗੱਲ ਦੱਸਦੀ ਆ ਅੱਜ ਕਿ ਆਪਾਂ ਕਰਦੇ ਸੀਗੇ ਕਿ ਵੋਟਰ ਟਰਨ ਆਊਟ ਕਿੰਨੀ ਹੋਣੀ ਆ। ਪਿਛਲੀ ਵਾਰੀ 2020 ਦੇ ਵਿੱਚ 53% ਸੀ, ਅੱਜ ਮੈਨੂੰ ਲੱਗਦਾ 55-56 ਦੇ ਆਦ ਹੋਇਆ। ਭਾਵੇਂ 2 ਪਾਰਟੀਆਂ ਕਹਿ ਰਹੀਆਂ ਸੀਗੀਆਂ ਕਿ ਇਹ ਹਿਸਟੋਰਿਕ ਇਲੈਕਸ਼ਨ ਹੈ ਇਸ ਵੇਲੇ, ਰਾਈਟ, ਪਰ ਫਿਰ ਵੀ ਜਿਹੜਾ ਟਰਨ ਆਊਟ ਆ ਉਹ ਉਨਾ ਕੀ ਆ। ਸੋ ਇਹ ਵੀ ਇੱਕ ਲੌਂਗ ਟਰਮ ਲਈ ਸਵਾਲ ਇਹ ਆ ਸਾਡੇ ਸੂਬੇ ਦੇ ਵਿੱਚ ਕਿ ਸਾਡੀ ਜਿਹੜੀ ਵੋਟਰ ਪਾਰਟਿਸਿਪੇਸ਼ਨ ਆ ਉਹ ਕਿਉਂ ਕਿ ਇਹ 50-55% ਦੇ ਆਦ ਕਿਉਂ ਨਹੀਂ ਵੱਧਦੀ ਹੈ। ਉਹਦਾ ਕਈ ਕਾਰਨ ਨੇ ਜੀ। ਇੱਕ ਤਾਂ ਕਾਰਨ ਮੈਂ ਮਹਿਸੂਸ ਜਿਹੜਾ ਕੀਤਾ ਉਹ ਇਹ ਆ ਕਿ ਜਿਹੜੀ ਐਡਵਾਂਸ ਪੋਲਿੰਗ ਆ ਪਹਿਲਾਂ ਬਹੁਤ ਲਿਮਿਟਡ ਖੋਲ੍ਹਦੇ ਸੀ, ਐਤਕੀ ਦੇਖੋ ਐਡਵਾਂਸ ਪੋਲਿੰਗ ਇਹਨਾਂ ਨੇ ਕਈ ਦਿਨ ਵਧਾ ਦਿੱਤੇ, ਤਕਰੀਬਨ ਹਫ਼ਤਾ ਹੀ ਚੱਲਦੀ ਰਹੀ, 10 ਹਫ਼ਤਾ ਚੱਲਦੀ ਰਹੀ, ਤੇ ਤਕਰੀਬਨ 1 ਮਿਲੀਅਨ ਤੋਂ ਵੱਧ ਇਹਨਾਂ ਨੇ ਐਡਵਾਂਸ ਪੋਲਿੰਗ ਪੈ ਗਈ। ਜੇ ਯੂਨੀਵਰਸਿਟੀਆਂ ਦੇ ਵਿਹੜਿਆਂ ਦੇ ਵਿੱਚ, ਕਾਲਜਾਂ ਦੇ ਵਿਹੜਿਆਂ ਦੇ ਵਿੱਚ ਬੂਥ ਲਾਏ ਜਾਣ ਔਰ ਇਹ ਟਾਈਮ ਹੋਰ ਵਧਾ ਦਿੱਤਾ ਜਾਏ ਜਿਹੜਾ ਐਡਵਾਂਸ ਪੋਲਿੰਗ ਦਾ ਥਾਂ ਦੇ ਉੱਤੇ, ਸੋ ਕੋਈ ਰੀਜ਼ਨ ਨਹੀਂ ਕਿ ਐਡਵਾਂਸ ਪੋਲਿੰਗ ਦੇ ਵਿੱਚ ਜਿਹੜੀ ਲੋਕਾਂ ਦੀ ਵੋਟਰ ਦੀ ਪਾਰਟਿਸਿਪੇਟ ਜਿਹੜਾ ਅੱਜ ਨਹੀਂ ਆ ਸਕਿਆ ਜਾਂ ਅੱਜ ਦੀ ਬਿਮਾਰ ਹੋ ਗਿਆ ਜਾਂ ਅੱਜ ਕੋਈ ਵੀ ਗੱਲ ਹੋ ਗਈ ਉਸ ਨੂੰ ਉਹਦੀ ਵੋਟ ਨਹੀਂ ਪਈ। ਇਹ ਵੀ ਦੇਖਣਾ ਪਊਗਾ ਜਦੋਂ ਫਾਈਨਲ ਰਿਜ਼ਲਟ ਆ ਗਿਆ ਕਿ ਜਿਹੜਾ 18 ਸਾਲ ਦੀ ਉਮਰ ਤੋਂ ਲੈ ਕੇ 34 ਸਾਲ ਦਾ ਡੈਮੋਗ੍ਰਾਫਿਕ ਆ ਉਹਨਾਂ ਦੀ ਅੱਜ ਕਿੰਨੀ ਪਰਸੈਂਟੇਜ ਵੋਟ ਪਾਰਟਿਸਿਪੇਟ ਕਰਦੇ ਆ। ਐਂਡ ਆਈ ਥਿੰਕ ਇੱਕ ਫੈਕਟਰ ਨਾਟ ਇੰਨਾ ਪਰਸੈਂਟੇਜ ਵਾਈਜ਼ ਸ਼ਾਇਦ ਹਿਊਜ ਨਾ ਹੋਵੇ, ਬਟ ਮੇਰੇ ਐਕਸਪੀਰੀਅੰਸ ਦੇ ਉਹਦੇ ਕਾਫੀ ਲੋਕੀ ਜਿਹੜੇ ਫੋਨ ਕਰਕੇ ਕਹਿੰਦੇ ਸੀਗੇ there are a lot of voters who didn't want to vote for NDP but were not sure, they didn't want to vote for Conservatives either. Absolutely. And they're like ਦਫਾ ਕਰੋ ਅਸੀਂ ਵੋਟ ਹੀ ਨਹੀਂ ਪਾਉਣੀ। ਇੱਥੋਂ ਤੱਕ ਕਿ ਇੱਕ ਨੌਜਵਾਨ ਨੇ ਅਪਲਾਈ ਕਰ ਦਿੱਤਾ BC ਇਲੈਕਸ਼ਨ ਕੋਲੇ ਕਿ ਨੋਟਾ ਦਾ ਇੰਤਜ਼ਾਮ ਹੋਣਾ ਚਾਹੀਦਾ, which I don't think is a great idea, but yes, ਬਹੁਤ ਲੋਕੀ ਸੀ ਜਿਹੜੇ ਐਤਕੀ ਫੀਲ ਕਰ ਰਹੇ ਸੀ we are not NDP supporters but we also cannot see ourselves voting for Conservatives.
ਇੱਕ ਥੋੜਾ ਇਹ ਵੀ ਹੈ ਵਿਊ ਜਿਹੜਾ ਮੈਂ ਸੁਣਦਾ ਬਹੁਤ ਸਾਰਿਆਂ ਤੋਂ, ਬਹੁਤ ਸਾਰੇ ਬੰਦੇ ਕਹਿੰਦੇ ਲੈ ਜੀ ਮੇਰੀ ਇੱਕ ਵੋਟ ਵਾਏ ਦਾ ਕਿਹੜਾ ਕੋਈ ਫਰਕ ਪੈਣਾ, ਕਾਹਦੇ ਲਈ ਜਾਣਾ। ਇਹ ਸਾਡਾ ਐਟੀਟਿਊਡ ਆ। ਕਈ ਵਾਰੀ ਇਹ ਵੀ ਲੱਗਦਾ ਹੈ ਕਿ ਆਪਣੇ ਦੇਸ਼ ਦੇ ਵਿੱਚ ਈਵਨ ਫੈਡਰਲੀ ਵੀ ਲੋਡ ਵੋਟਰ ਟਰਨ ਆਊਟ ਆ, ਕਿਉਂਕਿ ਇੱਥੇ ਜਿਹੜੀਆਂ ਆਮ ਲੋਕੀ ਜਿਹੜੇ ਮੈਜੋਰਟੀ ਲੋਕ ਸਾਰੀਆਂ ਲੋੜਾਂ ਸਾਰੀਆਂ ਲੋਕਾਂ ਦੀਆਂ ਪੂਰੀਆਂ ਹੋਈਆਂ। ਉਹ ਕਹਿੰਦੇ ਲੈ ਜੇ ਕੰਜ਼ਰਵੇਟਿਵ ਜਿੱਤ ਕੇ ਮੈਨੂੰ ਇਹਨਾਂ ਨੇ ਮੈਨੂੰ ਕੀ ਦੇ ਦੇਣਾ ਆ, ਐਨਡੀਪੀ ਨੇ ਮੈਨੂੰ ਕੀ ਦੇਣਾ। ਐਂਡ ਉਹੀ ਸੋਚ ਜੀ ਜਿਹੜੀ ਪ੍ਰਚਲਿਤ ਜਿਹੜੇ ਮੁਲਕਾਂ 'ਚੋਂ ਅਸੀਂ ਆਏ ਕਿ ਇਹ ਸਿਆਸਤਦਾਨ ਤਾਂ ਵਾਅਦੇ ਹੀ ਕਰਦੇ ਨੇ, ਕਿਹੜੇ ਪੂਰੇ ਹੋਣੇ ਨੇ, ਵੱਡੇ ਵੱਡੇ ਵਾਅਦੇ ਕਰ ਦਿੰਦੇ ਨੇ। ਇਹ ਵੀ ਇੱਕ ਪੁਆਇੰਟ ਹੈ ਜਿਹੜਾ ਬਹੁਤ ਸਾਰੇ ਜਿਹੜੇ ਲੋਕ ਨੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਪੁਨੀਤ, ਕਈ ਕਾਲਸ ਆਈਆਂ ਜੀ ਕਿਹਨੂੰ ਪਾਈਏ। ਮੈਂ ਕਿਹਾ ਜੀ ਜਿਹਨੂੰ ਮਰਜ਼ੀ ਪਾਓ, ਪਰ ਵੋਟ ਤਾਂ ਪਾ ਕੇ ਆਓ। ਪਰ ਨਹੀਂ, ਐਨਡੀਪੀ ਨੂੰ ਪਾਉਣਾ ਨਹੀਂ ਚਾਹੁੰਦੇ ਤੇ ਕੰਜ਼ਰਵੇਟਿਵ ਦੇ ਕੁਝ ਸਾਨੂੰ ਨਜ਼ਰ ਨਹੀਂ ਆਉਂਦਾ ਕੈਂਡੀਡੇਟਸ ਦੇ ਵਿੱਚ। ਸੋ ਇਹ ਸੋਚ ਵੀ ਕਾਫੀ ਹੈ। ਆਈ ਥਿੰਕ ਇਹ ਬਹੁਤ ਜ਼ਰੂਰੀ ਹੈ ਲੋਕਾਂ ਨੂੰ ਅੰਡਰਸਟੈਂਡ ਕਰਨਾ ਕਿ ਜਿਹੜੀ ਵੋਟ ਪਾਉਣੀ ਹੈ ਨਾ, ਇਹ ਸਾਡੀ ਪ੍ਰਿਵਿਲੇਜ ਨਹੀਂ ਹੈ, ਇਹ ਸਾਡੀ ਜ਼ਿੰਮੇਵਾਰੀ ਹੈ। ਐਂਡ ਸਪੈਸ਼ਲੀ ਕਮਿੰਗ ਫਰਮ ਅ ਮਾਈਨੋਰਿਟੀ ਐਂਡ ਪੀਪਲ ਆਫ ਕਲਰ, ਸਾਡੇ ਤੇ ਐਂਸੈਸਟਰਸ ਨੇ ਬੜਾ ਲੜ ਕੇ ਸਾਡੇ ਲਈ ਰਾਈਟ ਲਈ ਹੈ ਵੋਟ ਲਈ। ਵੀ ਆਰ ਟੇਕਿੰਗ ਇਟ ਵੈਰੀ ਲਾਈਟਲੀ। 41 ਵੋਟਸ ਦਾ ਫਰਕ ਪੈ ਗਿਆ ਜੀ। ਹੁਣ ਆਮਨਾ ਸ਼ਾਹ ਜਿੱਤ ਰਹੇ ਨੇ 41 ਵੋਟਾਂ ਦੇ ਨਾਲ, ਤੇ ਛੇਤੀ ਹੀ ਉਹਨੇ ਪਤਾ ਲੱਗ ਜਾਏਗਾ ਜੀ ਕਿ ਕੀ ਇਹ ਹੁਣ ਮੈਜੋਰਿਟੀ ਸਰਕਾਰ ਬਣਨ ਜਾ ਰਹੀ ਹੈ ਜਾਂ ਫਿਰ ਹੰਗ ਸਰਕਾਰ ਬਣੇਗੀ। ਇਹ ਸਰੀ ਸਿਟੀ ਸੈਂਟਰ ਹੀ ਇਸ ਸਮੇਂ ਨਿਰਣੇ ਕਰੇਗਾ ਕੌਣ ਸਰਕਾਰ ਬਣਾਉਂਦਾ। ਜੇ ਐਨਡੀਪੀ ਵਾਲੇ ਜਿੱਤ ਜਾਂਦੇ ਨੇ ਤਾਂ ਫਿਰ ਤਾਂ ਉਹਨਾਂ ਦੀ ਮੈਜੋਰਿਟੀ ਹੋਗੀ ਜੀ। ਯਾ 46 ਨੇ ਜੇ ਜਿੱਤ ਜਾਂਦੇ ਫਿਰ ਮੈਨੂੰ 47 ਦੀ ਲੋੜ ਆ। ਹਾਂਜੀ, ਫਿਰ ਹੋ ਜਾਏਗੀ ਨਾ, ਸਰੀ ਸਿਟੀ ਸੈਂਟਰ ਮਿਲ ਜਾਏਗੀ। ਜਿੱਤ ਜਾਂਦੇ ਆ ਇੱਕ ਨਾਲ ਤਾਂ ਫਿਰ ਉਹਨਾਂ ਦੀ ਸਰਕਾਰ ਬਣ ਜਾਏਗੀ ਨਾ ਮੈਜੋਰਿਟੀ। ਉਹ ਇਲੈਕਟਡ ਸ਼ੋ ਕਰ ਰਹੇ ਹੈ। ਓਕੇ ਜੀ ਹੋ ਜਾ ਫਿਰ 47। ਆਈ ਥਿੰਕ ਐਨੀ ਨੇਲ ਬਾਈਟਿੰਗ ਵੀਸੀ ਦੀ ਹਿਸਟਰੀ 'ਚ ਕੋਈ ਇਲੈਕਸ਼ਨ ਵੀ ਨਹੀਂ ਹੋਈ। ਜੇ ਲੈ ਜਾਂਦੇ ਨੇ ਆਪਣਾ ਕੰਜ਼ਰਵੇਟਿਵਸ ਦੇ ਸੀਟ ਤੇ ਫਿਰ ਉਸ ਤੋਂ ਬਾਅਦ ਗ੍ਰੀਨ ਪਾਰਟੀ ਇੱਧਰ ਨੂੰ ਆ ਰਿਹਾ ਸੀਗਾ, ਮੈਂ ਲਿਖਿਆ ਸੀਗਾ ਮੇਰੀ ਪ੍ਰੈਡਿਕਸ਼ਨ ਹੈ ਜੀ ਕਿ 47 ਵੋਟਾਂ ਦੀ ਜਿੱਤ ਹੋਣੀ ਆ, ਜਾਂ ਇਹ ਕੰਜ਼ਰਵੇਟਿਵ ਨੂੰ ਪੈਣੀ ਆ ਜਾਂ ਐਨਡੀਪੀ ਨੂੰ। ਬਸ ਦੇਖ ਲਓ 46-47 ਵੀ ਨਹੀਂ ਪੈਣੀਆਂ ਨੇ। ਕੰਜ਼ਰਵੇਟਿਵ ਨੂੰ 2 ਸੀਟਾਂ ਜਿੱਤਣ ਦੀ ਜ਼ਰੂਰਤ ਆ ਜੀ। ਉਹ ਤੋਂ ਬਾਅਦ ਜੇ 2 ਸੀਟਾਂ ਨਹੀਂ ਜੀ ਹੁਣ ਨਹੀਂ ਜਿੱਤ ਸਕਦੇ। ਇੱਕੋ ਹੀ ਸੀਟ ਜਿਹੜੀ ਹੈਗੀ ਹੈ ਇਹ ਲੈ ਕੇ ਜਾਣਗੇ, ਜੇ ਲੈ ਕੇ ਜਾਂਦੇ ਨੇ ਸਰੀ ਸਿਟੀ ਸੈਂਟਰ ਦੀ। ਪਰ ਇਸ ਸਮੇਂ 41 ਵੋਟਾਂ ਦੇ ਫਰਕ ਨਾਲ ਉਹ ਹਾਰ ਰਹੇ ਹੈਗੇ ਨੇ। ਸੋ ਛੇਤੀ ਹੀ ਇਹਦਾ ਪਤਾ ਲੱਗ ਜਾਏਗਾ। ਬਟ ਉਹ ਗੱਲ ਮੈਨੂੰ ਫਿਰ ਆ ਗਈ ਜੀ, ਜਿਹੜੀ ਇਹ ਗੱਲ ਕਰ ਰਹੇ ਸਨ ਬਰਜ ਢਾਂਸ ਸਾਹਿਬ ਕਿ ਵੈਂਕੂਵਰ ਦੀ ਉਹ ਸੀਟ ਜਿਹੜਾ ਜਿੱਤੇਗਾ ਉਹੀ ਸਰਕਾਰ ਬਣਾਏਗਾ। ਉਹ ਸੀਟ ਤੁਹਾਡੀ ਐਨਡੀਪੀ ਲੈ ਗਈ ਜੀ। ਉਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਆ। ਹੋ ਸਕਦਾ ਮੈਂ ਜਿਹੜੀ ਗੱਲ ਕਹਿਣ ਲੱਗਾ ਮੈਨੂੰ ਨਹੀਂ ਕਹਿਣੀ ਚਾਹੀਦੀ। ਸਾਡੀ ਜਿਹੜੀ ਸਾਊਥ ਏਸ਼ੀਅਨ ਵੋਟ ਆ ਉਸ ਰਾਈਡਿੰਗ ਦੇ ਵਿੱਚ ਕੁਝ ਮੈਨੂੰ ਲੱਗਦਾ 18% ਟੋਟਲ ਆ, ਰਾਈਟ। ਬਹੁਤ ਸਾਰੇ ਜਿਹੜੇ ਪੁਰਾਣੇ ਸਾਡੇ ਪਰਿਵਾਰ ਆ ਪੰਜਾਬੀਆਂ ਦੇ ਰਹਿੰਦੇ ਆ, ਉਹ ਐਕਚੁਅਲੀ ਉਹ ਐਨਡੀਪੀ ਨੂੰ ਵੋਟ ਪਾਉਂਦੇ ਜੀ। ਭਾਵੇਂ ਉੱਤੋਂ ਬਾਹਰੋਂ ਦਾ ਕਰਦੇ ਜੀ ਅਸੀਂ ਕੰਜ਼ਰਵੇਟਿਵ ਬਣ ਗਏ, ਅਸੀਂ ਕੰਜ਼ਰਵੇਟਿਵ ਦੀ ਸਪੋਰਟ ਕਰਨੀ ਆ, ਪਰ ਫਿਰ ਵੀ ਅਲਟੀਮੇਟਲੀ ਬਹੁਤ ਸਾਰੇ ਉਹ ਐਨਡੀਪੀ ਨੂੰ ਵੋਟ ਪਾਉਂਦੇ ਜੀ। ਨਹੀਂ, ਉਹ ਫਿਰ ਪੁਰਾਣਾ ਜੀ ਜਿਹੜੇ ਵਰਕਰਸ ਜਿਹੜੀ ਮਿਲਸ ਕੰਮ ਕੀਤਾ ਉਹਨਾਂ ਦੀ ਸੋਚ ਜਿੰਨਾ ਮਰਜ਼ੀ ਹੋ ਜਾਏ ਉਹ ਦੇ ਆਰ ਅਟਿਊਨ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਦੀ ਬਦੌਲਤ ਹੀ ਉਹਨਾਂ ਨੂੰ ਸਾਰੇ ਰਾਈਟਸ ਮਿਲੇ ਨੇ ਤੇ ਜਿੱਥੇ ਵੀ ਉਹ ਪਹੁੰਚੇ ਨੇ ਉਹਦੇ ਬਦਲੇ ਪਹੁੰਚੇ ਨੇ। ਜਿਹੜੇ ਰੇਸਿਜ਼ਮ ਹੁੰਦੀ ਸੀ ਜਾਂ ਹੋਰ ਗੱਲਾਂ ਹੁੰਦੀਆਂ ਸੀ ਉਹਦਾ, ਔਰ ਉਸ ਵੇਲੇ ਉਸ ਜ਼ਮਾਨੇ 'ਚ ਯੂਨੀਅਨਸ ਹੈਲਪ ਵੀ ਕਰਦੀਆਂ ਸੀ। ਦੇ ਪਲੇਡ ਅ ਵੈਰੀ ਇੰਪੋਰਟੈਂਟ ਰੋਲ। ਸਾਡੀ ਹਿਸਟਰੀ ਕੈਨੇਡਾ ਦੀ ਇਹੀ ਆ ਕਿ ਸੀਸੀਐਫ ਜਿਹੜੀ ਪਹਿਲਾਂ ਪਾਰਟੀ ਸੀ ਐਨਡੀਪੀ ਤੋਂ, ਮਿਨੋਰਟੀਜ਼ ਦੀ ਜਿਹੜੀ ਫਾਈਟ ਆ ਉਹਨਾਂ ਨੇ ਦਿੱਤੀ ਆ, ਫਿਰ ਐਨਡੀਪੀ ਨੇ ਦਿੱਤੀ ਆ। ਪਰ ਜਿਹੜੀ ਆਪਾਂ ਗੱਲ ਕਰਦੇ ਆ ਕਿ ਜਿਹੜੇ ਪੁਰਾਣੇ ਪਰਿਵਾਰ ਆ ਮਿਲਾਂ ਮੁਲਾਂ ਦੇ ਵਿੱਚ ਕੰਮ ਕੀਤਾ, ਚਲੋ ਪੁਰਾਣੇ ਤਾਂ ਹੋਊਗੇ, ਜਿਹੜੇ ਪਿਛਲੇ 40 ਸਾਲਾਂ 'ਚ ਵੀ ਆਏ ਆ ਉਹ ਵੀ ਅੱਜ ਕੱਲ੍ਹ ਅਮੀਰ ਬੰਦੇ ਬਣੇ ਹੋ ਆ, ਘਰ ਪ੍ਰੋਪਰਟੀਆਂ ਸਾਰਿਆਂ ਦੇ ਕੋਲ ਆ, ਪਰ ਅਖੀਰ ਦੇ ਵਿੱਚ ਵੋਟ ਪਾਉਣੀ ਹੈਗੀ ਐਨਡੀਪੀ ਨੂੰ। It'll be interesting ਕਿ ਜੇ ਹੁਣ 47 ਤੇ 45 ਤੇ ਰਹਿ ਜਾਂਦੀ ਹੈ ਐਨਡੀਪੀ forms government. Not interesting, but I think worthwhile for John Rusted ਹੁਣੀ ਵੀ to sit and ponder and then try to bring maybe the BC United supporters back as well. ਹੁਣ ਵਿਸ਼ਾਲ ਦਿਲ ਨਾਲ ਅੱਗੇ ਆ ਕੇ ਕਰਨਾ ਚਾਹੀਦਾ ਤੇ ਅਗਲੇ 4 ਸਾਲ ਹੀ ਨੇ ਜੀ, ਜ਼ਿਆਦਾ ਸਮਾਂ ਨਹੀਂ ਹੈਗਾ। Yeah, because if they want to come back and defeat NDP again, right and center right, they will all have to come together. But then again ਉਹਦੇ ਚ ਪੁਨੀਤ ਜੀ 11 ਸਾਲ ਹੋ ਜਾਣਗੇ ਤੇ 11 ਸਾਲਾਂ 'ਚ ਤਾਂ ਕੋਈ ਵੀ ਇਨਕੰਬੈਂਸੀ ਫੈਕਟਰ ਫਿਰ ਹੋ ਜਾਂਦਾ। ਤੁਸੀਂ ਇੱਦਾਂ ਨਾ ਇਹਨੂੰ ਦੇਖੋ, ਤੁਸੀਂ ਦੇਖੋ ਜੇ ਆਪਾਂ BC ਲਿਬਰਲ ਨੇ 16 ਸਾਲ ਰਾਜ ਕੀਤਾ ਇੱਥੇ, ਸੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਜਿਹੜੀ ਅੱਜ ਦਾ ਰਿਜ਼ਲਟ ਵਾ 4 ਸਾਲਾਂ ਦੇ ਵਿੱਚ ਐਨਡੀਪੀ। ਮੈਂ ਇਹਨੂੰ ਹੋਰ ਨਜ਼ਰੀਏ ਨਾਲ ਦੇਖਦਾ, ਕਿਉਂਕਿ ਜੇ ਹੁਣ ਐਨਡੀਪੀ ਦੀ ਸਰਕਾਰ ਬਣ ਜਾਂਦੀ ਆ ਤਾਂ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ, ਉਹਨਾਂ ਲਈ ਤਾਂ ਇਹ ਪਹਿਲੀ ਇਲੈਕਟਡ ਟਰਮ ਆ
Yeah, That's right. ਪਹਿਲਾਂ ਉਹ ਜੌਨ ਹਾਰਗਨ ਦੇ ਹੈਂਡ ਪਿਕਡ ਬਿਲਕੁਲ ਪ੍ਰੀਮੀਅਰ ਰਹੇ ਨੇ। ਰਾਈਟ। ਐਕਚੁਅਲੀ ਤਾਂ ਲੀਡਰਸ਼ਿਪ ਵੀ ਉਹਨਾਂ ਨੂੰ ਪਲੈਟਰ ਤੇ ਦਿੱਤੀ ਗਈ ਹੈ। ਪਬਲਿਕ ਨੇ ਐਤਕੀ You're true, right. ਪਹਿਲੀ ਵਾਰੀ ਉਹਨਾਂ ਨੂੰ ਮੈਂਡੇਟ ਦੇਣਾ। ਜੀ ਸੋ ਇਹ ਇੱਕ ਬਹੁਤ ਵੱਡੀ ਗੱਲ ਆ ਉਹਨਾਂ ਲਈ ਕਿ ਜੇ ਹੁਣ ਉਹ ਜਿੱਤਦੇ ਨੇ, ਹੁਣ ਉਹਨਾਂ ਨੇ ਅਰਨ ਕੀਤਾ, ਹੁਣ ਉਹ ਮੈਂਡੇਟ ਲੈ ਕੇ ਪਬਲਿਕ ਦਾ ਇੱਕ ਪ੍ਰੀਮੀਅਰ ਦੇ ਤੌਰ ਤੇ ਕੰਮ ਕਰਨਾ। ਯੂ ਆਰ ਐਬਸੋਲੂਟਲੀ ਮੇਰੇ ਰਾਈਟ। ਖਿਆਲ ਇਹ ਡਿਫਰੈਂਟ ਹੋਏਗੀ ਉਹਨਾਂ ਲਈ ਵੀ, ਇਹ ਚੈਲੰਜ ਹੋਏਗੀ ਕਿਉਂਕਿ ਪਹਿਲਾਂ ਵਾਲੇ ਪ੍ਰੀਮੀਅਰ ਤਾਂ ਸੀ, ਪਾਵਰਸ ਤਾਂ ਉਨੀਆਂ ਹੀ ਸੀ, ਲੇਕਿਨ ਜਿਸ ਤਰੀਕੇ ਨਾਲ ਉਹ ਪ੍ਰੀਮੀਅਰਸ਼ਿਪ ਉਹਨਾਂ ਕੋਲੇ ਆਈ ਸੀ, ਜੀ ਇਹ ਅਸਲੀ ਜਿਹੜੀ ਜਮਹੂਰੀਅਤ ਦੇ ਵਿੱਚ ਪ੍ਰੀਮੀਅਰ ਬਣਨ ਦਾ ਜਿਹੜਾ ਤੌਰ ਤਰੀਕਾ ਉਹ ਆਹੀ ਹੈ। ਜੀ ਔਰ ਇਹ ਸਿੱਖ ਵੀ ਰਹੇਗੀ ਉਹਨਾਂ ਲਈ ਕਿਉਂਕਿ ਹਾਰਗਨ ਸਾਹਿਬ ਹੋਣਾ ਤੋਂ ਬਾਅਦ ਹੁਣ ਜੇ ਆਪਾਂ ਡੇਵਿਡ ਈਬੀ ਹੋਣਾ ਦੀ ਪਰਫਾਰਮੈਂਸ ਦੇਖੀਏ ਤੇ ਉਹ ਕੰਪੈਰੀਟਿਵਲੀ ਡਾਊਨ ਗਈ ਹੈ ਕੰਸੀਡਰਿੰਗ ਦ ਨੰਬਰ ਆਫ ਸੀਟਸ ਦੈਟ ਦੇ ਬੇਅਰਲੀ ਵਨ ਦਿਸ ਟਾਈਮ, ਹੈ ਨਾ। ਸੋ ਇਹ ਉਹਨਾਂ ਲਈ ਸਿੱਖ ਵੀ ਰਹੇਗੀ ਕਿ 2022 ਦੀਆਂ ਨੰਬਰ ਆਫ ਸੀਟਸ ਦੇ ਕੁਡਨਟ ਮੇਨਟੇਨ ਦੈਟ, ਹੈ ਨਾ, despite collapse of one of the parties. So he has a lot to ponder as well. Yeah, ਪਿਛਲੀ ਵਾਰੀ 55 ਸੀਟਾਂ ਸੀਆਂ, ਹੁਣ 47 ਇਹ ਰਹਿ ਗਈਆਂ ਫਰਜ਼ ਕਰ ਦੋ, ਰਾਈਟ। 8 ਸੀਟਾਂ ਜਦੋਂ ਇਹ ਘੱਟ ਸੀਟਾਂ ਸੀਗੀਆਂ, ਹੁਣ ਜਿਹੜੀਆਂ 6 ਐਡ ਕੀਤੀਆਂ ਗਈਆਂ ਉਹ ਵੀ ਨਹੀਂ ਇਹਨਾਂ ਨੇ ਪਿਕਅਪ ਕੀਤੀਆਂ, ਰਾਈਟ। ਸੋ ਬੜੀ ਇੰਟਰਸਟਿੰਗ ਗੱਲ ਚੱਲ ਰਹੀ ਆ। ਆਈ ਥਿੰਕ ਇਹਦੇ ਰਾਹੀਂ ਇੱਕ ਮੈਸੇਜ ਮੈਨੂੰ ਲੱਗਦਾ ਜਿਹੜਾ NDP ਨੂੰ ਗਿਆ ਕਿ ਜਿਹੜਾ ਇਹਨਾਂ ਨੇ ਸਾਡਾ ਡੈਫਿਸਿਟ ਬਹੁਤ ਵਧਾ ਦਿੱਤਾ, ਉਹ ਵੀ ਮੈਨੂੰ ਲੱਗਦਾ ਇਹਨਾਂ ਨੂੰ ਸੋਚਣਾ ਪੈਣਾ। ਮਹਿੰਗਾਈ ਦਾ ਜਿਹੜਾ ਸੀ ਜੀ ਕਾਰਡ, ਉਹ ਬਹੁਤ ਅਹਿਮ ਰੋਲ ਪਲੇ ਕੀਤਾ ਕਿਉਂਕਿ ਆਮ ਜਨਤਾ ਅਗੇਨ ਫਿਰ ਉਹੀ ਗੱਲ ਆ ਜਾਂਦੀ ਜੀ, ਕਿਉਂਕਿ ਮਿਊਨਿਸਪਲ, ਪ੍ਰੋਵਿੰਸ਼ੀਅਲ ਤੇ ਫੈਡਰਲ ਲੈਵਲ ਦੇ ਕਈ ਇਸ਼ੂਜ਼ ਜਿਹੜੇ ਨਾ ਜੀ ਉਹ ਮੇਜਰ ਮੈਸ ਵੋਟ ਬੇਸ ਜਿਹੜੀ ਨਹੀਂ ਸਮਝਦੇ। ਹੁਣ ਜੇ ਅਸੀਂ ਅਫੋਰਡੇਬਿਲਿਟੀ ਦੀ ਜਦੋਂ ਗੱਲ ਕਰਨੇ ਆ, ਕਈ ਲੋਕਾਂ ਨੂੰ ਤਾਂ ਇਹ ਨਹੀਂ ਸੀ ਕਿ ਜਿਹੜਾ ਬੈਂਕ ਦੇ ਰੇਟ ਕੱਟ ਰਹੇ ਨੇ, ਹੁਣ ਜਿਹੜੇ ਇੰਟਰਸਟ ਰੇਟ ਕੱਟ ਰਹੇ ਨੇ, ਕਿਹੜੀ ਗਵਰਨਮੈਂਟ ਰਿਸਪੌਂਸਿਬਲ ਹੈ। ਅਫੋਰਡੇਬਿਲਿਟੀ ਦਾ ਵੀ ਜਿਹੜਾ ਹਾਊਸਿੰਗ ਕ੍ਰਾਈਸਿਸ ਦੀ ਵੀ ਅਸੀਂ ਜ਼ਿਕਰ ਕਰਦੇ ਹਾਂ। ਸੋ ਇਹ ਸਾਰੇ ਇੰਟਰਮਿੰਗਲ ਇਸ਼ੂਜ਼ ਜਿਹੜੇ ਨੇ ਜੀ ਹਮੇਸ਼ਾ ਹੀ ਪਾਉਂਦੇ ਰਹੇ ਨੇ ਇੰਪੈਕਟ, ਐਂਡ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਦਾ ਅਸਰ ਪੈਂਦਾ ਹੀ ਰਹੇਗਾ। ਜਦੋਂ ਕੋਈ ਵੀ ਅਨਹੈਪੀ ਹੈਗਾ, ਔਖਾ ਹੈ, ਉਹ ਦੇ ਆਰ ਨਾਟ ਗੋਇੰਗ ਟੂ ਡਾਇਸੈਕਟ ਵੀ ਕਿਹੜੀ ਗਵਰਨਮੈਂਟ ਦੇ ਡਿਸੀਜਨਸ ਕਰਕੇ ਮੇਰੀ ਜ਼ਿੰਦਗੀ ਔਖੀ ਹੋ ਰਹੀ ਹੈ। ਬਟ ਐਟ ਦ ਸੇਮ ਟਾਈਮ ਜਿਹੜੀ ਉਹਨਾਂ ਦੀ ਕੈਂਪੇਨਿੰਗ ਵੀ ਸੀਗੀ NDP ਦੀ, ਦੇयर ਵਾਸ ਰੀਅਲੀ ਨਥਿੰਗ ਐਨੀਥਿੰਗ ਦੈਟ ਦੇ ਵਰ ਆਫਰਿੰਗ out of the way. ਉਹਨਾਂ ਦੀ ਕੈਂਪੇਨਿੰਗ ਜ਼ਿਆਦਾ ਸਿਰਫ ਇਹੀ ਸੀ ਵੀ ਰੈਸਟਡ ਨੂੰ ਵੋਟ ਨਾ ਪਾਓ ਬਿਕੋਜ਼ ਉਹ ਭਰੋਸੇ ਵਾਲਾ ਬੰਦਾ ਨਹੀਂ ਹੈ। They couldn't really enforce on what they have done in the last 7 years for which they should be re-elected. Absolutely. ਇੱਕ ਗੱਲ ਜਿਹੜੀ ਮੈਂ ਸੋਚਦਾ ਸੀਗਾ ਇਸ ਇਲੈਕਸ਼ਨ ਦੇ ਵਿੱਚ ਵੀ, ਹੋਰ ਜਿਹੜੇ ਸਪੈਸ਼ਲੀ ਇਹ ਡੈਮੋਗ੍ਰਾਫਿਕ 18 ਸਾਲ ਤੋਂ 34 ਸਾਲ ਦਾ ਤੱਕ ਆ, ਬਾਕੀ ਵੀ ਆ ਬੰਦੇ ਕਹਿ ਰਹੇ ਆ ਕਿ ਕੋਈ ਇਹਨਾਂ ਦੋਹਾਂ ਲੀਡਰਾਂ ਨੇ ਕੋਈ ਲੌਂਗ ਟਰਮ ਨਹੀਂ ਦੱਸਿਆ ਕਿ ਇਹਨਾਂ ਦੀ ਦੂਰਅੰਦੇਸ਼ੀ ਦਾ ਇਹਨਾਂ ਦੀ ਵਿਜ਼ਨ ਕੀ ਆ ਦੇਸ਼ ਆਪਣੇ ਸੂਬੇ ਲਈ। ਹੁਣ ਜੇ ਆਪਾਂ ਇਨਫਰਾਸਟਰਕਚਰ ਦੀ ਗੱਲ ਕਰੀਏ, ਆਪਾਂ ਸਾਰਿਆਂ ਨੂੰ ਪਤਾ, ਤੁਸੀਂ ਪੁਲ ਬਣਾਉਣਾ ਹੋਵੇ, ਟਨਲ ਬਣਾਉਣੀ ਹੋਵੇ, ਹਾਈਵੇ ਨੂੰ ਵਾਈਡਨ ਕਰਨਾ ਹੋਵੇ, ਜੇ ਅੱਜ ਅਸੀਂ ਐਲਾਨ ਕਰਦੇ ਹਾਂ ਉਹਨੂੰ 10-15 ਸਾਲ ਲੱਗਣੇ ਆ। ਆਈ ਥਿੰਕ ਲੋਕੀ ਇਹ ਮਹਿਸੂਸ ਕਰਦੇ ਆ ਕਿ ਲੀਡਰਸ਼ਿਪ ਦੱਸਦੀ ਨਹੀਂ ਹੈਗੀ, ਰਿਐਲਿਟੀ ਨਹੀਂ ਦੱਸਦੇ ਕਿ ਅਸੀਂ ਆਉਂਦੇ, ਸਾਨੂੰ ਇਹ 10-15-20 ਸਾਲ ਲੱਗਣੇ ਆ ਪਹੁੰਚਣੇ ਲਈ। ਟਾਈਮ ਦੀ ਗੱਲ ਛੱਡੋ, ਐਤਕੀ ਇਸ ਇਲੈਕਸ਼ਨ ਦੇ ਵਿੱਚ ਦੋਨਾਂ ਲੀਡਰਾਂ ਨੇ ਜਿੰਨੇ ਵਾਅਦੇ ਕੀਤੇ ਆ, ਪਹਿਲੀਆਂ ਇਲੈਕਸ਼ਨਸ ਮੈਂ ਦੇਖਦਾ ਰਿਹਾ, ਲੋਕ ਹਰ ਵਾਰੀ ਪ੍ਰੋਮਿਸ ਕਰਦੇ ਆ, ਕੋਈ ਨਾ ਕੋਈ ਵਾਅਦੇ ਹੁੰਦੇ ਆ। ਐਤਕੀ ਤਾਂ ਵਾਅਦਿਆਂ ਦੀ ਝੜੀ ਲਾਤੀ ਉਹਨਾਂ ਨੇ, ਕੋਈ ਇਹੋ ਜਿਹੀ ਚੀਜ਼ ਨਹੀਂ ਛੱਡੀ। ਜਦੋਂ ਮਾੜੀ ਜੀ ਗੱਲ ਵੀ ਕਿਸੇ ਨੇ ਕੀਤੀ ਆ, ਇੱਕਦਮ ਪ੍ਰੋਮਿਸ ਕਰਤਾ। ਐਤਕੀ ਦੋਵੇਂ ਫੇਰੀ ਵਾਲੇ ਬਣੇ ਹੋਏ ਸੀ, ਆਪਣੀ ਰੇੜੀ ਤੇ ਕਿਹੜਾ ਗਾਹਕ ਜ਼ਿਆਦਾ ਖਿੱਚਣਾ। ਬਸ ਉਹ ਲੋਕਾਂ ਨੂੰ, ਵੋਟਰ ਨੂੰ ਖਿੱਚਣ ਲਈ ਇੰਨੀ ਡੈਸਪੀਰੇਸ਼ਨ ਉਹਨੇ ਜ਼ਾਹਰ ਕੀਤੀ ਆ ਕਿ ਕਈ ਇਹੋ ਜਿਹੀਆਂ ਮੰਗਾਂ ਸੀ ਜਿਨ੍ਹਾਂ ਦਾ ਕੋਈ ਬਹੁਤਾ ਅਰਥ ਨਹੀਂ ਸੀ ਬਣਦਾ। ਉਹਨਾਂ ਨੇ ਕਿਹਾ ਯੈਸ ਅਸੀਂ ਇਹ ਵੀ ਕਰਾਂਗੇ, ਔਰ ਉਹਦੇ ਬਾਕਾਇਦਾ ਤੌਰ 'ਤੇ ਉਹਨੂੰ ਵਧਾ ਚੜਾ ਕੇ ਇਹ ਜਿਹੜੇ ਛੋਟੇ ਛੋਟੇ ਕਈ ਇਸ਼ੂ ਸੀ ਉਹ ਪ੍ਰੋਵਿੰਸ਼ੀਅਲ ਇਸ਼ੂ ਬਣਾ ਕੇ ਉਹਨਾਂ ਨੂੰ ਵਾਅਦਾ ਕਰ ਲਿਆ ਗਿਆ। ਹੁਣ ਜਿਹੜਾ ਵੀ ਪ੍ਰੀਮੀਅਰ ਬਣਦਾ ਉਹ ਇਹ ਵਾਅਦੇ ਪੂਰੇ ਕਰ ਸਕਣਗੇ? ਇਹ ਬਹੁਤ ਵੱਡਾ ਸਵਾਲ ਹੈ। ਇਹੀ ਆਪਾਂ ਗੱਲ ਕਰ ਰਹੇ ਸੀ ਕਿ ਡੇਵਿਡ ਈਬੀ ਹੋਣਾ ਵਾਸਤੇ ਵੀ ਇਹ ਸਿੱਖ ਹੈ ਬਿਕੋਜ਼ ਪਿਛਲੇ 7 ਸਾਲ ਹੁਣ ਜੇ ਅਸੀਂ ਹਸਪੀਟਲ ਦਾ ਫॉर ਐਗਜ਼ਾਮਪਲ ਇੱਕ ਛੋਟਾ ਜਿਹਾ ਐਗਜ਼ਾਮਪਲ ਲੈ ਲਈਏ, ਉਹਨੂੰ ਇੰਨੀ ਵਾਰੀ ਅਨਾਉਂਸ ਵੀ, ਇੰਨੇ ਤਾਂ ਹਸਪੀਟਲ 'ਚ ਕਮਰੇ ਨਹੀਂ ਸੀ ਜਿੰਨੀਆਂ ਉਹਦੀਆਂ ਅਨਾਉਂਸਮੈਂਟਸ ਹੋ ਗਈਆਂ। ਲੋਕੀ ਅੱਕ ਚੁੱਕੇ ਸੀ ਕਿ ਉਹ ਹੁਣ ਸ਼ੁਰੂ ਵੀ ਕਰੋ। ਐਂਡ ਇਨ ਦ ਪਾਸਟ ਦੇ ਹੈਡ ਸੀਨ ਦੈਟ, ਹੁਣ ਜੋ ਮਰਜ਼ੀ ਆਪਾਂ ਕਹੀਏ ਵਟ ਐਵਰ ਦ ਰੀਜ਼ਨ ਇਜ਼, ਬਟ ਅਰਾਊਂਡ BC ਲਿਬਰਲ ਗਵਰਨਮੈਂਟ ਜਿਹੜੀ ਇਨਫਰਾਸਟਰਕਚਰ ਬਣਦਾ ਸੀਗਾ ਉਹ ਟਾਈਮ ਨਾਲ ਬਣ ਜਾਂਦਾ ਸੀ। And so I think this was also a huge failure for them to say, okay, yes, we are doing something for the city, but it's one thing to say कि government ने वधिया decision लिया, but a bureaucracy ਇੰਨੀ ਹੈ, ਔਰ ਉਹਦੀ performance, ਉਹਦੀ actual implementation 'ਚ ਕਿੰਨਾ time ਲੱਗਦਾ ਹੈ, people get frustrated with that as well. You have to perform too. It's one thing to say, yes, I've announced it. Very true.
ਐਂਡ ਆਈ ਫੇਵਰ ਦਿਸ ਹਸਪੀਟਲ, ਬਟ ਬਣੇਗਾ ਕਦੋਂ? ਬਟ ਡੈਮੋਗ੍ਰਾਫਿਕਸ ਬਹੁਤ ਅਹਿਮ ਰੋਲ ਪਲੇ ਕਰਦੇ ਨੇ, ਜਿਸ ਤਰ੍ਹਾਂ ਬਰਜਟਾਹਾਂ ਸਾਹਿਬ ਗੱਲ ਕਰ ਰਹੇ ਸਨ ਕਿ ਜਿਹੜਾ ਇਨਗ੍ਰੇਨਡ ਮਾਈਂਡ ਹੈ ਨਾ, ਹੁਣ ਆਪਾਂ ਸਰੀ ਪੈਨੋਰਾਮਾ ਨੂੰ ਲੈ ਲਈਏ ਤੇ ਸਰੀ ਨਿਊਟਨ ਨੂੰ ਲੈ ਲਈਏ, ਸਾਰੇ ਸਾਡੇ ਕਾਲਜ ਜਿਹੜੇ ਕਾਲ ਕਰਦੇ ਸਨ, ਹਰ ਇੱਕ ਕੋਈ ਇਹ ਬਲੇਮ ਕਰਦਾ ਸੀ 10-10 12-12 ਘੰਟਿਆਂ ਦੀ ਵੇਟ ਹੈਗੀ ਐਮਰਜੈਂਸੀ ਰੂਮ ਵਿੱਚ। ਤੁਸੀਂ ਸਮਾਲ ਬਿਜ਼ਨਸਿਸ ਦਾ ਕਿਹਾ ਬਹੁਤ ਮਹਿੰਗੇ ਹੋ ਗਏ ਨੇ, ਟੈਕਸਿਸ ਬਹੁਤ ਵੱਧ ਚੁੱਕੇ ਨੇ, ਪਰ ਜਦੋਂ ਵੋਟਿੰਗ ਪੈਟਰਨ ਦੇਖਦੇ ਹੋ ਜਨੀ ਸਿਮਸ ਉੱਥੋਂ ਆ ਰਹੇ ਨੇ ਜਿਹੜੇ ਕਿ ਉੱਥੋਂ ਦੀ ਜਿਹੜੀ ਡੈਮੋਗ੍ਰਾਫਿਕ ਹੈਗੀ ਉਹਦੇ 'ਚ ਜ਼ਿਆਦਾ ਉੱਥੇ ਉਹ ਲੋਕ ਰਹਿੰਦੇ ਜਿਹੜੇ ਕਿ ਜ਼ਿਆਦਾ ਕਮਾਉਂਦੇ ਹੈਗੇ ਨੇ, ਬਿਜ਼ਨਸ ਓਰੀਐਂਟਡ ਹੈਗੇ ਨੇ। ਜਿਹੜੇ ਸਰੀ ਨਿਊਟਨ ਹੈ ਉੱਥੇ ਜ਼ਿਆਦਾਤਰ ਵਰਕਿੰਗ ਕਲਾਸ ਹੈਗੀ ਹੈ। ਸੋ ਉਹ ਅਸਰ ਪੈਂਦਾ ਹੀ ਪੈਂਦਾ ਹੈਗਾ, ਜਿਹੜੀ ਉਹ ਇਨਗ੍ਰੇਨਡ ਮਾਈਂਡ ਚੀਜ਼ ਹੈਗੀ ਹੈ। ਉਹ ਭਾਵੇਂ ਅਸੀਂ ਗੱਲਾਂ ਕਰ ਲੈਣੇ, ਪਰ ਜਦੋਂ ਵੋਟ ਪਾਉਣ ਕੋਈ ਜਾਂਦਾ ਹੈ, ਉਹ ਪੁਰਾਣੀ ਜਿਹੜੀ ਸੋਚ ਹੈ ਉਹ ਸ਼ਾਇਦ ਅਜੇ ਵੀ ਉਹਨਾਂ 'ਤੇ ਭਾਰੂ ਹੈਗੀ ਹੈ ਕਿ ਜੇ ਉਹ NDP ਨਾਲ ਜੁੜੇ ਨੇ ਤੇ NDP ਨਾਲ ਹੀ ਜੁੜੇ ਨੇ, ਭਾਵੇਂ ਉਸਦੀ ਕਾਰਗੁਜ਼ਾਰੀ ਨਹੀਂ ਠੀਕ ਰਹੀ, ਬਲੇਮ ਕਰਦੇ ਰਹੇ, ਬਟ ਸਟਿਲ ਵੋਟ ਉਹਨਾਂ ਨੂੰ ਹੀ ਪਈ। ਥੋੜੀ ਜਿਹੀ ਮੇਰੀ ਸਰੀ ਪੈਨੋਰਾਮਾ ਰਾਈਡਿੰਗ ਦੀ ਜਦੋਂ ਕਿਉਂਕਿ 2017 ਇਲੈਕਸ਼ਨ 'ਚ ਐਨਾਲਿਸਿਸ ਕੀਤਾ ਸੀਗਾ ਬੀਇੰਗ ਅ ਕੈਂਡੀਡੇਟ, ਅ ਹਿਊਜ ਉਸ ਇਲੈਕਸ਼ਨ ਤੋਂ ਪਹਿਲਾਂ ਮਾਰਵਿਨ ਹੰਟ ਹੁਣੀ ਉੱਥੇ ਸੀਗੇ ਐਂਡ ਹੀ ਵਨ ਅ ਲੋਟ ਆਫ ਪੋਲਸ ਦੇਅਰ। ਵਨ ਆਫ ਦ ਰੀਜ਼ਨਸ ਜਿੱਥੇ ਉੱਥੇ ਡੈਮੋਗ੍ਰਾਫਿਕ ਚੇਂਜ ਹੋ ਗਿਆ ਕਿ ਉਸ ਰਾਈਡਿੰਗ ਦੇ ਵਿੱਚ ਬਹੁਤ ਸਾਰੇ ਅਪਾਰਟਮੈਂਟ ਐਂਡ ਟਾਊਨ ਹਾਊਸ ਕੰਪਲੈਕਸਿਸ ਆਏ, ਐਂਡ ਦੈਟ ਵਾਜ਼ ਯੂਜੂਅਲੀ ਅਪਾਰਟਮੈਂਟਸ ਐਂਡ ਟਾਊਨ ਹਾਊਸਿਸ ਕੰਪਲੈਕਸ ਦੇ ਓਨਰਸ ਜਿਹੜੇ ਹੁੰਦੇ ਜਿਹੜੇ ਬਿਗਿਨਰਸ ਨੇ, ਯੂ ਪੁਟਿੰਗ ਯਰ ਫੁੱਟ ਇਨ ਟੂ ਦ ਮਾਰਕੀਟ ਐਂਡ ਯੰਗਰ ਫੈਮਲੀਜ਼ ਜਾਂ ਨਿਊ ਇਮੀਗ੍ਰੈਂਟਸ। ਸੋ ਉਹ ਵਾਲੇ ਜਿਹੜਾ ਡੈਮੋਗ੍ਰਾਫ ਕੈਟੇਗਰੀ ਸੀ ਉਹਨਾਂ ਲਈ ਅਫੋਰਡੇਬਿਲਿਟੀ ਬਿਕੇਮ ਅ ਹਿਊਜ ਇਸ਼ੂ। ਸੋ ਇਫ ਅਸੀਂ 2017 'ਚ ਬੜਾ ਵੀ ਵਰ ਟੂਟਿੰਗ ਦ ਹੌਰਨ ਕਿ ਜੌਬਸ ਬਹੁਤ ਆ ਗਈਆਂ, ਪੀਪਲ ਵਰ ਫੀਲਿੰਗ ਕਿ ਜੌਬਸ ਆ ਤੇ ਗਈਆਂ ਪਰ ਮੇਰੇ ਤੋਂ ਤਾਂ ਆਈ ਕਾਂਟ ਮੇਕ ਮਾਈ ਐਂਡਸ ਮੀਟ, ਐਂਡ ਆਈ ਥਿੰਕ ਦ ਸੇਮ ਥਿੰਗ ਵਾਜ਼ ਹੈਪਨਿੰਗ ਨਾਓ। no matter how much NDP was saying we are the people for the masses, ਆਮ ਜਨਤਾ ਰਿਅਲਾਈਜ਼ ਕਰ ਰਹੀ ਸੀ ਵੀ ਸਾਡੀ ਜ਼ਿੰਦਗੀ ਤੇ ਨਿਗਾਰ ਆ ਰਿਹਾ, ਹਾਊ ਕਮ ਵੀ ਆਰ ਨਾਟ ਏਬਲ ਟੂ ਮੇਕ ਆਰ ਐਂਡਸ ਮੀਟ। ਕੈਂਡੀਡੇਟਸ ਦੀ ਜਿਹੜੀ ਹਾਰ ਜਿੱਤ ਆ ਉਹ ਸਿਰਫ ਬਲੈਕ ਐਂਡ ਵਾਈਟ 'ਚ ਇਹ ਨਹੀਂ ਦੇਖੀ ਜਾ ਸਕਦੀ ਕਿ ਵੋਟਰ ਦੀ ਕੀ ਆਈਡੀਓਲੋਜੀ ਆ, ਉੱਥੇ ਦੀ ਡੈਮੋਗ੍ਰਾਫਿਕਸ ਦੀ ਕੀ ਆਈਡੀਓਲੋਜੀ ਸੀ। ਹਾਰ ਜਿੱਤੇ ਤਾਂ ਬਹੁਤ ਫੈਕਟਰ ਆ, ਆਈਡੀਓਲੋਜੀ ਪਿੱਛੇ ਵੋਟ ਪਾਉਣ ਵਾਲੇ ਵੋਟਰ ਦੀ ਤਾਂ ਐਕਚੁਅਲੀ ਮੈਨੂੰ ਕਈ ਵਾਰੀ ਲੱਗਦਾ ਮਾਈਨੋਰਿਟੀ ਆ। ਮੈਜੋਰਿਟੀ ਉਹਨਾਂ ਵੋਟਰਸ ਦੀ ਹੈ ਜਿਨ੍ਹਾਂ ਦੀਆਂ ਪਰਸਨਲ ਖੁੰਦਕਾਂ ਨੇ, ਉਹ ਕਿਸੇ ਨੂੰ ਹਰਾਉਣਾ ਚਾਹੁੰਦੇ ਨੇ ਜਾਂ ਉਹਨਾਂ ਦੇ ਕਈ ਹੋਰ ਗਰੁੱਪ ਦੇ ਇਸ਼ੂਜ਼ ਨੇ, ਇੰਨੀਆਂ ਹੋਰ ਗੱਲਾਂ ਨੇ ਜਿਹੜੀ ਵੋਟ ਪਾਉਣ ਵੇਲੇ ਲੋਕ ਕੰਸੀਡਰ ਕਰਦੇ ਨੇ, ਪਰਟੀਕੂਲਰਲੀ ਇਨ ਸਾਊਥ ਏਸ਼ੀਅਨ ਕਮਿਊਨਿਟੀ ਜਾਂ ਈਵਨ ਦੂਸਰੀ ਕਮਿਊਨਿਟੀ ਦੇ ਵਿੱਚ ਵੀ ਉਹਨਾਂ ਦੇ ਬਾਇਸਿਸ ਨੇ ਜਿਹੜੇ ਉਹ ਵੀ ਉਸ ਦਿਨ ਰਿਫਲੈਕਟ ਹੁੰਦੇ ਆ ਜਿਸ ਦਿਨ ਉਹ ਵੋਟ ਪਾਉਣ ਜਾਂਦੇ ਆ। ਕਿਉਂਕਿ ਜਿਹੜੀ ਫਿਕਸਡ ਵੋਟ ਹੈ ਪਾਰਟੀ ਦੀ ਉਹ ਤੇ ਹਰੇਕ ਇਲੈਕਸ਼ਨ 'ਚ ਫਿਕਸਡ ਹੀ ਰਹਿਣੀ ਹੈ। ਉਹਨੇ ਕੀ ਵੋਟਾਂ ਪੈਂਦੀਆਂ, ਜਿਹੜੇ ਵਿਚਕਾਰਲੇ ਬੰਦੇ ਨੇ ਜਿਹੜੇ ਕਿਸੇ ਇੱਕ ਪਾਰਟੀ ਨਾਲ ਸਟਰੋਂਗਲੀ ਐਫੀਲੀਏਟ ਨਹੀਂ ਕਰਦੇ, ਉਹਨਾਂ ਨੇ ਇਹ ਦੇਖਣਾ ਵੀ ਮੇਰੀ ਰੋਜ਼ਾਨਾ ਜ਼ਿੰਦਗੀ ਕਿੱਦਾਂ ਬੈਟਰ ਹੋਏਗੀ, ਕਿਹਨੇ ਬੈਟਰ ਕੀਤੀ ਹੈ, ਇਸ ਸਰਕਾਰ ਨੇ ਕੀਤੀ ਹੈ ਕਿ ਨਹੀਂ ਕੀਤੀ, ਇਹਨਾਂ ਨੂੰ ਕੱਢੋ, ਜਾਂ ਹੋਰ ਸਰਕਾਰ ਬੈਟਰ ਕਰੇਗੀ ਕਿ ਨਹੀਂ, ਉਹਨੂੰ ਲਿਆਓ। ਜਿਹੜੇ ਜਿਤਾਉਣ ਹਰਾਉਣ ਵਾਲਾ ਬਾਕੀ ਦੀ ਵੋਟਰ ਆ ਉਹਨਾਂ ਦੇ ਬਹੁਤ ਬਾਇਸਿਸ ਨੇ ਜੀ, ਬਹੁਤ ਕਿਸਮ ਦੇ ਉਹਨਾਂ ਦੀ ਆਈਡੀਓਲੋਜੀਜ਼ ਨੇ। ਕਈਆਂ ਨੂੰ ਇੱਥੋਂ ਤੱਕ ਕਿ ਜਿਵੇਂ ਸਾਡੀ ਇੱਥੋਂ ਦਖਲ ਅੰਦਾਜ਼ੀ ਪੰਜਾਬ ਦੀਆਂ ਪੰਚਾਇਤੀ ਇਲੈਕਸ਼ਨਾਂ ਤੋਂ ਲੈ ਕੇ ਦੂਜੀ ਇਲੈਕਸ਼ਨਾਂ 'ਤੇ ਪੈਸੇ ਖਰਚਣ ਤੋਂ ਲੈ ਕੇ ਇੱਥੋਂ ਉੱਥੇ ਜਾ ਕੇ ਨਾਅਰੇ ਲਾਉਣ ਤੱਕ ਆ। ਇਸੇ ਤਰ੍ਹਾਂ ਹੁਣ ਜਿਹੜੀ ਆ ਫੋਰਨ ਇੰਟਰਫੇਰੈਂਸ ਦੀ ਗੱਲ ਚੱਲ ਰਹੀ ਆ, ਉਹ ਛੋਟੇ ਛੋਟੇ ਲੈਵਲ 'ਤੇ ਵੀ ਹੁਣ ਸ਼ੁਰੂ ਹੋਈ ਆ। ਹੌਲੀ ਹੌਲੀ ਜੀ ਅਮਨਾ ਸ਼ਾਹ ਥੋੜ੍ਹਾ ਜਿਹਾ ਅੱਗੇ ਨੂੰ ਜਾ ਰਹੇ ਨੇ, 43 ਵੋਟਾਂ ਦੇ ਫਰਕ ਨਾਲ ਹੁਣ ਜਿੱਤ ਰਹੇ ਨੇ। ਪਹਿਲਾਂ 41 ਸੀ, ਹੁਣ 43 ਤੇ ਹੋ ਗਿਆ ਹੈਗਾ। ਤੇ ਐਨੀ ਟਾਈਮ ਹੁਣ ਜੋ ਵੀ ਰਿਜ਼ਲਟ ਆਉਂਦਾ, ਬਟ ਡੈਫੀਨੇਟਲੀ ਇੱਥੇ ਰੀਕਾਊਂਟ ਹੋਏਗਾ ਜੀ। ਇੱਕ ਹੋਰ ਗੱਲ ਜਿਹੜੀ ਤੁਸੀਂ ਕਹੀ ਸੀ ਜੀ ਕਿ ਜੌਨ ਰਸਟਡ ਨੂੰ ਵੀ ਸੋਚਣਾ ਪਏਗਾ। ਥਿੰਨ ਸਾਹਿਬ ਤੁਸੀਂ ਜਿਹੜੇ ਸ਼ੁਰੂ 'ਚ ਗੱਲ ਕੀਤੀ ਸੀ, ਜਿਹੜਾ ਐਕਸਟ੍ਰੀਮ ਰਾਈਟ ਸੋਚ ਜਿਹੜੀ ਭਾਰੂ ਹੋ ਰਹੀ ਹੈ, ਕਿਉਂਕਿ ਟਰੋਲ ਜੋ ਐਤਕੀ ਸੋਸ਼ਲ ਮੀਡੀਆ 'ਤੇ ਤੁਸੀਂ ਦੇਖੋ, ਗੋ ਬੈਕ ਵਾਲਾ ਕੌਨਸੈਪਟ ਜਿਹੜਾ ਅਸੀਂ 60s 70s ਹੁੰਦੇ ਸੀ, ਉਹ ਐਤਕੀ ਬਹੁਤ ਕੁਝ ਪੜ੍ਹਨ ਨੂੰ ਵੇਖਣ ਨੂੰ ਮਿਲਿਆ। ਐਂਡ ਉਹਦੇ ਵਿੱਚ ਜਿਹੜਾ ਵਿਅਕਤੀ ਵਿਰੋਧ ਕਰ ਰਿਹਾ ਸੀ ਇਹ ਨਹੀਂ ਅਨਪੜ੍ਹ ਬੰਦਾ, ਜਿਹੜਾ ਪੜ੍ਹਿਆ ਲਿਖਿਆ ਵੀ ਵਿਰੋਧ ਕਰ ਰਿਹਾ ਸੀ, ਉਸ ਦੇ ਨਾਲ ਸਿੱਧਾ ਹੀ ਕੋਈ ਤੁਸੀਂ ਬਹਿਸ ਮੁਬੈਸੇ 'ਚ ਨਹੀਂ ਪੈ ਰਹੇ ਸੀ, ਤੁਸੀਂ ਸਿੱਧਾ ਹੀ ਉੱਤੇ ਲਿਖ ਰਹੇ ਸੀ ਗੋ ਬੈਕ ਟੂ ਦ ਕੰਟਰੀ ਫਰੋਮ ਵੇਅਰ ਯੂ ਹੈਵ ਕਮ। ਟਰੰਪਿਜ਼ਮ ਆ ਗਿਆ ਨਾ, ਨਾਟ ਦ ਰਾਈਟ। ਇਹ ਬੜਾ ਇੱਕ ਨਾਜ਼ੁਕ ਟੌਪਿਕ ਹੈ ਤੇ ਇੱਥੇ ਜੌਨ ਰਸਟਡ ਨੂੰ ਡੈਫੀਨੇਟਲੀ ਜਿਹੜਾ ਹੈਗਾ ਇਹਦੇ ਉੱਤੇ ਧਿਆਨ ਦੇਣਾ ਪਏਗਾ। ਤੇ ਉਹ ਜਿਹੜੇ ਵੋਟਰਸ ਦੀ ਆਪਾਂ ਗੱਲ ਕਰ ਰਹੇ ਸੀ, ਜਿਹੜੇ ਕਹਿ ਰਹੇ ਸੀ ਵੀ ਮੈਂ NDP ਨੂੰ ਤੇ ਕਦੀ ਨਹੀਂ ਵੋਟ ਪਾਵਾਂਗਾ, ਬਟ ਮੈਂ ਕੰਜ਼ਰਵੇਟਿਵਸ ਨੂੰ ਨਹੀਂ ਪਾਉਣਾ ਚਾਹ ਰਿਹਾ ਵੋਟ, ਉਹਦਾ ਹਿਊਜ ਰੀਜ਼ਨ ਇੱਕ ਰੇਸਿਜ਼ਮ ਵੀ ਸੀਗਾ। they felt ਕਿ some of them are rednecks। ਕਿਉਂਕਿ ਇਸ ਲੈਵਲ ਤੱਕ ਜਿੱਥੇ ਅੱਜ ਅਸੀਂ ਪਹੁੰਚੇ, ਜਿਹੜੀ ਸਾਡੇ ਬਜ਼ੁਰਗਾਂ ਨੇ ਜੱਦੋ ਜਹਿਦ ਕੀਤੀ, ਉਸ ਦੇ ਬਾਅਦ ਅੱਜ ਅਸੀਂ ਪਹੁੰਚੇ ਤੇ ਫਿਰ ਕੀ ਅਸੀਂ ਪ੍ਰਾਂਤ ਨੂੰ ਪਿੱਛੇ ਲੈ ਕੇ ਜਾਣਾ, ਇਹ ਵੀ ਇੱਕ ਪੁਆਇੰਟ ਹੈਗਾ। ਇਹ ਗੱਲ ਜਿਹੜੀ ਮੈਂ ਨੋਟ ਕੀਤੀ ਆ, ਕਈ ਬੰਦੇ ਜਿਹੜੇ ਅੱਗੇ BC ਲਿਬਰਲ ਨੂੰ ਵੋਟ ਪਾਉਂਦੇ ਸੀਗੇ, ਉਹਨਾਂ ਨੇ ਮੈਨੂੰ ਆਪ ਦੱਸਿਆ ਕਿ ਉਹਨਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਕੰਜ਼ਰਵੇਟਿਵ ਨੂੰ ਵੋਟ ਪਾਈਏ, ਦਿਲੋਂ ਨਹੀਂ ਸੀ ਪਾਉਣਾ ਚਾਹੁੰਦੇ, ਕਹਿੰਦੇ ਐਕਸਟ੍ਰੀਮ ਰਾਈਟ 'ਤੇ ਚਲੇ ਗਏ। ਸੋ ਉਹਨਾਂ ਬੰਦਿਆਂ ਨੇ NDP ਨੂੰ ਵੋਟ ਪਾਈ ਆ, ਭਾਵੇਂ ਉਸ ਰਾਈਡਿੰਗਸ ਦੇ ਵਿੱਚ ਕੰਜ਼ਰਵੇਟਿਵ ਕੈਂਡੀਡੇਟ ਜਿੱਤੇ ਆ, ਪਰ ਉਸ ਮਾਰਜਨ ਦੇ ਨਾਲ ਨਹੀਂ ਜਿੱਤੇ। ਸੋ ਇਹ ਜਿਹੜਾ ਇਸ਼ੂ ਆ ਇਹ ਕੋਲ ਸਾਡੇ ਸੂਬੇ ਦੇ ਵਿੱਚ ਨਹੀਂ, ਇਹ ਨੈਸ਼ਨਲ ਇਲੈਕਸ਼ਨ ਦੇ ਵਿੱਚ ਵੀ ਆਉਣਾ,
ਜਿਹੜੀ ਫੈਡਰਲ ਕੰਜ਼ਰਵੇਟਿਵ ਪਾਰਟੀ ਆ ਜਾਂ ਪ੍ਰੋਵਿੰਸ਼ੀਅਲ ਆ, ਇਹਨਾਂ ਦੀ ਹਿਸਟਰੀ ਇਹ ਦੱਸਦੀ ਆ ਇਹਨਾਂ ਦੇ ਕੋਲ 10-15 ਕੈਂਡੀਡੇਟ ਜ਼ਰੂਰ ਉੱਦਾਂ ਦੇ ਆ ਜਿਹੜੇ ਉਹ ਜੱਜ ਕਿਤੇ ਨਹੀਂ ਆਪਣਾ ਮੂੰਹ ਖੋਲ੍ਹਣੇ ਨਹੀਂ। ਜਿਹੜੇ ਰੰਗਦਾਰ ਵੋਟਰ ਆ ਨਾ, ਰੰਗਦਾਰ ਵੋਟਰ ਕੰਜ਼ਰਵੇਟਿਵ ਪਾਰਟੀ ਨੂੰ ਐਂਟੀ ਇਮੀਗ੍ਰੈਂਟ ਪਾਰਟੀ ਸਮਝਦਾ। ਤੁਹਾਡੇ ਯਾਦ ਹੋਣਾ ਇੱਕ ਵਾਰੀ ਇਹ ਕੈਂਡੀਡੇਟ ਸੀ ਇੱਥੇ ਮੇਰੇ ਕੋਲ ਇੰਟਰਵਿਊ 'ਤੇ ਆਏ, ਮੇਰਾ ਪਹਿਲਾ ਸਵਾਲ ਇਹਨਾਂ ਨੂੰ ਇਹ ਸੀ ਕਿ ਇਹ ਪਾਰਟੀ ਜਿਹਦੇ ਲਈ ਤੁਸੀਂ ਖੜ੍ਹੇ ਹੋਏ ਹੋ ਇਹ ਤਾਂ ਐਂਟੀ ਇਮੀਗ੍ਰੈਂਟ ਪਾਰਟੀ ਹੈ। ਫਿਰ ਇਹਨਾਂ ਨੇ ਮੈਨੂੰ ਇੱਕ ਬੁੱਕਲੈਟ ਦਿਖਾਈ ਔਰ ਇਹਨਾਂ ਨੇ ਮੈਨੂੰ ਨੰਬਰਸ ਦਿਖਾਏ, ਇਹਨਾਂ ਨੂੰ ਕਨਵਿੰਸ ਕਰਾਉਣਾ ਪਿਆ ਕਿ ਨਹੀਂ ਅਸੀਂ ਐਂਟੀ ਇਮੀਗਰੈਂਟ ਪਾਰਟੀ ਨਹੀਂ ਹਾਂ। ਹਾਲੇ ਵੀ ਰਿਫਾਰਮ ਪਾਰਟੀ ਤੋਂ ਲੈ ਕੇ ਕੈਨੇਡੀਅਨ ਅਲਾਇੰਸ ਤੋਂ ਲੈ ਕੇ ਤੇ ਫਿਰ ਜਿਹੜੇ ਰੰਗ ਰੂਪ ਇਹਨਾਂ ਨੇ ਬਦਲੇ ਆ ਉਹਦੇ ਵਿੱਚ ਐਂਟੀ ਇਮੀਗਰੈਂਟ ਜਿਹੜਾ ਸੈਂਟੀਮੈਂਟ ਸੀ ਉਹ ਰਿਹਾ। ਪ੍ਰੈਸਟਿੰਗ ਮੈਨਿੰਗ ਦੀ ਜਿਹੜੀ ਪਰਛਾਵਾਂ ਸੀ ਉਹ ਇਹ ਹਟਾ ਨਹੀਂ ਸਕੇ, ਹਾਲੇ ਵੀ ਹੈ ਕਿਤੇ ਨਾ ਕਿਤੇ ਤੁਸੀਂ ਦੇਖ ਲਿਆ। ਉਹ ਅੰਡਰਲਾਈਂਗ ਰੇਸਿਜ਼ਮ ਵੀ ਆ ਜਾਂਦਾ ਨਾ। ਜਦੋਂ ਆਪਾਂ ਐਬਟਸਫੋਰਡ ਮਿਸ਼ਨ ਫਰੇਜ਼ਰ ਵੈਲੀ ਦੀ ਗੱਲ ਕਰਦੇ ਆ, ਅੱਜ ਵੀ ਅਸੀਂ ਦੇਖਿਆ ਹੀ ਆ ਕੰਜ਼ਰਵੇਟਿਵ ਲੈ ਗਏ ਸਾਰੇ ਲੈ ਗਏ, ਕਿਉਂਕਿ ਜਿਹੜਾ ਏਰੀਆ ਆ ਇਹਨੂੰ ਬਾਈਬਲ ਬੈਲਟ ਕਹਿੰਦੇ ਆ, ਰਾਈਟ? ਕੈਨੇਡਾ ਦਾ ਬਾਈਬਲ ਬੈਲਟ ਆ ਇੱਥੇ। ਇਹ ਜ਼ਿਆਦਾ ਧਾਰਮਿਕ ਬੇਸਿਸ 'ਤੇ ਵੀ ਕੰਜ਼ਰਵੇਟਿਵ ਆ, ਪੋਲੀਟੀਕਲ ਵਿਊਜ਼ ਵੀ ਇਹਨਾਂ ਦੇ ਕੰਜ਼ਰਵੇਟਿਵ ਦਾ, ਉਹਦੇ ਵਿੱਚ ਹੋ ਸਕਦਾ ਇਹ ਵੀ ਹੋਵੇ ਐਂਟੀ ਇਮੀਗਰੈਂਟ ਵਿਊ ਵੀ ਹੋਵੇ। ਐਂਡ ਇਸ ਵਾਰ ਤਾਂ ਜੀ ਫੈਡਰਲ ਚੋਣਾਂ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਇੱਕ ਹੋਰ ਫੈਕਟਰ ਜਿਹੜਾ ਫੋਰਨ ਇੰਟਰਫੇਰੈਂਸ ਵਾਲਾ ਇਹ ਵੀ ਐਡ ਹੋ ਜਾਣਾ ਹੈ ਅਤੇ ਰਿਲੀਜੀਅਸ ਗਰਾਊਂਡਸ 'ਤੇ ਵੀ ਐਤਕੀ ਵੋਟਾਂ ਜਿਹੜੀਆਂ ਨੇ ਉਹ ਟੁੱਟਣੀਆਂ ਹੈਗੀਆਂ ਨੇ। ਆਪਾਂ ਕੁਛ ਦੇਰ ਲਈ ਟੀ ਬ੍ਰੇਕ ਲੈ ਲਓ, ਫਿਰ ਦੇਖਦੇ ਹਾਂ ਕਿ ਲੇਟੈਸਟ ਕੀ ਹੈ ਜੀ। ਬਸ ਜੀ 44 ਵੋਟਾਂ ਨਾਲ ਇੱਕ ਹੋਰ ਵੋਟ ਵੱਧ ਗਈ ਆਮਨਾ ਸ਼ਾਹ ਦੀ, ਸੋ ਮੈਨੂੰ ਲੱਗ ਰਿਹਾ ਕਿ ਇਹ NDP ਸਰਕਾਰ ਮੈਜੋਰਿਟੀ ਬਣਾ ਜਾਏਗੀ। 46 NDP ਲੀਡ ਕਰ ਰਹੀ ਹੈ, ਜਿੱਤ ਚੁੱਕੇ ਨੇ, ਅਤੇ 45 ਦੇ ਉੱਤੇ ਜਿੱਤ ਚੁੱਕੇ ਨੇ ਜਾਂ ਲੀਡ ਕਰ ਰਹੇ ਨੇ ਕੰਜ਼ਰਵੇਟਿਵ ਵਾਲੇ। ਸੋ ਦੇਖਦੇ ਹਾਂ। ਅਤੇ ਜੈਸੀ ਸੋਨਰ ਜਿੱਤ ਚੁੱਕੇ ਨੇ, 7631 ਵੋਟਾਂ ਉਹਨਾਂ ਨੂੰ ਪਈਆਂ ਨੇ, ਅਤੇ ਹਰਦੀਪ ਧਾਲੀਵਾਲ 7725, ਉਹਨਾਂ ਦੇ ਵਿਰੋਧੀ 6454 ਰਚਨਾ ਸਿੰਘ। ਅਤੇ ਸਰਪੈਂਟਾਈਨ ਤੋਂ ਜੀ ਆਪਣਾ ਲਿੰਡਾ ਹੈਬਨਰ ਜਿਹੜੇ ਨੇ ਜੀ ਉਹ ਵੀ ਜਿੱਤ ਗਏ ਨੇ, ਉੱਥੋਂ ਬਲਤੇਜ ਸਿੰਘ ਢਿੱਲੋਂ ਹਾਰ ਗਏ ਨੇ ਜੀ। ਉਹਨਾਂ ਨੂੰ 9540 ਵੋਟਾਂ ਪਈਆਂ ਅਤੇ ਉਹਨਾਂ ਨੂੰ 9031 ਪਈਆਂ ਨੇ। ਸੋ ਚੈਪਮੈਨ 4000 ਵੋਟਾਂ ਦੇ ਫਰਕ ਨਾਲ ਜਿੱਤੇ ਤਕਰੀਬਨ।
ਤੇ 93.1 ਰੈਡ FM ਤੇ ਸਪੈਸ਼ਲ ਬੁਲੇਟਿਨ ਅੱਜ ਜੋ ਚੱਲ ਰਿਹਾ ਜੀ, ਉਸ ਵਿੱਚ ਚੋਣਾਂ ਦੇ ਨਤੀਜੇ ਜਿਹੜੇ ਨੇ ਤੁਹਾਡੇ ਨਾਲ ਉਹਨਾਂ ਦੀ ਸਾਂਝ ਪਾ ਰਹੇ ਹਾਂ। ਇਸ ਸਮੇਂ NDP 46 ਸੀਟਾਂ ਦੇ ਉੱਤੇ ਲੀਡ ਕਰ ਰਹੀ ਹੈ, ਕੰਜ਼ਰਵੇਟਿਵਸ 45 ਤੇ ਨੇ ਤੇ ਗ੍ਰੀਨ ਪਾਰਟੀ 2 ਤੇ ਹੈ। ਸੋ ਇਹ ਰਿਜ਼ਲਟ ਜਿਹੜੇ ਆ ਰਹੇ ਨੇ ਜੀ, ਜਿਸ ਤਰ੍ਹਾਂ ਅਸੀਂ ਡਿਸਕਸ਼ਨ ਕਰ ਰਹੇ ਸੀ, ਸੋ ਬਰਜ ਟਾਹਾਂ ਸਾਹਿਬ, ਇਹ ਫਿਰ ਜੇ ਲੈ ਜਾਂਦੇ ਨੇ ਆਪਣਾ ਸਰੀ ਸਿਟੀ ਸੈਂਟਰ ਕੰਜ਼ਰਵੇਟਿਵਸ ਤਾਂ ਫਿਰ 46 ਸੀਟਾਂ ਉਹਨਾਂ ਕੋਲ ਹੋ ਜਾਣਗੀਆਂ ਤੇ 46 ਰਹਿਣਗੀਆਂ NDP ਕੋਲ, ਨਹੀਂ 45 ਸੋ ਇੱਕ ਸੀਟ ਘਟ ਜਾਏਗੀ। ਇੱਕ ਸੀਟ ਉਹੀ ਫਲਿਪ ਹੋਣਾ ਇਹ। ਰਾਈਟ, ਜੇ ਕੰਜ਼ਰਵੇਟਿਵ ਲੈ ਜਾਂਦੇ 46 ਉਹਨਾਂ ਦੇ ਕੋਲ ਆ, ਜੇ NDP ਲੈ ਜਾਂਦੇ ਉਹਨਾਂ ਕੋਲ 46 ਆ, ਪਾਵਰ ਆਫ ਬੈਲੈਂਸ ਫਿਰ ਗ੍ਰੀਨਸ ਦੇ ਕੋਲ ਆ। ਇੰਟਰਸਟਿੰਗ। ਹਾਂਜੀ, ਗੁਰਵਿੰਦਰ ਹੰਜਰ ਜੀ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਜੀ, ਕੀ ਰਿਪੋਰਟ ਲੈ ਕੇ ਆਏ ਸੋ ਹੋ ਜੀ? ਹਰਪ੍ਰੀਤ ਜੀ, ਹੁਣ ਤੱਕ ਦਾ ਜਿਹੜਾ ਰਨ ਡਾਊਨ ਹੈ ਕਿ ਜਿੱਥੋਂ ਨਤੀਜੇ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ, ਜੇ ਗੱਲ ਕਰੀਏ ਤਾਂ ਐਬਟਸਫੋਰਡ ਸਾਊਥ ਤੋਂ ਬਰੂਸ ਬੈਨਮੈਨ ਜਿੱਤ ਚੁੱਕੇ ਨੇ, ਐਬਟਸਫੋਰਡ ਵੈਸਟ ਤੋਂ ਕੋਰਕੀ ਨਿਊਫੈਲਡ ਜਿੱਤ ਚੁੱਕੇ ਨੇ, ਬਾਉਂਡਰੀ ਸਿਮਿਲ ਕਮੀਨ ਤੋਂ ਅਸੀਂ ਜੇ ਗੱਲ ਕਰਦੇ ਹਾਂ ਤਾਂ ਡੋਨੇਗਲ ਵਿਲਸਨ ਜਿਹੜੇ ਨੇ ਇਹ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਸਨ ਪਰ ਹੁਣ ਇਹ ਜਿੱਤ ਚੁੱਕੇ ਨੇ। ਬਲਕਲੀ ਵੈਲੀ ਸਟਿਕਿਨ ਤੋਂ ਕੰਜ਼ਰਵੇਟਿਵ ਪਾਰਟੀ ਦੇ ਸ਼ੈਰਨ ਐਲ ਹਾਟਵੈਲ ਜਿੱਤ ਗਏ ਨੇ। ਬਰਨਬੀ ਸੈਂਟਰ ਤੋਂ ਐਨ ਕੈਂਗ ਨੇ ਜਿੱਤ ਹਾਸਲ ਕਰ ਲਈ ਹੈ ਤੇ ਉਹ BC NDP ਵੱਲੋਂ ਸਨ। ਬਰਨਬੀ ਈਸਟ ਵਿੱਚ ਵੀ BC NDP ਦਾ ਦਬਦਬਾ ਬਣਿਆ ਰਿਹਾ ਤੇ ਰੀਆ ਅਰੋੜਾ ਜਿੱਤ ਚੁੱਕੇ ਨੇ। ਬਰਨਬੀ ਨਾਰਥ ਦੀ ਜੇ ਗੱਲ ਕਰਦੇ ਹਾਂ ਤਾਂ ਫਿਰ BC NDP ਜਿਹੜੇ ਨੇ ਜੈਨਟ ਰੋਟਲਿਜ ਜਿੱਤ ਚੁੱਕੇ ਨੇ। ਜੇ ਪੂਰੇ ਤੌਰ 'ਤੇ ਅਸੀਂ ਬਰਨਬੀ ਦੀ ਗੱਲ ਕਰੀਏ ਤਾਂ ਬਰਨਬੀ ਦੇ ਵਿੱਚ NDP ਦਾ ਦਬਦਬਾ ਹੈ ਤੇ ਸਰੀ ਦੀ ਗੱਲ ਕਰੀਏ ਤਾਂ ਇੱਥੇ ਕੰਜ਼ਰਵੇਟਿਵਸ ਤੇ NDP ਦੇ ਵਿਚਕਾਰ ਪਹਿਲਾਂ ਫਸਵਾਂ ਮੁਕਾਬਲਾ ਰਿਹਾ, ਉਸ ਤੋਂ ਬਾਅਦ ਕੰਜ਼ਰਵੇਟਿਵਸ ਜਿਹੜੇ ਨੇ ਅੱਗੇ ਚੱਲਣ ਲੱਗ ਗਏ। ਬਰਨਬੀ ਸਾਊਥ ਮੈਟਰੋ ਟਾਊਨ ਤੋਂ ਪੌਲ ਚੋਏ ਜਿੱਤ ਚੁੱਕੇ ਨੇ। ਬਰਨਬੀ ਨਾਰਥ ਤੋਂ ਜੈਨਟ ਰੋਟਲਿਜ ਨੇ ਜਿੱਤ ਹਾਸਲ ਕਰ ਲਈ ਹੈ, ਇਹ ਵੀ BC NDP ਦੇ ਉਮੀਦਵਾਰ ਸਨ, ਹੁਣ ਜਿੱਤ ਚੁੱਕੇ ਨੇ, MLA ਬਣਨਗੇ। ਬਰਨਬੀ ਨਿਊ ਵੈਸਟਮਿੰਸਟਰ ਜਿਹੜੀ ਕਿ ਨਵੀਂ ਰਾਈਡਿੰਗ ਬਣੀ ਹੈ, ਉੱਥੋਂ ਰਾਜ ਚੌਹਾਨ BC NDP ਦੇ ਜਿੱਤ ਗਏ ਨੇ। ਕੈਰੀਬੂ ਚਿਲਕਟਨ ਤੋਂ ਲੌਨ ਡੌਕਸਨ ਕੰਜ਼ਰਵੇਟਿਵ ਪਾਰਟੀ ਵੱਲੋਂ ਜਿੱਤ ਦਰਜ ਕਰਵਾ ਚੁੱਕੇ ਨੇ। ਚਿਲਵੈਕ ਨਾਰਥ ਤੋਂ ਹੈਦਰ ਮਾਜ਼ ਕੰਜ਼ਰਵੇਟਿਵ ਪਾਰਟੀ ਵੱਲੋਂ ਆਪਣਾ ਦਬਦਬਾ ਦਿਖਾ ਚੁੱਕੇ ਨੇ। ਚਿਲਵੈਕ ਕਲਟਸ ਲੇਕ ਤੋਂ ਐਲੀਆ ਵਾਰਬਸ ਕੰਜ਼ਰਵੇਟਿਵ ਪਾਰਟੀ ਦੇ ਜਿੱਤ ਚੁੱਕੇ ਨੇ। ਕੁਕਿਟਲਮ ਬਰਕ ਮਾਊਂਟੇਨ ਤੋਂ ਜੋਡੀ ਵਿਕਨਸ BC NDP ਦੇ ਅੱਗੇ ਨੇ। ਕੋਟਨੀ ਕੋਮੌਕਸ ਦੀ ਗੱਲ ਕਰੀਏ ਤਾਂ ਇੱਥੇ ਵੀ ਮੁਕਾਬਲਾ ਜਿਹੜਾ ਬਹੁਤ ਫਸਵਾਂ ਅਜੇ ਵੀ ਚੱਲ ਰਿਹਾ ਹੈ। ਡੈਲਟਾ ਨਾਰਥ ਤੋਂ ਰਵੀ ਕਾਲੋਂ BC NDP ਵੱਲੋਂ ਜਿੱਤ ਦਰਜ ਕਰਵਾ ਚੁੱਕੇ ਨੇ ਤੇ ਡੈਲਟਾ ਸਾਊਥ ਤੋਂ ਈਐਨ ਪੈਟਨ ਕੰਜ਼ਰਵੇਟਿਵ ਪਾਰਟੀ ਵੱਲੋਂ। ਇਸ ਤੋਂ ਬਾਅਦ ਜੇ ਗੱਲ ਕਰੀਏ ਫਰੇਜ਼ਰ ਨਿਕੋਲਾ ਦੀ ਤਾਂ ਟੋਨੀ ਲੱਕ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਨੇ ਉਹਨਾਂ ਨੇ ਜਿੱਤ ਦਰਜ ਕਰਵਾ ਦਿੱਤੀ ਹੈ। ਕੈਮਲੂਪ ਸੈਂਟਰ ਤੋਂ ਪੀਟਰ ਮਾਈਲੋਬਾਰ ਜਿੱਤ ਗਏ ਨੇ। ਕਲੋਨਾ ਸੈਂਟਰ ਤੋਂ ਵਾਰਡ ਸਟੈਮਰ ਕੰਜ਼ਰਵੇਟਿਵ ਪਾਰਟੀ ਵੱਲੋਂ ਜੇਤੂ ਐਲਾਨੇ ਜਾ ਚੁੱਕੇ ਨੇ। ਕਲੋਨਾ ਲੇਕ ਕੰਟਰੀ ਕੋਲ ਸਟਰੀਮ ਟੈਰਾ ਆਰਮਸਟਰੋਂਗ ਕੰਜ਼ਰਵੇਟਿਵ ਪਾਰਟੀ ਅਗੇਨ। ਕਲੋਨਾ ਮਿਸ਼ਨ ਤੋਂ ਗੈਵਨ ਡਿਊ ਕੰਜ਼ਰਵੇਟਿਵ ਪਾਰਟੀ ਦੇ ਹੀ। ਸੋ ਇੰਟੀਰੀਅਰ ਦੇ ਵਿੱਚ BC NDP ਤੇ ਕੰਜ਼ਰਵੇਟਿਵ ਆਮਣੇ ਸਾਹਮਣੇ ਕਾਂਟੇ ਦੀ ਟੱਕਰ। ਉਸ ਤੋਂ ਬਾਅਦ ਜੇ ਅੱਗੇ ਚੱਲੀਏ ਅਸੀਂ ਲੇਡੀ ਸਮਿਥ ਓਸ਼ੀਅਨ ਸਾਈਡ ਤੋਂ BC NDP ਦੇ ਸਟੈਫਨੀ ਹਿਗਿਨਸਨ ਨੇ ਜਿੱਤ ਦਰਜ ਕਰਵਾਈ ਹੈ ਤੇ ਲੈਂਗਫਰਡ ਹਾਈਲੈਂਡਸ ਤੋਂ BC NDP ਦੇ ਰਵੀ ਪਰਮਾਰ ਜੇਤੂ ਰਹੇ। ਲੈਂਗਲੀ ਐਬਟਸਫਰਡ ਤੋਂ ਕੰਜ਼ਰਵੇਟਿਵ ਪਾਰਟੀ ਦੇ ਹਰਮਨ ਪੰਗੂ ਅਤੇ ਲੈਂਗਲੀ ਵਿਲੋਬਰੁਕ ਤੋਂ ਜੋਡੀ ਤੂਰ ਕੰਜ਼ਰਵੇਟਿਵ ਪਾਰਟੀ ਦੇ ਜਿੱਤ ਗਏ ਨੇ। ਲੈਂਗਲੀ ਵਾਲਨਟ ਗਰੋਵ ਦੀ ਗੱਲ ਕਰੀਏ ਤਾਂ ਮਿਸਟੀ ਵੈਨ ਪੋਪਟਾ ਕੰਜ਼ਰਵੇਟਿਵ ਮੈਂਬਰ ਨੇ, ਇਹਨਾਂ ਨੇ ਆਪਣਾ ਦਬਦਬਾ ਜਿਹੜਾ ਦਿਖਾ ਦਿੱਤਾ ਹੈ। ਮੇਪਲ ਰਿਚ ਪਿਟਮੈਡੋ ਤੋਂ ਲੀਜ਼ਾ ਬੇਅਰ BC NDP ਵੱਲੋਂ ਆਪਣੀ ਜਿੱਤ ਦਰਜ ਕਰਵਾ ਚੁੱਕੇ ਨੇ ਤੇ ਮਿਡ ਆਈਲੈਂਡ ਪੈਸੀਫਿਕ ਰਿਮ ਤੋਂ ਜੋਜ਼ੀ ਆਸਬਰਨ BC NDP ਦੇ ਜਿਹੜੇ ਨੇ ਜੇਤੂ ਐਲਾਨੇ ਜਾ ਚੁੱਕੇ ਨੇ। ਸੋ ਮੁਕਾਬਲਾ ਜਿਹੜਾ ਸਰੀ ਦੇ ਵਿੱਚ ਇਸ ਟਾਈਮ ਵੇਖਣ ਵਾਲਾ ਹੈ। ਕੁਝ ਵੋਟਾਂ ਜਿਵੇਂ ਉਹ ਤੱਕੜੀ ਹੁੰਦੀ ਹੈ ਕਿ ਬੈਲੈਂਸ ਜਿਹੜਾ ਕਿੱਧਰ ਨੂੰ ਜ਼ਿਆਦਾ ਹੋਏਗਾ ਕਿੱਧਰ ਨੂੰ ਘੱਟ ਹੋਏਗਾ, ਕਦੀ 1 ਇੱਧਰ ਜ਼ਿਆਦਾ ਤੇ ਕਦੀ 1 ਇੱਧਰ ਜ਼ਿਆਦਾ। ਸੋ ਇਹ ਮੁਕਾਬਲਾ ਬਹੁਤ ਜ਼ਿਆਦਾ ਫਸਵਾ ਹੈ ਜੀ। ਸਰੀ ਸਿਟੀ ਸੈਂਟਰ ਦੀ ਕੋਈ ਲੇਟੈਸਟ ਹੈਗੀ ਜੀ? ਅਜੇ ਤੱਕ ਮੁਕਾਬਲਾ ਉੱਥੇ ਦਾ ਉੱਥੇ ਹੀ ਅੜਿਆ ਹੋਇਆ ਜੀ। ਕੁਝ ਕੁ ਵੋਟਾਂ ਦੇ ਫਰਕ ਦੇ ਨਾਲ ਹੀ ਜਿਹੜੇ ਆਮਨਾ ਸ਼ਾਹ ਨੇ ਅੱਗੇ ਚੱਲ ਰਹੇ ਨੇ। 31 ਵੋਟਾਂ ਤੋਂ ਅੱਗੇ ਜਾ ਰਹੇ ਸੀ ਤੇ ਹੁਣ ਦੇਖਦੇ ਹਾਂ ਕੀ ਅੱਗੇ ਰਿਜ਼ਲਟ ਆਉਂਦਾ ਹੈ। ਪੁਨੀਤ ਜੀ, ਇਹ ਮੌਕਾ ਜਿਹੜਾ ਹੁੰਦਾ ਹੈ ਐਜ਼ ਅ ਫਾਰਮਰ ਕੈਂਡੀਡੇਟ, ਤੁਸੀਂ ਸਮਝ ਸਕਦੇ ਹੋ ਕਿ ਇੱਕ ਕੈਂਡੀਡੇਟ ਨੇ ਬੜੀ ਮਿਹਨਤ ਕੀਤੀ ਹੁੰਦੀ ਹੈ, 8-10 ਮਹੀਨੇ ਲਾਏ ਹੁੰਦੇ ਨੇ, ਫਿਰ ਆਫਕੋਰਸ ਰਿਟ ਤੋਂ ਬਾਅਦ ਜਿਹੜਾ ਕੈਂਪੇਨ ਸ਼ੁਰੂ ਹੋ ਜਾਂਦਾ ਹੈ। ਜਿੱਤ ਹਾਰ ਤਾਂ ਲਿਖੀ ਹੋਈ ਹੈ ਜੀ। ਇਹ ਅਗੇਨ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ, ਪਹਿਲੀ ਗੱਲ ਤਾਂ ਇਹ ਕਿ ਪਬਲਿਕ ਲਾਈਫ ਵਿੱਚ ਨਾਂ ਹੀ ਲਿਆਉਣਾ ਬੜੀ ਵੱਡੀ ਗੱਲ ਹੁੰਦੀ ਹੈ। ਸੋ ਸਾਰੇ ਅਸੀਂ ਉਮੀਦਵਾਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਡੈਮੋਕ੍ਰੈਟਿਕ ਸੈਟਅਪ ਵਿੱਚ ਆਪਣਾ ਨਾਂ ਲਿਆਂਦਾ। ਜਿਸ ਮਰਜ਼ੀ ਪਾਰਟੀ ਨਾਲ ਉਹ ਸੰਬੰਧਿਤ ਸਨ,
ਪਾਰਟੀ ਦੀ ਹਰ ਇੱਕ ਦੀ ਵੱਖਰੀ ਵੱਖਰੀ ਪਾਲਿਸੀ ਹੁੰਦੀ ਹੈ, ਹਰ ਇੱਕ ਕੋਈ ਜੋ ਹੈ ਜਿਸ ਪ੍ਰਾਂਤ ਨੂੰ ਜਾਂ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਕੋਈ ਨਾ ਕੋਈ ਕੰਮ ਕਰਦਾ ਹੈ। ਜੀ ਸੋ ਤੁਹਾਡਾ ਜੋ ਅੱਜ ਦਾ ਇਹ ਰਿਜ਼ਲਟ ਆਇਆ ਐਂਡ ਜਿਸ ਤਰੀਕੇ ਜੋ ਇਮੋਸ਼ਨਸ ਅਪ ਐਂਡ ਡਾਊਨ ਹੋਏ ਨੇ, ਖਾਸ ਤੌਰ 'ਤੇ ਸਾਰੀ ਸਿਟੀ ਸੈਂਟਰ ਦੀ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ? Well, ਪਹਿਲਾਂ ਤਾਂ Harpreet ji, what you said, actually, I really wanted to say that ਕਿ you being a candidate also can relate to that ਕਿ ਕਿਸੇ ਵੀ public office ਲਈ ਆਪਣਾ ਨਾਂ to put forward your name ਇਹ ਸੌਖਾ ਨਹੀਂ ਹੈ। ਜੀ ਜੋ ਮਰਜ਼ੀ ਆਪਾਂ ਕਹੀਏ ਕੁਆਲਿਟੀ ਆਫ ਕੈਂਡੀਡੇਟਸ ਵਧੀਆ ਸੀ ਨਹੀਂ ਵਧੀਆ ਸੀ, ਕੋਈ ਵੀ ਕੈਂਡੀਡੇਟ ਜਦੋਂ ਤੁਸੀਂ ਆਪਣਾ ਨਾਂ ਪਾਉਂਦੇ ਪੁਟਿੰਗ ਯੋਰ ਲਾਈਫ ਪਬਲਿਕ, there's lots of hard work and it is kind of a sacrifice, ਹੈ ਨਾ। ਸੋ ਆਈ ਥਿੰਕ ਇੱਕ ਸਾਨੂੰ ਸਾਰਿਆਂ ਨੂੰ ਇਹ ਰੈਕਗਨਾਈਜ਼ ਕਰਨਾ ਚਾਹੀਦਾ ਹੈ ਕਿ ਇੱਕ ਬੜੀ ਅਸੀਂ ਕਹਿ ਲਓ ਇਟਸ ਬਿਕਮ ਵੈਰੀ ਫੈਸ਼ਨੇਬਲ ਕਿ ਪੋਲੀਟੀਸ਼ੀਅਨ ਹੈ ਜੀ ਉਹਨੂੰ ਭੰਡ ਦਿਓ, ਤੁਸੀਂ ਪੋਲੀਟਿਕਸ 'ਚ ਖੜੇ ਹੋ ਕਿਸੇ ਕੰਮ ਲਈ ਖੜੇ ਹੋਵੋਗੇ। ਆਈ ਥਿੰਕ ਵੀ ਹੈਵ ਟੂ ਸਟਾਰਟ ਐਕਨੋਲੇਜਿੰਗ ਕਿ ਲੋਕੀ for whatever the reason it is, when you are running, when you're putting yourself public out there and you're running for public office, we all need to stand behind those people and at least we need to respect them for that. ਜੀ ਇਮੋਸ਼ਨਸ ਦੀ ਜਿੱਥੇ ਗੱਲ ਕਰੀ, ਯੈਸ ਬਹੁਤ ਗਿਆ ਹੁੰਦਾ ਤੁਸੀਂ ਆਪਣੇ ਸਪੋਰਟਰਸ ਤੋਂ ਫੰਡ ਰੇਜ਼ਿੰਗ ਕੀਤੀ ਹੁੰਦੀ ਹੈ, ਯੂ ਫੀਲ ਲਾਈਕ ਦੇ ਪੁੱਟ ਦੇ ਮਨੀ ਬਿਹਾਈਂਡ ਯੂ ਫੀਲ ਲਾਈਕ ਆਲ ਯੋਰ ਵੋਲੰਟੀਅਰਸ ਜਿਨ੍ਹਾਂ ਨੇ ਤੁਹਾਡੇ ਨਾਲ ਟਾਈਮ ਸਪੈਂਡ ਕੀਤਾ ਆ, and ਜਦੋਂ when you're not successful you feel all of a sudden that you've let all of them down as well. But just to run it in itself is a victory. But then again, it is not the candidate who has let them down. The candidate has done the best. ਜਿੰਨੀ ਮਿਹਨਤ ਕੋਈ ਕਰ ਸਕਦਾ ਹੈ ਕਰਦਾ ਹੈਗਾ। ਇਹ ਤਾਂ ਜੋ ਬੜੀ ਸਾਰੇ ਕੰਸੀਡਰੇਸ਼ਨਸ ਜਿਹੜੀਆਂ ਅਸੀਂ ਪਹਿਲਾਂ ਡਿਸਕਸ ਕੀਤੀਆਂ ਨੇ। ਟਾਂ ਸਾਹਿਬ, ਤੁਹਾਨੂੰ ਬੜਾ ਲੰਮਾ ਤਜਰਬਾ ਹੈਗਾ ਇਸ ਫੀਲਡ ਦੇ ਵਿੱਚ, ਬੜੀਆਂ ਸਾਰੇ ਕੈਂਡੀਡੇਟਸ ਨਾਲ ਤੁਸੀਂ ਉਹਨਾਂ ਨੂੰ ਸਲਾਹਾਂ ਦਿੱਤੀਆਂ ਨੇ, ਕੈਂਪੇਨਸ ਵੀ ਰਨ ਕੀਤੀਆਂ ਨੇ। ਅੱਜ ਦਾ ਇਹ ਜੋ ਮਾਹੌਲ ਜੋ ਅੱਜ BC ਦੇ ਰਿਜ਼ਲਟਸ ਆਏ ਨੇ, ਜਦੋਂ ਪ੍ਰੋਗਰਾਮ ਸ਼ੁਰੂ ਹੋਣਾ ਸੀ ਤੁਸੀਂ ਬਾਹਰ ਜੋ ਕਿਹਾ ਸੀ ਉਹ ਸੱਚ ਸਾਬਤ ਹੋ ਗਿਆ ਹੈ। ਤੁਸੀਂ ਜਿਹੜਾ ਕਹਿ ਰਹੇ ਸੀ ਕਿ 1-2 ਹੀ ਸੀਟਾਂ ਦਾ ਫਰਕ ਪੈਣਾ ਹੈਗਾ, ਸੋ ਕੀ ਮੈਸੇਜ ਦਿੱਤਾ ਹੈ BC ਦੇ ਵਸਨੀਕਾਂ ਨੇ ਜਿਹੜੀ ਵੀ ਸਰਕਾਰ ਬਣੇਗੀ? ਆਈ ਥਿੰਕ ਇਹਦੇ ਵਿੱਚ 2 ਮੈਸੇਜ ਆ। ਇੱਕ ਤਾਂ ਇਹ ਆ ਕਿ 44-45% ਦੀ ਵੋਟਰ ਇਹ ਕਹਿ ਰਿਹਾ ਕਿ ਜੋ ਕੁਛ ਸਿਸਟਮ ਚੱਲਦਾ ਸੀਗਾ ਇਹਨੂੰ ਸਟੇਬਲ ਰੱਖੋ। ਬਾਕੀ ਜਿਹੜੇ 42-43% ਆ ਉਹ ਕਹਿ ਰਿਹਾ ਇਹਦੇ ਵਿੱਚ ਚੇਂਜ ਹੋਣੀ ਚਾਹੀਦੀ ਆ। ਸੋ ਆਈ ਥਿੰਕ ਇਹ ਜਿਹੜੀ ਵੀ ਪਾਰਟੀ ਦੀ ਮਿਨੋਰਿਟੀ ਗਵਰਨਮੈਂਟ ਬਣਦੀ ਆ, ਇਹਨਾਂ ਨੂੰ ਫਿਊਚਰ ਦੇ ਵਿੱਚ ਸੋਚ ਸਮਝ ਕੇ ਜਿਹੜੀਆਂ ਆਪਣੀਆਂ ਪਾਲਿਸੀਜ਼ ਆ, ਪ੍ਰੋਗਰਾਮਸ ਇਹਨਾਂ ਨੂੰ ਡਿਵੈਲਪ ਕਰਨੇ ਪੈਣੇ ਆ। ਸੋ ਸਾਡੇ ਸੂਬੇ ਦੇ ਵਿੱਚ ਇਹੀ ਗੱਲ ਰਹੀ ਆ ਕਿ ਪਾਪੂਲੇਸ਼ਨ ਸਦਾ ਡਿਵਾਈਡਡ ਰਹਿੰਦੀ ਆ। ਕਿਸੇ ਤਰ੍ਹਾਂ ਜਿਹੜੀ ਲੀਡਰਸ਼ਿਪ ਆ ਇਹਨਾਂ ਨੂੰ ਇੱਦਾਂ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੀਆਂ ਲੋਕਾਂ ਦੀਆਂ ਲੋੜਾਂ ਆ, ਰਾਈਟ, ਕੋਈ ਵੀ ਇਲਾਕਾ ਹੋਵੇ ਸਾਡੇ ਸੂਬੇ ਦਾ, ਉਹ ਲੋੜਾਂ ਨੂੰ ਦੇਖੋ, ਲੋੜਾਂ ਅਸੀਂ ਕਿੱਦਾਂ ਪੂਰੀਆਂ ਕਰ ਸਕਦੇ ਹਾਂ। ਆਈ ਥਿੰਕ ਇਹ ਮੈਸੇਜ ਜਾ ਰਿਹਾ। ਇੱਕ ਹੋਰ ਚੀਜ਼ ਜਿਹੜੀ ਜਿਸ ਤਰ੍ਹਾਂ ਪੁਨੀਤ ਨੇ ਵੀ ਪਹਿਲਾਂ ਡਿਸਕਸ ਕੀਤਾ ਸੀ, ਜਿਹੜੀ ਵੀ ਪਾਰਟੀ ਜਿੱਤਦੀ ਹੈ ਉਹ ਪਿਛਲੀ ਸਰਕਾਰ ਨੂੰ ਭੰਡਦੀ ਰਹਿੰਦੀ ਹੈਗੀ ਕਿ ਜੀ ਉਹਨਾਂ ਨੇ ਇਹ ਨਹੀਂ ਕੀਤਾ ਸੀ, ਜਦ ਕਿ ਕੀ ਤੁਸੀਂ ਸਮਝਦੇ ਨਹੀਂ ਕਿ ਜਿਹੜੀ ਨੈਗੇਟਿਵ ਇੱਕ ਕੈਂਪੇਨਿੰਗ ਹੁੰਦੀ ਹੈ ਕਿ ਉਹ ਲੋਕ ਉਸਨੂੰ ਐਕਸੈਪਟ ਕਰਦੇ ਨੇ, ਸੁਣਨਾ ਚਾਹੁੰਦੇ ਨੇ, ਜਾਂ ਜਿਹੜੀਆਂ ਤੁਹਾਡੀਆਂ ਅਚੀਵਮੈਂਟਸ ਨੇ ਜੇ ਤੁਸੀਂ ਉਹਨਾਂ ਨੂੰ ਉਜਾਗਰ ਜ਼ਿਆਦਾ ਕਰੋ ਉਹ ਜ਼ਿਆਦਾ ਬੈਟਰ ਰਹਿਣਗੀਆਂ? ਦੇਖੋ ਜੀ, ਅਮਰੀਕਾ ਦੇ ਵਿੱਚੋਂ ਵੀ ਕੈਨੇਡਾ ਦੇ ਵਿੱਚੋਂ ਵੀ ਜ਼ਿਆਦਾ ਅਮਰੀਕਾ ਤੋਂ ਇਨਫੋਰਮੇਸ਼ਨ ਆ ਰਹੀ ਆ ਕਿ ਜਦੋਂ ਨੈਗੇਟਿਵ ਗੱਲਾਂ ਹੁੰਦੀਆਂ, ਤੁਸੀਂ ਕੈਂਡੀਡੇਟਸ ਦੇ ਬਾਰੇ ਖਿਲਾਫ ਨੈਗੇਟਿਵ ਗੱਲਾਂ ਬੋਲਦੇ ਆ, ਪਾਰਟੀ ਦੇ ਬਾਰੇ, ਬਹੁਤ ਸਾਰੇ ਵੋਟਰ ਨੂੰ ਇਹਨਾਂ ਨੂੰ ਆਪਾਂ ਬੇਸ ਇਮੋਸ਼ਨਸ ਕਹੀਦਾ। ਤੁਸੀਂ ਇਮੋਸ਼ਨਸ ਦੀ ਗੱਲ ਕੀਤੀ ਆ। ਬੇਸ ਇਮੋਸ਼ਨਸ ਕੀ ਆ? ਗੁੱਸਾ, ਈਰਖਾ, ਸੈਲਫ ਸੈਂਟਰਡਨੈਸ, ਇਹ ਲੋਕਾਂ ਨੂੰ ਜ਼ਿਆਦਾ ਮੋਟੀਵੇਟ ਕਰਦੀ ਹੈ ਕਈ ਵਾਰੀ। ਸੋ ਇਹ ਪਾਰਟੀਆਂ ਨੇ ਇਸ ਸਿਸਟਮ ਨੂੰ ਐਕਟਿਵ ਜ਼ਰੂਰ ਵਰਤਿਆ। ਤਾਂ ਜੇ ਅਸੀਂ ਕੋਲ ਨੁਕਤਾਚੀਨੀ ਨਹੀਂ ਵੀ ਕਰਦੇ, ਕ੍ਰਿਟਿਸਿਜ਼ਮ ਦਾ ਹੋਣਾ ਚਾਹੀਦਾ ਕਿ ਜਿਹੜੀ ਪਾਰਟੀ ਪਾਵਰ 'ਚ ਰਹੀ ਆ ਉਹਨਾਂ ਨੇ ਬਈ ਕੀ ਕੀਤਾ। ਜਿੱਦਾਂ ਇਹਨਾਂ ਨੇ ਕਿਹਾ ਤੋਲੋ ਬਈ ਤੱਕੜੀ ਨੂੰ ਲੈ ਕੇ ਹੱਥ 'ਚ, ਕਿਹੜੇ ਕੰਮ ਇਹਨਾਂ ਨੇ ਵਧੀਆ ਕੀਤੇ ਕਿਹੜੇ ਨਹੀਂ ਕੀਤੇ, ਤਦ ਇਹ ਵੋਟਰ ਸੋਚ ਸਮਝ ਕੇ ਵੋਟ ਪਾ ਸਕਦਾ। ਪਰ ਜਿਹੜੀ ਨੈਗੇਟਿਵ ਜਾਣਾ ਮੈਸੇਜ ਆ ਇਹਦਾ ਅਸਰ ਤਾਂ ਜ਼ਰੂਰ ਪੈਂਦਾ। ਕਈ ਵੋਟਰ ਇੱਦਾਂ ਮੋਟੀਵੇਟ ਹੁੰਦੇ ਆ। ਤੁਸੀਂ ਅੱਗੇ ਕੈਂਡੀਡੇਟਸ ਦੀ ਗੱਲ ਕਰਦੇ ਆ। ਪਹਿਲੀ ਗੱਲ ਆ, ਮੈਂ ਆਪਣੇ ਵੱਲੋਂ ਜਿੰਨੇ ਵੀ ਕੈਂਡੀਡੇਟ ਸਾਰੀਆਂ ਪਾਰਟੀਆਂ ਲਈ ਖੜੇ ਹੋਏ ਆ, ਇੰਡੀਪੈਂਡੈਂਟ ਵੀ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੇਰੇ ਵੱਲੋਂ ਤਾਂ ਸਾਡੇ ਸੂਬੇ ਵੱਲੋਂ ਕਿ ਉਹਨਾਂ ਨੇ ਆਪਣਾ ਨਾਮ ਮੋਰੇ ਪੇਸ਼ ਕੀਤਾ, ਉਮੀਦਵਾਰ ਬਣੇ ਆ। ਜਿੰਨਾ ਕਿ ਮੇਰਾ ਐਕਸਪੀਰੀਅੰਸ ਆ, ਮੈਂ ਦੇਖਿਆ ਕਿ ਸਾਰੇ ਕੈਂਡੀਡੇਟਸ ਦਿਲੋਂ ਨਹੀਂ ਇਲੈਕਸ਼ਨ ਲੜ ਰਹੇ। ਥੋੜ੍ਹੇ ਜਿਹੇ ਉਹ ਓਪਰਚੁਨਿਟੀ ਭਾਲਦੇ ਆ ਕਿ ਦੇਖੀਏ ਵੀ ਚਾਂਸ ਸਾਨੂੰ ਮਿਲ ਜੂਗਾ ਕਿ ਨਹੀਂ ਮਿਲਦਾ।
ਜਿਹੜੇ ਤਾਂ ਉਹ ਕੈਂਡੀਡੇਟ ਵਾ ਰਾਈਟ ਉਹਨਾਂ ਦੀਆਂ ਇਮੋਸ਼ਨਸ ਅਪ ਡਾਊਨ ਨਹੀਂ ਵਾਲੀਆਂ ਹੁੰਦੀਆਂ, ਠੀਕ। ਜਿਹੜੇ ਜ਼ਬਰਦਸਤ ਹੋ ਕੇ ਖੜੇ ਹੋ ਕੇ ਇਲੈਕਸ਼ਨ ਲੜ ਰਹੇ ਆ ਪੈਸ਼ਨ ਨਾਲ ਉਹ ਐਵਰੀ ਡੇ ਉਹਨਾਂ ਦੀ ਇਮੋਸ਼ਨ ਕਦੇ ਉੱਤੇ ਆ ਕਦੇ ਥੱਲੇ ਆ, ਰਾਈਟ ਕਿਉਂਕਿ ਕੋਸ਼ਿਸ਼ ਤਾਂ ਦਿਲੋਂ ਪੂਰੀ ਕਰ ਰਹੇ ਆ। ਸੋ ਪਰ ਫੰਡਾਮੈਂਟਲੀ ਗੱਲ ਇਹ ਆ ਕਿ ਆਈ ਥਿੰਕ ਜਿਹੜਾ ਮੈਸੇਜ ਆਈ ਥਿੰਕ ਜਾਣਾ ਚਾਹੀਦਾ ਲੋਕਾਂ ਨੂੰ ਕਿ ਆਪਾਂ ਹੋਰ ਪਾਰਟਿਸਿਪੇਟ ਕਰੀਏ। ਜੇ 46% ਜਾਂ 45% ਵੋਟਰ ਨੇ ਅੱਜ ਵੋਟ ਨਹੀਂ ਪਾਈ ਜੀ, ਰਾਈਟ, ਕਿਉਂ ਨਹੀਂ ਪਾਈ? ਐਬਸੋਲੂਟਲੀ। ਪਰ ਉਹਦੇ ਵਿੱਚ ਹੁਣ ਯੰਗਸਟਰਸ ਦੇ ਵਿੱਚ ਇੱਕ ਬੜੀ ਸੋਹਣੀ ਟਾਕ ਚੱਲ ਰਹੀ ਹੈਗੀ ਹੈ। ਜਿਸ ਤਰ੍ਹਾਂ ਤੁਹਾਡੇ ਕੋਲ ਕੋਈ EMPLOYEE ਆਉਂਦਾ ਹੈ, ਤੁਸੀਂ ਉਹਦਾ ਕੁਝ ਰੈਜ਼ਿਊਮੇ ਤਾਂ ਚੈੱਕ ਕਰਦੇ ਹੋ, ਕੁਝ ਦੇਖਦੇ ਹੋ ਕਿ ਉਹਦੇ ਵਿੱਚ ਕੀ ਸਟੈਂਡਰਡ ਹੈ, ਕੀ ਉਹ ਉਸ ਜੌਬ ਦੇ ਦਾ ਕੀ ਕੰਟਰੀਬਿਊਸ਼ਨ ਹੈ। ਸਿਮਿਲਰਲੀ ਪਬਲਿਕ ਸਰਵਿਸ ਵਿੱਚ ਕੀ ਕਿਸੇ ਦੀ ਕੋਈ ਕੰਟਰੀਬਿਊਸ਼ਨ ਹੈਗੀ ਹੈ, ਜਾਂ ਜਿਹੜਾ ਤੁਸੀਂ ਓਪਰਚੁਨਿਸਟਿਕ ਗੋਲ ਨੂੰ ਸੈੱਟ ਕਰਨ ਲਈ ਕੋਈ ਜੇ ਜੰਪ ਕਰ ਰਿਹਾ ਹੈ, ਤਾਂ ਫਿਰ ਉਹਦੇ ਵਿੱਚ ਵੀ ਲੋਕਾਂ ਦਾ ਵਿਸ਼ਵਾਸ ਡੈਮੋਕ੍ਰੇਸੀ 'ਚੋਂ ਉੱਠਦਾ ਹੈ। ਲੋਟ ਆਫ ਪੀਪਲ ਸੇ ਕਿ ਬਈ ਇਟ ਇਜ਼ ਜਸਟ ਪੀਪਲ ਕਮ ਐਂਡ ਜਸਟ ਪ੍ਰੋਮਿਸ ਐਂਡ ਦੈਟਸ ਆਲ, ਐਂਡ ਉਸ ਤੋਂ ਬਾਅਦ ਇਹਨਾਂ ਨੇ ਨਜ਼ਰ ਵੀ ਨਹੀਂ ਆਉਣਾ, ਸਿਰਫ ਇੱਕ ਇਲੈਕਸ਼ਨ ਤੱਕ ਸੀਮਿਤ ਰਹਿਣਗੇ, ਉਸ ਤੋਂ ਬਾਅਦ ਫਸਲੀ ਬਟੇਰਿਆਂ ਵਾਂਗੂ ਇਹ ਚਲੇ ਜਾਣਗੇ। ਇੱਕ ਕਪਲ ਨੇ ਮੇਰੇ ਨਾਲ ਗੱਲ ਕੀਤੀ ਆ, ਉਹ ਕੋਈ 38 ਸਾਲ ਦੇ ਆ, 2-3 ਉਹਨਾਂ ਦੇ ਨਿਆਣੇ ਆ। ਉਹ ਕਹਿੰਦੇ ਅਸੀਂ ਵੋਟ ਪਾਉਣਾ ਚਾਹੁੰਦੇ ਹੈਗੇ ਕੰਜ਼ਰਵੇਟਿਵ ਨੂੰ, ਪਰ ਜਿਹੜਾ ਸਾਡੀ ਰਾਈਡਿੰਗ ਦੇ ਵਿੱਚ ਬੰਦਾ ਖੜਾ ਉਹਦਾ ਅਸੀਂ ਰੈਜ਼ਿਊਮੇ ਦੇਖਦੇ ਹਾਂ, ਕੋਈ ਬੈਕਗਰਾਊਂਡ ਨਹੀਂ, ਕੋਈ ਪਬਲਿਕ ਸੇਵਾ ਨਹੀਂ, ਕੋਈ ਕਮਿਊਨਿਟੀ ਦੀ ਸੇਵਾ ਨਹੀਂ, ਤਾਂ ਉਹਦੇ ਬਣਾ ਚੜਾ ਕੇ ਕੀਤਾ, ਸਾਡਾ ਜੀ ਨਹੀਂ ਕਰਦਾ ਉਹਨੂੰ ਵੋਟ। ਸੋ ਇਹ ਵੀ ਜੀ ਪਾਰਟੀਜ਼ ਨੂੰ ਸੋਚਣਾ ਪਏਗਾ, ਕੋਈ ਨਾ ਕੋਈ ਕ੍ਰਾਈਟੀਰੀਆ ਜਿਹੜਾ ਜ਼ਰੂਰ ਸੈੱਟ ਅਪ ਕੀਤਾ ਜਾਏ, ਜਿਹਦੇ ਨਾਲ ਕਿ ਆਮ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੈਗਾ, ਜਿਹੜਾ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ, 38 ਸਾਲ ਦਾ ਇੱਕ ਨੌਜਵਾਨ ਜੇ ਹੈਗਾ, ਹਸਬੈਂਡ ਵਾਈਫ ਨੇ, ਉਹ ਪਹਿਲਾਂ ਅੱਜ ਪ੍ਰੋਫਾਈਲ ਚੈੱਕ ਕਰਦੇ ਨੇ, ਪਾਰਟੀ ਦਾ ਵੀ ਪੜ੍ਹਦੇ ਨੇ ਕੀ ਉਹਨਾਂ ਦਾ ਪਲੈਟਫਾਰਮ ਹੈ, ਉਸ ਤੋਂ ਇਲਾਵਾ ਉਹ ਵਿਅਕਤੀ ਜਿਹੜਾ ਅੱਗੇ ਆ ਰਿਹਾ ਉਹ ਕੀ ਕੰਟਰੀਬਿਊਟ ਕਰ ਸਕੇਗਾ। ਵਿਲ ਹੀ ਬੀ ਜਸਟ ਅ ਬੈਕ ਬੈਂਚਰ, ਜਾਂ ਉੱਥੇ ਜਾ ਕੇ ਤੁਹਾਡੇ ਜਿਹੜੇ ਇਸ਼ੂਜ਼ ਨੇ, ਚੈਲੰਜਸ ਨੇ, ਉਹਨਾਂ ਨੂੰ ਪਾਰਲੀਮੈਂਟ ਜਾਂ ਲੈਜਿਸਲੇਚਰ ਵਿੱਚ ਪੇਸ਼ ਕਰ ਸਕੇਗਾ। ਸੋ ਇਹ ਵੀ ਇੱਕ ਤਜਵੀਜ਼ ਜਿਹੜੀ ਜੀ ਹੁਣ ਜਦੋਂ ਲੀਡਰਸ ਆਉਣਗੇ ਉਹਨਾਂ ਤੱਕ ਜ਼ਰੂਰ ਪੇਸ਼ ਕਰਨੀ ਚਾਹੀਦੀ ਕਿ ਕੋਈ ਨਾ ਕੋਈ ਇਹੋ ਜਿਹਾ ਬੈਂਚਮਾਰਕ ਜ਼ਰੂਰ ਸੈਟਅਪ ਕਰੋ। ਗੁਰਿੰਦਰ ਜੀ, ਸਰੀ ਸਿਟੀ ਸੈਂਟਰ ਤੋਂ ਕੀ ਰਿਪੋਰਟ ਹੈ ਜੀ? ਨੈਕ ਟੂ ਨੈਕ ਆਮਨਾ ਸ਼ਾਹ 6313 ਵੋਟਾਂ, ਜ਼ੀਸ਼ਾਨ ਵਾਲਾ ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਤੋਂ 6274 ਵੋਟਾਂ। ਸੋ ਅਜੇ ਵੀ ਜਿਹੜੇ ਐਂਡ ਵਾਲੇ ਬਾਕਸਿਸ ਨੇ, ਉਹ ਜਿਹੜੇ ਕਹਿੰਦੇ ਨਾ ਕਿ ਅਜੇ ਜਿਹੜਾ ਉਹ ਘਰੇੜਾ ਲੱਗਾ ਹੁੰਦਾ ਪਤੀਲੇ ਦੇ ਵਿੱਚ, ਉਹ ਘਰੇੜਾ ਜਿਹੜਾ ਉਹ ਅਜੇ ਵੀ ਖਰੋਚਣਾ ਬਾਕੀ ਹੈ। ਸੋ ਦੇਖੋ ਉਹਦੇ ਵਿੱਚੋਂ ਕੌਣ ਅੱਗੇ ਜਾਂਦਾ। ਜਿਵੇਂ ਕਿ ਪੁਨੀਤ ਜੀ ਗੱਲ ਕਰ ਰਹੇ ਸੀ, ਟਾਹਾਂ ਜੀ ਨੇ ਦੱਸਿਆ, ਤੁਸੀਂ ਕਹਿ ਰਹੇ ਸੀ ਯੈਸ, ਜਿਹੜਾ ਯੂਥ ਹੈ ਉਹਨਾਂ ਦੇ ਨਾਲ ਜਦੋਂ ਵੀ ਗੱਲਾਂ ਹੋਈਆਂ, ਸਰਵੇਜ਼ ਆਏ, ਜਿੰਨੇ ਵੀ ਅਸੀਂ ਨਿਊਜ਼ ਦੇ ਵਿੱਚ ਸਰਵੇਜ਼ ਕਵਰ ਕਰ ਰਹੇ ਸੀ, ਅਫੋਰਡੇਬਿਲਿਟੀ ਜਿਹੜੀ ਹੈ ਸਭ ਤੋਂ ਵੱਡਾ ਮਸਲਾ ਰਹੀ। ਹੁਣ ਪਹਿਲਾਂ ਤਾਂ ਸੀ ਕਿ ਤੁਹਾਨੂੰ ਘਰ ਖਰੀਦਣਾ ਜਿਹੜਾ ਸੀ ਔਖਾ ਲੱਗਦਾ ਸੀ, ਦੈਟ ਵਾਜ਼ ਅ ਡਰੀਮ। ਹੁਣ ਬਹੁਤ ਸਾਰੇ ਜਿਹੜੇ ਯੂਥ ਮੈਂਬਰਸ ਨੇ, ਜਿਹੜੇ ਸੂਬੇ ਦੇ ਵਾਸੀ ਨੇ, ਉਹਨਾਂ ਨੇ ਕਿਹਾ ਅਸੀਂ ਕਿਰਾਏ ਤੇ ਨਹੀਂ ਰਹਿ ਸਕਦੇ, ਕਿਉਂਕਿ ਇੱਕ ਕਮਰੇ ਦੇ ਵਿੱਚ ਹੁਣ ਸਾਨੂੰ ਰੂਮਮੇਟ ਲੱਭਣਾ ਪੈ ਰਿਹਾ, ਅਸੀਂ ਇੱਕ ਕਮਰਾ ਵੀ ਅਫੋਰਡ ਨਹੀਂ ਕਰ ਸਕਦੇ। ਹਾਊਸਿੰਗ ਦੀ ਸਮੱਸਿਆ ਬਹੁਤ ਵੱਡੀ ਰਹੀ, ਹੈਲਥ ਕੇਅਰ ਦੀ ਸਮੱਸਿਆ ਬਹੁਤ ਵੱਡੀ ਰਹੀ। ਉਸ ਤੋਂ ਬਾਅਦ ਇਕੋਨਮੀ ਦੇ ਨਾਲ ਜੁੜੇ ਹੋਰ ਮੁੱਦੇ ਜਿਹੜੇ ਨੇ ਉਹ ਬਹੁਤ ਸਾਰੇ ਯੂਥ ਮੈਂਬਰਸ ਨੇ ਉਭਾਰ ਕੇ ਲਿਆਂਦੇ, ਵਿਚ ਇਜ਼ ਅ ਗੁੱਡ ਥਿੰਗ। ਹੁਣ ਤੱਕ ਜਿਹੜੀਆਂ ਵੋਟਾਂ ਪਈਆਂ ਨੇ, ਜਿਹੜੇ ਪ੍ਰੀਲਿਮ ਰਿਜ਼ਲਟਸ ਨੇ, ਉਹ 56.99% ਵੋਟਰਸ ਜਿਹੜੇ ਨੇ ਉਹ ਅੱਗੇ ਆਏ ਨੇ। ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਕਿੱਥੇ ਨੇ ਉਹ ਬਾਕੀ ਦੇ 40-45% ਵੋਟਰਸ ਜਿਨ੍ਹਾਂ ਨੇ ਆਪਣੇ ਪੱਖ ਦੱਸਿਆ ਹੀ ਨਹੀਂ ਅੱਗੇ ਆ ਕੇ। ਸੋ ਇਹ ਬਹੁਤ ਵੱਡਾ ਫਰਕ ਹੈ। ਵੋਟਰ ਟਰਨ-ਆਊਟ ਜਿਹੜਾ ਹੈ ਉਹਨੂੰ ਐਨਕਰੇਜ ਕਰਨ ਦੀ ਬਹੁਤ ਜ਼ਰੂਰਤ ਹੈ। ਸ਼ੁਰੂ ਦੇ ਵਿੱਚ ਅਸੀਂ ਸਰਵੇ ਇੱਕ ਦਿਖਾਇਆ ਸੀ ਇਲੈਕਸ਼ਨਸ BC ਦਾ, ਉਹਦੇ ਵਿੱਚ ਵੀ ਇਹੀ ਹੈ ਕਿ 34 ਸਾਲ ਦੀ ਉਮਰ ਦਾ ਜਿਹੜਾ ਵੋਟਰ ਟਰਨ-ਆਊਟ ਹੈ 40% ਦੇ ਆਲੇ ਦੁਆਲੇ ਹੈ। ਉਸ ਤੋਂ ਬਾਅਦ ਜੇ 45 ਤੋਂ 65 ਸਾਲ ਦੀ ਉਮਰ ਵਰਗ ਦੀ ਗੱਲ ਕੀਤੀ ਅਸੀਂ, ਤਾਂ ਉਹਦੇ 'ਚ ਵੀ 40 ਤੋਂ 45%। ਮੇਜਰ ਜਿਹੜਾ ਡਿਸੀਜਨ ਬਣਾ ਰਹੇ ਨੇ ਉਹ 65 ਤੋਂ 74 ਸਾਲ ਦੇ ਲੋਕ ਬਣਾ ਰਹੇ ਨੇ। ਸੋ ਫਿਊਚਰ ਨੂੰ ਅੱਗੇ ਆਉਣ ਦੀ ਲੋੜ ਹੈ। ਇਫ ਯੂ ਆਰ ਐਲੀਜੀਬਲ ਵੋਟਰ, ਕਮ ਆਊਟ ਐਂਡ ਵੋਟ, ਕਿਉਂਕਿ ਕੱਲ੍ਹ ਨੂੰ ਸੂਬੇ ਦਾ ਭਵਿੱਖ ਤੁਸੀਂ ਬਣਨਾ। ਸੋ ਇਟ ਇਜ਼ ਵੈਰੀ ਇੰਪੋਰਟੈਂਟ ਕਿ ਹਰ ਇੱਕ ਕੈਂਡੀਡੇਟ ਜਿਹੜਾ, ਤੁਸੀਂ ਜਦੋਂ ਵੀ ਵੋਟ ਮੰਗਣ ਜਾਂਦੇ ਹੋ, ਸੋ ਵੋਟਰ ਟਰਨ-ਆਊਟ ਨੂੰ ਵਧਾਉਣ ਦੇ ਲਈ ਕੋਈ ਨਾ ਕੋਈ ਕੈਂਪੇਨ ਜ਼ਰੂਰ ਹੋਣੇ ਚਾਹੀਦੇ ਨੇ। ਇਹ ਬਹੁਤ ਜ਼ਰੂਰੀ ਹੈ। ਮੇਬੀ ਜਿਹੜਾ ਯੂਥ ਹੈ ਉਹਨਾਂ ਦੇ ਲਈ ਯੂਨੀਵਰਸਿਟੀਜ਼ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੈਂਪੇਨਿੰਗ, ਜਾਂ ਈਵਨ ਜਿਹੜੀਆਂ ਪੋਲੀਟੀਕਲ ਸਾਇੰਸ ਦੀਆਂ ਕਲਾਸਿਸ ਨੇ ਉਹਨਾਂ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਕੁਛ ਪਾਲਿਸੀਜ਼ ਤਿਆਰ ਕਰਨ ਦੀ ਲੋੜ ਹੈ ਕਿ ਉਹ
ਯੂਥ ਨੂੰ ਆਪਣੇ ਨਾਲ ਜੋੜ ਸਕਣ, ਪੋਲੀਟੀਸ਼ੀਅਨਸ ਨੂੰ ਯੂਥ ਨੂੰ ਜੋੜਨ ਦੀ ਲੋੜ ਹੈ ਆਪਣੇ But I ਨਾਲ। think ਆਪਾਂ ਨੂੰ ਐਸ ਸੋਸਾਇਟੀ ਵੀ ਥੋੜਾ ਜਿਹਾ we have to also take some Yes, responsibility 100% ਕਿ ਅਸੀਂ ਵੀ ਥੋੜਾ ਜਿਹਾ ਇਹਨੂੰ ਆਪਣੀ ਜ਼ਿੰਮੇਵਾਰੀ ਸਮਝੀਏ। ਜੀ। We cannot always just expect the candidates to bring out that vote. ਆਪਾਂ ਹੁਣ ਆਪਣੇ ਡਾਈਨਿੰਗ ਟੇਬਲਸ ਤੇ ਜੇ ਡਿਸਕਸ਼ਨ ਸ਼ੁਰੂ ਹੋ ਜਾਏ ਨਾਅਰੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਹਾਂਜੀ। ਰਾਈਟ, ਕੋਈ ਮੁੱਦਾ ਚੱਲ ਰਿਹਾ ਜੇ ਉਸ ਵੇਲੇ Everybody participates, but then we don't want to voting time, participate going and absolutely, voting। ਉਸ ਵੇਲੇ ਸਾਨੂੰ ਲੱਗਦਾ ਅੱਜ ਗਰੋਸਰੀ ਕਰ ਆਈਏ, ਉਹਦਾ ਵੋਟ ਦਾ ਤੇ ਕੋਈ ਨਹੀਂ। ਨੋ ਇਹ ਗੱਲ ਤੁਸੀਂ ਵੋਟਰ ਟਰਨਆਊਟ ਦੀ ਗੱਲ ਕੀਤੀ ਆ, ਅਖਬਾਰਾਂ ਦੇ ਵਿੱਚ ਨਿਊਜ਼ਾਂ ਦੇ ਵਿੱਚ ਇਹੀ ਕਮੈਂਟਰੀ ਆ ਰਹੀ ਆ ਕਿ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਆ ਪੋਲਿਟਿਕਸ ਨੂੰ ਬਹੁਤ ਐਕਟਿਵ ਆ ਪੋਲਿਟਿਕਸ ਦੇ ਵਿੱਚ, ਰਾਈਟ। ਪਰ ਜੇ ਅਸੀਂ ਉਹ ਸਾਊਥ ਏਸ਼ੀਅਨ ਵੋਟਰਸ ਨੂੰ ਵੀ ਦੇਖੀਏ, ਉਹਨਾਂ ਦੀ ਵੀ ਟਰਨਆਊਟ ਉਨੀ ਹੀ ਹੈ। ਭਾਵੇਂ ਅਸੀਂ ਜਿੱਥੇ ਵੀ ਕਿਤੇ ਵੀ ਬੈਂਕਟ ਹਾਲ ਤੇ ਤੁਸੀਂ ਜਾਵੋ, ਕਿਸੇ ਦੇ ਘਰ ਜਾਵੋ, ਸਾਰੇ ਬੰਦੇ ਬੈਠੇ, ਸਪੈਸ਼ਲੀ ਆਦਮੀ ਪੋਲਿਟਿਕਸ ਦੀਆਂ ਗੱਲਾਂ ਕਰਦੇ ਆ, ਪਰ ਜਿੱਦਣ ਇਲੈਕਸ਼ਨ ਹੋਣੀ ਆ ਉਦੋਂ ਜਾਣਾ ਹੈ। ਆਈ ਥਿੰਕ ਇਹ ਆਪਣੀ ਪੁਰਾਣੀ ਡਿਸਕਸ਼ਨ ਤੇ ਵਾਪਸ ਆ ਜਾਂਦੀ ਗੱਲ ਵੀ ਥੋੜੀ ਇੱਥੇ ਕੈਨੇਡੀਅਨ ਲਾਈਫ ਕੰਪੈਰੀਟਿਵਲੀ ਥੋੜੀ ਸੌਖੀ ਹੈ ਤੇ ਅਸੀਂ ਰੀਅਲਾਈਜ਼ ਨਹੀਂ ਕਰਦੇ ਵੀ ਸਾਡੀ ਵੋਟ ਦਾ ਮੁੱਲ ਕੀ ਹੈ। ਕੁਲਵਿੰਦਰ ਜਿਹੜੀ ਗੱਲ ਕਰ ਰਹੇ ਸੀ ਜਦੋਂ ਆਪਾਂ ਬਾਹਰ ਖਲੋਤੇ ਸੀ ਕਿ ਜੀ ਉਹ ਬਜ਼ੁਰਗ ਕਹਿ ਰਹੇ ਸੀ ਅੱਜ VOTING ਹੈਗੀ ਹੈ, ਸੋ ਸਾਨੂੰ ਕੀ ਇਹ ਇੱਥੋਂ ਤੱਕ ਨਹੀਂ ਪਤਾ ਜਦ ਕਿ ਅਸੀਂ ਰੇਡੀਓ ਸਟੇਸ਼ਨਸ ਨਾਲ ਜੁੜੇ ਰਹਿੰਦੇ ਐਂਡ ਕੋਈ ਹੁਣ ਉਹ ਅਸੀਂ ਇਹ ਨਹੀਂ ਇਗਨੋਰੈਂਸ ਨਹੀਂ ਹੈਗੀ ਕਿ ਜੀ ਸਾਨੂੰ ਪਤਾ ਨਹੀਂ ਐਂਡ ਇਹਦੇ ਵਾਸਤੇ ਬਿਲਕੁਲ ਇਹ ਰੀਅਲਾਈਜ਼ੇਸ਼ਨ ਜਿਹੜੀ ਬਹੁਤ ਹੱਥਾਂ ਦੇ ਵਿੱਚ ਫੋਨਸ ਨੇ, ਸਾਰਿਆਂ ਨੂੰ ਸਾਰੀ ਇਨਫੋਰਮੇਸ਼ਨ ਪਤਾ ਹੈ। ਇਹ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੇ ਤੁਸੀਂ ਨਹੀਂ ਮਾਈਂਡ ਕਰਦੇ ਜੀ। ਤੁਹਾਨੂੰ ਪਤਾ ਕਿ ਸਾਡੀ ਕਮਿਊਨਿਟੀ ਦੇ ਵਿੱਚ ਕੁੱਲ ਇਹ ਜਿਹੜੇ ਪੋਲੀਟੀਸ਼ੀਅਨ ਜਾਂਦੇ ਆ ਧਾਰਮਿਕ ਥਾਂ ਤੇ, ਉਹ ਜਾਂ ਸਾਡੇ ਗੁਰਦੁਆਰਿਆਂ 'ਚ ਜਾਂਦੇ ਆ ਜਾਂ ਮੰਦਿਰਾਂ 'ਚ ਜਾਂ ਮਸਜਿਦਾਂ ਦੇ ਵਿੱਚ ਜਾਂਦੇ ਆ। ਬਾਕੀ ਜਿਹੜੇ ਕ੍ਰਿਸਚਨ ਚਰਚਸ ਹੋਵੇ, ਜੂਇਸ਼ ਸਿਨੇਗੋਗਸ ਹੋਵੇ, ਉਹਨਾਂ ਦੇ ਵਿੱਚ ਕੋਈ ਵੀ ਪੋਲੀਟੀਸ਼ੀਅਨ ਆ ਜਾਵੇ ਉਹਨੂੰ ਨਹੀਂ ਖੜਾ ਕਰਦੇ, ਲਓ ਜੀ ਤੁਸੀਂ ਆ ਕੇ ਆਪਣਾ ਲੈਕਚਰ ਦਿਓ। ਇਹ ਵੀ ਇੱਕ ਇਹੀ ਮੈਂ ਗੱਲ ਕਹਿ ਰਿਹਾ, ਸਾਡੀ ਕਮਿਊਨਿਟੀ ਦੇ ਵਿੱਚ ਪੋਲੀਟਿਕਸ ਸੈਂਟਰ ਸਟੇਜ ਦੀ ਗੱਲ ਆ, ਸਾਰੀ ਗੱਲ ਪੋਲੀਟਿਕਸ ਦਾ ਆ, ਪਰ ਜਦੋਂ ਅਸੀਂ ਵੋਟ ਪਾਉਂਦੇ ਆ ਸਾਡੇ ਬੰਦੇ ਵੀ ਨਹੀਂ ਵੋਟ ਪਾਉਂਦੇ। ਸਹੀ ਗੱਲ, ਬਿਲਕੁਲ। ਐਂਡ ਕਈ ਵਾਰ ਅਸੀਂ ਇਸ਼ੂਜ਼ ਦੇ ਉੱਤੇ ਨਹੀਂ ਗੱਲਬਾਤ ਕਰਦੇ ਹੈਗੇ। ਹੁਣ ਮਿਸਾਲ ਦੇ ਤੌਰ 'ਤੇ ਜਿਸ ਤਰ੍ਹਾਂ ਅਸੀਂ ਸਰੀ ਦਾ ਜੇ ਕੱਲ੍ਹ ਰਿਜ਼ਲਟ ਦੇਖੀਏ ਤਾਂ ਉਹਦੇ ਵਿੱਚ ਤਾਂ ਜਿਸ ਤਰੀਕੇ ਨਾਲ ਫੋਨ ਕਾਲਸ ਆਉਂਦੀਆਂ, ਅਸੀਂ ਜਦੋਂ ਟਾਕ ਸ਼ੋਜ਼ ਕਰਦੇ ਹਾਂ, ਉਹ ਇਸ਼ੂਜ਼ ਹੀ ਇਹ ਹੈਗੇ ਸਨ ਇੱਥੇ, ਹਸਪੀਟਲ ਦਾ, ਕ੍ਰਾਈਮ ਦਾ, ਪਬਲਿਕ ਸੇਫਟੀ ਦਾ ਤੁਸੀਂ ਜ਼ਿਕਰ ਕੀਤਾ, ਅਫੋਰਡੇਬਿਲਿਟੀ ਦਾ ਕੀਤਾ, ਬਟ ਰਿਜ਼ਲਟਸ ਆਰ ਪੁਆਇੰਟਿੰਗ ਟੂ ਸਮਥਿੰਗ ਐਲਸ। ਸੋ ਆਈ 100% ਐਗਰੀ ਵਿਦ ਯੂ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਇੱਕ ਤਾਂ ਰਿਸਪੋਂਸਿਬਿਲਿਟੀ ਪੁਨੀਤ, ਐਂਡ ਸੈਕੰਡਲੀ ਅਸੀਂ ਸਿਰਫ ਪ੍ਰੋਬੇਬਲੀ ਘਰਾਂ 'ਚ ਹੀ ਬੈਠ ਕੇ ਡਿਨਰ ਟੇਬਲ 'ਤੇ ਡਿਸਕਸ਼ਨਸ ਕਰ ਸਕਦੇ ਹਾਂ। ਸਾਡੇ ਵਾਸਤੇ ਟੌਪਿਕ ਆਫ ਡਿਸਕਸ਼ਨ ਚੰਗਾ ਹੈ ਪੋਲੀਟਿਕਸ, ਬਟ ਪਾਰਟਿਸਿਪੇਸ਼ਨ ਦੇ ਵਿੱਚ ਅਸੀਂ ਨਾ ਇਨਕਰੇਜ ਕਰਨੇ ਆ ਕਿਸੇ ਨੂੰ ਅਤੇ ਨਾ ਹੀ ਅਸੀਂ ਕੋਈ ਥੋੜ੍ਹੀ ਜਿਹੀ ਫਰੋਲਦੇ ਹਾਂ ਕਿਸੇ ਚੀਜ਼ ਨੂੰ ਕਿ ਜੀ ਕਿਹੜੀ ਚੀਜ਼ ਸਾਡੇ ਵਾਸਤੇ ਬੈਨੀਫੀਸ਼ੀਅਲ ਹੋਏਗੀ ਜਾਂ ਸਾਨੂੰ ਨੁਕਸਾਨ ਪਹੁੰਚਾ ਸਕਦੀ ਹੈ। ਆਈ ਥਿੰਕ ਸਾਡੀ ਕਮਿਊਨਿਟੀ ਦੇ ਵਿੱਚ ਵੋਟ ਵੱਧ ਸਕਦੀ ਆ ਜੇ ਬਹੁਤ ਸਾਰੇ ਸਾਡੇ ਪਰਿਵਾਰਾਂ ਦੇ ਵਿੱਚ ਗੱਲ ਇੱਦਾਂ ਹੋਵੇ, ਤੁਸੀਂ ਇਸ਼ੂਜ਼ ਨੂੰ ਡਿਸਕਸ ਕਰੋ, ਇਸ਼ੂ ਕੀ ਆ, ਫਿਰ ਜਿੰਨੇ ਵੀ ਤੁਹਾਡੇ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਇਨਕਰੇਜ ਕਰੋ ਕਿ ਜਿੱਦਾਂ ਤੁਸੀਂ ਇਸ਼ੂ ਨੂੰ ਸਮਝਦੇ ਆ, ਜਿੱਦਾਂ ਤੁਹਾਡਾ ਜੀ ਕਰਦਾ ਉੱਦਾਂ ਜਾ ਕੇ ਤੁਸੀਂ ਵੋਟ ਪਾਵੋ। ਸਾਡੀ ਮਿੱਥ ਇਹ ਆ ਕਿ ਜਿਹੜਾ ਸਭ ਤੋਂ ਸਿਆਣਾ ਆਦਮੀ ਆ ਘਰ ਦੇ ਵਿੱਚ, ਜੇ ਉਹਨੇ ਕਹਿਤਾ ਜੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੋਟ ਪਾ ਦਿਓ, ਸਾਰਿਆਂ ਨੇ ਵੋਟ ਪਾਉਣੀ ਆ, ਉਹ ਨਹੀਂ ਵੋਟ ਪੈਂਦੀ। ਸਪੈਸ਼ਲੀ ਸਾਡੇ ਇੱਥੇ ਦੇ ਜਨਮੇ ਨੌਜਵਾਨ 18, 20, 22 ਸਾਲ ਦੇ ਆ, ਉਹ ਆਪਣਾ ਇੱਦਾਂ ਦਾ ਮਾਹੌਲ ਦੇ ਵਿੱਚ ਨਹੀਂ ਉਹ ਵੋਟ ਪਾਉਣਾ ਚਾਹੁੰਦੇ, ਉਹ ਐਕਚੁਅਲੀ ਡਿਸਐਂਗੇਜਡ ਹੁੰਦੇ ਆ। ਜਦੋਂ ਮਿਥ ਇਹ ਆ ਕਿ ਜਿਹੜਾ ਬਜ਼ੁਰਗ ਆਦਮੀ ਆ ਉਹ ਕਹਿੰਦਾ ਕਾਕਾ ਤੂੰ ਜਾ ਕੇ ਇਹਨੂੰ ਵੋਟ ਪਾ ਦੇ, ਇਹ ਕਹਿਣ ਬਈ ਤੂੰ ਆਪ ਸੋਚ, ਬਿਲਕੁਲ ਇਸ਼ੂਜ਼ ਨੂੰ ਦੇਖੋ। ਸੋ ਇਹ ਆਈ ਥਿੰਕ, ਪਰ ਇਹ ਵੀ ਇਸ਼ੂ ਅਕ੍ਰੋਸ ਦਾ ਬੋਰਡ ਕਾਲਜ ਸਾਡੀ ਕਮਿਊਨਿਟੀ ਦੇ ਨਹੀਂ ਵਿੱਚ ਈਵਨ ਫੀਮੇਲ ਪਾਪੂਲੇਸ਼ਨ ਨੂੰ ਜੇ ਆਪਾਂ ਦੇਖੀਏ, ਜੋ ਤੁਸੀਂ ਗੱਲ ਕਰ ਰਹੇ ਹੋ, ਲੇਡੀਜ਼ ਕਈ ਵਾਰੀ ਘਰ 'ਚ ਇੰਟਰਸਟ ਹੀ ਨਹੀਂ ਦਿਖਾਉਂਦੀਆਂ, ਦੇ ਵਿਲ ਆਸਕ देयर ਹਸਬੈਂਡਸ ਔਰ देयर ਫਾਦਰਸ ਕਿਹਨੂੰ ਪਾਉਣੀ ਹੈ। ਆਈ ਥਿੰਕ ਵੀ ਆਲ ਨੀਡ ਟੂ ਬੀ ਅਵੇਅਰ, ਐਂਡ ਆਸਟ੍ਰੇਲੀਆ ਦੇ ਵਿੱਚ ਐਕਚੁਅਲੀ ਦੇयर ਇਜ਼ ਅ ਫਾਈਨ. It's mandatory for you to vote. If you don't vote, there is a fine, and I don't think there is anything wrong in implementing that, especially ਜੇ consistently voter turnout ਨਹੀਂ ਹੈ। ਮੈਂ ਆਪਣੀ ਮਾਂ ਦੀ ਗੱਲ ਸੁਣਾਉਣਾ, ਜਦੋਂ ਗੋਰਡਨ ਕੈਂਪਬੈਲ ਉਹਨਾਂ ਨੇ HST ਲਿਆਂਦਾ ਸੀਗਾ, ਰਾਈਟ, ਹਾਰਮੋਨਾਈਜ਼ ਕਰਨਾ। ਮੇਰੀ ਮਾਂ ਇਸ ਵੇਲੇ 99 ਸਾਲ ਦੀ ਆ, ਉਹ ਰੇਡੀਓ ਸੁਣਦੇ ਹੁੰਦੇ ਆ, ਉਹ ਪਹਿਲੀ ਵੀ ਨਹੀਂ ਉਹਨਾਂ ਨੇ ਪਾਸ ਕੀਤੀ ਉਹ, ਪਰ ਮੇਰੀ ਮਾਂ ਨੂੰ ਸਮਝ ਬਹੁਤ ਆ। ਉਹ ਮੈਨੂੰ ਕਹਿੰਦੀ ਇੱਕ ਦਿਨ, ਕਹਿੰਦੀ ਬਰਜਿੰਦਰ ਜਿਹੜੀ ਆ ਪ੍ਰੀਮੀਅਰ ਕਹਿਣ ਲੱਗਾ ਆ ਕਿ ਜੀ ਅਸੀਂ ਪੈਸੇ ਪੂਸੇ ਬਚਾਉਣੇ ਆ, ਪ੍ਰੋਵਿੰਸ਼ੀਅਲ ਸੇਲਸ ਟੈਕਸ ਹੈਗਾ 7%, GST ਹੈਗੀ ਆ 5%, 12 ਬਣ ਗਿਆ। ਜੇ ਉਹਨੇ ਇਹ ਕਰਨਾ ਆ ਇਕੱਠੇ ਹੀ ਦੋਏ ਟੈਕਸ, ਫਿਰ 12 ਤੋਂ 11, 10 ਕਿਉਂ ਨਹੀਂ ਕਰਦਾ? ਉਹਨੂੰ ਨਹੀਂ ਵੋਟ ਪਾਈ।
ਸੋ ਮੇਰਾ ਮਤਲਬ ਕਹਿਣ ਦਾ ਜਿਹੜੀ ਤੁਸੀਂ ਗੱਲ ਕਹਿੰਦੇ ਆ ਔਰਤਾਂ ਵੀ ਸੋਚਦੀਆਂ ਆ ਪਰ ਹੋਰ ਜੇ ਅਸੀਂ ਐਕਟਿਵ ਹੋਈਏ ਆਪਣੇ ਪਰਿਵਾਰਾਂ ਦੇ ਵਿੱਚ ਗੱਲਾਂ ਬਾਤਾਂ ਕਰਨੇ। ਬਟ ਆਈ ਥਿੰਕ ਯੋਰ ਮਮ ਇਜ਼ ਐਨ ਐਕਸੈਪਸ਼ਨ ਜਿਹੜਾ ਉਹ ਇੰਟਰਸਟ ਦਿਖਾ ਰਹੇ ਸੀ। ਯੂਜੂਅਲੀ ਲੇਡੀਜ਼ ਇੰਟਰਸਟ ਨਹੀਂ ਲੈਂਦੀਆਂ। ਤੁਹਾਡੇ ਮਮ ਸਮਾਰਟ, ਸ਼ੀ ਵਾਜ਼ ਐਨ ਅਵੇਅਰ ਲੇਡੀ, ਸ਼ੀ ਇਜ਼ ਪ੍ਰੋਬਬਲੀ ਐਨ ਐਕਸੈਪਸ਼ਨ। ਜਨਰਲੀ ਟ੍ਰੈਂਡ ਇਹੀ ਹੁੰਦਾ ਵੀ ਜਿੱਥੇ ਪੈਟਰੀਆਰਕ ਫੈਮਿਲੀ ਪਾ ਰਹੀ ਹੈ ਜੋ ਕਲਚਰਲੀ ਅਸੀਂ ਪੈਟਰੀਆਰਕ ਹੈ ਨਾ। ਔਰ ਬਹੁਤ ਸਾਰੇ ਬਜ਼ੁਰਗ ਐਵੇਂ ਹੁੰਦੇ ਨੇ ਉਹ ਘਰ ਪੁੱਛਣਗੇ ਕਿ ਬੇਟਾ ਦੱਸੋ ਅੱਜ ਕਿਹਨੂੰ ਵੋਟ ਪਾ ਕੇ ਆਈਏ ਫਿਰ। ਸੋ ਜ਼ਰੂਰਤ ਇਹ ਹੈ ਕਿ ਤੁਸੀਂ ਜਿਵੇਂ ਇੱਕ ਕੁਝ ਐਡਸ ਵੀ ਆਉਂਦੀਆਂ ਨੇ ਜਿਹੜੀਆਂ ਜ਼ਰੂਰੀ ਨਹੀਂ ਕਿ ਪੋਲਿਟਿਕਸ ਦੇ ਨਾਲ ਰਿਲੇਟਡ, ਕਿ ਤੁਸੀਂ ਥੋੜੀ ਆਪਣੀ ਕਾਮਨ ਸੈਂਸ ਲਗਾਓ। ਸੋ ਕਾਮਨ ਸੈਂਸ ਸ਼ੁੱਡ ਬੀ ਕਾਮਨ ਇਨ ਦ ਕਮਿਊਨਿਟੀ। ਐਕਚੁਅਲੀ ਸਾਨੂੰ ਤਾਂ ਕਈ ਵਾਰੀ ਕਾਲਸ ਆਉਂਦੀਆਂ ਨੇ ਕਿਉਂਕਿ ਪੀਪਲ ਨੋ ਹੁਣ ਜਿਵੇਂ ਅਸੀਂ ਆ ਤੁਸੀਂ ਆ ਵੀ ਆਰ ਪੋਲੀਟੀਕਲੀ ਅਵੇਅਰ ਪੀਪਲ ਕਾਲ ਅਸ ਤੁਸੀਂ ਦੱਸੋ ਕਿਹਨੂੰ ਵੋਟ ਪਾਈਏ। ਐਬਸੋਲੂਟਲੀ ਦੈਟ ਇਜ਼ ਉਹ ਜ਼ਿੰਮੇਵਾਰੀ ਵੀ ਅਸੀਂ ਬੈਂਕਰ ਦਾ ਫੋਨ ਆਇਆ ਪਰਸੋਂ, ਬੈਂਕਰ ਦਾ, ਕੀ ਕਰੀਏ, ਪੜ੍ਹਿਆ ਲਿਖਿਆ ਬੰਦਾ ਆਪਣੀ ਕਮਿਊਨਿਟੀ ਦੇ ਵਿੱਚੋਂ, ਰਾਈਟ। ਉਹ ਮੈਨੂੰ ਕਹਿੰਦਾ ਬਾਇਡ ਮੈਨੂੰ ਪਤਾ ਨਹੀਂ ਲੱਗਦਾ ਮੈਂ ਵੋਟ ਕਿਹਨੂੰ ਪਾਣਾ, ਤੂੰ ਕਿਹਨੂੰ। ਮੈਂ ਕਿਹਾ ਵੀ ਮੈਂ ਤਾਂ ਨਹੀਂ ਇੱਦਾਂ ਤੈਨੂੰ ਕਹਿ ਸਕਦਾ, ਤੂੰ ਇਸ਼ੂ ਨੂੰ ਦੇਖ, ਤੂੰ ਆਪ ਫੈਸਲਾ ਕਰ। ਬਿਲਕੁਲ। ਚਲੋ ਜੀ ਫਾਈਨਲ ਰਿਜ਼ਲਟਸ ਵੱਲ ਧਿਆਨ ਦਈਏ। 46 ਤੇ ਨੇ ਇਸ ਸਮੇਂ ਐਨਡੀਪੀ, ਕੰਜ਼ਰਵੇਟਿਵਸ 45 ਤੇ ਨੇ ਤੇ ਗ੍ਰੀਨ 2 ਪਾਰਟੀ ਤੇ ਨੇ 2 ਸੀਟਾਂ ਦੇ ਉੱਤੇ। ਅਤੇ ਫਾਈਨਲ ਰਿਜ਼ਲਟਸ 11 ਵਜੇ ਤੱਕ ਅਸੀਂ ਤੁਹਾਡੇ ਨਾਲ ਸਾਂਝ ਪਾਣੀ ਸੀ, 10:58 ਹੋ ਚੁੱਕੇ ਨੇ। ਸੋ ਬ੍ਰੇਕ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਵਾਪਸ ਆਉਂਦੇ ਹਾਂ। ਬਰਜ ਟਾਹਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਕੱਢ ਕੇ ਤੁਸੀਂ ਇੱਥੇ ਆਏ। ਪੁਨੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰਿੰਦਰ ਜੀ ਸਵੇਰ ਤੋਂ ਤੁਸੀਂ ਸਾਰੀ ਇਹ ਸਾਰਾ ਇਕੱਠਾ ਕੀਤਾ, ਸਾਨੂੰ ਦਿੰਦੇ ਰਹੇ ਤੁਸੀਂ ਸਾਰੀ ਕੁਝ ਇਨਫੋਰਮੇਸ਼ਨ, ਤੁਹਾਡਾ ਧੰਨਵਾਦ। ਅਤੇ ਖਾਸ ਤੌਰ 'ਤੇ ਸਾਡੇ ਸਰੋਤਿਆਂ ਦਾ ਜੀ, ਅਤੇ ਸਾਡੇ ਸੋਸ਼ਲ ਮੀਡੀਆ 'ਤੇ ਜੁੜੇ ਚੈਨਲਸ ਦੇ ਉੱਤੇ ਸਾਡੇ ਸਾਰੇ ਦਰਸ਼ਕ ਅਤੇ ਸਰੋਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਮਾਂ ਕੱਢਦੇ ਹੋ ਤੁਸੀਂ ਅਤੇ ਰੈਡ FM 'ਤੇ ਬਹੁਤ ਪਿਆਰ ਅਤੇ ਸਤਿਕਾਰ ਦਿੰਦੇ ਹੋ, ਦਿਲੋਂ ਤੁਹਾਡੇ ਧੰਨਵਾਦੀ ਹਾਂ ਜੀ ਸਾਰਿਆਂ ਦੇ। ਆਓ ਸਾਰੇ ਇਸ ਡੈਮੋਕ੍ਰੇਸੀ ਨੂੰ ਹੋਰ ਬਿਹਤਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ ਅਤੇ ਜਿਹੜੀਆਂ ਅਸੀਂ ਇਹ ਗੱਲਾਂ ਕੀਤੀਆਂ ਨੇ ਗੱਲਾਂ ਤੱਕ ਹੀ ਸੀਮਤ ਨਾ ਰਹਿਣ, ਕਿਉਂਕਿ ਜਦੋਂ ਇਲੈਕਸ਼ਨ ਆਉਂਦੀ ਅਸੀਂ ਡਿਸਕਸ਼ਨਸ ਕਰ ਲੈਂਦੇ ਹਾਂ ਬਟ ਦੈਨ ਵੀ ਅਗੇਨ ਗੋ ਬੈਕ ਟੂ ਦ ਸੇਮ ਥਿੰਕਿੰਗ। ਇਹ ਚੇਂਜ ਨਹੀਂ ਹੋਏਗੀ ਤਾਂ ਅਸੀਂ ਆਪਣੀ ਆਉਣ ਵਾਲੀ ਪਨੀਰੀ ਨੂੰ ਨਹੀਂ ਜੋੜ ਸਕਾਂਗੇ ਅਤੇ ਜਿਹੜੀ ਸਾਡੀ ਵੋਟਿੰਗ ਪਰਸੈਂਟੇਜ ਜਿਨ੍ਹਾਂ ਦੇ ਬਾਰੇ ਅਸੀਂ ਚਿੰਤਿਤ ਹਾਂ ਉਹ ਡਿਕਰੀਜ਼ ਹੀ ਹੋਏਗੀ, ਉਹ ਵਧੇਗੀ ਨਹੀਂ। ਸੋ ਪਾਰਟੀਜ਼ ਆਪਣਾ ਯੋਗਦਾਨ ਪਾਉਣ, ਜਿਹੜੇ ਪੋਲੀਟੀਕਲ ਕੈਂਡੀਡੇਟਸ ਨੇ, ਐਕਟਿਵਿਸਟ ਨੇ, ਉਹ ਆਪਣਾ ਯੋਗਦਾਨ ਪਾਉਣ ਅਤੇ ਜਾਂ ਆਮ ਜਨਤਾ ਜਿਹੜੀ ਹੈ ਉਹ ਆਪਣੀ ਰਿਸਪੋਂਸਿਬਿਲਿਟੀ ਸਮਝ ਕੇ ਜਦੋਂ ਅੱਗੇ ਆਏਗੀ ਤਾਂ ਡੈਫੀਨੇਟਲੀ ਡੈਮੋਕ੍ਰੇਸੀ ਦੇ ਸਟਰੋਂਗ ਰੂਟਸ ਹੋਣਗੇ। ਨਹੀਂ ਤਾਂ ਜਿਸ ਤਰ੍ਹਾਂ ਅੱਜ ਅਸੀਂ ਡਿਕਟੇਟਰਸ਼ਿਪ ਨੂੰ ਕੰਡੈਮ ਕਰਨੇ ਆ, ਮੋਨਾਰਕੀਜ਼ ਨੂੰ ਕੰਡੈਮ ਕਰਨੇ ਆ, ਬਹੁਤ ਸਾਰੇ ਲੋਕ ਹੁਣ ਡੈਮੋਕ੍ਰੇਸੀ ਨੂੰ ਵੀ ਕੰਡੈਮ ਕਰ ਰਹੇ ਨੇ। ਬਟ ਆਰ ਵੀ ਵਿਲਿੰਗ ਟੂ ਬੀ ਅ ਚੇਂਜ ਟੂ ਬ੍ਰਿੰਗ ਦੈਟ ਚੇਂਜ। ਇਸ ਦੇ ਨਾਲ ਹੀ ਕਰਦੇ ਹਾਂ ਜੀ ਪ੍ਰੋਗਰਾਮ ਦੀ ਇਸ ਹਿੱਸੇ ਦੀ ਸਮਾਪਤੀ। ਵਾਂਸ ਅਗੇਨ ਬਰਜ ਟਾਹਾਂ ਜੀ, ਪੁਨੀਤ ਜੀ ਅਤੇ ਗੁਰਿੰਦਰ ਜੀ ਅਤੇ ਆਫ ਕੋਰਸ ਪੂਜਾ ਜੀ ਐਂਡ ਸਾਡਾ ਸਾਰਾ ਸਟਾਫ ਜਿਹੜਾ ਬੈਕ ਐਂਡ 'ਤੇ ਸਾਰਾ ਕੰਮ ਕਰ ਰਿਹਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਥੈਂਕ ਯੂ। 46 NDP, ਕੰਜ਼ਰਵੇਟਿਵਸ 45, ਗ੍ਰੀਨ 2 ਐਂਡ ਬੈਲੈਂਸ ਆਫ ਪਾਵਰ ਗ੍ਰੀਨ ਪਾਰਟੀ ਹੋਲਡ ਕਰੇਗੀ। ਐਂਡ ਜੋ ਪੁਰਾਣੀ ਸੋਚ ਹੈਗੀ ਉਸ ਦੇ ਤਹਿਤ ਲੱਗਦਾ ਨਹੀਂ ਕਿ ਗ੍ਰੀਨਸ ਕੰਜ਼ਰਵੇਟਿਵ ਨੂੰ ਸਪੋਰਟ ਕਰਨਗੇ। ਮੁੜ ਤੋਂ NDP ਦੀ ਸਰਕਾਰ, ਲੇਕਿਨ ਲੰਗੜੀ ਸਰਕਾਰ ਜਿਹੜੀ ਬਣੇਗੀ, ਕਿੰਨੇ ਕੋਈ ਅਕਾਊਂਟੇਬਲ ਹੋਣਗੇ, ਕਿੰਨਾ ਕੋਈ ਕੰਮ ਹੋਏਗਾ, ਸਮਾਂ ਹੀ ਦੱਸੇਗਾ। ਸਭ ਦਾ ਧੰਨਵਾਦ। ਥੈਂਕ ਯੂ। ਥੈਂਕ ਯੂ ਵੈਰੀ ਮਚ। ਧੰਨਵਾਦ।
to the point today now where we now have the strongest Conservative party that this province has seen in 100 years. And the beauty of this is a grassroots movement. This is just people. ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਡ ਭਾਸ਼ਣ ਦੇ ਰਹੇ ਹਨ ਤੇ ਹਾਲੇ ਡੇਵਿਡ ਵੀ ਆਪਣਾ ਭਾਸ਼ਣ ਦੇਣਗੇ. ਸਟੇ ਟਿਊਨਡ. We can do things different. We can envision a province that can bring hope and prosperity for people across the province. That is what we've been trying to do as a party. That's what we have brought forward. And that, quite frankly, is why we're seeing us still neck and neck with the NDP. And we have not given up this fight yet. We are going to keep pushing hard. And I believe strongly that this is what happens when you stand on values. This is what happens when you stand on principles. You put it out there, you say, this is our vision. This is what we can do for our province. This is where we can see our youth being able to build a future. And that is where I think we have gotten our strength. And I tell you something, we are so close right now. There is just a couple of seats that are just within 20, 30 votes that could very easily flip for us. There's still votes yet to be counted. And I am optimistic that the people in this province I'm optimistic that the people in this province are hungry for that change. And I can tell you something, what we have seen to date, because of the work that we've been doing, because of the pressure that we're putting on the government, think about it. They flipped on the carbon tax. They flipped on decriminalization. They flipped on involuntary care. They flipped on a whole bunch of things because they could see the damage that was being done. But I bet you this, and I'll say this right now, that if we have the unfortunate situation of David Eby being in a minority government, he will not do a single thing that he has promised. And that is something I'm almost guaranteed. And as the Conservative Party of British Columbia, if we're in that situation, we are going to make it as difficult as possible for this NDP to do any more destruction of this province. We are going to continue this fight. We are going to continue this fight over the next days, over the next weeks, over the next months. If we have that honor of forming government, I can tell you something, we still are not going to give up. We're going to fight every single day to try to make sure that we do everything we can to improve the lives of people in this province. People are counting on us. People are counting on the hope, on the opportunity, on the vision of what can be a British Columbia, a prosperous British Columbia, not one, quite frankly, that is in a welfare state that it is today. That is what we are going to continue to fight on as the Conservative Party of British Columbia, certainly now and over the years to come. And I can tell you something else. If we're in that situation of the NDP forming a minority government, we will look at every single opportunity from day one to bring them down at the very first opportunity and get back to the polls. This is too important for the people in this province. It's too important to not give or to give up. It's too important to not keep fighting. People, the one thing I've heard and that really gave me strength throughout this entire campaign is the people coming up and saying that we were giving them hope. We were giving them hope to be able to stay in this province and build a future. And to me, that's what has really struck to my heart. That is what has driven me, and I know that's what's driven our candidates. That hope that we can actually do something big and bright and better in this province. So we're going to continue that, and I want to just say this. To all of our candidates who stepped up to the plate and who ran, thank you. You took a chance on us, you put your name forward, you gave us your time, your energy, and you did us proud right across the province. And we have now elected already the largest number of Conservatives in BC's history. But I tell you something, the candidates didn't do it alone. It was the volunteers that helped to make it work. And everywhere I went around the province connecting with the campaigns, the volunteers came out, they were part of it, they just did an incredible job.
And I can't thank the volunteers enough that took part in this campaign. You have really done this proud. You've done our province proud. Most importantly, though, you have done this party and you've done our hope, just spreading that hope for people. So thank you so much to our volunteers. I tell you, without it, we would not have been able to do anything that we've done here today. You know, from day one, when I was kicked out of my former party, for daring to stand up for my riding and the values that I believe that we should fight for in this province, there's a person who really stood with me and helped me all the way along, and that was my chief of staff, Azim Jawani. He is somebody who has been working behind the scenes tirelessly and has done a tremendous amount. Thank you so much to Azim. And I have to laugh because in August of 2022, after I found myself as an independent, I sat down and Azim said, hey, we've got to meet with Angelo. We've got to meet with Angelo Zadora, who is the one of the he was the campaign manager for us in this campaign, but he's one of the executive directors of the Conservative Party. And he said, let's have a conversation with them about what they're doing with the Conservative Party. And that's where I got to really know and understand the work that Angelo had done, along with Connor Gibson, the other executive director. And I tell you something, those guys... Those guys, along with the team that was part of the Conservative Party, all the volunteers at the time, because we had no money, we had nothing at the time, and so they just did an incredible job building up something that could actually be used in this province. So, you know, taking a party from absolutely nothing with no money and putting us in this situation today has been a remarkable job. And it's the people that were behind it, that working at the party, that just, you know, a huge thank you to them. They have done such a remarkable job to bring life into the Conservative Party. ਰੈਡ FM ਸੁਣ ਰਹੇ ਹੋ ਤੁਸੀਂ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟੈਡ ਇਹ ਭਾਸ਼ਣ ਦੇ ਰਹੇ ਸਨ ਅਤੇ ਕੁਝ ਦੇਰ ਬਾਅਦ ਡੇਵਿਡ ਈਬੀ ਜਿਹੜੇ NDP ਦੇ ਲੀਡਰ ਹਨ ਉਹ ਭਾਸ਼ਣ ਦੇਣਗੇ। ਮੇਰੇ ਨਾਲ ਪੂਜਾ ਜੀ ਅਤੇ ਗੁਰਵਿੰਦਰ ਹਾਂਜ਼ਰਾ ਜੀ ਸ਼ਾਮਲ ਨੇ। ਪੂਜਾ ਜੀ, ਕਮਾਲ ਹੋ ਗਈ, ਪਹਿਲਾਂ ਕਦੇ ਵੀ ਇਸ ਤਰ੍ਹਾਂ ਦਾ ਅੜਫਸ ਨਹੀਂ ਹੋਈ ਜਿਸ ਤਰ੍ਹਾਂ ਦੀ ਹੁਣ ਹੋਈ ਆ। ਹੁਣ ਤਾਂ ਮੈਨੂੰ ਲੱਗਦਾ ਵੀ ਦੇਰ ਬੋਥ ਪਾਰਟੀਜ਼ ਆਰ ਸਟਕ। ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ? एंड मिसिथिन, हमने कितने ही इलेक्शंस कवर किए हैं, दर्जनों से ज्यादा हमने इलेक्शंस गुरविंदर कवर 18 साल हो गए पूजा। इतनी क्लोज रेस तो हिस्टोरिकली हमने ना म्यूनिसिपल में, ना प्रोविंशियल में, ना फेडरल में इस किस्म की टक्कर, इस किस्म की टाइट रेस देखी, कांटे दी टक्कर, फसवा मुकाबला, बिल्कुल नेक टू नेक, हेड टू हेड काइंड ऑफ यू नो रेस। एंड अगर आप वोट्स की वो भी देखो, गिनती परसेंटेज भी देखो, तो एनडीपी को 44.54% वोट मिली है, वहीं कंजर्वेटिव को 43.55। पॉइंट समथिंग डिफरेंस है, एक परसेंट ਦਾ ਵੀ डिफरेंस ਜਿਹੜਾ ਉਹ ਪੂਰਾ ਨਹੀਂ ਹੈਗਾ। 9,906,000 के करीब एनडीपी को वोट, वहीं पर 886,000 के करीब कंजर्वेटिव को वोट जी। तो आप देखो, मतलब 25,000 वोट्स का ही शायद फर्क होगा। इट्स सो क्लोज। ਪਰ ਹੁਣ ਜਿਹੜੀ ਸਿਚੁਏਸ਼ਨ ਬਣੀ ਹੋਈ ਆ ਤਾਂ ਕਿ ਆਪਣੇ ਸੁਣਨ ਵਾਲਿਆਂ ਨੂੰ ਪਤਾ ਲੱਗੇ ਵੀ ਹੋ ਕੀ ਰਿਹਾ ਹੈ। ਹੁਣ ਸਿਰਫ ਇੱਕ ਵੋਟ ਦਾ ਫਰਕ ਹੈ, 46 NDP ਤੇ ਜਿਹੜੀ ਕੰਜ਼ਰਵੇਟਿਵ ਪਾਰਟੀ 45 ਤੇ ਆ। ਜੇ ਤਾਂ NDP ਇੱਕ ਵੋਟ ਜਿੱਤਦੀ ਆ, ਇੱਕ ਸੀਟ ਜਿੱਤਦੀ ਆ, ਤਾਂ ਉਹ ਸਰਕਾਰ ਬਣਾਉਣ ਦੇ ਕਾਬਲ ਹੋ ਜਾਂਦੇ ਨੇ। ਪਰ ਦੂਸਰੇ ਪਾਸੇ ਮੈਨੂੰ ਲੱਗਦਾ ਕਿ ਕੰਜ਼ਰਵੇਟਿਵ ਨੂੰ 2 ਜਿੱਤਣੀਆਂ ਪੈਣੀਆਂ ਨੇ ਤਾਂ ਉਹ ਸਰਕਾਰ ਬਣਾ ਸਕਦੇ ਨੇ। ਜੇ ਕੰਜ਼ਰਵੇਟਿਵ ਪਾਰਟੀ ਇੱਕ ਸੀਟ ਜਿੱਤ ਜਾਂਦੀ ਆ ਤਾਂ ਫਿਰ ਗ੍ਰੀਨ ਪਾਰਟੀ ਦੇ ਹੱਥ ਦੇ ਵਿੱਚ ਮੇਰਾ ਖਿਆਲ ਵਾਗਡੋਰ ਰਹੇਗੀ। ਬਿਲਕੁਲ। ਪਰ ਗ੍ਰੀਨ ਪਾਰਟੀ ਕੀ ਡਿਸਾਈਡ ਕਰਦੀ ਆ, ਕਿਉਂਕਿ ਆਮ ਤੌਰ ਦੇ ਉੱਤੇ ਉਹ NDP ਨਾਲ ਚਲੇ ਜਾਇਆ ਕਰਦੇ ਨੇ, ਪਰ ਐਤਕੀ ਉਹਨਾਂ ਦੀ ਵੀ NDP ਨਾਲ ਉਨੀ ਸੂਤ ਨਹੀਂ ਜਿੰਨੀ ਪਹਿਲਾਂ ਸੀ ਜੀ। ਸੋ ਇਸ ਕਰਕੇ ਸਿਚੁਏਸ਼ਨ ਜਿਹੜੀ ਆ ਉਹ ਬੜੀ ਅਜੀਬ ਬਣੀ ਹੋਈ ਹੈ। ਮਿਸਟਰ ਹੈਰਾਨੀਜਨਕ ਵੀ ਰਹੇ ਨੇ ਇਸ ਵਾਰ ਜਿਹੜੇ ਨਤੀਜੇ ਨੇ।
ਸੋਨੀਆ ਫਸਟਨੋ ਜਿਹੜੇ ਗ੍ਰੀਨ ਪਾਰਟੀ ਦੇ ਲੀਡਰ ਰਹੇ, ਵੈਰੀ ਗੁੱਡ ਸਪੀਕਰ, ਡਿਬੇਟ ਦੇ ਵਿੱਚ ਉਹਨਾਂ ਦਾ ਦਬਦਬਾ ਰਿਹਾ, ਉਹ ਆਪ ਹਾਰ ਗਏ। ਸੋ ਉਹਨਾਂ ਦੀ ਪਾਰਟੀ ਦੀ ਜਦੋਂ ਇੱਕ ਕਹਿੰਦੇ ਨਾ ਜਿਹੜੇ ਵਾਗਡੋਰ ਸੰਭਾਲਣ ਵਾਲਾ, ਜਿਹੜਾ ਕਹਾਣੀ ਸੁਣਾਉਣ ਵਾਲਾ ਸੂਤਰਧਾਰ ਜਿਹੜਾ ਹੁੰਦਾ, ਉਹ ਪਿਕਚਰ ਤੋਂ ਸਾਈਡ ਤੇ ਹੋ ਜੇ। ਉਸ ਤੋਂ ਬਾਅਦ ਹੁਣ ਜਿਹੜੇ 2 ਜਿੱਤੇ ਨੇ ਉਹਨਾਂ ਦੇ ਐਮਐਲਏ ਬਣਨਗੇ, ਇਹ ਟੋਟਲੀ ਹੁਣ ਪਾਰਟੀ ਦੇ ਲੀਡਰ ਦੀ ਬਜਾਏ ਉਹਨਾਂ ਕੈਂਡੀਡੇਟਸ ਤੇ ਡਿਪੈਂਡ ਕਰੇਗਾ, ਕਿਉਂਕਿ ਸ਼ਕਤੀ ਜਿਹੜੀ ਹੈ ਕਾਫੀ ਹੱਦ ਤੱਕ ਹੁਣ ਕੈਂਡੀਡੇਟਸ ਦੇ ਹੱਥਾਂ 'ਚ ਆਏਗੀ, ਕਿਉਂਕਿ ਲੀਡਰ ਆਪ ਨਹੀਂ ਜਿੱਤੇ। ਪਰ ਪੂਜਾ ਜੀ, ਸਰੀ ਦਾ ਹਸਪੀਟਲ ਕਿਸ ਤਰੀਕੇ ਨਾਲ ਐਨਡੀਪੀ ਦੀਆਂ ਜੜ੍ਹਾਂ 'ਚ ਬੈਠ ਗਿਆ, ਇਹ ਦੱਸੋ। कितनी सीटें जीत गए ने? यस, सरी में आप मानिए, देखिए सरी में जबकि ये कहा जा रहा था कि सरी में शायद 1 या 2 राइडिंग्स ही बैटल ग्राउंड है, हमने शो भी किया था इसमें, शायद 1 या 2 जो नई राइडिंग्स हैं वो बैटल ग्राउंड होंगी, वहाँ पे टाइट रेस होगी, बाकी तो शायद सारी एनडीपी की सेफ सीट है। लेकिन आप देखिए सिटी सेंटर जो कि एक नई राइडिंग है, उसमें एनडीपी बेशक आगे है, लेकिन कोई 40 वोट से 40 वोट से फर्क आगे है। इसमें आई थिंक जुडिशियल जो रिकाउंट होता है वो जरूर होगा। यस, क्लोवरडेल में कंजर्वेटिव ही जीती, वो एक्सपेक्टेड भी था। सरी फ्लीटवुड में जगरूप बरार बीसी एनडीपी के जीते, वो भी काइंड ऑफ एक्सपेक्टेड ही था। सरी गिलफर्ड में गैरी बैग जो कि बीसी एनडीपी के इनकम्बेंट हैं, उनका जीतना एक्सपेक्टेड था, लेकिन यहाँ पर कंजर्वेटिव पार्टी के होनवीर सिंह रंधावा आगे हैं, इवन दो 103 वोट से ही आगे हैं। यहाँ पर भी शायद रिकाउंट हो, रिव्यू हो, यस रिकाउंट हो, लेकिन अभी वो आगे हैं। अगर सरी न्यूटन की बात करें तो एनडीपी की बड़ी सेफ सीट मानी जाती है, वहाँ पर एनडीपी जीती। यस, सरी नॉर्थ जहाँ से रचना सिंह जीत 1 बार नहीं 2 बार जीती हैं, मिनिस्टर भी रही हैं, इसको भी बड़ा सेफ माना जा रहा था कि रचना सिंह की राइडिंग सेफ है। यहाँ पर मनदीप धालीवाल कंजर्वेटिव पार्टी के बिल्कुल नए लीडर जीते हैं, और काफी इन गैप है, सो मुझे नहीं लगता यहाँ पे कोई रिकाउंट होगा। कोई 600-700 वोट्स का फर्क है। 1200 वोट का फर्क है, देखिए 1200 वोट्स का तो नहीं है मिस्टर थिन, बट हजार ਅਰਾਊਂਡ 1000 ਵੋਟਸ ਦਾ ਫਰਕ ਹੈ। ਪੂਜਾ, ਸਰੀ ਪੈਨੋਰਾਮਾ ਤੋਂ ਜੇ ਤੁਸੀਂ ਦੇਖੋ, ਜਿਨੀ ਸਿਮਸ ਦਾ ਹਾਰਨਾ ਐਂਡ ਬ੍ਰਾਇਨ ਟੈਪਰ ਦਾ ਜਿੱਤਣਾ, ਇਹ ਵੀ ਇੱਕ ਹੈਰਾਨੀਜਨਕ ਹੀ ਨਤੀਜਾ ਰਿਹਾ। ਨਵਾਂ ਨਾਂ ਸੀ ਜੀ ਬਿਲਕੁਲ। ਸਰੀ ਸਰਪੈਂਟਾਈਨ ਰਿਵਰ ਤੋਂ ਐਨਡੀਪੀ ਦਾ ਹਾਰ ਜਾਣਾ, ਬਲਤੇਜ ਸਿੰਘ ਢਿੱਲੋਂ ਜੀ ਹਾਰ ਗਏ ਨੇ, ਤੇ ਲਿੰਡਾ ਹੈਪਨਰ ਕੰਜ਼ਰਵੇਟਿਵ ਪਾਰਟੀ ਤੋਂ ਜਿੱਤੇ ਨੇ। ਇੱਥੇ ਵੀ ਜਿਹੜਾ ਮੁਕਾਬਲਾ ਸੀ ਬੜਾ ਅਨਐਕਸਪੈਕਟਡ ਸੀ, ਜਿੱਤ ਹਾਰ ਦੇ ਵਿੱਚ ਉਹ ਟਗ ਆਫ ਵਾਰ ਚੱਲ ਰਹੀ ਸੀ। ਅੰਤ ਤੱਕ ਜਿਹੜਾ ਨਤੀਜਾ ਸੀ ਉਹ ਪਤਾ ਲੱਗਣਾ ਔਖਾ ਸੀ, ਕਿਉਂਕਿ ਵੋਟਾਂ ਦਾ ਫਰਕ ਬਹੁਤ ਘੱਟ ਚੱਲ ਰਿਹਾ ਸੀ। ਸੋ ਇਸ ਕਰਕੇ ਜੇ ਅਸੀਂ ਟੋਟਲ ਵੋਟ ਕਾਊਂਟ ਦੀ ਗੱਲ ਕਰੀਏ, ਜਾਂ ਪਾਰਟੀ ਵਾਈਜ਼ ਜਾਂ ਕੈਂਡੀਡੇਟ ਵਾਈਜ਼, ਹਰ ਪਾਸੇ ਹੀ ਕਿ ਕਈ ਵਾਰੀ ਤਾਂ ਅਸੀਂ ਜਦੋਂ ਦੇਖਿਆ ਹੁਣ ਆਮਨਾ ਸ਼ਾਹ ਦਾ ਜਿਹੜਾ ਮੁਕਾਬਲਾ ਚੱਲ ਰਿਹਾ, 4-4, 5-5 ਵੋਟਾਂ ਦਾ ਵੀ ਫਰਕ ਪੂਜਾ ਰਿਹਾ। ਹੁਣ ਥੋੜਾ ਜਿਹਾ ਫਰਕ ਵਧਿਆ, ਪਰ ਉਹ 4-5 ਵੋਟਾਂ ਵਿਚ ਮੀਨਸ ਇੱਕ ਵੋਟ ਜਿਹੜੀ ਹੈ ਉਹ काउंट होती है। यस, सरी साउथ, सरी वाइट रॉक देखा जाए हिस्टोरिकली तो कंजर्वेटिव राइडिंग्स ही रही है, जहां पर कंजर्वेटिव कैंडिडेट्स जीत भी गए। पर सरी ਦੇ ਵਿੱਚੋਂ ਬਹੁਤ ਹੈਰਾਨੀਜਨਕ ਰਿਜ਼ਲਟਸ ਆਏ ਆ, ਔਰ ਲੱਗਦਾ ਨਹੀਂ ਸੀ ਕਿ ਲੋਕ ਐਨਡੀਪੀ ਨੂੰ ਇੰਨੀ ਛੇਤੀ ਪਿੱਠ ਦਿਖਾ ਦੇਣਗੇ। ਲੋਕਾਂ ਨੇ ਯਕਦਮ ਸਭ ਕੁਝ ਚੇਂਜ ਕਰ ਦਿੱਤਾ। ਇਹ ਵੀ ਨਹੀਂ ਦੇਖਿਆ ਕਿ ਕੈਂਡੀਡੇਟਸ ਆਏ ਨਹੀਂ ਡਿਬੇਟ ਦੇ ਵਿੱਚ, ਜਾਂ ਉਹ ਇੱਥੇ ਨਹੀਂ ਆਏ, ਇੱਥੇ ਨਹੀਂ ਗਏ, उन्होंने यकदम वोटां पा दी। यस, ब्रेंट चैपमैन का ही आप देख लीजिए, कितनी कंट्रोवर्सी रही मिस्टर थिन उनको लेकर, उनके बयानों को लेकर। यस, ਪੂਜਾ, ਉਹਨਾਂ ਨੂੰ ਇਹ ਵੀ ਕਿਹਾ ਗਿਆ, ਕਿੰਨੀ ਵਾਰ ਜੌਨ ਰਸਟਰਡ ਦੇ ਕੋਲ ਇਹ ਸਿਫਾਰਸ਼ਾਂ ਪਹੁੰਚੀਆਂ ਕਿ ਬ੍ਰੈਂਟ ਚੈਪਮੈਨ ਨੂੰ ਹਟਾ ਲਵੋ, ਉਹਨਾਂ ਦੀ ਨਾਮਜ਼ਦਗੀ ਪਿੱਛੇ ਲੈ ਲਵੋ, ਉਹਨਾਂ ਨੂੰ ਕੈਂਡੀਡੇਸੀ ਤੋਂ ਪਿੱਛੇ ਹਟਾ ਲਵੋ। ਪਰ ਉਹ ਕਹਿੰਦੇ ਕਿ ਮੈਂ ਇਹ ਜਨਤਾ ਤੇ ਛੱਡਾਂਗਾ, ਮੈਂ ਉਹਨਾਂ ਨੂੰ ਉਮੀਦਵਾਰ ਵਜੋਂ ਪਿੱਛੇ ਨਹੀਂ ਹਟਾਵਾਂਗਾ, ਫੈਸਲਾ ਜਨਤਾ ਦਾ ਹੋਵੇਗਾ। ਸੋ ਜਨਤਾ ਨੇ ਆਪਣਾ ਫੈਸਲਾ ਸੁਣਾ ਦਿਆ। ਔਰ ਕਿਸੇ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਉਹਨਾਂ ਨੇ ਕੋਈ ਰੇਸਿਸਟ ਕਮੈਂਟ ਕੀਤੇ ਜਾਂ ਨਹੀਂ ਕੀਤੇ। ਇਹ ਇੱਕ ਮੇਰਾ ਖਿਆਲ ਤਾਂ ਸਨੱਬ ਕਰਨ ਵਾਲੀ ਗੱਲ ਆ। ਇਹ ਬਹੁਤ ਕਚੀਰਾ ਹੋਇਆ ਇਸ ਗੱਲ ਦੇ ਉੱਤੇ, ਲੇਕਿਨ ਤੁਸੀਂ ਦੇਖ ਰਹੇ ਹੋ ਕਿ ਉਹ ਕਾਫੀ ਮਾਰਜਨ ਨਾਲ ਜਿੱਤ ਗਏ ਨੇ। यस, बिग मार्जिन। एक चीज ये भी है मिस्टर थिन कि इस इलेक्शन में तो मुझे यही लगता है कि जो वोट्स डाली गई हैं वो पार्टी को डाली गई है, कैंडिडेट को नहीं। क्योंकि बहुत सारे केसेस में जो कैंडिडेट्स थे वो शायद इस लेवल के नहीं थे कैंडिडेट्स, लेकिन फिर भी वो जीते हैं। उनके पास एक्सपीरियंस भी नहीं है कई कैंडिडेट्स के पास तो, लेकिन आई थिंक पार्टी को ज़्यादा वोट पड़ी है। जैसा कि हमने 2015 में देखा था, एक वो रेड वेव आई थी जब लिबरल पार्टी के बड़े कैंडिडेट्स जीत गए थे। ऐसे कैंडिडेट्स थे जिनका कोई एक्सपीरियंस नहीं, प्रोफाइल नहीं था। कंट्री च भी है नहीं सी कई तां क्यूबेक दे विचों।
सो वो उस रेड वेव में लिबरल पार्टी की मेजॉरिटी हुई, फेडरल लिबरल की मैं बात कर रही हूँ। Yes. और इस बार ये जो कंजर्वेटिव पार्टी को इतनी सारी वोट्स पड़ी हैं, वो पार्टी को पड़ी हैं, कैंडिडेट्स को शायद मुझे लगता नहीं, जैसा आपने कहा, लोगों ने परवाह नहीं की कि कैंडिडेट कौन है, किस राइडिंग से कौन सा खड़ा है, ਨਵੇਂ पार्टी को ਚਿਹਰੇ ज्यादा ਬਹੁਤ पड़ी ਸੀ, है। ਬਹੁਤ ਸਾਰੇ ਪਰ ਨਵੇਂ ਚਿਹਰੇ ਸੀ। ਸਰੀ ਸਾਊਥ ਸਰੀ ਦੇ ਵਿੱਚੋਂ ਜਿੱਥੋਂ ਬ੍ਰੈਂਟ ਚੈਪਮੈਨ ਜਿੱਤੇ ਨੇ, ਉੱਥੇ ਐਸੀ ਗੱਲ ਨਹੀਂ ਕਿ ਪਾਰਟੀ ਨੂੰ ਤਾਂ ਪਈ ਆ ਸੋ ਪਈ ਆ, ਉਹਨਾਂ ਦਾ ਜ਼ਾਤੀ ਇਨਫਲੂਐਂਸ ਵੀ ਸੀ। ਉਹਨਾਂ ਦੀ ਧਰਮ ਪਤਨੀ ਜਿਹੜੀ ਆ ਉਹ ਉੱਥੋਂ ਹੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਉੱਥੋਂ ਹੀ ਮਿਨਿਸਟਰ ਰਹੇ ਨੇ ਔਰ ਲੰਬੇ ਸਮੇਂ ਤੋਂ ਲੋਕਾਂ ਨਾਲ ਇਨਵੋਲਵ ਨੇ। ਬ੍ਰੈਂਟ ਚੈਪਮੈਨ ਵੀ ਇਹਨਾਂ ਦੇ ਆਪਣੇ ਕਾਫੀ ਕਨੈਕਸ਼ਨ ਨੇ। ਗੋਰਾ ਕਮਿਊਨਿਟੀ ਤੇ ਭਾਰਤੀ ਕਮਿਊਨਿਟੀ ਉੱਥੇ ਸਾਫ਼ ਪਤਾ ਲੱਗ ਗਿਆ। ਭਾਰਤੀ ਕਮਿਊਨਿਟੀ ਤਾਂ ਬਹੁਤ ਕਚੀਰਾ ਕਰ ਰਹੀ ਸੀ, ਇਹ ਕਮੈਂਟ ਬਹੁਤ ਇਹਨਾਂ ਨੇ ਬੇਹੂਦਾ ਕੀਤੇ ਨੇ, ਪਰ ਦੂਜੇ ਲੋਕਾਂ ਨੇ, ਕੁਛ ਲੋਕਾਂ ਨੇ ਕਿਹਾ ਜ਼ਰੂਰ, ਪਰ ਅੰਦਰ ਖਾਤੇ ਜਦੋਂ ਬੈਲਟ ਪੇਪਰ ਪਾਉਣ ਗਏ ਨੇ ਤਾਂ ਵੋਟ ਉਹਨਾਂ ਨੂੰ ਪਾ ਦਿੱਤੀ। ਯੈਸ, ਵੱਡੇ ਫਰਕ ਦੇ ਨਾਲੋਂ ਵੀ ਥੋੜਾ ਫਰਕ ਨਹੀਂ, बहुत ज्यादा, बहुत बड़ा गैप। ਈਵਨ ਇੱਕ ਪਾਰਟੀ ਦੇ ਲੀਡਰ ਦਾ ਇਸ ਤਰ੍ਹਾਂ ਦਾ ਬਿਆਨ ਦੇਣਾ ਕਿ ਮੈਂ ਇਸ ਚੀਜ਼ ਤੋਂ ਹੁਣ ਪਿੱਛੇ ਨਹੀਂ ਹਟ ਰਿਹਾ ਕਿ ਬ੍ਰੈਂਟ ਚੈਪਮੈਨ ਨੇ ਗਲਤੀ ਕੀਤੀ ਹੈ ਜਾਂ ਨਹੀਂ। ਉਹਨਾਂ ਨੇ ਗਲਤੀ ਨੂੰ ਐਡਮਿਟ ਵੀ ਨਹੀਂ ਚੰਗੀ ਤਰ੍ਹਾਂ ਕੀਤਾ ਜਾਂ ਮਾਫ਼ੀ ਮੰਗ ਲਈ ਸੀ। ਮਾਫ਼ੀ ਮੰਗੀ, ਪਰ ਕਹਿ ਲਓ ਕਿ ਉਹਨਾਂ ਨੇ ਉਸ ਚੀਜ਼ ਨੂੰ ਰੀਅਲਾਈਜ਼ ਨਹੀਂ ਕੀਤਾ ਕਿ ਇਹ ਕਿੰਨੀ ਇੱਕ ਗੰਭੀਰ ਸਥਿਤੀ ਜਦੋਂ ਬਣ ਗਈ ਸੀ। ਸਿੰਪਲੀ ਇਹ ਕਹਿ ਦੇਣਾ ਕਿ ਮੇਰਾ ਕੈਂਡੀਡੇਟ ਜਿਹੜਾ ਉਹਦੇ ਲਈ ਵੋਟਰ ਹੀ ਡਿਸਾਈਡ ਕਰਨਗੇ, ਇਹ ਵੀ ਇੱਕ ਪਾਰਟੀ ਲੀਡਰ ਦੇ ਲਈ ਬਹੁਤ ਚੇਂਜ ਸੀ, ਵੱਡੀ ਚੇਂਜ ਰਹੀ ਇਹ। ਤੇ ਹੁਣ ਦੇਖਣ ਵਾਲੀ ਗੱਲ ਇਹ ਆ ਕਿ ਡੇਵਿਡ ਈਬੀ ਹੁਣ ਕੀ ਕਹਿੰਦੇ ਨੇ। ਉਹਨਾਂ ਨੇ ਮੇਰਾ ਖਿਆਲ ਭਾਸ਼ਣ देना है जी। यस, इस वक्त आई थिंक निकी शर्मा इंट्रोड्यूस कर रहे हैं डेविड ईबी को, क्योंकि जॉन रस्टैट की स्पीच चल रही थी, तो उसके बाद फिर ऑफ कोर्स अब डेविड ईबी अपने हेडक्वार्टर्स एनडीपी की, जहाँ पे वॉच पार्टी थी डाउनटाउन वैंकूवर में, वहाँ से अब वो सपोर्टर्स को, वोटर्स को, कैंडिडेट्स जो हारे जीते उन सबको संबोधन करेंगे, अपनी स्पीच देंगे एंड ਦੱਸਣਗੇ ਕਿ ਉਹ ਕਿਵੇਂ ਕੀ ਸਮਝਦੇ ਨੇ ਇਸ ਸਥਿਤੀ ਤੋਂ ਜਿਹੜੀ ਇਹ ਪੈਦਾ ਹੋ ਗਈ ਆ 46-45 ਦੀ ਸਥਿਤੀ। ਇਹਦੇ ਵਿੱਚ ਲੱਗਦਾ ਕਿ ਹਾਲੇ ਹੋਰ ਹੋ ਸਕਦਾ ਕਿ ਤੜਕੇ ਤੱਕ, ਵੱਡੇ ਤੜਕੇ ਤੱਕ ਕੋਈ ਫੈਸਲਾ ਹੋਵੇ। ਜਿੰਨੀ ਦੇਰ ਤੱਕ ਬਕਸੇ ਗਿਣੇ ਨਹੀਂ ਜਾਂਦੇ, ਹਾਲੇ ਕਈ ਬਕਸੇ ਜਿਹੜੇ ਨੇ ਪਹਿਲੀ ਐਡਵਾਂਸ ਪੋਲਿੰਗ ਦੇ ਵੀ ਪਏ ਨੇ ਕਈ ਥਾਵਾਂ 'ਤੇ, ਜਿੰਨੀ ਦੇਰ ਤੱਕ ਉਹ ਨਹੀਂ ਗਿਣੇ ਜਾਂਦੇ ਉਨੀ ਦੇਰ ਤੱਕ ਮੁਸ਼ਕਿਲ ਹੋ ਜਾਏਗਾ। ਬੜਾ ਜੋਸ਼ ਆ ਐਨਡੀਪੀ ਦੇ ਕੈਂਪ ਦੇ ਵਿੱਚ ਵੀ। Yes, I think David Eby वहाँ पे आ भी गए हैं, he's meeting the supporters. 6 new ridings created with the redistribution. अभी उनकी स्पीच शुरू नहीं हुई है मिस्टर थिन। I think he's still meeting the supporters, shaking hands with them, and I think जल्द ही वो अपनी स्पीच देंगे। हमारे रिपोर्टर भी वहाँ पहुँचे हुए हैं, गगनदीप सिंह, he is at the NDP headquarters. ਅਟਾਰਨੀ ਜਨਰਲ ਮੇਰਾ ਖਿਆਲ ਇੰਟਰੋਡਿਊਸ ਕਰਾ ਰਹੇ ਨੇ जी, निकी शर्मा is there. ਨਿੱਕੀ ਸ਼ਰਮਾ ਉੱਥੇ। ये बड़े निकी शर्मा जो हैं मिस्टर थिन बड़े गैप से जीती हैं। शी गॉट अ लॉट ऑफ वोट्स एंड ये सेकंड टाइम है जब निकी शर्मा जीत रही हैं। ਜਿੱਤੇ ਨੇ ਆ। Yes. ਔਰ ਇਹਨਾਂ ਨੇ ਅਟਾਰਨੀ ਜਨਰਲ ਦੀ ਪੋਜੀਸ਼ਨ ਬੜੀ ਚੰਗੀ ਤਰ੍ਹਾਂ ਸੰਭਾਲੀ ਹੈ। जी, डेविड ईबी की वाइफ Is that Nikki Sharma? No. Yes, it is. Looks like Nikki Sharma. सो आई थिंक बड़ा इंटरेस्टिंग होगा मिस्टर थिन डेविड ईबी क्या कहते हैं। जैसा कि हमने पहले भी बात की थी कि जब इन्हें प्रीमियर बनाया गया, इन्होंने एक्चुअली जॉन हॉर्गन से बागडोर संभाली थी। ये पहली बार है कि एज लीडर ये इलेक्शन में खड़े हुए, लोगों ने इन्हें क्या मैंडेट दिया उसका एक्चुअली उसकी सफाई आज मिली है। ਅਸੀਂ ਪਹਿਲਾਂ ਮੈਂ ਡਿਸਕਸ ਕਰਦਾ ਸੀ ਇਹ ਜੌਨ ਹਾਰਗਨ ਦੇ ਹੈਂਡ ਪਿਕਡ ਪ੍ਰੀਮੀਅਰ ਸੀ। यस, ਹੁਣ ਇਹਨਾਂ ਨੂੰ ਮੈਂਡੇਟ ਮਿਲਣਾ ਜੇ ਮਿਲਦਾ ਤਾਂ। ਜੀ। It's so good to be with you here on the territory of the Musqueam, Squamish, and Tsleil-Waututh people. This has been a very, very hard-fought campaign, and we knew that every vote would matter, and that has certainly been the case. And it looks like we're going to have to wait just a little bit longer. Now, we don't know what the final count's going to be in the province, but what we do know is that there was a clear majority for the progressive values that are
take a lot of comfort from that. I take a lot of comfort from that. There was also another message in this narrowest of margins. That's we got to do better. And that was our commitment to British Columbians. We got to do better. And we will do better. We will do better. We'll support people with the cost of daily life. We'll support them with affordable housing and better health care and a strong and prosperous economy and safe communities. We're going to do that work. Let me tell you, I know that you deserve, that British Columbians deserve, that our whole province deserves a premier that's going to bring us together, not drive us apart. And I promise to be that premier, to bring British Columbia. Because despite all of our differences in this amazing place we call home, we have so many shared values. We love this amazing place, British Columbia. I need to thank, just looking out in this room, I see people who put so much effort in. You worked so hard. You are the smallest selection of the team that ran this campaign. And I am so grateful to all of you. It was incredible. The campaign team led by Marie Delamattia, thank you. You're awesome. To every candidate that put their name forward for election, almost every candidate. I'm going to leave one off my thank you list. But to almost every candidate that put their name forward for election, thank you for putting your name forward from all the parties. And when you put your name forward for election, you're putting forward a vision for the province, and you're putting yourself out there. And it's a time when you and your families and others may be targeted on social media. And I want to say thank you for putting your name forward to make our province a better place, even if you ran with no. Now, we disagree on many things, John Rustad and I. There's no question. But I will absolutely acknowledge that he spoke to the frustrations of a lot of British Columbians. Frustrations about the cost of daily life, frustrations about crime and public safety, and we can agree on these things. We need to support people with the costs of daily life. We need to make life more affordable for British Columbians, and we need to make communities safe for everybody, and we will do these things. And I also tonight spoke with Sonia Firstino. And I congratulated her on running a strong campaign, on her contributions to this province in the 2017 Parliament. And since then, she ran a strong and principled campaign, and I'm grateful for that. And there are many values that we share in common with the Green Party, and I am committed to working with them on our common and shared values. There's a specific group of people, though, that I really need to thank and appreciate here tonight, and that is, of course, my family. Nothing's impossible, absolutely. Only can get better. My beautiful and amazing wife, Dr. Kaylee Lynch. I'll tell you, I wouldn't be up here without Kaylee. Every single day she makes this possible. It is a shared project we are doing together, and Kaylee, I love you so much. Thank you for everything. To our amazing kids, they were so excited, they were so dressed up, they were in their best clothes. Ezra was like, Dad, why did we get dressed up? They wanted to be here with you, they are sound asleep.
To Ezra and Iva and baby Gwen, we're doing this for you and for all of your friends, all of the children of the province. We're doing this for a strong future for our province. I know that a lot of British Columbians, they work away from their kids and they have to be away from home. And I feel that too. You know, every time I'm away from you, I miss you so much. And I know you're giving something up so that other kids can have more too. And I'm so appreciative of the sacrifice that you're making unknowingly. And I love you so much. So, thanks. So the campaign is over, but the work has just begun, hasn't it? ਤੁਸੀਂ ਸੁਣ ਰਹੇ ਸੀ ਡੇਵਿਡ ਈਬੀ ਹੋਰਾਂ ਦੀ ਸਪੀਚ ਜਿਹੜੇ ਐਨਡੀਪੀ ਦੇ ਲੀਡਰ ਨੇ। ਸਪੀਚਸ ਦੋਨੋਂ ਲੀਡਰਸ ਦੀਆਂ ਹੋ ਗਈਆਂ ਨੇ, ਲੇਕਿਨ ਹਾਲੇ ਤੱਕ ਫੈਸਲਾ ਨਹੀਂ ਹੋ ਸਕਿਆ ਕਿ ਸਰਕਾਰ ਕੌਣ ਬਣਾਏਗਾ। ਉਹਨਾਂ ਨੇ ਸੋਨੀਆ ਫਰਸਟਨੋ ਬਾਰੇ ਬੜੇ ਅੱਛੇ ਸ਼ਬਦ ਕਹੇ ਹਨ ਤਾਂ ਕਿ ਗ੍ਰੀਨ ਪਾਰਟੀ ਨਾਲੋਂ ਅੱਛੇ ਸੰਬੰਧ ਰੱਖਣਾ ਚਾਹੁੰਦੇ ਨੇ। ਪਤਾ ਨਹੀਂ ਭਵਿੱਖ ਦੇ ਵਿੱਚ ਕੀ ਹੋਣ ਵਾਲਾ ਹੈ। ਪੂਜਾ ਜੀ, ਤੁਸੀਂ ਸੁਣਿਆ ਹੀ ਆ, ਪ੍ਰੀਮੀਅਰ ਨੇ ਉਹਨਾਂ ਨਾਲ ਫਿਰ ਤੋਂ ਬੜੀ ਨੇੜਤਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹਨਾਂ ਦੇ ਜਿੱਥੇ ਆਪਸ ਵਿੱਚ ਹੀ ਪਾਲਿਸੀ ਮੈਟਰ ਮਿਲਦੇ ਨੇ, ਇਹਨਾਂ ਦਾ ਕਰੂਰਾ ਮਿਲਦਾ, ਉੱਥੇ ਇਹਨਾਂ ਦੇ ਡਿਫਰੈਂਸਿਸ ਵੀ ਨੇ। यस एब्सोल्युटली। और एंड ग्रीन पार्टी का कंजर्वेटिव्स के साथ कुछ भी एग्रीमेंट करना काइंड ऑफ वेरी क्लोज टू इम्पॉसिबल, लेकिन एनडीपी के साथ वो फिर भी कर सकते हैं। एंड हिस्टोरिकली हमने देखा है, उन्होंने किया भी है। जॉन हॉर्गन के साथ एंड्रयू वीवर उस समय लीडर थे ग्रीन पार्टी के, और उस समय भी यही सिचुएशन थी कि उन्होंने सप्लाई एंड कॉन्फिडेंस का एग्रीमेंट किया था ग्रीन पार्टी के साथ, और वो रिश्ता टूटा तौबा करके मगर 2 साल तक वो रिश्ता चला। उसके बाद जब 2020 में पैंडेमिक के दौरान बीचों बीच जब इलेक्शंस हुए तो बड़ी मेजॉरिटी के साथ एनडीपी पावर में आई थी। सो देयर इज़ अ बिग पॉसिबिलिटी कि एनडीपी और ग्रीन पार्टी के बीच कुछ ना कुछ एग्रीमेंट हो ताकि सरकार बन सके, क्योंकि ऐसी सिचुएशन में अगर ग्रीन पार्टी भी सपोर्ट नहीं करती मिस्टर थिन, माइनॉरिटी सरकार तो बिल्कुल लिटरली एक बड़े पतले से धागे पे टिकी होती है, तो कभी भी टूट सकती है। जहाँ पे वोट्स पड़ी वहीं पे सरकार टूटी। सो वो सप्लाई एंड कॉन्फिडेंस एग्रीमेंट शायद ग्रीन और एनडीपी के बीच हो जाए अगर वो एक सीट और नहीं जीते, बिकॉज अभी काउंटिंग अभी चल रही है। ਹਰਪ੍ਰੀਤ ਸਿੰਘ, ਤੁਹਾਡਾ ਕੀ ਇੰਪ੍ਰੈਸ਼ਨ ਅੱਜ ਦੀ ਸਾਰੀ ਇਸ ਐਪੀਸੋਡ ਦੇ ਵਿੱਚੋਂ? ਇਹ ਰਿਸ਼ਤਾ ਜਿਹੜਾ ਹੋਏਗਾ ਜੀ ਗ੍ਰੀਨ ਪਾਰਟੀ ਤੇ ਐਨਡੀਪੀ ਦਾ ਹੀ ਹੋਏਗਾ, ਕਿਉਂਕਿ ਮੁੱਖ ਤੌਰ ਤੇ ਕੰਜ਼ਰਵੇਟਿਵ ਨਾਲ ਵੀ ਹੋ ਸਕਦਾ ਸੀ ਜੇਕਰ ਜੌਨ ਰਸਟਰ ਜਿਹੜੇ ਲੀਡਰ ਹੈਗੇ ਨੇ ਉਹ ਇਹ ਕਲਾਈਮੇਟ ਚੇਂਜ ਨੂੰ ਜਿਸ ਨੂੰ ਬਿਲਕੁਲ ਹੀ ਡਿਨਾਈ ਕਰਦੇ ਨੇ ਨਾ ਕਰਦੇ, ਸੋ ਉੱਥੇ ਤਾਂ ਇੰਪੋਸੀਬਲ ਹੈਗਾ, ਹੋਏਗਾ ਹੀ ਨਹੀਂ। ਸੋ ਇਹਨਾਂ ਨਾਲ ਹੀ ਹੋਏਗਾ, ਜਿਸ ਤਰ੍ਹਾਂ ਪੂਜਾ ਜੀ ਨੇ ਕਿਹਾ ਕਿ ਇਹ ਸਪਲਾਈ ਐਂਡ ਕੌਨਫੀਡੈਂਸ ਦਾ ਹੀ ਕੰਮ ਚੱਲੇਗਾ। ਤੇ এনवायरमेंट ਦਾ ਮੁੱਦਾ ਜਿਹੜਾ ਇਹ ਸਰਕਾਰ ਜਿਹੜੇ ਕਾਰਬਨ ਟੈਕਸ ਨੂੰ ਵਿਡਰਾਅ ਕਰਨ ਦੀ ਜਿਹੜੀ ਸਟੇਟਮੈਂਟ ਦਿੱਤੀ ਸੀ, ਉਹ ਤੋਂ ਨਾਰਾਜ਼ ਨੇ। ਉਹ ਨਹੀਂ, ਉਹਦੇ ਉੱਤੇ ਇਹਨਾਂ ਨੂੰ ਵਾਪਸ ਲੈਣੀ ਪਏਗੀ ਦੁਬਾਰਾ ਤੋਂ ਸਟੇਟਮੈਂਟ। ਇੱਕ ਦੋ ਗੱਲਾਂ ਹੋਰ ਵੀ ਨੇ ਜੀ। ਐਂਡ ਜਿਸ ਤਰ੍ਹਾਂ ਇਹਨਾਂ ਦਾ ਟਕਰਾਰ ਵੀ ਹੋਇਆ ਸੀ, ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਸੀ, ਜੇ ਉਹ ਵਾਪਸ ਲੈਂਦੇ ਨੇ ਡੇਵਿਡ ਈਬੀ ਵੀ ਮੈਂ ਜਿਹੜਾ ਕਾਰਬਨ ਟੈਕਸ ਮਾਫ ਕਰ ਦਿਆਂਗਾ, ਹੁਣ ਤਾਂ ਇਹਨਾਂ ਨੇ ਇਹੀ ਕਿਹਾ ਸੀ ਨਾ ਜੀ। ਸੋ ਜੇ ਉਹ ਕਹਿੰਦੇ ਨਹੀਂ ਅਸੀਂ ਗ੍ਰੀਨ ਪਾਰਟੀ ਨਾਲ ਸਮਝੌਤਾ ਕਰਨਾ, ਕਾਰਬਨ ਟੈਕਸ ਤਾਂ ਲੱਗੇਗਾ, ਬੜੀ ਪੋਜੀਸ਼ਨ ਆਕਵਰਡ ਹੋਏਗੀ ਕਿ ਵੋਟਾਂ ਲੈਣ ਲਈ ਤੁਸੀਂ ਉਦੋਂ ਕਹਿ ਦਿੱਤਾ ਸੀ, ਹੁਣ ਤੁਸੀਂ ਮੁੱਕਰ ਰਹੇ ਹੋ। ਪਰ ਉਹਦੇ 'ਚ ਇੱਕ ਈਜ਼ੀ ਐਕਸਕਿਊਜ਼ ਹੋਏਗਾ ਜੀ, ਮੈਂ ਤਾਂ ਫੈਡਰਲ ਸਰਕਾਰ ਜੇ ਕਰਦੀ ਤਦ ਹੀ ਕਰ ਸਕਦਾ ਸੀ। ਸੋ ਉਹ ਉਹਨਾਂ ਨੇ ਕਹਿ ਦੇਣਾ। ਸੋ ਉਹ ਸਿਆਸਤਦਾਨਾਂ ਵਾਸਤੇ ਕੁਝ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ ਕਿ ਉਹ ਤਾਂ ਚੇਂਜ ਬੜਾ ਹੋਏਗਾ। ਪਰ ਅੱਜ ਦਾ ਰਿਜ਼ਲਟ ਜਿਹੜਾ ਜੀ ਕਾਫੀ ਡਰਾਮੈਟਿਕ ਰਿਹਾ, ਖਾਸ ਤੌਰ 'ਤੇ ਸਰੀ ਦੇ ਵਿੱਚ ਪੂਜਾ ਆਪਣਾ ਰਚਨਾ ਸਿੰਘ ਦਾ ਹਾਰਨਾ, ਉਸ ਤੋਂ ਇਲਾਵਾ ਜਿਨੀ ਸਿਮਸ ਦਾ ਹਾਰਨਾ, ਇਹ ਬੜੀ ਵੱਡੀ ਸੱਟ ਵੱਜੀ ਹੈਗੀ ਹੈ ਐਨਡੀਪੀ ਨੂੰ, ਕਿਉਂਕਿ ਇਹਨਾਂ ਦੇ ਥੰਬ ਹੈਗੇ ਸੀ ਇੱਕ ਤਰ੍ਹਾਂ ਦੇ। ਅਤੇ ਰਚਨਾ ਸਿੰਘ ਤਾਂ ਸੋਝੀ ਕਰਕੇ ਉਹਨਾਂ ਨੂੰ ਕਾਫੀ ਮਾਰ ਪੈ ਗਈ ਇਸ ਰਾਈਡਿੰਗ ਤੋਂ। ਅਤੇ ਜਿਨੀ ਸਿਮਸ ਦਾ ਵੀ ਜਿਹੜਾ ਇਹ ਖਾਸ ਤੌਰ 'ਤੇ ਬ੍ਰਾਇਨ ਜਿਹੜੇ ਬਹੁਤੇ ਜ਼ਿਆਦਾ ਉਹਨਾਂ ਨੇ ਕੰਮ ਹੀ ਨਹੀਂ ਕੀਤਾ ਇਸ ਰਾਈਡਿੰਗ ਦੇ ਵਿੱਚ, ਜਾਣਦਾ ਵੀ ਨਹੀਂ ਨਾ ਉਹ, ਹਾਰਡਲੀ ਐਨੀਬਡੀ ਨਿਊ ਹਿਮ। ਸੋ ਉਹ ਇੰਨੀ ਛੇਤੀ ਆ ਕੇ ਜਿੱਤ ਜਾਣਾ, ਉਹ ਸ਼ੋਅ ਕਰਦਾ ਕਿ ਰਿਜ਼ੈਂਟਮੈਂਟ ਸੀ ਜਿਨੀ ਸਿਮਸ ਦੇ ਖਿਲਾਫ, ਐਂਡ ਇਹ ਪਰਸਨਲ ਹਾਰ ਹੋਈ ਹੈ, ਨਾ ਕਿ ਪਾਰਟੀ ਦੀ ਹਾਰ ਹੋਈ ਹੈ, ਕਿਉਂਕਿ ਉੱਥੇ ਪਹਿਲਾਂ ਉਹ ਜਿੱਤੇ ਸੀ, 2 ਵਾਰੀ ਜਿੱਤੇ ਨੇ ਉੱਥੋਂ। ਪਰ ਜਿਨੀ ਸਿਮਸ ਜੀ ਹੌਸਲਾ ਹਾਰਨ ਵਾਲੇ ਨਹੀਂ ਹਨ ਜੀ। ਮੈਨੂੰ ਲੱਗਦਾ ਕਿ ਉਹ ਅਗਲੀ ਫੈਡਰਲ ਇਲੈਕਸ਼ਨ ਦੇ ਵਿੱਚ ਖੜੇ ਹੋ ਜਾਣ। ਉਹ ਯੈਸ, ਉਹ ਤਾਂ ਓਪਰਚੁਨਿਟੀਜ਼ ਹੈ ਨਹੀਂ ਜੀ, ਭਾਵੇਂ ਫੈਡਰਲ 'ਚ 2 ਸਾਲਾਂ ਨੂੰ ਮਿਊਨਿਸਪਲ ਚੋਣਾਂ ਵੀ ਦੁਬਾਰਾ ਹੋਣੀਆਂ ਨੇ ਜੀ, ਕੋਈ ਪਤਾ ਨਹੀਂ।
ਦੁਬਾਰਾ ਉੱਥੇ ਵੀ ਆਪਣੀ ਕਿਸਮਤ ਅਜ਼ਮਾ ਸਕਦੇ ਨੇ। ਅਸੀਂ ਹੁਣੇ ਜਿਵੇਂ ਡੇਵਿਡ ਡੀਬੀ ਜੀ ਦੀ ਸਪੀਚ ਸੁਣ ਰਹੇ ਸੀ, ਉਸ ਸਪੀਚ ਦੇ ਵਿੱਚ ਉਹਨਾਂ ਨੇ ਜੌਨ ਰਸਟਰਡ ਦੀ ਵੀ ਤਾਰੀਫ ਕੀਤੀ ਹੈ, ਨਾ ਕਿ ਸਿਰਫ ਗ੍ਰੀਨ ਪਾਰਟੀ ਲੀਡਰ ਦੀ। ਉਹਨਾਂ ਨੇ ਐਕਨੋਲੇਜ ਕੀਤਾ, ਕਹਿੰਦੇ ਕਿ ਕੰਜ਼ਰਵੇਟਿਵਸ ਨੇ ਜਿਹੜੇ BC ਦੇ ਫਰਸਟ੍ਰੇਟਡ ਰੈਜ਼ੀਡੈਂਟਸ ਨੇ, ਉਹਨਾਂ ਦੀ ਆਵਾਜ਼ ਬਣ ਕੇ ਉੱਭਰੇ ਨੇ। ਸੋ ਪਾਲਿਸੀਜ਼ ਚੇਂਜ ਹੋ ਸਕਦੀਆਂ ਨੇ ਜੇ ਫਰਸਟ੍ਰੇਸ਼ਨ ਨੂੰ ਧਿਆਨਪੂਰਵਕ ਆਉਣ ਵਾਲੀ ਸਰਕਾਰ, ਆਗਾਮੀ ਸਰਕਾਰ, ਅਜੇ ਅਸੀਂ ਕੁਝ ਕਹਿ ਨਹੀਂ ਸਕਦੇ ਸਰਕਾਰ ਬਾਰੇ। ਸੋ ਜਿਹੜੀ ਵੀ ਸਰਕਾਰ ਬਣਦੀ ਹੈ, ਸੋ ਸਰਕਾਰ ਜਿਹੜੀ ਹੈ ਉਹਨੂੰ ਫਰਸਟ੍ਰੇਸ਼ਨ ਸੁਣਨੀਆਂ ਪੈਣਗੀਆਂ। ਜੇ ਹੁਣ ਡੇਵਿਡ ਡੀਬੀ ਅੱਜ ਕਹਿ ਰਹੇ ਨੇ ਕਿ ਕੰਜ਼ਰਵੇਟਿਵਸ ਦੇ ਜਿਹੜੇ ਸਮਰਥਕ ਸਨ ਜਾਂ ਕੰਜ਼ਰਵੇਟਿਵ ਲੀਡਰ ਜਿਹੜੇ ਨੇ, ਉਹ ਇੱਕ ਮਾਊਥ ਪੀਸ ਬਣ ਕੇ ਉੱਭਰੇ ਨੇ ਫਰਸਟ੍ਰੇਸ਼ਨਸ ਦਾ, ਜਿਹੜਾ ਕਿ BC ਵਾਸੀਆਂ ਦੇ ਵਿੱਚ ਨੇ। ਸੋ ਉਹਨਾਂ ਨੂੰ ਸੁਣਨਾ ਪਏਗਾ, ਸਮਝਣਾ ਪਏਗਾ। ਮੈਂ ਪਹਿਲਾਂ ਵੀ ਇਹ ਗੱਲ ਪੁੱਛੀ ਕਹੀ ਸੀ ਵੀ ਜਿਹੜੇ ਸਰੀ ਦੇ ਵੋਟਰ ਨੇ ਉਹ ਇੱਕ ਰੈਕਨਿੰਗ ਫੋਰਸ ਨੇ। ਅੱਜ ਜੇ ਉਹਨਾਂ ਨੇ ਸਰੀ ਦੇ ਵੋਟਰਸ ਨੂੰ ਖੁਸ਼ ਰੱਖਿਆ ਹੁੰਦਾ, ਜਾਂ ਜਿਹੜੀਆਂ ਗੱਲਾਂ ਬਾਰ-ਬਾਰ ਅਸੀਂ ਵੀ ਕਹਿੰਦੇ ਰਹੇ ਉਹਨਾਂ ਨੂੰ, ਹੌਸਪੀਟਲ ਬਾਰੇ, ਉਹ ਜਿਹੜਾ ਕੈਂਸਰ ਸੈਂਟਰ ਬਣਾਇਆ ਉਸ ਦੇ ਬਾਰੇ 'ਚ, ਜੇ ਕਿਤੇ ਉਹਨਾਂ ਨੇ ਉਸ 'ਤੇ ਅਮਲ ਕੀਤਾ ਹੁੰਦਾ, ਆਹ 6 ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੀਆਂ ਚਾਬੀਆਂ ਫੜਾ ਦਿੰਦੀਆਂ। ਮਿਸਟਰ ਸਿੰਘ, ਸਕੂਲ ਸਿਸਟਮ ਜਿਹੜਾ ਸਕੂਲਾਂ ਦੇ ਵਿੱਚ ਉਹ ਡੱਬਿਆਂ ਦੇ ਵਿੱਚ ਬਹਿ ਕੇ ਬੱਚੇ ਪੜ੍ਹਦੇ ਨੇ, ਜੈਕਟਾਂ ਪਾ ਕੇ ਉਹਨਾਂ ਨੂੰ ਕਲਾਸਾਂ ਦੇ ਵਿੱਚ, ਕਲਾਸ ਤਾਂ ਅਸੀਂ ਉਹਨੂੰ ਕੀ ਕਵਾਂਗੇ, ਜਿਹੜੇ ਬੱਚਿਆਂ ਨੂੰ ਬਾਕਸਿਸ ਦੇ ਵਿੱਚ, ਕਹਿੰਦੇ ਕਿ ਇੱਕ ਸਕੂਲ ਦਾ ਕਮਰਾ ਬਣਾਉਣ ਲਈ $2 ਮਿਲੀਅਨ ਖਰਚ ਹੁੰਦਾ। ਸੋ ਜਿਹੜਾ ਸਕੂਲ ਸਿਸਟਮ ਹੈ, ਜਿਹੜੇ ਖਚਾ-ਖਚ ਭਰੇ ਸਕੂਲ ਨੇ, ਉਹ ਵੀ ਇੱਕ ਫਰਸਟ੍ਰੇਸ਼ਨ ਦਾ ਕਾਰਨ ਰਹੇ ਪੈਰੈਂਟਸ ਦਾ। ਸੋ ਹੈਲਥ ਕੇਅਰ ਐਂਡ ਐਜੂਕੇਸ਼ਨ ਦੇ ਨਾਲ ਇਨਫਰਾਸਟ੍ਰਕਚਰ, ਸੋ ਇਹ 3 ਮੁੱਦੇ ਜਿਹੜੇ ਨੇ ਹਾਵੀ ਰਹੇ। हाँ जी, मैं एक्चुअली एक पॉइंट उससे पहले कि किसी भी सरकार के लिए, हमने इंडिया में भी अभी इलेक्शंस हुए मिस्टर थिंट पिछले साल, जो रिजल्ट्स आए दे वर शॉकिंग फॉर अ लॉट ऑफ पीपल। कहाँ इतने बड़े बड़े प्रोमिसेस किए जा रहे थे। सो इनकम्बेंट गवर्नमेंट के लिए बिकॉज पीपल आर ऑलवेज लुकिंग फॉर अ चेंज। सो जो भी सरकार 1 या 2 टर्म रह जाती है पावर में, सत्ता में रह जाती है, उनका बैगेज कई बार चाहे थोड़ा ही हो, वो बैगेज चुभने लगता है लोगों को, सो पीपल आर लुकिंग फॉर अ चेंज। और जो ऑपोजिशन है वो इस किस्म के वादे कर सकते हैं, खास करके कंजर्वेटिव पार्टी ऐसे वादे कर सकती थी क्योंकि उन्होंने कभी सत्ता में, कभी पावर में रही नहीं BC में। सो जो उनके वादे थे वो वोटर्स को ज्यादा अट्रैक्टिव लगे, चाहे वो फ्रस्ट्रेशन जाहिर कर रहे थे, उसको बयान कर रहे थे लोगों की, या वो वादे कर रहे थे, लोगों को वो ज्यादा अट्रैक्टिव लगे। ऑल्सो आई बिलीव इट इज ब्लू वेव, और जब वेव चलती है किसी पार्टी की, वो सुनामी की तरह चलती है। और बहुत सारे वोटर ने ਜਿਹੜੇ ਐਕਸਪੈਰੀਮੈਂਟ ਵੀ ਕਰਨਾ ਚਾਹੁੰਦੇ ਨੇ, ਉਹ ਚੇਂਜ ਦਾ ਐਕਸਪੈਰੀਮੈਂਟ ਵੀ ਚਾਹੁੰਦੇ ਨੇ ਕਿ ਅੱਛਾ ਆ ਸਰਕਾਰ ਨੇ ਤੇ ਜੋ ਵਾਅਦੇ ਕੀਤੇ ਸੀ ਹੁਣ ਇੱਥੇ ਸਟੈਂਡ ਕਰਦੇ ਨੇ, ਚਲੋ दूसरी पार्टी ਨੂੰ ਵੋਟ ਪਾ ਕੇ ਦੇਖ ਲੈਣੇ ਆ ਕੀ ਬਣਦਾ। ਸੋ ਐਕਸਪੈਰੀਮੈਂਟ ਵੀ ਬਹੁਤ ਹੁੰਦੇ ਨੇ। यस, एंड सरी की जो आपने बात की, मतलब सरी में तो सरी इज ऑलवेज बैटल ग्राउंड। चाहे अब की बार फोकस सरी पे नहीं था, हरप्रीत जी कह रहे थे कि नहीं शायद सरी में बड़ी सेफ सीट्स हैं। सरी इज ऑलवेज बैटल ग्राउंड। वोटर्स किस तरीके से फ्लिप हो जाएंगे, कहाँ फ्लिप हो जाएंगे, कुछ नहीं पता सरी का। और ਜਿਹੜਾ ਇਹ ਫੈਸਲਾ ਸੀ ਕਿ ਬਰੂਸ ਤੇ ਹੈਰੀ 2 ਜਿਹੜੇ ਮਿਨਿਸਟਰ ਸੀ, ਉਹਨਾਂ ਦਾ ਇਲੈਕਸ਼ਨ ਨਾ ਲੜਨਾ ਜਾਂ ਉਹਨਾਂ ਨੂੰ ਜੋ ਵੀ ਗੱਲ ਹੋਈ ਉਹਨਾਂ ਦੀ ਤੇ ਪਾਰਟੀ ਦੇ ਵਿਚਕਾਰ, ਕਈ ਕਿਸਮ ਦੀਆਂ ਗੱਲਾਂ ਚੱਲਦੀਆਂ ਨੇ ਕਿ ਉਹਨਾਂ ਇਲੈਕਸ਼ਨ ਕਿਉਂ ਨਹੀਂ ਲੜੀ, ਇਹ ਵੀ ਇੱਕ ਮਹੱਤਵਪੂਰਨ ਗੱਲ ਸੀ ਜਿਹੜੀ ਮੇਰਾ ਖਿਆਲ ਕਾਫੀ ਲੋਕ ਉਹਨਾਂ ਦੀ ਫੋਲੋਇੰਗ ਸੀ ਉਹਨਾਂ ਦੀ ਉੱਤੇ। ਪਰ ਕੁਛ ਵੀ ਹੋਵੇ, ਸਮੁੱਚੇ ਤੌਰ ਦੇ ਉੱਤੇ ਕੰਜ਼ਰਵੇਟਿਵ ਪਾਰਟੀ ਜਿਹੜੀ ਕਿ ਪਹਿਲਾਂ ਕਦੇ ਨਾਮੋ ਨਿਸ਼ਾਨ ਨਹੀਂ ਸੀ ਇਸ ਪਾਰਟੀ ਦਾ, ਇਹਦੀ ਕੋਈ ਸੇ ਨਹੀਂ ਸੀ, ਕੋਈ ਮੈਂਬਰਸ਼ਿਪ ਨਹੀਂ ਸੀ, ਉਹਨਾਂ ਦਾ ਇਸ ਤਰੀਕੇ ਨਾਲ ਬਰੋ ਬਰਾਬਰ ਆ ਜਾਣਾ ਤੇ ਸਰਕਾਰ ਬਣਾਉਣ ਨੂੰ ਹੁਣ ਤਿਆਰ ਹੋ ਸਕਦੇ ਨੇ। ਉਹ ਬਣ ਸਕਦੀ ਉਹਨਾਂ ਦੀ ਸਰਕਾਰ ਵੀ, ਹਾਲੇ ਕਿਸੇ ਨੂੰ ਕੋਈ ਪਤਾ ਨਹੀਂ ਕੀ ਹੋਣਾ ਜਿੰਨੀ ਦੇਰ ਤੱਕ ਆਖਰੀ ਵਕਸਾ ਨਹੀਂ ਗਿਣਿਆ ਜਾਂਦਾ। ਸੋ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਕਰਨ ਲਈ ਆਮ ਤੌਰ ਦੇ ਉੱਤੇ ਜਿਹੜੀ 2-3 ਪਾਰਟੀ ਐਸਟੈਬਲਿਸ਼ ਪਾਰਟੀ ਹੁੰਦੀ ਹੈ, ਜੇ ਲਿਬਰਲ ਪਾਰਟੀ ਜਾਂ BC ਯੂਨਾਈਟਿਡ ਹੁੰਦੀ, ਤਾਂ ਆਪਾਂ ਕਹਿ ਸਕਦੇ ਸੀ ਕਿ ਵੋਟਰ ਚਲੋ ਇਨਕੰਬੈਂਟ ਫੈਕਟਰ ਆ, ਉਹਨੂੰ ਛੱਡ ਕੇ ਦੂਸਰੀ ਟਰਾਈਡ ਐਂਡ ਟਰੂ, ਪਹਿਲਾਂ ਵੀ ਉਹ ਰਾਜ ਕਰਦੇ ਰਹੇ ਨੇ, ਉਹਨਾਂ ਨੂੰ ਉਹਦੇ ਬਾਰੇ ਪਤਾ। ਇਸ ਪਾਰਟੀ ਬਾਰੇ ਤਾਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਸੀ ਜੀ। ਉਹ ਇਹਨਾਂ ਲੋਕਾਂ ਦੀ ਫਰਸਟ੍ਰੇਸ਼ਨ ਇੰਨੀ ਸੀ ਮੌਜੂਦਾ ਸਰਕਾਰ ਬਾਰੇ ਕਿ ਉਹ ਕਿਸੇ ਵੀ ਪਾਰਟੀ ਤੇ ਝੁਕ ਗਏ। ਬਿਲਕੁਲ। ਤੁਸੀਂ ਜਿਹੜੀ 2 ਮੰਤਰੀਆਂ ਦੀ ਗੱਲ ਕੀਤੀ ਜੀ, ਉਹਨਾਂ 'ਚੋਂ ਇੱਕ ਸਾਬਕਾ ਮੰਤਰੀ ਤਾਂ ਸਰੀ ਨਿਊਟਨ ਵਿੱਚ ਜਿਹੜੀ ਜਿੱਤ ਹੋਈ ਹੈ ਜੈਸੀ ਸੁਨਰ ਦੀ, ਉਸ ਦੇ ਵਿੱਚ ਵਰਚੁਅਲੀ ਉਹਨਾਂ ਨੇ ਕੈਂਪੇਨ ਚਲਾਇਆ ਹੈਗਾ ਇੱਥੇ ਵੀ। ਹਾਂਜੀ ਬਿਲਕੁਲ, ਇੱਥੇ ਉਹਨਾਂ ਨੇ ਕੈਂਪੇਨ ਚਲਾਇਆ ਜਿਹੜਾ ਸਰੀ ਦੇ ਵਿੱਚ ਸੀ। ਅਤੇ ਦੂਸਰੀ ਗੱਲ ਇੱਕ ਹੋਰ ਜਿਹੜੀ ਬੜੀ ਇੰਪੋਰਟੈਂਟ ਤੁਸੀਂ ਟੱਚ ਕੀਤੀ ਹੈਗੀ ਹੈ, ਰਚਨਾ ਸਿੰਘ ਦਾ ਹਾਰਨਾ, ਜਿਨੀ ਸਿਮਸ ਦਾ ਹਾਰਨਾ। ਉਹਦੇ 'ਚ ਸ਼ਾਇਦ ਜਿਹੜੇ ਲੋਕਾਂ ਦੀ ਹਰ ਇੱਕ ਜਦੋਂ ਕੋਈ ਆਵਾਜ਼ ਉੱਠਦੀ ਹੈ,
ਬਜਾਏ ਇਹ ਕਹਿ ਦੇਣਾ ਕਿ ਜੀ ਨਹੀਂ ਕੁਝ ਨਹੀਂ ਹੈਗਾ। ਜਦੋਂ ਤੁਸੀਂ ਮੀਟਿੰਗ ਕਰਨ ਲਈ ਵੀ ਤਿਆਰ ਨਹੀਂ ਹੈਗੇ, ਉਹ ਫਿਰ ਇੱਕ ਬੜਾ ਵੱਡਾ ਰੇੜਕਾ ਬਣ ਜਾਂਦਾ ਹੈ। ਲੋਕ ਕਹਿੰਦੇ ਨੇ ਕਿ ਇਹ ਤਾਂ ਬਿਲਕੁਲ ਹੀ ਹੁਣ ਪਿੱਛੇ ਹਟ ਗਏ ਨੇ, ਸੁਣਨ ਨੂੰ ਤਿਆਰ ਵੀ ਨਹੀਂ ਹੈਗੇ। ਐਂਡ ਇਹ ਗੱਲ ਬਾਰ-ਬਾਰ ਲੋਕਾਂ ਨੇ ਦੁਹਰਾਈ ਕਿ ਜੀ ਅਸੀਂ ਦੁਹਾਈਆਂ ਪਾਉਂਦੇ ਰਹੇ ਕਿ ਸਾਡੇ ਨਾਲ ਮੀਟਿੰਗ ਕਰ ਲਓ, ਲੇਕਿਨ ਮੀਟਿੰਗ ਕਰਨ ਲਈ ਵੀ ਇਹ ਤਿਆਰ ਨਹੀਂ ਹੋਏ। ਇਹਦੇ ਵੀ ਇੱਕ ਬੜੀ ਵੱਡੀ ਸੱਟ ਜੀ, ਇਹ ਇੱਕ ਮੇਜਰ ਕਾਰਨ ਜਿਹੜਾ ਰਚਨਾ ਸਿੰਘ ਦੇ ਹਾਰਨ ਦਾ ਹੈਗਾ। ਇਸ ਦੇ ਨਾਲ ਜਿਹੜੀਆਂ ਨਵੀਆਂ ਰਾਈਡਿੰਗਸ ਬਣ ਗਈਆਂ, 6 ਨਵੇਂ ਹਲਕੇ ਜਿਹੜੇ ਬਣੇ ਨੇ, ਉਹਨਾਂ ਨੇ ਵੀ ਇਸ ਪੂਰੇ ਪਿਕਚਰ ਤੇ ਬਹੁਤ ਅਸਰ ਦਿਖਾਇਆ, ਕਿਉਂਕਿ ਜੇ 6 ਨਵੀਆਂ ਰਾਈਡਿੰਗਸ ਨਾ ਹੁੰਦੀਆਂ ਤਾਂ ਸ਼ਾਇਦ ਹੁਣ ਤੱਕ ਕਲੀਅਰ ਮੈਜੋਰਿਟੀ ਜਿਹੜੀ ਉਹ ਸਾਹਮਣੇ ਆ ਜਾਂਦੀ, ਕਿਉਂਕਿ ਉਹ ਰਾਈਡਿੰਗਸ ਚੇਂਜ ਹੋਣ ਦੇ ਨਾਲ ਜਿਵੇਂ ਕਿ ਰਾਜ ਚੌਹਾਨ ਪਹਿਲਾਂ ਬਰਨਬੀ ਸਾਊਥ ਤੋਂ ਸਨ, ਫਿਰ ਉਹਨਾਂ ਦੀ ਰਾਈਡਿੰਗ ਦਾ ਬਦਲ ਜਾਣਾ। ਬਰਨਬੀ ਸਾਊਥ ਤੋਂ ਪੌਲ ਚੋਏ NDP ਦੇ ਕੈਂਡੀਡੇਟ ਆਏ, ਉਹ ਵੀ ਇੱਕ ਨਵੇਂ ਕੈਂਡੀਡੇਟ ਸੀ, ਪਰ ਉੱਥੇ ਵੀ ਪਾਰਟੀ ਨੂੰ ਵੋਟ ਪਈ ਹੈ, ਨਾ ਕਿ ਉਸ ਕੈਂਡੀਡੇਟ ਨੂੰ ਵੋਟ ਪਈ। ਰਾਜ ਚੌਹਾਨ ਇੱਕ ਨਵੀਂ ਰਾਈਡਿੰਗ ਦੇ ਵਿੱਚ ਚਲੇ ਗਏ। ਸੋ ਇਸ ਤਰ੍ਹਾਂ ਜਿਹੜੀਆਂ ਬਾਕੀ ਵੈਨਕੂਵਰ ਦੇ ਵਿੱਚ ਵੀ 3 ਨਵੀਆਂ ਰਾਈਡਿੰਗਸ ਬਣੀਆਂ। ਕੁਝ ਕਨਫਿਊਜ਼ਨ ਸੀ ਵੋਟਰਸ ਦੇ ਮਨਾਂ ਦੇ ਵਿੱਚ, ਉਸ ਕਨਫਿਊਜ਼ਨ ਨੇ ਵੀ ਬਹੁਤ ਪ੍ਰਭਾਵਿਤ ਕੀਤਾ ਇਸ ਵਾਰ ਵੋਟਿੰਗ ਟਰਨਆਊਟ ਨੂੰ। ਮੇਰੇ ਖਿਆਲ ਹੁਣ ਕੋਈ ਵੀ ਸਰਕਾਰ ਜਿਹੜੀ ਬਣੇ, ਅਗਲੀ ਸਰਕਾਰ, ਉਹਨਾਂ ਨੂੰ ਜਿਹੜੀ ਸਰੀ ਦੇ ਲੋਕਾਂ ਦੀਆਂ ਜ਼ਰੂਰਤਾਂ ਬਾਰੇ ਇਸ ਕਰਕੇ ਤਵੱਜੋ ਜ਼ਿਆਦਾ ਦੇਣੀ ਪੈਣੀ ਹੈ, ਕਿਉਂਕਿ ਇਹ ਪਾਪੂਲੇਸ਼ਨ ਹੋਰ ਵੱਧ ਜਾਣੀ ਹੈ। ਐਬਸੋਲੂਟਲੀ। ਔਰ ਇੱਥੇ ਮੇਰਾ ਖਿਆਲ 2 ਕੰਸਟੀਚੁਐਂਸੀਜ਼ ਹੋਰ ਬਣ ਜਾਣੀਆਂ। ਯੈਸ। ਔਰ ਜਿਉਂ-ਜਿਉਂ ਇਹ ਕੰਬਲੀ ਭਿੱਜਣੀ ਆ ਤੇ ਭਾਰੀ ਹੁੰਦੀ चली जानी। और यहाँ पे डाइवर्सिटी बहुत है मिस थिन। सरी इज़ वेरी वेरी डाइवर्स। यस। बहुत सारे ऐसे एरियाज़ हैं मेट्रो वैंकूवर में या BC में भी जहाँ पर एक ही किस्म के या एक ही कम्युनिटी के लोग रहते हैं, बट सरी इज़ वेरी डाइवर्स। सो किसी भी ये सोच लेना कि ये राइडिंग सेफ राइडिंग होगी किसी पार्टी के लिए, आई थिंक इट कैन चेंज, बिकॉज हर नेबरहुड में आजकल डाइवर्सिटी है। Yes. डाइवर्सिटी की वजह से वो अपनी कम्युनिटी के किसी शख्स को वहाँ से रिप्रेजेंटेटिव के रूप में चाहेंगे। सो इसीलिए सरी की राइडिंग्स जो हैं हमेशा थोड़ी सी डामाडोल टाइप राइडिंग रहती है जो फ्लिप हो सकती है। ਜਗਰੂਪ ਸਿੰਘ ਬਰਾੜ ਦੀ ਮੈਂ ਗੱਲ ਕਰਨਾ ਚਾਹੁੰਦਾ, ਲੰਬੇ ਸਮੇਂ ਤੋਂ ਜਿੱਦੇ ਆ ਰਹੇ ਨੇ, ਪੈਨੋਰਾਮਾ ਤੋਂ ਲੈ ਕੇ ਫਲੀਟਵੁੱਡ ਤੱਕ, ਐਤਕੀ ਵੀ ਬੜੀ ਮੁਸ਼ਕਲ ਨਾਲ ਜਿੱਤੇ ਨੇ। एक बार बीच में हारे भी थे। ਹਾਂ 200 ਵੋਟਾਂ ਜਾਂ 500 ਵੋਟਾਂ ਦੇ ਹਾਰ ਗਏ ਸੀ ਜਦੋਂ ਲੈਂਗਲੀ ਦੇ ਮੇਅਰ ਨੇ ਆ ਕੇ ਉਹਨਾਂ ਨੂੰ ਡਿਫੀਟ ਕਰ ਦਿੱਤਾ। ਰਾਈਟ। ਐਤਕੀ ਜਿਹੜਾ ਸਰ ਅਵਤਾਰ ਸਿੰਘ ਹੋਰਾਂ ਨੇ ਆਲਮੋਸਟ ਬਹੁਤ ਟਫ ਕੰਪੀਟੀਸ਼ਨ ਦਿੱਤਾ। ਰਾਈਟ, ਬਿਲਕੁਲ। ਸੋ ਜਿੰਨਾ ਮੁਕਾਬਲਾ ਵੀ ਸੀ ਮਿਸਟਰ ਥਿਨ, ਜੇ ਅਸੀਂ ਜਿੱਤ ਹਾਰ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਰਾਈਡਿੰਗਸ ਦੇ ਵਿੱਚ ਸੈਂਕੜੇ ਕੁ ਵੋਟਾਂ, 100 ਕੁ ਵੋਟਾਂ ਦਾ 100 ਵੋਟ ਦਾ ਫਰਕ, ਕੁਝ ਜ਼ਿਆਦਾ ਫਰਕ ਨਹੀਂ ਹੈ। ਜਿਵੇਂ ਹੁਣ ਰਾਈਡਿੰਗ ਦੇ ਵਿੱਚ ਜੇ ਕੋਈ ਜਿੱਤਦਾ ਉਸ ਨੂੰ ਤੁਸੀਂ ਜਿੱਥੇ ਰੀਕਾਊਂਟ ਹੋਣੇ ਨੇ, ਫਿਰ ਵੀ ਪਲੜਾ ਜਿਹੜਾ ਕਿਸੇ ਵੀ ਪਾਸੇ ਹੋ ਸਕਦਾ ਹੈ। ਬਹੁਤ ਸਾਰੇ ਹਲਕੇ ਇਹੋ ਜਿਹੇ ਹੋਣਗੇ ਜਿੱਥੇ ਰੀਕਾਊਂਟਸ ਹੋਣਗੇ, ਕਿਉਂਕਿ ਫਰਕ ਜਿਹੜਾ 100 ਜਾਂ 100 ਤੋਂ ਘੱਟ ਵੋਟਾਂ ਦਾ। ਜਿੱਥੇ ਵੀ 100 ਤੋਂ ਘੱਟ ਵੋਟਾਂ ਦੇ ਫਰਕ ਨਾਲ ਜਿੱਤ ਹਾਰ ਹੋਈ ਹੈ, ਉਹਦਾ ਲਾਜ਼ਮੀ ਤੌਰ ਤੇ ਜੁਡੀਸ਼ੀਅਲ ਰੀਕਾਊਂਟ ਹੋਏਗਾ, ਹੁੰਦਾ ਹੀ ਆਟੋਮੈਟਿਕ ਆ ਜੀ। ਮੈਂ ਤੁਹਾਨੂੰ ਐਲਨੋਰ ਸਟਰਕੋ ਬਾਰੇ ਪੁੱਛਿਆ ਸੀ। एलेनोर स्टर्को की एक्चुअली विन बड़ी सेफ विन रही। जब शुरुआत हुई तो मिस थिन वो पीछे थी, लेकिन उनकी शी स्टार्टेड लीडिंग वेरी क्विकली और 10,000 के करीब उन्हें वोट्स पड़ी हैं। माइक स्टारचक भी बहुत ज़्यादा पीछे नहीं हैं, 9,300 के करीब वोट उनको पड़ी हैं, बट 700 वोट्स का बड़ा फ़र्क है। इनकी राइडिंग में सारे बैलेट बॉक्सेस गिने जा चुके हैं। सो दिस इज़ द फाइनल काउंट। सो 9,300 के करीब वोट माइक स्टारचक, जो कि बड़े केपेबल कैंडिडेट भी हैं ऑफ कोर्स, एंड एलेनोर स्टर्को 10,000 वोट्स। ਪਰ ਪੂਜਾ ਜੀ ਮੇਰਾ ਮਤਲਬ ਇਹ ਨਹੀਂ ਸੀ ਜਿੱਤ ਤਾਂ ਉਹਨਾਂ ਨੇ ਜਾਣਾ ਹੀ ਸੀ, ਇਹ ਤਾਂ ਮੇਰਾ ਖਿਆਲ ਪਹਿਲਾਂ ਵੀ ਬਹੁਤ ਸਾਰੇ ਅੰਦਾਜ਼ੇ ਲੱਗੇ ਸੀ, ਆਪਾਂ ਨੂੰ ਵੀ ਇਹ ਦਿਸਦਾ ਸੀ ਵੀ ਐਲਨੋਰ ਸਟਰਕੋ ਨੇ ਜਿੱਤ ਜਾਣਾ। ਪਰ ਮੈਂ ਤਾਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀ, ਤੁਹਾਨੂੰ ਲੱਗਦਾ ਨਹੀਂ ਕਿ ਅਗਲੀ ਲੀਡਰ ਹੁਣ ਸਟਰਕੋ ਨੇ ਬਣਨਾ ਕੰਜ਼ਰਵੇਟਿਵ ਪਾਰਟੀ ਦੀ? ਜੌਨ ਰਸਟਰਡ ਨੂੰ ਠਿੱਬੀ ਦੇਣੀ ਹੈ ਉਹਨਾਂ ਨੇ, ਕਿਉਂਕਿ ਸ਼ੀ ਇਜ਼ ਮੋਰ ਕੈਪੇਬਲ, ਸ਼ੀ ਇਜ਼ ਮੋਰ ਇੰਟੈਲੀਜੈਂਟ, ਸ਼ੀ ਇਜ਼ ਮੋਰ ਕੁਆਲੀਫਾਈਡ। ਆਈ ਥਿੰਕ ਤੁਸੀਂ ਦੇਖਣਾ ਆਹਿਸਤਾ ਜੇ ਵਿੱਚ ਤਬਦੀਲੀਆਂ ਆਉਂਦੀਆਂ ਚਲੀਆਂ ਗਈਆਂ, ਪਾਰਟੀ ਐਤਕੀ ਗਵਰਨਮੈਂਟ ਬਣਾ ਸਕੇ ਨਾ ਬਣਾ ਸਕੇ ਤਾਂ ਹਾਲੇ ਲਿੰਬੋ 'ਚ ਆ, ਪਰ ਮੇਰੇ ਮਨ ਦੇ ਵਿੱਚ ਇਸ ਬੜੀ ਕਲੈਰਿਟੀ ਆ ਕਿ ਉਹ ਪਾਰਟੀ ਦੀ ਲੀਡਰਸ਼ਿਪ ਵੱਲ ਨੂੰ ਵਧਣਗੇ। I think eventually yes. She also has the capability to keep the party united. क्योंकि ये नई पार्टी है, ज़रूरी नहीं है कि सभी कैंडिडेट्स जॉन रस्टैट के साथ अग्री करें बहुत सारे मुद्दों पे। अभी पार्टी बड़ी नई फॉर्म हुई थी, बहुत सारे ऐसे कैंडिडेट्स भी थे
जो शायद उनके साथ एग्री करते हैं, नहीं करते हैं, बट दे स्टिल जॉइन द पार्टी. सो अभी तो इतनी नई पार्टी है मिस्टर दिन, अभी तो इसमें बहुत सारे इश्यूज होंगे क्रिएट. अभी तो इनका हनीमून पीरियड चल रहा है. सो एलेनोर स्टर्को इज डेफिनेटली अ स्टार कैंडिडेट जिनमें कैपेबिलिटी है कि वो लीड भी कर सकती है और पार्टी को साथ भी रख सकती है. ਹਰਪ੍ਰੀਤ ਸਿੰਘ, ਇਹ ਪੂਜਾ ਨੇ ਠੀਕ ਗੱਲ ਕੀਤੀ, ਕਿਉਂਕਿ ਹੁਣ ਤੱਕ ਦਾ ਜਿਹੜਾ ਸਮਾਂ ਸੀ ਨਾ, ਸਟਰਗਲ ਦਾ ਸਮਾਂ ਸੀ. ਜਦੋਂ ਤੁਸੀਂ ਸਟਰਗਲ ਕਰ ਰਹੇ ਹੁੰਦੇ ਹੋ, ਆਪਣੇ ਡਿਫਰੈਂਸਿਸ ਦੇ ਬਾਵਜੂਦ ਤੁਸੀਂ ਇੱਕ ਟੀਚਾ ਪ੍ਰਾਪਤ ਕਰਨ ਲਈ ਯਕਦਮ ਪੂਰਾ ਜ਼ੋਰ ਲਾਉਂਦੇ ਚਲੇ ਜਾਂਦੇ ਹੋ. ਹੁਣ ਜਦੋਂ ਸਾਰਾ ਇਹ ਟੀਚਾ ਪ੍ਰਾਪਤ ਹੋ ਗਿਆ, ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਤਨਾਜਾ ਭਰਤੀ ਕੀਤਾ ਹੋਇਆ, ਵਿੱਚ ਕਈ ਬਹੁਤ ਟਰਬਲ ਮੇਕਰ ਬੈਠੇ ਆ ਇਸ ਪਾਰਟੀ ਦੇ ਵਿੱਚ, ਬਲੀਵ ਮੀ ਔਰ ਨਾਟ. ਉਹਨਾਂ ਨੇ ਜਦੋਂ ਰੰਗ ਦਿਖਾਉਣੇ ਸ਼ੁਰੂ ਕੀਤੇ ਨਾ, ਔਰ ਉਸ ਤੋਂ ਬਾਅਦ ਫਿਰ ਇਹੋ ਜਿਹਾ ਲੀਡਰ ਚਾਹੀਦਾ ਹੋਣਾ ਜਿਹੜਾ ਸਾਰਿਆਂ ਨੂੰ ਇਕੱਠੇ ਰੱਖ ਸਕੇ. ਮੈਨੂੰ ਲੱਗਦਾ ਕਿ ਐਲਨੋਰ ਸਟਰਕੋ ਦੇ ਵਿੱਚ ਇਹ ਐਬਿਲਿਟੀ ਹੈ. ਉਹ ਪਤੇ ਦੀ ਗੱਲ ਕਰਦੇ ਨੇ ਕਿ ਉਹ ਕੀਪ ਦ ਹੋਲ ਦਿਸ ਗਰੁੱਪ ਟੂਗੈਦਰ. ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਲੇਕਿਨ ਅਜੇ ਤਾਂ ਆਫ ਕੋਰਸ ਸਾਰਾ ਕ੍ਰੈਡਿਟ ਜੌਨ ਰਸਟਡ ਹੀ ਲੈਣਗੇ ਕੁਝ ਦੇਰ ਲਈ. ਨਹੀਂ, ਹਾਲੇ ਤਾਂ ਮੇਰੇ ਖਿਆਲ ਸ਼ਾਇਦ ਪੂਰੀ ਟਰਮ ਵੀ ਲਾ ਦੇਣ. ਦੂਸਰੇ ਪਾਸੇ ਇਹ ਵੀ ਏਜ ਫੈਕਟਰ, ਜੌਨ ਰਸਟਡ ਵੀ ਵਰਚੁਅਲੀ ਰਿਟਾਇਰ ਹੋਣ ਦੀ ਸੋਚ ਰਹੇ ਸਨ. ਇਹ ਤਾਂ ਬਲੇਸਿੰਗ ਇਨ ਡਿਸਗਾਈਜ਼ ਹੋ ਗਈ ਕਿ ਕੱਢਿਆ ਉਹਨਾਂ ਨੂੰ ਤੇ ਉਹ ਇਹਨਾਂ ਨੇ ਇੱਕ ਪਾਰਟੀ ਨੂੰ ਚਲਾ ਲਿਆ. ਨਹੀਂ ਤਾਂ BC ਕੰਜ਼ਰਵੇਟਿਵ ਪਾਰਟੀ ਤਾਂ ਐਗਜ਼ਿਸਟ ਹੀ ਨਹੀਂ ਕਰਦੀ ਸੀ. ਸਾਰੇ ਪੁੱਛਦੇ ਸੀ ਜੀ ਸਾਰੇ ਪ੍ਰਾਂਤਾਂ 'ਚ ਤੇ ਕੰਜ਼ਰਵੇਟਿਵ ਪਾਰਟੀ, ਇਸ ਪ੍ਰਾਂਤ 'ਚ ਕਿਉਂ ਨਹੀਂ ਹੈਗੀ? ਐਗਜ਼ਿਸਟ ਕਰਦੀ ਸੀ ਪਰ ਉਹਦਾ ਕੋਈ ਬਾਲੀ ਵਾਰਸ ਹੈ ਨਹੀਂ ਸੀ, ਕੋਈ ਕਦੀ ਕੋਈ ਬਣਿਆ ਨਹੀਂ ਸੀ, ਪ੍ਰੈਜ਼ੀਡੈਂਟ ਨਹੀਂ ਸੀ, ਕੋਈ ਕੁਛ ਨਹੀਂ ਸੀ, ਕੋਈ MLA ਨਹੀਂ ਸੀ. ਸੋ ਯੈਸ, ਇਹ ਸਮੇਂ ਦੇ ਨਾਲ ਬਿਲਕੁਲ ਜੀ ਵਾਗਡੋਰ ਚੇਂਜ ਹੋਏਗੀ ਤੇ ਇਹ ਪਾਰਟੀ ਦੇ ਵਿੱਚ ਜਿਹੜੇ ਰੰਬਲਿੰਗ ਜਿਹੜੇ ਕੁਝ ਫੈਦਰਸ ਹੈਗੇ ਨੇ ਉਹਨਾਂ ਨੂੰ ਡੈਫੀਨਿਟਲੀ ਇਕੱਠੇ ਕਰਨ ਵਾਸਤੇ ਇਹਨੂੰ ਰੋਲ ਪਲੇ. ਪਿਛਲੇ 12-15 ਸਾਲ ਪਹਿਲਾਂ ਇਹਦੇ ਇੱਕੋ ਇੱਕ ਮੈਂਬਰ ਤੇ ਇਹਦੇ ਮੇਰਾ ਖਿਆਲ ਬੋਰਡ ਦੇ ਵੀ ਜਿਹੜੀ ਇਹਨਾਂ ਦੀ ਹੈ ਉਹਦੇ ਟੋਨੀ ਭੁੱਲਰ ਹੋਇਆ ਕਰਦੇ ਸੀ ਜੀ. ਉਹ ਉਦੋਂ ਤੋਂ ਹੀ ਇਸ ਪਾਰਟੀ ਨਾਲ ਜੁੜੇ ਹੋਏ ਨੇ, ਹਾਲੇ ਵੀ ਮੇਰਾ ਖਿਆਲ ਇਹਦੇ ਮੈਂਬਰ ਨੇ. ਉਦੋਂ ਵੀ ਉਹਨਾਂ ਕੋਈ ਝੰਡਾ ਇਸ ਪਾਰਟੀ ਦਾ ਹੋਇਆ, ਕਿਉਂਕਿ ਇਹਦਾ ਝੰਡਾ ਬਹੁਤ ਗਾਡੀ ਆ, ਦੇਖਿਆ ਹੋਣਾ ਤੁਸੀਂ ਇਹਨਾਂ ਦਾ ਜਿਹੜਾ ਫਲੈਗ ਜਿਹੜਾ ਹੈਗਾ. ਪਰ ਉਸ ਤੋਂ ਬਿਨਾਂ ਜਾਂ ਉਹਨਾਂ ਦੇ 2-4 ਦੋਸਤ ਹੋਰ ਸੀ ਜਿਹੜੇ ਇਸ ਪਾਰਟੀ ਦੇ ਵਿੱਚ ਸੀ, ਵਰਨਾ ਇਹਦੀ ਕੋਈ ਅਹਿਮੀਅਤ ਨਹੀਂ ਸੀ. ਆਪਣੀ ਪਾਰਟੀ 'ਚ ਤਾਂ ਵਰਚੁਅਲੀ ਹੈ ਹੀ ਨਹੀਂ ਸੀ, ਜਿਸ ਤਰ੍ਹਾਂ ਤੁਸੀਂ ਕਿਹਾ ਟੋਨੀ ਭੁੱਲਰ ਇਕੱਲੇ ਹੀ ਸ਼ਾਇਦ ਹੋਣਗੇ, ਕੋਈ ਵੀ ਨਹੀਂ ਸੀ ਇਸ ਪਾਰਟੀ ਦੇ ਨਾਲ. ਸੋ ਇਸ ਪਾਰਟੀ ਦੇ ਉਮੀਦਵਾਰ ਵੀ ਬੜੇ ਇੰਟਰਸਟਿੰਗ ਵੇ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ. ਜਿਵੇਂ ਤੁਸੀਂ ਐਲਨਰ ਸਟਰਕੋ ਦੀ ਗੱਲ ਕਰ ਰਹੇ ਸੀ, ਉਹਨਾਂ ਨੇ ਪਹਿਲਾਂ ਪਾਰਟੀ ਬਦਲੀ ਕਿਉਂਕਿ ਪਹਿਲਾਂ ਉਹਨਾਂ ਨੇ ਸ਼ੁਰੂ ਦੇ ਵਿੱਚ ਅਜੇ ਇਲੈਕਸ਼ਨ ਕੈਂਪੇਨ ਸ਼ੁਰੂ ਨਹੀਂ ਸੀ ਹੋਇਆ, ਅਜੇ ਨਾਮਜ਼ਦਗੀਆਂ ਵੀ ਨਹੀਂ ਸੀ ਆਈਆਂ. ਉਸ ਟਾਈਮ BC ਕੰਜ਼ਰਵੇਟਿਵ ਖਿਲਾਫ ਉਹ ਖੁੱਲ੍ਹ ਕੇ ਬੋਲਦੇ ਹੁੰਦੇ ਸੀ. ਵਿਧਾਨ ਸਭਾ ਦੇ ਵਿੱਚ ਮਿਹਣੋ-ਮਿਹਣੀ ਬਹੁਤ ਵਾਰੀ ਹੋਏ ਨੇ ਐਲਨਰ ਸਟਰਕੋ ਕਿ ਉਹਨਾਂ ਨੂੰ ਕੰਜ਼ਰਵੇਟਿਵਸ ਦੀਆਂ ਪਾਲਿਸੀਜ਼ ਪਸੰਦ ਨਹੀਂ ਸੀ. ਪਰ ਜਦੋਂ ਸ਼ੀ ਪਲੇਡ ਅ ਵੈਰੀ, ਜਦੋਂ ਪਤਾ ਲੱਗਾ ਕਿ BC ਯੂਨਾਈਟਿਡ ਦੀ ਸਥਿਤੀ ਜਿਹੜੀ ਹੈ ਡਾਵਾਂਡੋਲ ਹੈ, ਉਹਨਾਂ ਨੇ ਪਾਰਟੀ ਚੇਂਜ ਕਰ ਲਈ. ਹੁਣ ਦੇਖੋ ਅੱਗੇ ਆ ਕੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦਾ ਪਾਰਟੀ ਦੇ ਨੇਤਾ ਬਣਨ ਦੇ ਚਾਂਸਿਸ ਵੀ ਨੇ. ਉਹਨਾਂ ਦੇ ਕੋਲ ਉਹਨਾਂ ਦਾ ਜਿਹੜਾ ਟਰੈਕ ਰਿਕਾਰਡ ਵੀ ਹੈ RCMP ਦੇ ਨਾਲ, ਉਹਨਾਂ ਦੇ ਕੋਲ ਲੰਬਾ ਐਕਸਪੀਰੀਅੰਸ ਹੈਗਾ. ਸੋ ਸੋਸ਼ਲ ਇਸ਼ੂਜ਼ ਨੂੰ, ਉਹ ਕ੍ਰਾਈਮ ਰਿਲੇਟਿਡ ਇਸ਼ੂਜ਼ ਨੂੰ ਚੰਗੀ ਤਰ੍ਹਾਂ ਸਮਝਦੇ ਨੇ. ਆਪਾਂ ਲੇਟ ਹੋ ਗਿਆ, ਆਪਣੇ ਕਾਲਰ ਵੀ ਸੌਣ ਵਾਲੇ ਆ, ਜਿਹੜੇ ਸੁਣਨ ਵਾਲੇ ਵੀ ਸੌਣ ਵਾਲੇ ਆ, ਤੇ ਅਖੀਰ ਦੇ ਵਿੱਚ ਹਰਪ੍ਰੀਤ ਸਿੰਘ ਜੀ ਕੀ ਕਹਿਣਾ ਚਾਹੋਗੇ? ਜੀ ਬਹੁਤ ਵਧੀਆ ਫਤਵਾ ਦਿੱਤਾ ਹੈ ਜੀ ਅੱਜ ਜਿਹੜਾ ਵੋਟਰਸ ਨੇ ਦਿੱਤਾ ਹੈ. ਸਭ ਤੋਂ ਪਹਿਲਾਂ ਤਾਂ ਧੰਨਵਾਦ ਸਾਰੇ ਉਮੀਦਵਾਰਾਂ ਦਾ, ਹਰ ਇੱਕ ਪਾਰਟੀ ਦਾ ਜਿਨ੍ਹਾਂ ਨੇ ਕਿ ਇਹ ਆਪਣਾ ਨਾਂ ਅੱਗੇ ਲਿਆਂਦਾ. ਸਾਲ ਤਕਰੀਬਨ ਉਹਨਾਂ ਨੇ ਲਾਇਆ, ਬੜੀ ਹਰ ਕਿਸੇ ਨੇ ਮਿਹਨਤ ਕੀਤੀ, ਸੋ ਸਭ ਦਾ ਧੰਨਵਾਦ. ਅਤੇ ਨਾਲ ਆਫ ਕੋਰਸ ਡੈਮੋਕਰੇਟਿਕ ਪ੍ਰੋਸੈਸ ਚੰਗੇ ਤਰੀਕੇ ਨਾਲ ਸਫਲਤਾਪੂਰਵਕ ਇੱਕ ਖਤਮ ਹੋਇਆ ਹੈ. ਜਿੱਤ ਹਾਰ ਤਾਂ ਲਿਖੀ ਹੈ ਜੀ, ਇੱਕ ਨੇ ਜਿੱਤਣਾ ਇੱਕ ਨੇ ਹਾਰਨਾ ਹੈ, ਪਰ ਜੋ ਐਕਸੈਪਟੈਂਸ ਹੈਗੀ ਹੈ ਬੜੇ ਵਧੀਆ ਤਰੀਕੇ ਨਾਲ ਡੇਵਿਡ ਈਬੀ ਨੇ ਵੀ ਜਿਹੜੀ ਸ਼ਲਾਘਾ ਕੀਤੀ ਹੈ, ਜੌਨ ਰਸਟਡ ਨੇ ਵੀ ਬੜੀ ਸੋਹਣੀ ਸਪੀਚ ਦਿੱਤੀ ਹੈ. ਸੋ ਡੈਮੋਕ੍ਰੇਸੀ ਇਸ ਤਰ੍ਹਾਂ ਹੀ ਸਰਵਾਈਵ ਕਰਦੀ, ਥਰਾਈਵ ਕਰਦੀ ਹੈ, ਪਰ ਪਾਰਟੀਸਿਪੇਸ਼ਨ ਲੋਕਾਂ ਦੀ ਜ਼ਰੂਰ ਵਧਣੀ ਚਾਹੀਦੀ ਹੈ. ਆਸ ਇਹੀ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਲੋਕ ਜਿਹੜੇ ਨੇ ਇਸ ਜਮਹੂਰੀਅਤ ਵਿੱਚ ਹਿੱਸਾ ਪਾਉਣ ਅਤੇ ਸਾਡੀ ਜਮਹੂਰੀਅਤ ਹੋਰ ਸਟਰੋਂਗ ਹੋਏ. ਪੂਜਾ ਜੀ? एक्चुअली आई एम अगेन जैसा कि हरप्रीत जी ने कहा, आई थिंक डेविड ईबी की स्पीच में जो उन्होंने जॉन रस्टैड की को अप्रिशिएट किया, सेइंग दैट हमारे डिफरेंसेस हैं लेकिन इसके बावजूद वी हैव टू NDP एज अ पार्टी हैज़ टू वर्क बेटर. एंड जॉन रस्टैड की पार्टी ने ब्रिटिश कोलम्बियंस के पल्स को टच किया, फ्रस्ट्रेशन को सुना, पल्स एग्जैक्टली फ्रस्ट्रेशन को समझा और उसको वॉइस किया. सो वो अप्रिशिएट करने की जो उन्होंने अपनी स्पीच में जो शामिल की इस चीज़ को, वो एक्चुअली इज़ वेरी गुड बिकॉज इट मीन्स दैट ही इज़ अ ट्रू लीडर.
ਟਰੂ ਲੀਡਰ ਦੀ ਜੇ ਗੱਲ ਕਰੀਏ ਤਾਂ ਵਾਕਈ ਇਸ ਵਾਰ ਉਹਨਾਂ ਨੇ ਆਪਣੇ ਕੈਂਪੇਨ ਦੌਰਾਨ ਵੀ ਕਿਸੇ ਵੀ ਪਾਰਟੀ ਦੀ ਜੇ ਅਸੀਂ ਗੱਲ ਕਰ ਲਈਏ, ਚਾਹੇ ਕੰਜ਼ਰਵੇਟਿਵਸ ਦੀ ਕਰੀਏ ਜਾਂ NDP ਦੀ ਕਰੀਏ ਜਾਂ ਗ੍ਰੀਨਸ ਦੀ ਕਰੀਏ, ਫੈਮਿਲੀ ਓਰੀਐਂਟਡ ਉਹਨਾਂ ਨੇ ਬਹੁਤ ਸਾਰੇ ਕੈਂਪੇਨ ਦੇ ਵਿੱਚ ਚੀਜ਼ਾਂ ਦਿਖਾਈਆਂ, ਆਪਣੇ ਪਰਿਵਾਰਾਂ ਨੂੰ ਦਿਖਾ ਕੇ। ਜਿਵੇਂ ਜੌਨ ਬ੍ਰਾਸਟਡ ਦੇ ਕੈਂਪੇਨ ਦੇ ਵਿੱਚ ਬਾਰ-ਬਾਰ ਜਿਹੜੀਆਂ ਮਸ਼ਹੂਰੀਆਂ ਆ ਰਹੀਆਂ ਸੀ, ਉਹਨਾਂ ਦੀ ਪਤਨੀ ਅੱਗੇ ਆਏ। ਸੋ ਉਹਨਾਂ ਨੇ ਪਰਿਵਾਰਕ ਮਾਹੌਲ ਇਸ ਵਾਰੀ ਚੋਣ ਪ੍ਰਚਾਰ ਦੌਰਾਨ ਚੋਣ ਪ੍ਰਚਾਰ ਦੌਰਾਨ ਉਹਨਾਂ ਨੇ ਪਰਿਵਾਰਕ ਮਾਹੌਲ ਦਿਖਾਉਣ ਦੀ ਕੋਸ਼ਿਸ਼ ਕੀਤੀ। ਪਰ ਅੰਤ 'ਚ ਜਾਂਦੇ ਜਾਂਦੇ ਅਸੀਂ ਇਹ ਜ਼ਰੂਰ ਕਹਿਣਾ ਚਾਹਾਂਗੇ, ਇੱਕ ਦਿਨ ਅਸੀਂ ਡਿਬੇਟ ਦੌਰਾਨ ਇਹ ਗੱਲ ਕੀਤੀ ਸੀ ਕਿ ਅਸੀਂ ਵੋਟਾਂ ਪਾਉਣ ਟਾਈਮ ਜਾਂ ਫਿਰ ਡਾਈਨਿੰਗ ਟੇਬਲ 'ਤੇ ਬੈਠ ਕੇ ਤਾਂ ਬਹੁਤ ਚਰਚਾ ਕਰਦੇ ਹਾਂ, ਆਹ ਨਹੀਂ ਚੰਗਾ, ਆਹ ਨਹੀਂ ਚੰਗਾ, ਆਹ ਮਾੜਾ, ਆਹ ਠੀਕ ਹੋਣਾ ਚਾਹੀਦਾ। ਪਰ ਜਦੋਂ ਵੀ ਅਸੀਂ ਆਪਣੇ ਆਲੇ ਦੁਆਲੇ ਕਿਸੇ ਸਟਾਰ ਪੋਲੀਟੀਸ਼ੀਅਨ ਨੂੰ ਦੇਖਦੇ ਹਾਂ ਨਾ, ਤੇ ਫੋਟੋ ਖਿਚਵਾਉਣ ਲਈ ਆਪਣਾ ਕੈਮਰਾ ਉਸੇ ਟਾਈਮ ਬਾਹਰ ਕੱਢ ਲੈਂਦੇ ਹਾਂ। ਕਿਉਂ ਨਹੀਂ ਅਸੀਂ ਸਵਾਲ ਪੁੱਛਦੇ? ਸਵਾਲ ਪੁੱਛਣ ਤੋਂ ਅਸੀਂ ਝਿਜਕਦੇ ਹਾਂ, ਵਾਈ ਕਹਿਣ ਤੋਂ ਝਿਜਕਦੇ ਹਾਂ, ਕੈਨ ਆਈ ਟੇਕ ਅ ਪਿਕਚਰ ਵਿਦ ਯੂ, ਤੇ ਉਹਨੂੰ ਸੋਸ਼ਲ ਮੀਡੀਆ 'ਤੇ ਪੋਸਟ ਕਰਨ ਨੂੰ ਅਸੀਂ ਅੱਗੇ ਹੁੰਦੇ ਹਾਂ ਸਭ ਤੋਂ। ਥੈਂਕ ਯੂ ਵੈਰੀ ਮੱਚ। ਅਤੇ ਸਾਡੇ ਸਾਰੇ ਸੁਣਨ ਵਾਲਿਆਂ ਦਾ ਬਹੁਤ ਧੰਨਵਾਦ ਹੈ। ਹਾਲੇ ਕੋਈ ਫੈਸਲਾ ਨਹੀਂ ਹੋ ਸਕਿਆ। 46-45 'ਤੇ ਹੀ ਗੱਲ ਅੜੀ ਹੋਈ ਹੈ। NDP 46 'ਤੇ, ਕੰਜ਼ਰਵੇਟਿਵ 45, ਗ੍ਰੀਨ 2 'ਤੇ। ਮੇਰਾ ਖਿਆਲ ਹੈ ਵੀ ਅੱਜ ਰਾਤ ਨੂੰ ਲੇਟ ਜਾਂ ਅਰਲੀ ਮੋਰਨਿੰਗ ਜਾ ਕੇ ਫੈਸਲਾ ਹੋਏਗਾ, ਅਤੇ ਸੋਮਵਾਰ ਨੂੰ ਸਵੇਰੇ ਆਪਾਂ ਫਿਰ ਮੁਲਾਕਾਤ ਹੋਏਗੀ 7:30 ਵਜੇ। ਤਾਂ ਆਪਾਂ ਇਹੀ ਗੱਲਬਾਤ ਫਿਰ ਕਰਾਂਗੇ ਜਦ ਤੱਕ ਇਸ ਦੇ ਨਤੀਜੇ ਨਿਕਲ ਚੁੱਕੇ ਹੋਣਗੇ। ਥੈਂਕ ਯੂ ਵੈਰੀ ਮੱਚ। ਥੈਂਕ ਯੂ। ਥੈਂਕ ਯੂ।